ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇਹ ਸਮੁੱਚੇ ਕਿਸਾਨ ਵੀਰ ਜਿਹੜੇ ਇਸ ਸੰਘਰਸ਼ ਦੇ ਵਿੱਚ ਆਪਣੀਆਂ ਕੁਰਬਾਨੀਆਂ ਦੇ ਰਹੇ ਹਨ, ਉਹਨਾਂ ਨੂੰ ਸਮਰਪਿਤ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਨਾਲ ਹੀ ਮੈਂ ਬੇਨਤੀ ਕਰਾਂ ਕਿ ਏਕ ਸਕੇ ਹਮ ਬਾਰਿਕ ਸੰਸਥਾ ਟੋਰਾਂਟੋ ਵੱਲੋਂ 1 ਲੱਖ ਰੁਪਏ ਦੀ ਜਿਹੜੀ ਰਾਸ਼ੀ ਦੀ ਸਹਾਇਤਾ ਹੈ, ਜੋ ਕਿਸਾਨ ਵੀਰ ਇਸ ਸੰਘਰਸ਼ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰ ਰਹੇ ਹਨ, ਉਹ ਦਾਸ ਵੱਲੋਂ ਪ੍ਰਬੰਧਕ ਵੀਰਾਂ ਨੂੰ ਭੇਟਾ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਸਤਿਗੁਰ ਕਿਰਪਾ ਕਰਨ। ਇਸੇ ਤਰ੍ਹਾਂ ਨਾਲ ਆਪਾਂ ਸਾਰੇ ਕਿਸਾਨ ਵੀਰਾਂ ਦਾ ਸਾਥ ਦਿੰਦੇ ਰਹੀਏ ਤੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਆਪ ਜੀ ਇਸ ਸੰਘਰਸ਼ ਨੂੰ ਜਿਸ ਤਰੀਕੇ ਨਾਲ ਸਮੁੱਚੇ ਏਕਤਾ ਨਾਲ ਆਪ ਚੱਲ ਰਹੇ ਹੋ, ਇਸੇ ਤਰ੍ਹਾਂ ਚੱਲਦੇ ਰਹੋ। ਸਤਿਗੁਰੂ ਤੁਹਾਡੀ ਅਰਦਾਸ ਸੁਣੇ ਤੇ ਜਲਦੀ ਤੋਂ ਜਲਦੀ ਇਹ ਰਿਜ਼ਲਟ ਜਿਹੜਾ ਹੈ ਉਹ ਕਿਸੇ ਬੰਨੇ ਲੱਗੇ। ਸਤਿਗੁਰੂ ਜੀ ਦੀ ਮਿਹਰ ਦੇ ਨਾਲ ਸਮੁੱਚੇ ਰਾਗੀ ਭਾਈਚਾਰੇ ਨੇ 8 ਤਰੀਕ ਨੂੰ ਵੀ ਹਾਜ਼ਰੀ 9 ਤਰੀਕ ਨੂੰ ਹਾਜ਼ਰੀ ਇੱਥੇ ਲਵਾਈ ਸੀ, ਜਿਸ ਦੇ ਵਿੱਚ ਸਾਰੇ ਪੰਜਾਬ ਦੇ ਰਾਗੀ ਸਹਿਬਾਨ ਆਏ ਸਨ। ਹੁਣ ਵੀ ਅਸੀਂ ਆਪ ਸਾਰੇ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਅੱਜ ਆਪ ਜੀ ਨੇ ਆਵਾਜ਼ ਮਾਰੀ ਹੈ, ਇਸ ਤਰ੍ਹਾਂ ਜਦੋਂ ਵੀ ਤੁਹਾਨੂੰ ਲੱਗੇ ਕਿ ਅਸੀਂ ਕਿਸੇ ਵੀ ਤਰੀਕੇ ਨਾਲ ਤੁਹਾਡੀ ਸੇਵਾ ਕਰ ਸਕਦੇ ਹਾਂ, ਚਾਹੇ ਸਾਡੇ ਕੋਲੋਂ ਝਾੜੂ ਦੀ ਸੇਵਾ ਲੈ ਲਓ, ਚਾਹੇ ਲੰਗਰ ਦੀ ਲੈ ਲਓ, ਚਾਹੇ ਕੀਰਤਨ ਦੀ ਲੈ ਲਓ, ਸਾਰੇ ਸਮੁੱਚੇ ਰਾਗੀ ਢਾਡੀ ਪ੍ਰਚਾਰਕ ਕਥਾਵਾਚਕ ਤੁਹਾਡੇ ਨਾਲ ਹਨ। ਉਹ ਤੁਹਾਡਾ ਹਿੱਸਾ ਨੇ, ਕਿਸਾਨ ਵੀ ਨੇ, ਚਾਹੇ ਕਿਸਾਨੀ ਨਹੀਂ ਕਰਦੇ ਫਿਰ ਵੀ ਉਹ ਤੁਹਾਡੇ ਨਾਲ ਖੜੇ ਹੋਣਗੇ। ਇਸ ਸਮੁੱਚੇ ਭਾਈਚਾਰੇ ਵੱਲੋਂ ਆਪ ਜੀ ਨੂੰ ਮੈਂ ਬੇਨਤੀ ਕਰਦਾ। ਮੇਰੇ ਸਮੇਂ ਦੀ ਸਮਾਪਤੀ ਹੈ। ਅੱਗੋਂ ਭਾਈ ਤਜਿੰਦਰ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਇੱਕ ਸ਼ਬਦ ਦੀ ਹਾਜ਼ਰੀ ਉਹ ਜਿਨ੍ਹਾਂ ਨੇ ਭਰਨੀ ਹੈ, ਆਓ ਆਪ ਜੀ ਉਹਨਾਂ ਪਾਸੋਂ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਕੁ ਸਮਾਂ ਹੈ ਆਓ ਸਾਰੇ ਨਾਲ ਮਿਲ ਕੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਕਮਲਾਂ ਨਾਲ ਜੁੜਨ ਦਾ ਯਤਨ ਕਰੀਏ ਜੀ।
ਸੋ ਗੁਰੂ ਪਿਆਰਿਓ ਦਾਸਰਿਆਂ ਵੱਲੋਂ ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਗੱਜ ਵੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਰੀ ਸੰਗਤ ਜਿੰਨੀ ਵੱਡੀ ਗਿਣਤੀ 'ਚ ਬੈਠੀ ਆ ਨਾ, ਸਾਰਿਆਂ ਨੇ ਜਕਾਰਾ ਨਹੀਂ ਜੀ ਅਜੇ ਛੱਡਿਆ, ਨਹੀਂ ਤੇ ਹੋਰ ਗੂੰਜਾਂ ਪੈਂਦੀਆਂ। ਇੱਕ ਵਾਰੀ ਆਖੋ ਬੋਲੇ ਸੋ ਨਿਹਾਲ। ਇਹ ਬਾਤ, ਇਹ ਤੁਹਾਡਾ ਜਕਾਰਾ ਹੀ ਹੈ ਜੋ ਆਕਾਸ਼ ਵਿੱਚ ਗੂੰਜਦਾ ਹੈ। ਭਾਵੇਂ ਅਸੀਂ ਘੱਟ ਗਿਣਤੀ ਵਿੱਚ ਲੋਕ ਹਾਂ, ਪਰ ਸਾਡੀ ਪਛਾਣ ਵੱਖਰੀ ਹੈ। ਸਾਡੀ ਵਰਲਡ ਤੱਕ ਜਿੱਥੇ ਵੀ ਸਾਡਾ ਕੋਈ ਇੱਕ ਸਿੱਖ ਵੀ ਬੈਠਾ ਹੋਵੇ, ਉਹ ਵਰਲਡ ਦੇ ਕੋਨੇ-ਕੋਨੇ 'ਚ ਦਿਖਾਈ ਦਿੰਦਾ ਹੈ ਗੁਰੂ ਜੀ ਦਾ ਖਾਲਸਾ ਹੈ। ਆਓ ਮੈਂ ਜ਼ਿਆਦਾ ਸਮਾਂ ਨਾ ਲਵਾਂ। ਹੁਣ ਇੱਕ ਸ਼ਬਦ ਦੀ ਹਾਜ਼ਰੀ ਸੰਤ ਕਰਤਾਰ ਸਿੰਘ ਜੀ ਦਿੱਲੀ ਵਾਲੇ ਉਹ ਕਰਨਗੇ। ਸਾਧ ਸੰਗਤ ਜੀ ਉਹਨਾਂ ਪਾਸੋਂ ਇੱਕ ਸ਼ਬਦ ਪਾ ਕੇ ਸਰਵਣ ਕਰੋ। ਤੇਗ ਬਹਾਦਰ ਸਿਮਰਿ ਕਰ ਨਾਨਕ ਆਵੇ ਤਾਰ। ਤੇਗ ਬਹਾਦਰ ਸਿਮਰਿ ਕਰ ਨਾਨਕ ਆਵੇ ਤਾਰ। ਤੇਗ ਬਹਾਦਰ ਸਿਮਰਿ ਕਰ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਧ ਸੰਗਤ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ ਕਰਤਾਰ ਸਿੰਘ ਜੀ ਦਿੱਲੀ ਵਾਲੇ। ਹੁਣ ਮੈਂ ਬੇਨਤੀ ਕਰਾਂ ਭਾਈ ਸਤਨਾਮ ਸਿੰਘ ਜੀ, ਭਾਈ ਲਖਬੀਰ ਸਿੰਘ ਜੀ, ਜੋ ਦਿੱਲੀ ਗੁਰਦੁਆਰਾ
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਗਿਆ ਰਾਗੀ ਜਥਾ ਗੁਰਦੁਆਰਾ ਬੰਗਲਾ ਸਾਹਿਬ ਤੋਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹਨ। ਉਹ ਆਪ ਜੀ ਦੇ ਸਨਮੁਖ ਹੋਣਗੇ। ਬਾਬਾ ਜੀ ਨੇ ਬੜਾ ਸੁੰਦਰ ਸ਼ਬਦ ਪੜ੍ਹਿਆ, ਤੇਗ ਬਹਾਦਰ ਸਿਮਰਿਐ ਕਰ ਨੌਨ ਦਿਆਵੇ ਤਾਏ। ਇਹ ਯਾਦ ਰੱਖਣ ਵਾਲੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਜਲੂਮਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਕੁਰਬਾਨੀ ਦਿੱਤੀ, ਸ਼ਹਾਦਤ ਪ੍ਰਾਪਤ ਕੀਤੀ। ਮੈਂ ਸਮਝਦਾ ਹਾਂ ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਤਾਂ ਮੈਂ ਅਰਦਾਸ ਕਰਦਾ ਮਹਾਰਾਜ, ਅੱਜ ਸਾਡੇ ਕਿਸਾਨਾਂ ਦਾ ਵੀ ਕੁਰਬਾਨੀਆਂ ਹੋ ਰਹੀਆਂ ਹਨ, ਖੂਨ ਡੁੱਲ ਰਿਹਾ। ਸੱਚੇ ਪਾਤਸ਼ਾਹ ਕਿਸਾਨਾਂ ਦੀ ਅਰਦਾਸ ਵੀ ਜਲਦੀ ਤੋਂ ਜਲਦੀ ਸੁਣੋ, ਕਿਸਾਨਾਂ ਦੀ ਵੀ ਤਕਦੀਰ ਬਦਲੇ, ਜੋ ਕਿਸਾਨਾਂ ਦੀ ਮੰਗ ਹੈ ਉਹ ਪੂਰੀ ਹੋਵੇ। ਸਾਰੇ ਕਿਸਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਧਿਆਨ ਧਰਿਆ ਕਰੋ। ਜਿਵੇਂ ਅੱਜ ਆਪ ਜੀ ਬਾਣੀ ਨਾਲ ਜੁੜੇ ਹੋ, 2 ਟਾਈਮ ਜ਼ਰੂਰ ਸਾਰੀ ਸੰਗਤ ਬਾਣੀ ਪੜ੍ਹ ਕੇ ਅਰਦਾਸ ਕਰਿਆ ਕਰੋ। ਜਿੱਥੇ ਆਪਾਂ ਨੂੰ ਜਿਸਮਾਨੀ ਸ਼ਕਤੀ ਦੀ ਲੋੜ ਹੈ, ਉੱਥੇ ਰੂਹਾਨੀਅਤ ਸ਼ਕਤੀ ਦੀ ਵੀ ਉਨੀ ਹੀ ਨਾਲ ਜ਼ਰੂਰਤ ਹੈ। ਜਿੱਥੇ ਤਨ ਦੇ ਲੰਗਰ ਚੱਲ ਰਹੇ ਹਨ ਬੇਅੰਤ ਤਰ੍ਹਾਂ ਦੇ, ਉੱਥੇ ਮਨ ਦੇ ਬਾਣੀ ਦੇ ਲੰਗਰ ਵੀ ਨਾਲ ਉਨੇ ਹੀ ਚੱਲਣ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਤੁਹਾਡੀ ਜਿੱਤ ਜ਼ਰੂਰ ਹੋਵੇਗੀ। ਇਹ ਮੈਂ ਕਾਮਨਾ ਕਰਦਾ ਹਾਂ। ਹੁਣ ਮੈਂ ਜ਼ਿਆਦਾ ਸਮਾਂ ਨਾ ਲਵਾਂ, ਭਾਈ ਸਾਹਿਬ ਸੱਜ ਗਏ ਹਨ। ਭਾਈ ਸਤਨਾਮ ਸਿੰਘ ਜੀ, ਭਾਈ ਲਖਬੀਰ ਸਿੰਘ ਜੀ ਇੱਕ ਸ਼ਬਦ 5 ਮਿੰਟ ਵਿੱਚ ਪੜ੍ਹ ਕੇ ਸਮਾਪਤੀ ਕਰਨ ਦਾ ਯਤਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। पवने में पवन समाया, ज्योति में ज्योत रल जाया, ज्योति में ज्योत रल जाया। पवने में पवन समाया, ज्योति में ज्योत रल जाया, ज्योति में ज्योत रल
बनहारे पी उठ सिदाई, रो बनहारे पी उठ सिदाई। परम मोह के पांदे बंद, सुपन पिया पख लाए अंध, सुपन पिया पख लाए अंध, सुपन पिया पख लाए अंध, सुपन पिया पख लाए अंध। पवन में पवन समाया, ज्योति में ज्योति जाया, ज्योति में ज्योति जाया। पवन में पवन समाया, ज्योति में ज्योति जाया, ज्योति में ज्योति जाया। ए तो रचन रचया करता, आवत जावत हुक्म अपार। ए तो रचन रचया करता, आवत जावत हुक्म अपार, आवत जावत हुक्म अपार। न को मुआ न मरने दो, न बिन से अब नासी होगी, न बिन से अब नासी होगी, न बिन से अब नासी होगी, न बिन से अब नासी होगी। पवने में पवन समाया, ज्योति में ज्योति जाया, ज्योति में ज्योति जाया।
संसार की कमल लोभन हरे गुरमुख जन्म सवार दरगे चलिया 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 गुरमुख जन्म सवार दरगे चलिया गुरमुख भोजन पाओ चाओ हल्ले
ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਸਤਿਗੁਰਾਂ ਦੀ ਬਾਣੀ ਦਾ ਗਾਇਨ ਕਰਦਿਆਂ ਹੋਈਆਂ ਭੁੱਲਾਂ ਗੁਰੂ ਸਾਸ ਨੂੰ ਬਖਸ਼ਣ ਯੋਗ ਹੈ। ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਸੰਗ ਜੀ, ਇਹ ਸਨ ਭਾਈ ਸਤਨਾਮ ਸਿੰਘ ਜੀ, ਭਾਈ ਲਖਬੀਰ ਸਿੰਘ ਜੀ, ਹਜੂਰੀ ਰਾਗੀ, ਬੰਗਲਾ ਸਾਹਿਬ, ਦਿੱਲੀ ਤੋਂ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਉਹਨਾਂ ਦਾ। ਹੁਣ ਮੈਂ ਬੇਨਤੀ ਕਰਾਂ, ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਹਰਿੰਦਰ ਸਿੰਘ ਜੀ ਅਲਵਰ ਵਾਲੇ, ਉਹ 10 ਮਿੰਟ ਦਾ ਸਮਾਂ ਆਪ ਸੰਗਤਾਂ ਦੇ ਸਨਮੁਖ ਲਾਉਣਗੇ। ਜਦ ਮੈਂ ਨਾਮ ਉਹਨਾਂ ਦਾ ਪੜ੍ਹਿਆ ਅਲਵਰ ਵਾਲੇ, ਤੇ ਉਸੇ ਵਕਤ ਮੈਨੂੰ ਗਿਆਨੀ ਸੰਤ ਸਿੰਘ ਜੀ ਮਸਕੀਨ ਅਲਵਰ ਵਾਲਿਆਂ ਦਾ ਧਿਆਨ ਆਇਆ। ਨਾਮ ਭੁਲਾਏ ਜਾਣ ਵਾਲੇ ਕਥਾਵਾਚਕ, ਅੱਜ ਉਹ ਅਗਰ ਸਰੀਰ ਕਰਕੇ ਹੁੰਦੇ ਤੇ ਮੇਰਾ ਖਿਆਲ ਕਹਿੰਦਾ ਕਿ ਸਭ ਤੋਂ ਮੋਹਰਲੀ ਕਤਾਰ ਵਿੱਚ ਉਹਨਾਂ ਨੇ ਆਣ ਕੇ ਕਿਸਾਨਾਂ ਦੇ ਹੱਕ 'ਚ ਬੈਠਣਾ ਸੀ, ਪਰ ਉਹ ਰੱਬ ਦੇ ਬਾਣੇ ਨੂੰ ਪਿਆਰੇ ਹੋ ਗਏ। ਪਰ ਜਦੋਂ ਅਲਵਰ ਵਾਲੇ ਆਏ ਤੇ ਮੈਂ ਸਮਝਦਾ ਅੱਜ ਉਹਨਾਂ ਦੀ ਹਾਜ਼ਰੀ ਵੀ ਨਾਲ ਹੀ ਲੱਗ ਚੁੱਕੀ ਹੈ। ਸੋ ਮੈਂ ਬੇਨਤੀ ਕਰਦਾ, ਬਹੁਤ ਹੀ ਸਤਿਕਾਰਯੋਗ ਗਿਆਨੀ ਹਰਿੰਦਰ ਸਿੰਘ ਜੀ ਅਲਵਰ ਵਾਲਿਆਂ ਨੂੰ 10 ਮਿੰਟ ਦਾ ਸਮਾਂ ਆਪਦੇ ਸਨਮੁਖ ਲਾਉਣ। ਇੱਕ ਜਕਾਰੇ ਦੇ ਨਾਲ ਆਪ ਜੀ ਉਹਨਾਂ ਦਾ ਸਤਿਕਾਰ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰੀਨ, ਕਿਸਾਨ ਮਜ਼ਦੂਰ ਸੰਘਰਸ਼ ਦੇ ਵਿੱਚ, ਉਹਨਾਂ ਦੇ ਪੱਖ ਦੇ ਵਿੱਚ, ਉਹਨਾਂ ਦੀ ਚੜ੍ਹਦੀ ਕਲਾ ਦੇ ਵਿੱਚ, ਉਹਨਾਂ ਦੇ ਵਾਸਤੇ ਇਸ ਮੌਸਮ ਦੇ ਵਿੱਚ ਆਪ ਸਾਰੇ ਜੁੜ ਮਿਲ ਕੇ ਆਏ ਹੋਏ ਹੋ। ਮੈਂ ਆਪ ਨੂੰ ਕੁਝ ਕਹਾਂ ਉਸ ਤੋਂ ਪਹਿਲੇ ਸੱਚੇ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਸਾਰੇ ਹੀ ਮਿਲ ਕੇ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ 2-3 ਮਹੀਨਿਆਂ ਤੋਂ ਜੋ ਸੰਘਰਸ਼ ਚੱਲ ਰਿਹਾ ਹੈ, ਵੇਖਦੇ ਵੇਖਦੇ ਮਹਾਭਾਰਤ ਦੇ ਕੁਝ ਪਾਤਰ ਚੇਤੇ ਆ ਗਏ ਨੇ। ਕੌਰਵ 100 ਭਰਾ ਸਨ, ਲੇਕਿਨ ਇਹਨਾਂ 100 ਭਰਾਵਾਂ ਦੇ ਵਿੱਚ 2 ਭਰਾਵਾਂ ਦਾ ਨਾਂ ਸਾਹਮਣੇ ਆਉਂਦਾ ਹੈ। ਇੱਕ ਦਾ ਨਾਂ ਸੀ ਦੁਰਯੋਧਨ ਤੇ ਇੱਕ ਦਾ ਨਾਂ ਸੀ ਦੁਸ਼ਾਸਨ। ਦੁਰਯੋਧਨ ਦੇ ਅਖਰੀ ਅਰਥ ਹੁੰਦੇ ਨੇ ਜਿਸ ਨੇ ਬਹੁਤ ਭੈੜੇ ਕਿਸਮ ਦਾ ਯੁੱਧ ਛੇੜਿਆ ਹੋਵੇ। ਆਪ ਪ੍ਰਤੀਕ ਦੇ ਰਾਹੀਂ ਥੋੜ੍ਹਾ ਜਿਹਾ ਸਮਝ ਸਕੋਗੇ। ਦੁਰਯੋਧਨ ਦੇ ਅਰਥ ਹੁੰਦੇ ਨੇ ਭੈੜੇ ਕਿਸਮ ਦਾ ਯੁੱਧ ਛੇੜਨ ਵਾਲਾ, ਤੇ ਉਸ ਦਾ ਭਰਾ ਸੀ ਦੁਸ਼ਾਸਨ, ਜਿਸ ਦੇ ਅਰਥ ਹੁੰਦੇ ਨੇ ਜਿਸ ਦਾ ਸ਼ਾਸਨ ਬਹੁਤ ਭੈੜਾ, ਬਹੁਤ ਨਿਕੰਮਾ ਹੈ। ਲੱਗਦਾ ਹੈ ਇਹ ਦੁਸ਼ਾਸਨ ਤੇ ਦੁਰਯੋਧਨ ਫਿਰ ਆ ਗਏ ਨੇ, ਫਿਰ ਇਹਨਾਂ ਨੇ ਯੁੱਧ ਛੇੜਿਆ ਹੈ, ਫਿਰ ਇਹਨਾਂ ਨੇ ਨਵੇਂ ਕਿਸਮ ਦਾ ਭੈੜਾ ਸ਼ਾਸਨ ਜਿਹੜਾ ਹੈ ਨਾ ਉਹ ਬਣਾਇਆ ਹੈ। ਤੇ ਇਹਨਾਂ ਨੇ ਕੀਤਾ ਕੀ ਸੀ? ਸਭ ਤੋਂ ਪਹਿਲੇ ਆਪਣੀ ਭਰਜਾਈ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾ ਕੇ ਦ੍ਰੋਪਦੀ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਆਪ ਮਹਾਭਾਰਤ ਦੇ ਇਸ ਐਪੀਸੋਡ ਨੂੰ ਪੜ੍ਹਦੇ ਸੁਣਦੇ ਕਈਆਂ ਕੋਲ ਸੁਣਿਆ ਹੋਵੇਗਾ। ਲੱਗਦਾ ਹੈ ਅੱਜ ਵੀ ਦੁਰਯੋਧਨ ਤੇ ਦੁਸ਼ਾਸਨ ਨੇ ਜਨਤਾ ਰੂਪ, ਲੋਕਾਈ ਰੂਪ ਦ੍ਰੋਪਦੀ ਨੂੰ ਚੀਰ ਹਰਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਰ ਰਹੇ ਨੇ। ਉਸਨੇ ਤਾਂ ਚੀਰ ਹਰਨ ਕੀਤਾ ਸੀ, ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅਜੋਕੇ ਦੁਰਯੋਧਨ ਤੇ ਦੁਸ਼ਾਸਨ ਨੇ ਖਲ ਉਤਾਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਉਹਨਾਂ ਨੂੰ ਇੱਕ ਗੱਲ ਦਾ ਪਤਾ ਹੋਣਾ ਚਾਹੀਦਾ ਹੈ, ਉਹ ਦ੍ਰੋਪਦੀ ਆਪਣੀ ਸਾੜੀ ਨੂੰ ਪਕੜ ਪਕੜ ਕੇ ਆਪਣੇ ਆਪ ਨੂੰ ਬਚਾਉਂਦੀ ਸੀ। ਹਾਹਾ ਕ੍ਰਿਸ਼ਨ ਕਰੇ ਵਿਲ ਲਾਂਦੀ, ਇਹ ਕਹਿੰਦੀ ਸੀ। ਪਰ ਜਿਨ੍ਹਾਂ ਦੇ ਕੋਲ ਤੁਸੀਂ ਆਏ ਹੋ ਨਾ, ਇਹ ਉਸ ਤਰ੍ਹਾਂ ਦੀਆਂ ਦ੍ਰੋਪਦੀਆਂ ਨਹੀਂ ਹਨ ਜੋ ਆਪਣਾ ਪੱਲੋ ਪਕੜਨਗੇ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ। ਇਹਨਾਂ ਦੇ ਚ ਮਾਈ ਭਾਗ ਕੌਰ ਵੀ ਹੈ, ਇਹਨਾਂ ਦੇ ਚ ਮਾਤਾ ਗੁਜਰ ਕੌਰ ਜੀ ਦੇ ਵੰਸ਼ ਵਿੱਚੋਂ ਵੀ ਹਨ, ਇਹਨਾਂ ਦੇ ਚੋਂ ਉਹ ਸਿੰਘਣੀਆਂ ਹਨ ਜਿਹੜੀ ਅਨੂਪ ਕੌਰ ਜੈਸੀਆਂ ਸਿੰਘਣੀਆਂ ਸਨ,
ਉਹ ਵੀ ਹਨ ਜਿਨ੍ਹਾਂ ਨੇ ਇਸ ਨੂੰ ਹੱਥ ਲਾਇਆ, ਉਹ ਹੱਥ ਚੰਗੀ ਤਰ੍ਹਾਂ ਤੇ ਰੋਕੇ ਜਾ ਸਕਦੇ ਨੇ। ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ। ਪ੍ਰਤੀਕ ਦੇ ਰੂਪ ਵਿੱਚ ਇਹ ਦੋਨੋਂ ਅੱਜ ਸਾਹਮਣੇ ਹਨ, ਦੁਰਯੋਧਨ ਵੀ, ਦੁਸ਼ਾਸਨ ਵੀ। ਤੇ ਦੂਜੀ ਗੱਲ ਮੈਂ ਹੋਰ ਕਹਿਣੀ ਚਾਹਨਾ, ਇਸ ਦੇਸ਼ ਦੇ ਪੀਐਮ ਨੂੰ ਇੱਕ ਆਦਮੀ ਨੇ ਇੰਟਰਵਿਊ ਕੀਤੀ ਸੀ। ਉਸ ਦਾ ਨਾਂ ਸੀ, ਰੱਖਿਆ ਸੀ ਨੌਨ ਪੋਲੀਟੀਕਲ ਇੰਟਰਵਿਊ, ਤੇ ਕਰਨ ਵਾਲਾ ਸੀ ਇੱਕ ਉੱਘਾ ਜਿਹਾ ਫਿਲਮ ਐਕਟਰ। ਉਹ ਕਹਿੰਦਾ ਸੀ, ਸ਼ੁਰੂ ਇਸ ਤਰ੍ਹਾਂ ਕੀਤੀ ਸੀ, ਬਈ ਤੁਸੀਂ ਅੰਬ ਖਾਂਦੇ ਹੋ, ਖੜ ਕੇ ਖਾਂਦੇ ਹੋ ਜਾਂ ਬੈਠ ਕੇ ਖਾਂਦੇ ਹੋ, ਚੂਸ ਕੇ ਖਾਂਦੇ ਹੋ ਜਾਂ ਕੱਟ ਕੇ ਖਾਂਦੇ ਹੋ। ਉਸ ਭਲੇ ਆਦਮੀ ਨੂੰ ਕਹਿਣਾ ਪਏਗਾ, ਦੇਸ਼ ਦੇ ਪੀਐਮ ਦਾ ਸਮਾਂ ਬਹੁਤ ਜ਼ਿਆਦਾ ਕੀਮਤੀ ਆਉਂਦਾ ਹੈ, ਤੇ ਦੇਸ਼ ਦੇ ਪੀਐਮ ਨੂੰ ਵੀ ਸਮਝਣਾ ਚਾਹੀਦਾ ਹੈ। ਮੇਰੀ ਹੈਸੀਅਤ ਦੇ ਵਿੱਚ ਇਹੋ ਜਿਹਾਂ ਦੀ ਇੰਟਰਵਿਊ ਕੋਈ ਮਾਇਨੇ ਨਹੀਂ ਰੱਖਦੀ, ਪਰ ਮੈਂ ਉਸ ਫਿਲਮ ਐਕਟਰ ਨੂੰ ਕਵਾਂਗਾ, ਬੜਾ ਹੀ ਆਪਣੇ ਆਪ ਦੇ ਵਿੱਚ ਕਰੋੜੋਂ ਰੁਪਏ ਲੈ ਕੇ ਉਹ ਸਿੰਘ ਇਜ਼ ਕਿੰਗ ਇਸ ਦੇ ਨਾਰੇ ਲਵਾਉਂਦਾ ਸੀ। ਅੱਜ ਉਹ ਕਿੱਥੇ ਹੈ? ਇਹ ਮੈਨੂੰ ਡਰ ਲੱਗਦਾ ਸੀ ਜਦੋਂ ਕਹਿ ਰਿਹਾ ਸੀ, ਪੁੱਛ ਰਿਹਾ ਸੀ, ਅੰਬ ਖੜੇ ਹੋ ਕੇ ਖਾਂਦੇ ਹੋ, ਬੈਠ ਕੇ ਖਾਂਦੇ ਹੋ, ਕੱਟ ਕੇ ਖਾਂਦੇ ਹੋ, ਚੂਸ ਕੇ ਖਾਂਦੇ ਹੋ। ਮੈਨੂੰ ਡਰ ਲੱਗਦਾ ਸੀ ਅਗਲਾ ਸਵਾਲ ਇਹ ਨਾ ਪੁੱਛੇ, ਬਈ ਕੱਢਦੇ ਕਿਸ ਤਰ੍ਹਾਂ ਹੋ? ਬੈਠ ਕੇ ਕੱਢਦੇ ਹੋ, ਖੜ ਕੇ ਕੱਢਦੇ ਹੋ, ਸੱਜੇ ਹੋ ਕੇ, ਖੱਬੇ ਹੋ ਕੇ, ਕਿਸ ਤਰ੍ਹਾਂ ਕੱਢਦੇ ਹੋ? ਮੈਨੂੰ ਡਰ ਲੱਗਣ ਲੱਗ ਪਿਆ ਸੀ ਬਈ ਅਗਲਾ ਸਵਾਲ ਇਹ ਨਾ ਕਰ ਦੇਵੇ, ਤੇ ਇਹ ਸਵਾਲ ਕਰ ਵੀ ਦੇਣਾ ਚਾਹੀਦਾ ਸੀ। ਉਸ ਆਦਮੀ ਨੂੰ ਕਹਿਣਾ ਚਾਹੁੰਦਾ ਹਾਂ ਬਈ ਸਿੰਘ ਇਜ਼ ਕਿੰਗ ਨਾਂ ਦੇ ਏਡੇ ਏਡੇ ਫਤਵੇ ਦੇਣ ਵਾਲੇ, ਏਡੀਆਂ ਗੱਲਾਂ ਕਰਨ ਵਾਲੇ, ਤੇ ਇਹ ਕਹਿਣ ਲੱਗੇ ਵੇ ਸਰਦਾਰ ਗਿਰੀ। ਉਸ ਕੋਲ ਪੁੱਛਿਆ ਸਰਦਾਰਗਿਰੀ ਕੀ ਹੁੰਦਾ ਹੈ, ਤੇ ਉਹਨੇ ਕਿਹਾ ਜਿਸ ਤਰ੍ਹਾਂ ਦਾਦਾਗਿਰੀ ਆਉਂਦੀ ਹੈ, ਇਹ ਗਿਰੀ ਆਉਂਦੀ ਹੈ, ਜਿੱਥੇ ਸਰਦਾਰ ਖੜਾ ਹੋ ਜਾਏ। ਗੱਲ ਤਾਂ ਉਸਨੇ ਸੱਚੀ ਕਹਿ ਦਿੱਤੀ ਸੀ, ਪਰ ਚूंकि ਨਕਲੀ ਸਰਦਾਰ ਬਣਿਆ ਸੀ, ਇਸ ਵਾਸਤੇ ਖੁੰਝੇ ਲੁਕ ਗਿਆ ਹੈ। ਇੱਥੇ ਆਵੇ ਸਟੇਜ ਉੱਤੇ ਬੋਲੇ ਕੁਛ ਤਾਂ ਪਤਾ ਚੱਲੇ ਸਿੰਘ ਇਜ਼ ਕਿੰਗ ਕਿਸ ਤਰ੍ਹਾਂ ਆਉਂਦੇ ਨੇ, ਪਤਾ ਚੱਲੇ ਬਈ ਸਿੱਖਾਂ ਦੀ ਵਡਿਆਈ ਕੀ ਆਉਂਦੀ ਹੈ, ਪਤਾ ਚੱਲੇ ਜਿੱਥੇ ਸਿੰਘ ਖੜੇ ਹੋ ਜਾਣ ਉਹ ਆਪਣਾ ਕਦਮ ਪਿੱਛੇ ਨਹੀਂ ਰੱਖਦੇ। ਇੱਕ ਦੂਸਰਾ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਐਕਟਰ ਅਖਵਾਉਣ ਵਾਲਾ ਅਮਿਤਾਭ ਬੱਚਨ, ਮੈਂ ਉਸ ਦੀ ਵੀ ਗੱਲ ਕਰਦਾ। 2005 ਦੇ ਵਿੱਚ ਉਸਨੇ ਨਕਲੀ ਕਿਸਾਨ ਬਣ ਕੇ ਬਾਰਾਬੰਕੀ ਦੇ ਨਾਲ ਇੱਕ ਪਿੰਡ ਹੈ, ਉਸ ਦਾ ਨਾਮ ਹੈ ਦੌਲਤਪੁਰ, ਉੱਥੇ ਨਕਲੀ ਕਿਸਾਨ ਬਣ ਕੇ ਇਸਨੇ ਜ਼ਮੀਨ ਲਈ ਸੀ, ਜ਼ਮੀਨ ਨਕਲੀ ਕਿਸਾਨ ਬਣ ਕੇ। ਤੇ ਇਹ ਆਪਣੇ ਆਪ ਦੇ ਵਿੱਚ ਕਹਿੰਦਾ ਹੁੰਦਾ ਹੈ, ਮੇਰੇ ਅੰਦਰ ਅੱਧਾ ਖੂਨ ਸਿੱਖਾਂ ਦਾ ਹੈ। ਮੇਰੀ ਮਾਂ ਰਾਵਲਪਿੰਡੀ ਦੀ ਸੂਰੀ ਪਰਿਵਾਰ, ਸਿੱਖ ਪਰਿਵਾਰਾਂ ਦੇ ਚੋਂ, ਤੇਜੀ ਬੱਚਨ ਉਹ ਸਿੱਖ ਪਰਿਵਾਰਾਂ ਦੇ ਚੋਂ ਹੈ। ਜੇ ਅੱਧਾ ਖੂਨ ਤੇਰੇ ਅੰਦਰ ਸਿੱਖਾਂ ਦਾ ਹੈ ਤਾਂ ਥੋੜਾ ਜਿਹਾ ਇੱਥੇ ਆ। ਨਕਲੀ ਕਿਸਾਨ ਬਣ ਕੇ ਜ਼ਮੀਨ ਤਾਂ ਲੈ ਲਈ, ਪਰ ਅਸਲੀ ਸਿੱਖਾਂ ਦੀ ਜਿਹੜੀ ਮੁਸ਼ਕਿਲ ਹੈ ਜਾਂ ਕਿਸਾਨਾਂ ਦੀ ਮੁਸ਼ਕਿਲ ਹੈ, ਉਸ ਦੇ ਵਾਸਤੇ ਅੱਗੇ ਆ। ਤੇ ਇੱਕ ਗੱਲ ਹੋਰ ਬੜੀ ਅਜੀਬ ਹੈ, ਰੋਜ਼ ਤੁਸੀਂ ਟੀਵੀ ਉੱਤੇ ਵੇਖਦੇ ਹੋਵੋਗੇ, ਜਿਸ ਦੇ ਸਫਾਈ ਦੀ ਗੱਲ ਕਰਕੇ ਉਹ ਕਹਿੰਦਾ ਹੈ, ਆਪਕੇ ਪਾਸ ਵੀ ਕੋਈ ਮੰਤਰ ਹੈ? ਜੇ ਮੇਰੀ ਆਵਾਜ਼ ਉੱਥੇ ਤੱਕ ਜਾਂਦੀ ਹੈ ਤਾਂ ਸੁਣ ਲੈ, ਸਾਡੇ ਕੋਲ ਮੰਤਰ ਹੈ। ਹੱਥ ਧੋਣ ਨਾਲੇ ਕੋਈ ਸਾਫ਼ ਨਹੀਂ ਆਉਂਦਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਈ। ਜਿਨ੍ਹਾਂ ਦੇ ਮਨ ਮੈਲੇ ਹਨ, ਨੀਅਤਾਂ ਖੋਟੀਆਂ ਹਨ, ਜਿਹੜੇ ਕਿਸੇ ਦੇ ਕੋਲੋਂ ਵਿਕੇ ਹੋਏ ਹਨ, ਕਾਰਪੋਰੇਟ ਫੈਮਿਲੀ ਦੇ ਕੋਲੋਂ, ਤੇ ਇਨ੍ਹਾਂ ਗਰੀਬਾਂ ਦਾ ਖੂਨ ਚੀਸਦੇ ਨੇ। ਮੈਨੂੰ ਤਾਂ ਐਸਾ ਕਹਿਣਾ ਪਏਗਾ ਬਈ ਜੇ ਹਿੰਮਤ ਹੋਵੇ ਤਾਂ ਇਹ ਕਹਿਣਾ ਪਏਗਾ, ਇਹ ਸਾਰੇ ਦੇ ਸਾਰੇ ਨਰ ਪਿਸ਼ਾਚ ਬਣੇ ਹੋਏ ਹਨ। ਉਸ ਨੂੰ ਵੀ ਆਉਣਾ ਚਾਹੀਦਾ ਹੈ। ਤੇ ਇਹ ਗੱਲ ਜ਼ਰੂਰੀ ਇੱਕ ਹੈ, ਮੈਨੂੰ ਕਦੀ ਕਦੀ ਸੂਫੀ ਫਕੀਰ ਦਾ ਇਹ ਗੱਲ ਖਿਆਲ ਆ ਜਾਂਦਾ ਹੈ। ਉਹ ਕਿਹਾ ਕਰਦਾ ਹੁੰਦਾ ਸੀ, ਐ ਮਾਲਕ ਕਿਸੇ
ਭੈੜੇ ਆਦਮੀ ਦੇ ਹਾਥੀ ਤਾਕਤ ਨਾ ਦੇ। ਸ਼ੇਰ ਸੁਣਨ ਜੈਸਾ ਹੈ ਤੇ ਕਾਬਲੇ ਸ਼ੁਨੀਦ ਹੈ, ਜਿਸ 'ਚ ਇਹ ਕਹਿੰਦਾ ਹੈ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼। ਸਿਫਲਾ ਫਾਰਸੀ ਦੇ ਵਿੱਚ ਜੇ ਸਿੱਧਾ ਸਮਝੋ ਨਾ ਤਾਂ ਮੈਂ ਆਪ ਨੂੰ ਕਹਾਂ ਚਾਰ ਪਾਤਰ, ਚਾਰ, ਇੱਕ ਦੁਰਯੋਧਨ, ਇੱਕ ਦੁਸ਼ਾਸਨ, ਇੱਕ ਕੰਸ ਤੇ ਇੱਕ ਹਰਨਾਕਸ਼। ਜੇ ਚਾਰੋਂ ਜੋੜ ਲਏ ਜਾਣ ਨਾ, ਮੈਂ ਫਿਰ ਦੁਹਰਾਵਾਂ, ਦੁਰਯੋਧਨ, ਦੁਸ਼ਾਸਨ, ਕੰਸ ਤੇ ਹਰਨਾਕਸ਼, ਇਹ ਚਾਰੋਂ ਜੁੜ ਜਾਣ ਤਾਂ ਇਹਨਾਂ ਦਾ ਜਿਹੜਾ ਸੁਭਾਅ ਹੈ ਇੱਕ ਆਦਮੀ ਦਾ, ਉਹ ਹੈ ਸਿਫਲਾ। ਫਾਰਸੀ ਦੇ ਵਿੱਚ ਉਸ ਨੂੰ ਕਹਿੰਦੇ ਨੇ ਸਿਫਲਾ। ਇਹ ਸੂਫੀ ਫਕੀਰ ਕਹਿੰਦਾ ਹੈ, हे ਮਾਲਕ, हे परमात्मा, हे खुदावन करीम, ਕਿਸੇ ਐਸੇ ਜ਼ਾਲਮ ਦੇ ਹੱਥ 'ਚ ਤਾਕਤ ਨਾ ਦੇ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਰਬ ਮਰਦ ਰਾ ਤੰਗ ਦਸਤੀ ਮਬਾਸ਼। ਜਿਹੜੇ ਬਹੁਤ ਨੇਕ ਆਦਮੀ ਹਨ, ਕਿਰਤੀ ਆਦਮੀ ਹਨ, ਕਿਸਾਨ ਆਦਮੀ ਹਨ, ਜਿਹੜੇ ਆਦਮੀ ਬਹੁਤ ਮਜ਼ਦੂਰੀ ਕਰਕੇ ਹੱਕ ਹਲਾਲ ਦੀ ਕਮਾਈ ਖਾਂਦੇ ਹਨ, हेरा फेरी करके नोट वोट इकट्ठे करके वो महान नहीं होंदे। नेक आदमियां नू तंग दस्त ना बना मालक, ते किसे भैड़े आदमी नू तू ताकत ना दे। जे भैड़े आदमी दे हाथी ताकत आवे ते नेक आदमी मेहनत कश इसे तरह सड़कों उत्ते रुलणगे, तो फिर एक गल तो सोचनी पएगी, जे खुदा दी खुदाई आकाशों नहीं टपकेगी तो जनता दे हिरदे दे चो जरूर टपकेगी, जरूर आवेगी, तुहाडे अंदरों भी आएगी। ए किसान मजदूर जिहड़ा संघर्ष है, इस संघर्ष दे विच एक बड़ी वड्डी वडियाई है। तुहाडी जित निश्चित है। निश्चय कर निश्चय कर अपनी जीत करो, ये निश्चित है, पक्का समझना। बस ऐलान होने की गल है, किसी वक्त भी होवे, पर एक गल ये भी पक्का समझना बई साम दाम दंद भेद इस तरीके नाले सानू नुकसान होवेगा। नुकसान करन दी व्योतबंदी है, लेकिन जेड़ा प्रधान जी ने एक गल कही सी, मैं कहे इनू दोहराना चाहना, बई तुसी अपने आप नू सिर्फ संघर्ष किसान संघर्ष समिति तक ही इस तक सीमित रखना। दूजिया नू कोई मौका ना देना, सुई खुबाउण जितनी जगह ना देना, ताकि उन्होंने कोई होर चीज़ विचे खुबाण दा मौका मिले। कोई भी एजिटेशन उही जित्ती जाती है जेड़े अपने मुखी दी, अपने लीडर दी, अपने जथेदार दी दा कहना मनते ने, उसके पिछे चलते ने। जदों पिछे चलते ने तो निश्चित जानना वो ताकत बहुत बहुत वध जाती है, ते ताकत वो है जिहड़ी जवां मर्द दे अंदर आउंदी है। मैं इसनूं फिर दोहरावां कि सिफला खुदावंद हस्ती मबाश, जवां मर्द रा तंग दस्ती मबाश। जवान दे जेड़े नेक हैं उन्हां दे हाथी ताकत परमात्मा आप देंदा है। तो ये भी गल पक्की समझना। एक गल जफरनामे दा शेर कह के ते मैं अपनी बात नू समाप्त करदा। गुरु गोबिंद सिंह जी महाराज ने एक बड़ी गजब की बात कही है। कहते ने तुरा तर्क ताजीबा मकरो रया, मरा चारा साजी बस सिदको सफा। जे तेरे कोलो तेरे हथियार मकारी दे हन, तेरे कोल तेरे हथियार चालाकी दे हन, तेरे कोल तेरे हथियार इस तरह दे हन, तो मेरे कोलो हथियार सिदक ते भरोसे दा है। ये सिदक ते भरोसे दा हथियार आदमी दे पैरां दे विच मजबूती देंदा है। जमीन उसदे वास्ते टिकी रहंदी है। पक्का जानना, जमीन जमीन वास्ते नहीं कायम रहंदी।
ਜਿਨ੍ਹਾਂ ਦੇ ਪੈਰ ਮਜ਼ਬੂਤ ਹੁੰਦੇ ਨੇ ਉਹਨਾਂ ਦੇ ਵਾਸਤੇ ਜ਼ਮੀਨ ਹਮੇਸ਼ਾ ਹੀ ਰਸਤਾ ਦਿੰਦੀ ਹੈ। ਜਿਨ੍ਹਾਂ ਦੇ ਪੈਰਾਂ ਦੇ ਵਿੱਚ ਕਦਮਾਂ ਦੇ ਵਿੱਚ ਦਮ ਨਹੀਂ ਆਉਂਦਾ, ਜ਼ਮੀਨ ਉਸ ਨੂੰ ਚੱਲਣ ਵਾਸਤੇ ਰਾਹ ਨਹੀਂ ਦਿੰਦੀ। ਜ਼ਮੀਨ ਤੋਂ ਰਾਹ ਲੈਣੀ ਹੈ ਤਾਂ ਆਪਣੇ ਕਦਮਾਂ ਦੇ ਵਿੱਚ ਮਜ਼ਬੂਤੀ ਬਣਾਉਣੀ ਪਏਗੀ। ਮਜ਼ਬੂਤੀ ਆਵੇਗੀ ਸਿਦਕ ਨਾਲੇ, ਮਜ਼ਬੂਤੀ ਆਵੇਗੀ ਜਥੇਬੰਦੀ ਦੀ ਦ੍ਰਿੜਤਾ ਦੇ ਨਾਲੇ। ਜਦੋਂ ਇਹ ਚੀਜ਼ਾਂ ਹੋਣਗੀਆਂ, ਸਾਡੀ ਫਤਿਹ ਹੈ, ਸਾਡੀ ਫਤਿਹ ਡਿਕਲੇਅਰ ਹੋਣੀ ਹੈ। ਸਾਡੀ ਫਤਿਹ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਸਾਨੂੰ ਸਤਿਗੁਰੂ ਨੇ ਇੱਕ ਬੜੀ ਵੱਡੀ ਗਰੰਟੀ ਦਿੱਤੀ ਹੈ, ਤੇ ਉਹ ਗਰੰਟੀ ਹੈ ਨਿਸ਼ਚੈ ਕਰ ਆਪਣੀ, ਨਿਸ਼ਚੈ ਕਰ ਆਪਣੀ, ਨਿਸ਼ਚੈ ਕਰ ਆਪਣੀ, ਤੁਹਾਡੀ ਜਿੱਤ ਹੋਵੇ, ਇਸ ਜਥੇਬੰਦੀ ਦੀ ਜਿੱਤ ਹੋਵੇ, ਤੁਹਾਡਾ ਸਿਦਕ ਕਾਇਮ ਰਵੇ। ਇਹ ਸਰਦੀ ਆਪਣੇ ਆਪ ਦੇ ਚ ਹਾਰਨ ਵਾਲੀ ਹੈ। ਤੁਸੀਂ ਸਰਦੀ ਨੂੰ ਕੁਝ ਨਹੀਂ ਸਮਝਦੇ ਤਾਂ ਇਹਨਾਂ ਹੁਕਮਰਾਨਾਂ ਨੂੰ ਵੀ ਤੁਸੀਂ ਕੁਝ ਨਹੀਂ ਸਮਝਦੇ। ਕਿਤਨੇ ਹੀ ਜ਼ਾਲਮ ਆ ਜਾਣ, ਕਿਤਨੇ ਹੀ ਆਪਣੇ ਆਪ ਦੇ ਚ ਕੁੰਤਰਬਾਜ਼ੀਆਂ ਕਰਨ, ਕਿਤਨੀ ਚਲਾਕੀਆਂ ਕਰਨ, ਇਹਨਾਂ ਦੀ ਚਲਾਕੀ ਨੂੰ ਤੁਸੀਂ ਆਪਣੀ ਸਮਝ ਨਾਲੇ ਫੇਲ ਕਰ ਦੇਣਾ ਹੈ। ਤੁਸੀਂ ਆਪਣੇ ਸਿਦਕ ਨਾਲੇ ਇਹਨਾਂ ਦੀ ਚਲਾਕੀਆਂ ਨੂੰ ਇੱਕ ਪਾਸੇ ਕਰ ਦੇਣਾ ਹੈ। ਮੈਂ ਆਪਣੀ ਤਰਫੋਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਸ ਜਥੇਬੰਦੀ ਦਾ ਸਤਿਕਾਰ ਕਰਦਾ, ਇਸ ਜਥੇਬੰਦੀ ਦੇ ਵਾਸਤੇ ਅਰਦਾਸ ਕਰਦਾ, ਆਪ ਸਾਰਿਆਂ ਵਾਸਤੇ ਅਰਦਾਸ ਕਰਦਾ ਤਾਂ ਕਿ ਆਪ ਦਾ ਸਿਦਕ ਬਣੇ ਤੇ ਇਸ ਜਥੇਬੰਦੀ ਦੀ ਕਿਸਾਨ ਮਜ਼ਦੂਰ ਏਕਤਾ ਦੀ ਕਾਮਯਾਬੀ ਇਹਨਾਂ ਨੂੰ ਮਿਲੇ। ਇਹ ਗੁਰੂ ਚਰਨਾਂ ਦੇ ਵਿੱਚ, ਮਾਲਕ ਦੇ ਚਰਨਾਂ ਦੇ ਵਿੱਚ ਮੇਰੀ ਪ੍ਰਾਰਥਨਾ ਹੈ। ਤੇ ਇਸ ਦੇ ਵਿੱਚ ਸਿਰਫ ਸਿੱਖ ਨਹੀਂ, ਸਾਰੇ ਇਕੱਠੇ ਹਨ, ਸਾਰੇ ਇੱਕ ਹੋ ਕੇ ਚੱਲੋਗੇ ਤਾਂ ਨਿਸ਼ਚਿਤ ਤੌਰ ਤੇ ਇਹ ਜ਼ਮੀਨ ਰਸਤਾ ਦੇਵੇਗੀ। ਨਿਸ਼ਚਿਤ ਤੌਰ ਤੇ ਉਹਨਾਂ ਦੇ ਵਿੱਚ ਕੁਝ ਇਹ ਭਾਜੜ ਪਏਗੀ, ਨੁਕਸਾਨ ਕਰਨ ਦਾ ਕੋਸ਼ਿਸ਼ ਕਰਨਗੇ, ਪਰ ਤੁਸੀਂ ਆਪਣੇ ਆਪ ਦੀ ਸਾਵਧਾਨਤਾ ਰੱਖਣੀ ਹੈ। ਆਪਣੇ ਕੰਨ ਤੇ ਆਪਣੀਆਂ ਅੱਖਾਂ ਨੂੰ ਬਹੁਤ ਹੀ ਖੋਲ ਕੇ ਰੱਖਣਾ ਹੈ। ਫਿਰ ਮੈਨੂੰ ਸਾਹਮਣੇ ਆ ਗਈ ਹੈ ਬਾਤ, ਅਨੰਦਪੁਰ ਸਾਹਿਬ ਦਾ ਕਿਲਾ ਜਦੋਂ ਘੇਰਿਆ ਹੋਇਆ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਬਚਿੱਤਰ ਸਿੰਘ ਨੂੰ ਅੰਮ੍ਰਿਤ ਵੇਲੇ ਕਿਹਾ ਸੀ। ਅੰਮ੍ਰਿਤ ਵੇਲੇ ਨਾਮ ਜਪਣ ਦਾ, ਬਾਣੀ ਪੜਨ ਦਾ ਸਮਾਂ ਸੀ। ਬਚਿੱਤਰ ਸਿੰਘ ਨੂੰ ਨਾਗਨੀ ਦੇ ਕੇ ਕਿਹਾ ਸੀ, ਦਰਵਾਜ਼ਾ ਖੋਲਣ ਨਾ ਦੇਈ ਮਸਤ ਹਾਥੀ ਨੂੰ, ਦਰਵਾਜ਼ਾ ਆਪ ਖੋਲੀ ਤੇ ਇਸ ਹਾਥੀ ਦਾ ਮੁਕਾਬਲਾ ਕਰੇ। ਤੇ ਕੇਸਗੜ੍ਹ ਸਾਹਿਬ ਦੇ ਚੋਂ ਨਾਗਨੀ ਬਰਛਾ ਅੱਜ ਸਾਨੂੰ ਯਾਦ ਦਿਵਾਉਂਦਾ ਹੈ। ਅਸੀਂ ਆਪਣੇ ਸਿਦਕ ਨੂੰ ਕਾਇਮ ਰੱਖਣਾ ਹੈ ਤੇ ਕਿਸੇ ਕੋਲੋਂ ਡਰਨਾ ਨਹੀਂ। ਆਪਣੇ ਕੰਨ ਤੇ ਆਪਣੀਆਂ ਅੱਖਾਂ ਨੂੰ ਇਹ ਖੋਲ ਕੇ ਰੱਖਣਾ ਹੈ, ਸੁਚੇਤ ਰੱਖਣਾ ਹੈ, ਆਪਣਾ ਹਿਰਦਾ ਵਿਸ਼ਾਲ ਕਰਨਾ ਹੈ, ਸਾਰਿਆਂ ਨੂੰ ਆਪਣੀ ਗਲਵਕੜੀ 'ਚ ਲੈਣਾ ਹੈ, ਪਰ ਕਿਸੇ ਜ਼ਾਲਮ ਦੇ ਜ਼ੁਲਮ ਨੂੰ ਇਹ ਬਰਦਾਸ਼ਤ ਨਹੀਂ ਕਰਨਾ। ਕਿ ਕਿਸਾਨ ਬਿੱਲ ਇਹ 3-4 ਆਦਮੀ ਸਮਝਦੇ ਨੇ, ਐਡੀ ਜਨਤਾ ਜਿਹੜੀ ਹੈ, ਐਡੇ ਲੋਕੀ ਹਨ, ਉਹ ਨਹੀਂ ਸਮਝਦੇ। ਐਡੇ ਜ਼ਹੀਨ, ਐਡੇ ਵਕੀਲ, ਜੱਜ ਜਦੋਂ ਸਪੋਰਟ ਦੇ ਰਹੇ ਨੇ ਤੇ 2-3-4 ਆਦਮੀ, ਗਿਣਤੀ ਤੇ 4 ਆਦਮੀ ਹਨ, 4 ਆਦਮੀ। ਤੇ ਜਦੋਂ PM ਕੈਂਡੀਡੇਟ ਸੀ ਉਦੋਂ ਇੱਕ ਸਲੋਗਨ ਦਿੰਦਾ ਹੁੰਦਾ ਸੀ ਮੋਦੀ, डूब मरो, डूब मरो, डूब मरो, मेरे देश की सरकार चलाने वालों, डूब मरो, डूब मरो, डूब मरो। 6 वारी कहता सी, 6 वारी। मैं कुछ नहीं कहता, यही उसका स्लोगन उसके उत्ते वापस भेज दे। मैं फिर कहना, जदों ये PM बनन दे कैंडीडेट सी ਤਾਂ ਸਾਰੀ ਦੁਨੀਆ ਦੇ ਚ ਵੀਡੀਓ ਪਈ ਹੋਈ ਹੈ। ਫਲੈਸ਼ਬੈਕ ਹੀ ਜਾਓ ਤੇ ਕਹਿੰਦਾ ਸੀ, ਡੂਬ ਮਰੋ, ਡੂਬ ਮਰੋ, ਡੂਬ ਮਰੋ, ਮੇਰੇ ਦੇਸ਼ ਕੀ ਸਰਕਾਰ ਚਲਾਣੇ ਵਾਲੋ, ਡੂਬ ਮਰੋ, ਡੂਬ ਮਰੋ, ਡੂਬ ਮਰੋ। 6 ਵਾਰੀ। ਤੇ ਮੈਂ 6 ਵਾਰੀ ਨੂੰ 10 ਗੁਣਾ ਜ਼ਿਆਦਾ ਕਰਕੇ ਵਾਪਸ ਇਸ ਨੂੰ ਭੇਜ ਰਿਹਾ। ਇਹ ਆਪ ਸਾਂਭ ਲਵੇ, ਆਪਣੇ ਹੀ ਸਲੋਗਨ ਨੂੰ ਵੇਖ ਲਵੇ ਤਾਂ ਇਹ ਕਿੱਥੇ ਡੁੱਬੇਗਾ, ਕਿੱਥੇ ਜਾਏਗਾ, ਇਸ ਦੀ ਹਾਲਤ ਕੀ ਹੋਵੇਗੀ। ਇਸ ਦੇ ਵਾਸਤੇ ਤਾਂ ਇੱਕੋ ਗੱਲ ਹੈ, ਜਿਸਕੇ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ। ਫਿਰ ਪੜੋ ਇੱਕ ਵਾਰੀ, जिसके अंतर राज अभिमान सो नरक पाती,
जिसके अंतर राज अभिमान सो नरक पाती। पक्का जानना यही कुछ होवेगा, पक्का जानना। साडे सिदक नू, साडे भरोसे नू दुनिया दी कोई ताकत नहीं रोक सकती, कोई मिटा नहीं सकती। जे ठंडी वो बुरज नहीं रोक सकिया जिथे माता गुजर कौर जी सन, जे सरहंद दियां कंधां नहीं रोक सकियां, तो साडे सिदक नू कोई नहीं रोक सकेगा। ते मन दे च वसा के जाना, चूंकि अभिमानी ते हंकारी हो गए ने, ते पक्का इन्ना तक पहुंच जानी चाहिए ये गल, जिसके अंतर राज अभिमान सो नरक पाती। जिसके अंतर राज अभिमान सो नरक पाती होवत सुआन। सारियां दा धन्नवाद। इस सारी जेड़ी सभा है, किसान यूनियन सभा, सारी जथेबंदियां दा बहुत बहुत धन्नवाद। फिर कदी समा मिलिया आप जी की हाज़री भरांगा। जज्बात बहुत हैं। समय के अनुसार आप नाले सांझ पांदा रवांगा। आप सारियां दा बहुत धन्नवाद। वाहिगुरू जी का खालसा, वाहिगुरू जी की फतेह। किसान वीरो, ये सन हरिंदर सिंह जी अलवर वाले। तुसी उन्हां दे वडमुੱਲੇ विचार सुने। संयुक्त किसान मोर्चे वालों ਜਿਹੜੇ ਅੱਜ ਦਾ ਦਿਨ ਆ ਇਹ ਸਮਰਪਿਤ ਕੀਤਾ ਗਿਆ ਕਿਸਾਨੀ ਸੰਘਰਸ਼ ਦਾ ਸਹਿਯੋਗ ਕਰਨ ਲਈ, ਉਹਦੇ 'ਚ ਹਿੱਸਾ ਪਾਉਣ ਲਈ, ਜਿਨ੍ਹਾਂ ਨੇ ਆਪਣੇ ਜੀਵਨ ਦਾ ਬਲਿਦਾਨ ਦਿੱਤਾ। ਸੰਤ ਬਾਬਾ ਰਾਮ ਸਿੰਘ ਜੀ ਸਿੰਘੜੇ ਵਾਲੇ, ਕਰਨਾਲ ਵਾਲੇ ਤੇ ਸਮੁੱਚੇ ਸ਼ਹੀਦ ਜਿਹੜੇ ਕਿਸਾਨ ਪਹਿਲਾਂ ਹੋਏ ਨੇ ਇਸ ਮੋਰਚੇ ਦੇ ਵਿੱਚ, ਜਿਨ੍ਹਾਂ ਨੇ ਆਪਣੇ ਜੀਵਨ ਦਾ ਬਲਿਦਾਨ ਦਿੱਤਾ। ਜਿੱਦਣ ਦਾ ਇਹ ਮੋਰਚਾ ਆਰੰਭ ਹੋਇਆ, ਹੁਣੇ ਸਵੇਰੇ ਸਾਡੇ ਕੋਲ ਰੋਜ਼ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ। ਅੱਜ ਵੀ ਸਵੇਰੇ ਭੀਮ ਸਿੰਘ ਸਨ ਆਫ ਰਣ ਸਿੰਘ, BPO ਝਨੇੜੀ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ, ਇਹ ਭਾਰਤੀ ਕਿਸਾਨ ਯੂਨੀਅਨ ਡਕੌਦਾ ਨਾਲ ਸੰਬੰਧਿਤ ਕਿਸਾਨ ਵੀਰ ਸੀ। ਇੱਥੇ ਪਿਛੇ ਨਾਲੇ ਤੇ ਕੋਈ ਦੁਰਘਟਨਾ ਵਾਪਰੀ ਆ, ਇਹ ਵੀ ਆਪਣੇ ਜਾਨਾਂ ਦੀ ਆਹੂਤੀ ਵੀਰ ਦੇ ਗਿਆ। ਸਰਦਾਰ ਮਨਜੀਤ ਸਿੰਘ ਧਨੇਰ ਸਾਹਿਬ ਉਹਨਾਂ ਦੀ ਡੈੱਡ ਬੋਡੀ ਲੈ ਕੇ ਕੋ ਪਿੰਡ ਨੂੰ ਰਖਲ ਲੈ ਕੇ ਗਏ ਨੇ। ਇਦਾਂ ਦੀਆਂ ਘਟਨਾਵਾਂ ਰੋਜ਼ ਮੰਦਭਾਗੀਆਂ ਵਾਪਰਦੀਆਂ। ਇਸੇ ਹੀ ਕਰਕੇ ਜਿਹੜਾ ਅੱਜ ਦਾ ਦਿਨ ਦਾ ਮਾਹੌਲ ਹੈ ਪੂਰਾ ਬਰਾਗਮਈ ਹੈ। ਅਸੀਂ ਮਾਫੀ ਚਾਹਾਂਗੇ ਭਾਈ ਹਰਭਜਨ ਸਿੰਘ ਜੀ, ਕੀਰਤਨੀ ਜਥਾ ਗੁਰਦੁਆਰਾ ਹਰੀਆਂ ਬੇਲਾਂ, ਉਹਨਾਂ ਨੂੰ ਅਸੀਂ ਸਮਾਂ ਨਹੀਂ ਦੇ ਸਕਦੇ, ਮੰਚ ਤੋਂ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਜਿਹੜੇ ਬੁਲਾਰੇ ਆਏ ਨੇ ਉਹਨਾਂ ਦਾ ਅਸੀਂ ਸਿਰਫ ਧੰਨਵਾਦ ਕਰ ਸਕਦੇ ਹਾਂ। ਅੰਤਰਰਾਸ਼ਟਰੀ ਗੋਲਡ ਮੈਡਲਿਸਟ ਕਵੀਸ਼ਰ ਜਥਾ ਜਥੇਦਾਰ ਗੁਰਨਾਮ ਸਿੰਘ ਜੀ ਮੱਲੀ, ਇਹ ਅੰਮ੍ਰਿਤਸਰ ਸਾਹਿਬ ਤੋਂ ਆਏ, ਇਹਨਾਂ ਦਾ ਵੀ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰੂੰਗਾ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜੋ ਕਿ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ, ਉਹ ਮੰਚ ਤੇ ਆਉਣਗੇ ਤੇ ਜਿਹੜੇ ਅੱਜ ਦਾ ਕਿਸਾਨੀ ਅੰਦੋਲਨ ਦਾ ਸਮਰਪਿਤ ਦਿਨ ਆ ਬਾਬਾ ਰਾਮ ਸਿੰਘ ਜੀ ਸਿੰਘੜੇ ਵਾਲੇ, ਉਹਨਾਂ ਨੂੰ ਸ਼ਰਧਾਂਜਲੀ ਵੀ ਦੇਣਗੇ। ਤੇ ਕਿਸਾਨ ਜਥੇਬੰਦੀਆਂ ਵੱਲੋਂ ਸਮੁੱਚੇ ਕਿਸਾਨ ਸ਼ਹੀਦ ਜਿਨ੍ਹਾਂ ਨੇ ਇਹ ਮੋਰਚਾ ਜਦੋਂ ਦਾ ਸ਼ੁਰੂ ਹੋਇਆ, ਜਿੰਨੇ ਵੀ ਕਿਸਾਨ ਵੀਰਾਂ ਨੇ, ਹੋਰ ਸਹਿਯੋਗੀਆਂ ਨੇ ਜਿਨ੍ਹਾਂ ਦੇ ਆਪਣੇ ਜੀਵਨ ਦਾ ਬਲਿਦਾਨ ਦਿੱਤਾ, ਉਹਨਾਂ ਸਾਰਿਆਂ ਸ਼ਹੀਦਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਵੀ ਭੇਟ ਕਰਨਗੇ ਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਵਡਮੁੱਲੇ ਵਿਚਾਰਾਂ ਦੀ ਸਾਂਝ ਵੀ ਪਾਉਣਗੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ। परम सत्कारयोग मेरे बहुत ही प्यारे देश भर के ਵੱਖ-ਵੱਖ ਕੋਨਿਆਂ ਦੇ ਵਿੱਚੋਂ ਇਸ किसानी अंदोलन ਦੇ ਵਿੱਚ ਭਾਗ ਲੈ ਰਹੇ ਮੇਰੇ नौजवान, ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ, ਮੇਰੇ ਬਜ਼ੁਰਗ, फतेह प्रवान करियो। वाहिगुरु जी का खालसा, वाहिगुरु जी की फतेह। लगभग 4 ਮਹੀਨਿਆਂ ਤੋਂ ਇਹ ਅੰਦੋਲਨ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸ਼ੁਰੂ ਕੀਤਾ ਹੋਇਆ ਲੜ ਰਹੇ ਹੋ। ਸਾਡਾ ਆਏ ਦਿਨ ਜੋ ਸ਼ਰਧਾਂਜਲੀਆਂ ਭੇਟ ਸਾਨੂੰ ਕਰਨੀਆਂ ਪੈ ਰਹੀਆਂ ਹੈ, ਇਹ ਬੜਾ ਦੁਖਦਾਈ
ਗੱਲ ਹੈ ਸਾਡੇ ਸਾਰਿਆਂ ਦੇ ਲਈ। ਦਾਸ ਆਪਣੇ 4 ਕਿਸਾਨ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਸ਼ਹੀਦ ਹੋ ਗਏ ਸੀ ਤੇ ਇੱਕ ਕਿਸਾਨ ਪਹਿਲਾਂ ਸ਼ਹੀਦ ਹੋ ਗਿਆ ਸੀ ਲੁਧਿਆਣੇ ਏਰੀਏ ਦਾ, ਜਿਨ੍ਹਾਂ ਦੇ ਭੋਗ ਤੇ ਹਾਜ਼ਰੀ ਲਵਾਉਣੀ ਸੀ ਤੇ ਨਾਲ ਉਹਨਾਂ ਪਰਿਵਾਰਾਂ ਦੇ ਨਾਲ ਜਾ ਕੇ ਦੁੱਖ ਸਾਂਝਾ ਕਰਨਾ ਸੀ ਜਿਹੜੇ ਸਾਡੇ 4 ਕਿਸਾਨ ਸ਼ਹੀਦ ਹੋਏ ਨੇ। ਮੈਂ ਉਹਨਾਂ ਕੋਲੇ ਗਿਆ ਤੇ ਤੁਸੀਂ ਦੇਖਿਓ ਬਈ ਹਜੇ ਮੈਂ 2 ਪਰਿਵਾਰਾਂ ਨੂੰ ਮਿਲਿਆ ਸੀ, 2 ਪਰਿਵਾਰਾਂ ਨੂੰ ਨਹੀਂ ਮਿਲ ਸਕਿਆ ਸੀ। ਜਦੋਂ ਸਾਨੂੰ ਮਗਰੋਂ ਇਹ ਖਬਰ ਆ ਗਈ ਕਿ ਇੱਥੇ ਉਸ ਮਹਾਨ ਸ਼ਖਸੀਅਤ ਨੇ ਬਾਬਾ ਜੀ ਰਾਮ ਸਿੰਘ ਜੀ ਨੇ ਆਪਣੇ ਆਪ ਨੂੰ ਇਸ ਕਿਸਾਨੀ ਘੋਲ ਦੇ ਵਿੱਚ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੋਂ ਤੰਗ ਆ ਕੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦਿੱਤੀ, ਤਾਂ ਉਸ ਵੇਲੇ ਫਿਰ ਰਾਤ ਨੂੰ ਹੀ ਸਾਨੂੰ ਇਹ ਬਣਿਆ ਕਿ ਵੀ ਹੁਣ ਸਾਨੂੰ ਅੱਗੇ ਨਹੀਂ ਜਾਣਾ ਚਾਹੀਦਾ, ਸਾਨੂੰ ਵਾਪਸ ਉੱਥੇ ਹੀ ਜਾਣਾ ਚਾਹੀਦਾ ਹੈ। ਤਾਂ ਮੈਂ ਸਵੇਰ ਇੱਥੇ ਪਹੁੰਚਿਆ। ਹਜੇ ਬਾਬਾ ਜੀ ਦੀ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਬਾਕੀ ਹੈ ਤੇ ਹੁਣੇ ਖਬਰ ਆ ਗਈ ਹੈ ਕਿ ਰਾਤ ਤੱਕ ਸਾਡਾ ਨੌਜਵਾਨ ਹੋਰ ਚਲਿਆ ਗਿਆ। ਬੜਾ ਦੁੱਖ ਹੈ ਇਸ ਗੱਲ ਦਾ, ਕੋਈ ਕਹਿਣ ਦੀ ਗੱਲ ਨਹੀਂ, ਕੱਲੀ ਸੱਚਮੁੱਚ ਦੁੱਖ ਹੈ। ਮਹਿਸੂਸ ਹੋ ਰਿਹਾ ਹੈ ਕਿ ਅਸੀਂ ਕਿਹੋ ਜਿਹਾ ਅੰਦੋਲਨ ਵਿੱਢ ਬੈਠੇ ਕਿ ਰੋਜ਼ਾਨਾ ਸਾਡੇ 1-2 ਯੋਧੇ ਸਾਡੇ ਕੋਲੋਂ ਵਿਛੜ ਰਹੇ ਨੇ ਤੇ ਸਾਡੀ ਸਰਕਾਰ ਏਡੀ ਬੇਗੈਰਤ ਬੇਸ਼ਰਮ ਹੋ ਚੁੱਕੀ ਹੈ ਕਿ ਮੈਂ ਸਮਝਦਾ ਅਗਰ ਇਮਾਨਦਾਰੀ ਹੋਵੇ, ਸਰਕਾਰ ਦੇ ਅੰਦਰ ਰਤਾ ਜਿੰਨੀ ਵੀ ਇਨਸਾਨੀਅਤ ਹੋਵੇ, ਤਾਂ ਜੋ ਇਹ ਕੁਰਬਾਨੀ ਬਾਬਾ ਜੀ ਨੇ ਦਿੱਤੀ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਇੱਥੇ ਆ ਕੇ, ਸ਼ਾਇਦ ਸਾਰੀਆਂ ਸੰਗਤਾਂ ਨੂੰ ਨਾ ਪਤਾ ਹੋਵੇ, ਇੱਥੇ ਆ ਕੇ ਸਾਡੇ ਲੰਗਰਾਂ ਦੇ ਵਿੱਚ ਸਾਡੇ ਸ਼ਹੀਦ ਹੋ ਰਹੇ ਪਰਿਵਾਰਾਂ ਲਈ 5 ਲੱਖ ਦੀ ਸਹਾਇਤਾ ਕੀਤੀ ਹੈ। ਤੇ ਇਹ ਨਹੀਂ ਪਤਾ ਸੀ ਕਿ ਕੁਝ ਸਮੇਂ ਬਾਅਦ ਖੁਦ ਵੀ ਉਹਨਾਂ ਸ਼ਹੀਦਾਂ ਦੇ ਵਿੱਚ ਸ਼ਾਮਲ ਹੋ ਜਾਣਾ ਹੈ। ਐਸ ਠੰਡ ਤੋਂ ਤੁਹਾਨੂੰ ਬਚਾਉਣ ਦੇ ਲਈ ਕੰਬਲਾਂ ਦੀ ਸੇਵਾ ਕੀਤੀ ਉਹਨਾਂ ਨੇ। ਤੇ ਕੱਲ ਆਪਦੇ ਜੋ ਉਹਨਾਂ ਨੇ ਸੁਸਾਈਡ ਨੋਟ ਹੈ ਉਹਨਾਂ ਦਾ, ਉਹਨੂੰ ਜਦੋਂ ਪੜ੍ਹੀਦਾ ਹੈ ਉਦੋਂ ਐਂ ਲੱਗਦਾ ਹੈ ਕਿ ਐਸੀਆਂ ਕਿਹੋ ਜਿਹੀਆਂ ਸਰਕਾਰਾਂ ਦੇ ਨਾਲ ਅਸੀਂ ਵਾਹ ਪਾ ਬੈਠੇ ਹਾਂ। ਮੈਨੂੰ ਲੱਗਦਾ ਹੈ ਅਗਰ ਜਾਗਦੀ ਜ਼ਮੀਰ ਵਾਲਾ ਕੋਈ ਪ੍ਰਧਾਨ ਮੰਤਰੀ ਹੋਵੇ, ਕੋਈ ਸਰਕਾਰ ਹੋਵੇ, ਤਾਂ ਐਸੀ ਸ਼ਖਸੀਅਤ ਅਗਰ ਦੇਸ਼ ਦੇ ਕਿਸਾਨਾਂ ਦੇ ਲਈ, ਆਪਦੀ ਜਮਾਤ ਲਈ, ਆਪਦੇ ਲੋਕਾਂ ਲਈ ਪ੍ਰਾਣਾਂ ਦੀ ਆਹੂਤੀ ਦੇ ਰਹੀ ਹੈ, ਤਾਂ ਇੱਕ ਬਹੁਤ ਵੱਡੀ ਮਿਸਾਲ ਆ ਵਰਲਡ ਦੇ ਵਿੱਚ। ਤੇ ਇੱਥੇ ਸਾਡੀ ਸਰਕਾਰ ਨੂੰ ਮੈਂ ਸਮਝਦਾ ਸਰਕਾਰ ਚਲਾਉਣ ਦਾ ਕੋਈ ਅਧਿਕਾਰ ਨਹੀਂ, ਇਹਨਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਹੈ, ਛੱਡ ਦੇਣੀ ਚਾਹੀਦੀ ਹੈ ਸਰਕਾਰ। ਕਿਉਂਕਿ ਐਸ ਅੰਦੋਲਨ ਕਿਸਾਨ ਲੜ ਰਿਹਾ ਹੈ, ਕਿਸਾਨ ਅੰਦੋਲਨ ਇਸ ਲਈ ਲੜ ਰਿਹਾ ਹੈ ਕਿ ਕਿਸਾਨ ਨੂੰ ਪਤਾ ਲੱਗ ਚੁੱਕਿਆ ਹੈ ਕਿ ਮੇਰੀ ਜਿਹੜੀ ਆਉਣ ਵਾਲੀ ਨਸਲ ਹੈ, ਆਉਣ ਵਾਲੀਆਂ ਜਿਹੜੀਆਂ ਮੇਰੀਆਂ ਪੀੜ੍ਹੀਆਂ ਹੈ, ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਭਵਿੱਖ ਬਹੁਤ ਖਤਰੇ ਤੇ ਹਨੇਰੇ 'ਚ ਹੈ। ਇਹ ਉਸ ਲਈ ਲੜ ਰਿਹਾ ਹੈ। ਲੇਕਿਨ ਜਿਨ੍ਹਾਂ ਨੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ, ਮੰਨ ਲਓ ਮੈਂ ਇਸ ਲਈ ਲੜ ਰਿਹਾ ਹਾਂ ਕਿ ਮੇਰੇ ਪੋਤਰੇ ਦਾ ਜੀਵਨ ਹੈ ਜਿਹੜਾ ਉਹ ਹਨੇਰੇ 'ਚ ਹੈ, ਮੈਂ ਲੜ ਰਿਹਾ ਹਾਂ। ਤੁਸੀਂ ਲੜ ਰਹੇ ਹੋ ਕਿ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਹੈ ਉਹ ਹਨੇਰੇ 'ਚ ਹੈ, ਉਸ ਗੱਲ ਲਈ ਲੜ ਰਹੇ ਹੋ। ਲੇਕਿਨ ਇਹ ਬਾਬਾ ਜੀਆਂ ਦਾ ਨਿਗਾਹ ਮਾਰ ਕੇ ਦੇਖੋ, ਸ਼ਾਦੀशुदा ਨਹੀਂ, ਕੋਈ ਬੱਚਾ ਨਹੀਂ, ਕੋਈ ਪਰਿਵਾਰ ਨਹੀਂ, ਤਾਂ ਫਿਰ ਕਿਹਦੀ ਖਾਤਰ ਸ਼ਹਾਦਤ ਦੇਗੀ? ਤੁਹਾਡੀ ਖਾਤਰ।
ਲੋਕਾਂ ਦੀ ਖਾਤਰ। ਤੋ ਬੜਾ ਦੁੱਖ ਹੋਇਆ। ਸਾਰੀ ਜਥੇਬੰਦੀਆਂ ਨੇ ਇਸੇ ਗੱਲ ਨੂੰ ਮੁੱਖ ਰੱਖ ਕੇ, ਕਿਉਂਕਿ ਇੱਧਰੋਂ ਆਈ ਸੀ ਗੱਲ, ਸਾਡੇ ਨੌਜਵਾਨ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਈ ਵਾਰੀ ਵੀ ਕੀ ਗੱਲ ਅੱਜ ਕਿਉਂ ਇਸ ਤਰ੍ਹਾਂ ਦਾ ਮਾਹੌਲ ਹੈ ਸਟੇਜ ਤੋਂ, ਤਾਂ ਮੈਂ ਦੱਸਣਾ ਤਾਂ ਹੀ ਇਸ ਲੋੜ ਸਮਝੀ ਕਿ ਬੱਚੇ ਕਹਿ ਰਹੇ ਸੀਗੇ ਕਿ ਤੁਸੀਂ ਜੀ ਸਟੇਜ ਤੇ ਅੱਜ ਕਥਾ ਹੀ ਕਿਉਂ ਕਰਾਈ ਜਾਂਦੇ ਹੋ, ਕੀਰਤਨ ਕਿਉਂ ਕਰਵਾਈ ਜਾਂਦੇ ਹੋ। ਇਹਦਾ ਇੱਕ ਕਾਰਨ, ਵੱਡਾ ਕਾਰਨ ਇਹ ਹੈ ਕਿ ਸਾਡੇ ਕੋਲੋਂ ਇੱਕ ਬਹੁਤ ਵੱਡੀ ਸੇਵਾ ਦਾ ਪੁੰਜ, ਇੱਕ ਬਹੁਤ ਵੱਡੀ ਹਸਤੀ, ਹੈਸੀਅਤ ਰੱਖਣ ਵਾਲੇ ਮਹਾਂਪੁਰਸ਼ ਸਾਡੇ ਚੋਂ ਅੱਜ ਵਿਛੜੇ ਨੇ। ਔਰ ਵਿਛੜੇ ਵੀ ਸਾਡੀ ਸਰਕਾਰ ਦੀ ਨਲਾਇਕੀ, ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਇਹਨੂੰ ਬਰਦਾਸ਼ਤ ਨਾ ਕਰਦੇ ਹੋਏ ਉਹ ਇੱਥੋਂ ਜਹਾਨ ਤੋਂ ਚਲੇ ਗਏ। ਸੋ ਅਸੀਂ ਹੋਰ ਜ਼ਿਆਦਾ ਅੱਜ ਮੈਂ ਕਿਸੇ ਟੌਪਿਕ ਦੇ ਉੱਤੇ ਨਹੀਂ ਗੱਲ ਕਰਨੀ। ਸਾਡੀਆਂ ਸਾਰੀਆਂ ਹੀ 500 ਕਿਸਾਨ ਜਥੇਬੰਦੀਆਂ ਦਾ ਜੋ ਸੰਯੁਕਤ ਰਾਸ਼ਟਰੀ ਕਿਸਾਨ ਮਹਾਸੰਘ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ ਹੈ, ਉਸ ਵੱਲੋਂ ਇਸ ਮਹਾਨ ਹਸਤੀ ਨੂੰ, ਔਰ ਜਿਹੜੇ ਅੱਜ ਤੱਕ ਉਸ ਦਿਨ ਤੋਂ ਲੈ ਕੇ ਸਾਡੇ ਇਹਨਾਂ ਅੰਦੋਲਨ ਦੇ ਚੱਲਦਿਆਂ ਵੱਖ-ਵੱਖ ਪੜਾਵਾਂ ਤੇ ਸ਼ਹਾਦਤਾਂ ਦੇ ਗਏ ਨੇ, ਉਹਨਾਂ ਸਭ ਨੂੰ ਅਸੀਂ ਇੱਥੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਆਪ ਸਭ ਤੋਂ ਖਿਮਾ ਚਾਹਾਂਗੇ। ਮੇਰੀ ਲਾਸਟ ਬੇਨਤੀ ਇੰਨੀ ਜ਼ਰੂਰ ਹੈ ਕਿ ਕਿਰਪਾ ਕਰਿਓ, ਅੱਜ ਦੀ ਸਟੇਜ ਹੈ ਜਿਹੜੀ, ਅੱਜ ਦੀ ਸਟੇਜ ਕਿਸੇ ਸੈਲੀਬ੍ਰਿਟੀ ਨੂੰ ਬੁਲਾਉਣ ਦੀ ਨਹੀਂ ਹੈ। ਅੱਜ ਦੀ ਸਟੇਜ ਹੈ ਜਿਹੜੀ, ਇਹ ਦੁਖਦਾਈ ਸਟੇਜ ਹੈ। ਅੱਜ ਜਿੰਨੇ ਵੀ ਇੱਥੇ ਬੁਲਾਰਿਆਂ ਨੇ ਬੋਲਣਾ ਹੈ, ਸਾਡੇ ਉਹਨਾਂ ਯੋਧਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਦਾ ਦਿਨ ਹੈ। ਉਹਨਾਂ ਦੇ ਵਿੱਚ ਆਪਾਂ ਹਿੱਸੇ ਦੇ ਵਿੱਚ ਰੱਖਿਆ ਹੈ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ। ਹੁਣ ਬੇਨਤੀ ਕਰਾਂਗੇ ਸਰਦਾਰ ਅੰਕਾਰ ਸਿੰਘ ਜੀ ਅਗੌਲ, ਜੋ ਕਿ ਜਨਰਲ ਸਕੱਤਰ ਨੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਉਹ ਮੰਚ ਤੇ ਆਉਣਗੇ। ਉਹਨਾਂ ਤੋਂ ਬਾਅਦ ਸਰਦਾਰ ਕਮਲਪ੍ਰੀਤ ਸਿੰਘ ਜੀ ਪੰਨੂ, ਉਹ ਵੀ ਤਿਆਰ ਰਹਿਣ ਜੀ। किसान अंदोलन विच पहुंचे वीर बजुर्ग, मातावां भैणां, बच्चे, गज के बुलाओ फतेह। वाहिगुरू जी का खालसा, वाहिगुरू जी की फतेह। अज जो साडे इस अंदोलन दे विच संघर्ष करते योधे शहीद होए ने, उन्हां नूं श्रद्धांजलि देण दे लई अज दी स्टेज दा प्रोग्राम रखिया गया है। सो संघर्ष है जिहड़ा ये बहुत दिनां तो चलदा आ रहा है। जिस तरह 18 दिन इत्थे हो गए ने, इसे तरह ये अंदोलन है जिहड़ा पहला भी पंजाब हरियाणे दे विच लड़िया गया। मैं समझदा भी उहदे विच भी जिहड़े किसानां ने जां किसी मजदूर भरा ने आहुति पाई है, उन्हां सारिआं नूं साडा श्रद्धांजलि देना फर्ज बनदा है। सारे ही इस अंदोलन दे शहीद ने, क्योंकि जे गिणती देखिए मैं समझदा भी 50 के करीब किसान मजदूर शहीद हो चुके ने इस अंदोलन दे विच। अज जिहड़ी कल अद्भुत घटना वापरी है, दिल नूं झंझोड़ देण वाली, बाबा राम सिंह जी, पर मैं समझदा नाल दी नाल ये भी है भी साडी अन्नी बोली सरकार नूं ये गल समझ लैनी चाहिदी है, क्योंकि ये उन्हां दे मूँह दे उत्ते चपेड़ है बई उन्होंने इहो जी ठंड दे विच
ਕਿਸਾਨਾਂ ਦੀ ਗੱਲ ਨਾ ਸੁਣ ਕੇ ਇਸ ਅੰਦੋਲਨ ਨੂੰ ਇਸ ਜਗ੍ਹਾ ਇਸ ਨੌਬਤ ਤੱਕ ਲਿਆਂਦਾ ਹੈ। ਕਿਉਂਕਿ ਕਿਸਾਨ ਨਹੀਂ ਸੀ ਚਾਹੁੰਦੇ, ਇਹ ਆਪਣੀ ਮੰਗ ਮਨਵਾਉਣਾ ਚਾਹੁੰਦੇ ਸੀ। ਬਹੁਤ ਕੋਸ਼ਿਸ਼ਾਂ ਹੋਈਆਂ। ਮੈਂ ਮਿਸਾਲ ਦਿੰਦਾ ਤੁਹਾਨੂੰ ਵੀ ਫਰਵਰੀ ਮਹੀਨੇ ਤੋਂ ਮਾਨਯੋਗ ਸਰਦਾਰ ਬਲਵੀਰ ਸਿੰਘ ਰਾਜੇਵਾਲ ਜੀ ਨੇ ਚੰਡੀਗੜ੍ਹ ਦੇ ਵਿੱਚ ਇੱਕ ਸਮੂਹ ਪਾਰਟੀਆਂ ਦੀ ਆਗੂਆਂ ਨੂੰ ਬੁਲਾ ਕੇ ਸੈਮੀਨਾਰ ਕੀਤਾ। ਉਹਦੇ ਵਿੱਚ ਇਹ ਸਰਕਾਰ ਦਾ ਮਨ ਪੇਸ਼ ਕੀਤਾ ਵੀ ਸਰਕਾਰ ਆ ਕੁਝ ਕਰਨ ਜਾ ਰਹੀ ਹੈ, ਤੁਹਾਡੇ ਖਿਲਾਫ ਕਾਲੇ ਕਾਨੂੰਨ ਲਿਆ ਰਹੀ ਹੈ, ਤੁਹਾਡੀ ਖਰੀਦ ਬੰਦ ਕਰਨ ਜਾ ਰਹੀ ਹੈ, ਤੁਹਾਡੀ MSP ਤੋਂ ਭੱਜਣ ਜਾ ਰਹੀ ਹੈ, ਤੁਹਾਡਾ ਆੜਤੀਆ ਸਿਸਟਮ ਖਤਮ ਕਰਨ ਜਾ ਰਹੀ ਹੈ, ਕਿਸਾਨਾਂ ਤੇ ਮਜ਼ਦੂਰਾਂ ਨੂੰ ਕੰਗਾਲ ਕਰਨ ਜਾ ਰਹੀ ਹੈ। ਇਹ ਫਰਵਰੀ ਮਹੀਨੇ ਦੇ ਵਿੱਚ ਉਹਨਾਂ ਨੇ ਸੈਮੀਨਾਰ ਕਰਕੇ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ 24 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਵਿਸ਼ਾਲ ਰੈਲੀ ਕਰਕੇ ਇਸ ਗੱਲ ਨੂੰ ਵੱਡਿਆਂ ਕੀਤਾ, ਜਿਹਦੇ ਵਿੱਚ ਹਜ਼ਾਰਾਂ ਕਿਸਾਨ ਪਹੁੰਚੇ। ਤੇ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਬਈ ਸਾਡੇ ਤੇ ਕਿਸਾਨ ਸਾਨੂੰ ਕੋਸਦੇ ਨੇ ਬਈ ਤੁਸੀਂ ਕਿਸਾਨ ਆਗੂ ਇਕੱਠੇ ਨਹੀਂ ਹੁੰਦੇ, ਸੋ ਇਕੱਠੇ ਹੋਣ ਦਾ ਮੌਕਾ ਹੈ। ਉਸ ਅਪੀਲ ਦਾ ਅਸਰ ਹੋਇਆ। ਕਿਸਾਨ ਆਗੂਆਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਲਈ ਕੋਸ਼ਿਸ਼ ਸ਼ੁਰੂ ਹੋਈ ਔਰ ਇਹ ਸਾਰੇ ਕਿਸਾਨ ਆਗੂ ਇਕਜੁੱਟ ਹੋਣੇ ਸ਼ੁਰੂ ਹੋਏ। ਪਹਿਲੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ, ਜਿਹਦੇ ਵਿੱਚ 13 ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ। ਉਸ ਤੋਂ ਬਾਅਦ ਦੂਜੀ ਮੀਟਿੰਗ ਮੋਗੇ ਦੇ ਵਿੱਚ ਹੋਈ, ਜਿਹਦੇ ਵਿੱਚ ਦੂਜੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ। ਮੈਂ ਸਮਝਦਾ ਵੀ ਆ ਕਿਸਾਨੀ ਦੇ ਕੁੰਭ ਦਾ ਸੁਮੇਲ ਬਣਿਆ ਔਰ ਜਿਹੜਾ ਲੈਵਲ ਇਹ ਲੱਗਦਾ ਸੀ ਕਿ ਕਿਸਾਨ ਆਗੂ ਇਕੱਠੇ ਨਹੀਂ ਹੁੰਦੇ, ਆਪੋ ਆਪਣੀ ਡਫਲੀ ਵਜਾਈ ਜਾਂਦੇ ਨੇ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿਸਾਨਾਂ ਨੂੰ ਬਈ ਅੱਜ ਸਾਡੇ ਆਗੂ ਇਕੱਠੇ ਹੋ ਗਏ, ਸਾਨੂੰ ਇਸ ਅੰਦੋਲਨ ਦੇ ਵਿੱਚ ਕੁੱਦਣਾ ਚਾਹੀਦਾ। ਸੋ ਵੀਰੋ, ਇਹ ਲੜੀ ਲੱਗ ਗਈ। ਪੰਜਾਬ ਦੇ ਵਿੱਚ ਘੋਲ ਹੋਏ, ਟਰੈਕਟਰ ਮਾਰਚ ਹੋਏ, ਬੰਦ ਦਾ ਸੱਦਾ ਦਿੱਤਾ, ਉਹ ਵੀ ਸਫਲ ਹੋਇਆ। ਜੇ ਜਾਮ ਦਾ ਸੱਦਾ ਦਿੱਤਾ ਤਾਂ ਜਾਮ ਦਾ ਸਫਲ ਹੋਇਆ। ਉਸ ਤੋਂ ਬਾਅਦ ਦਿੱਲੀ ਦਾ ਮੋਰਚੇ ਦੀ ਤਿਆਰੀ ਹੋਈ ਤਾਂ ਸਾਰਿਆਂ ਨੇ ਇਕਜੁੱਟ ਹੋ ਕੇ ਹੰਬਲਾ ਮਾਰਿਆ। ਅੱਜ ਉਹ ਤਸਵੀਰ ਤੁਹਾਡੇ ਸਾਹਮਣੇ ਹੈ, ਲੱਖਾਂ ਕਿਸਾਨ ਅੱਜ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੈ। ਇਹ ਸਫਲਤਾ ਜਿਹੜੀ ਆ ਸਮੁੱਚੀ ਲੀਡਰਸ਼ਿਪ ਨੂੰ ਮੈਂ ਸਮਝਦਾ ਵੀ ਇਹਨਾਂ ਨੂੰ ਕ੍ਰੈਡਿਟ ਜਾਂਦਾ ਹੈ ਬਈ ਇਹਨਾਂ ਨੇ ਸਿਰ ਜੋੜ ਕੇ ਵਿਚਾਰਾਂ ਕੀਤੀਆਂ, ਇਕੱਠਿਆਂ ਹੋਏ, ਇਕੱਠਿਆਂ ਕੀਤਾ ਤੇ ਇਧਰ ਨੂੰ ਵਹੀਰਾਂ ਘੱਤੀਆਂ। ਅੱਜ ਇਹ ਅੰਦੋਲਨ ਦਾ ਇੱਥੇ ਤੱਕ ਪਹੁੰਚ ਗਿਆ, ਜਿਹਦੀ ਤਾਂਕ ਅੱਜ ਇਹ ਅੰਦੋਲਨ ਕੱਲੇ ਪੰਜਾਬ ਦਾ ਨਹੀਂ, ਕੱਲੇ ਹਰਿਆਣੇ ਦਾ ਨਹੀਂ, ਦੂਜੀਆਂ ਸਟੇਟਾਂ ਦਾ ਬਣ ਕੇ ਭਾਰਤ ਦਾ ਅੰਦੋਲਨ ਬਣ ਕੇ ਅੱਜ ਇਹ ਅੰਦੋਲਨ ਹੈ ਜਿਹੜਾ ਸਾਡਾ ਦੁਨੀਆ ਵਿਆਪੀ ਹੋ ਚੁੱਕਿਆ ਹੈ। ਦੁਨੀਆ ਦੇ ਵਿੱਚ ਇਸ ਅੰਦੋਲਨ ਦੇ ਲਈ ਸਾਰੇ ਹੀ ਦੇਸ਼ਾਂ ਦੇ ਵਿੱਚ ਉੱਥੋਂ ਦੇ ਕੌਂਸਲੇਟਾਂ ਨੂੰ, ਉੱਥੇ ਦੀਆਂ ਅੰਬੈਸੀਆਂ ਨੂੰ ਮੈਮੋਰੈਂਡਮ ਦਿੱਤੇ ਜਾ ਰਹੇ ਨੇ। ਸਾਡੇ ਪੰਜਾਬੀ ਵੀਰ ਉੱਥੇ ਵੀ ਪ੍ਰਦਰਸ਼ਨ ਕਰ ਰਹੇ ਨੇ, UNO ਤੱਕ ਗੱਲ ਪਹੁੰਚ ਗਈ ਹੈ। ਸੋ ਹਰ ਪੱਖ ਤੋਂ ਇਹ ਅੰਦੋਲਨ ਦੇਸ਼ ਵਿਆਪੀ ਹੋ ਨਿਬੜਿਆ। ਦੂਜੀ ਗੱਲ ਬਈ ਜਿਹੜਾ ਕਿਸਾਨ ਜਿਹਨੂੰ ਕਿਸੇ ਵੀ ਗਿਣਤੀ ਦੇ ਵਿੱਚ ਨਹੀਂ ਸੀ ਲਿਆ ਜਾਂਦਾ, ਅੱਜ ਉਹ ਕਿਸਾਨ ਦੀ ਡੈਫੀਨੇਸ਼ਨ ਹੈ ਜਿਹੜੀ ਉਹਦੀ ਪਰਿਭਾਸ਼ਾ ਹੈ, ਇਹ ਉਹਨਾਂ ਲੋਕਾਂ ਨੂੰ ਸਮਝ ਵਿੱਚ ਪੈ ਗਈ ਹੈ ਵੀ ਹਾਂ ਕਿਸਾਨ ਕੋਈ ਚੀਜ਼ ਹੈ। ਕਿਸਾਨ ਤੋਂ ਹੁਣ ਮੁਨੱਕਰ ਨਹੀਂ ਹੋ ਸਕਦਾ। ਕਿਸਾਨੀ ਉਸ ਦੁਨੀਆ ਦੇ ਨਕਸ਼ੇ ਦੇ ਵਿੱਚ ਆ ਗਈ ਹੈ। ਅੱਜ ਵੀਰੋ ਇਸ ਗੱਲ ਦੇ ਵਿੱਚ ਵੀ ਤੁਸੀਂ ਸਫਲ ਹੋ ਗਏ ਹੋ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਬਈ ਜਿੱਥੇ ਅੰਦੋਲਨ ਇੱਥੇ ਤੱਕ ਆ ਗਿਆ, ਤੁਹਾਡੇ ਆਗੂ ਇਸ ਗੱਲ ਨੂੰ ਸਫਲ ਹੋਏ ਨੇ, ਗੱਲ
ਸਾਬਤ ਕਰਨ ਦੇ ਵਿੱਚ ਬਈ ਜਿਹੜੇ ਖੇਤੀ ਕਾਨੂੰਨ ਬਣਾਏ ਨੇ ਇਹ ਕਿਸਾਨੀ ਦੇ ਲਈ ਘਾਤਕ ਹੀ ਨਹੀਂ ਕਿਸਾਨ ਆਗੂ ਸਫਲ ਹੋਏ ਨੇ। बाकायदा मीट बन चुके हैं पर वो तो बाद चुके हैं बई असी ये जड़े कानून बनाए ने ये असी ट्रेड लई बनाए ने व्यापार लई बनाए ने। सो वीरो तुहाडी गल सच्ची साबित होई है। तुहाडे आगूआं ने ਇਹ ਦੁਨੀਆ ਦੇ ਵਿੱਚ ਸਾਬਤ ਕਰ ਦਿੱਤਾ ਵੀ ਜਿਹੜਾ ਅਸੀਂ ਕੇਸ ਪੁੱਟ ਕੀਤਾ ਉਹਦਾ ਜਵਾਬ ਦੇਣ ਵਾਲਾ ਕੋਈ ਨਹੀਂ। ਮੈਂ ਗਿਆ ਸੀ ਸਾਡੇ ਆਗੂਆਂ ਦੇ ਨਾਲ ਸੀਨੀਅਰ ਵਕੀਲਾਂ ਦੇ ਨਾਲ ਮਿਲਣ ਦੇ ਲਈ ਉਹਨਾਂ ਦੇ ਨਾਲ ਡਿਸਕਸ਼ਨ ਕਰਨ ਦੇ ਲਈ। ਉਹਨਾਂ ਵਕੀਲਾਂ ਵੱਲੋਂ ਵੀ ਤੁਹਾਡੇ ਆਗੂਆਂ ਵੱਲੋਂ ਦਿੱਤਾ ਜਿਹੜਾ ਨੋਟ ਸਰਕਾਰ ਨੂੰ ਜਿਹੜਾ ਲਿਖ ਕੇ ਦਿੱਤਾ ਗਿਆ ਉਹਦੇ ਤੇ ਉਹਨਾਂ ਨੇ ਵੀ ਮੋਹਰ ਲਾਈ ਵੀ ਹਾਂ ਬਹੁਤ ਵਧੀਆ ਲਿਖ ਕੇ ਦਿੱਤਾ ਇਹਦਾ ਕੋਈ ਜਵਾਬ ਨਹੀਂ ਸਰਕਾਰ ਕੋਲੇ। ਸੋ ਮੈਂ ਇਸ ਗੱਲ ਦੀ ਜਿੱਥੇ ਅੱਜ ਸੋਗਮਈ ਸਾਡਾ ਸਮਾਗਮ ਹੈ ਮੈਂ ਇਸ ਗੱਲ ਦੀ ਵਧਾਈ ਸਾਡੇ ਆਗੂਆਂ ਨੂੰ ਦਿੰਨਾ ਬਈ ਉਹਨਾਂ ਨੇ ਠੋਕ ਵਜਾ ਕੇ ਆਪਣਾ ਕੇਸ ਰੱਖਿਆ ਆਪਣਾ ਪੱਖ ਰੱਖਿਆ। ਜਿੱਤ ਤੁਹਾਡੀ ਹੋਏਗੀ ਕਿਸਾਨਾਂ ਦੀ ਹੋਏਗੀ ਆਮ ਜਨਤਾ ਦੀ ਹੋਏਗੀ ਲੋਕਾਂ ਦੀ ਹੋਏਗੀ ਕਿਉਂਕਿ ਇਹ ਅੰਦੋਲਨ ਹੈ ਜਿਹੜਾ ਅੱਜ ਕੱਲਾ ਕਿਸਾਨੀ ਦਾ ਨਹੀਂ मजदूर भरावां दा आड़तियां दा शहर निवासियां दा सारे वर्गां दा क्योंकि जे अज किसान मरदा तां सारे जिहड़े भी लोग ने उन्हां ते इहदा इफैक्ट पएगा। जे किसान दी जेब च पैसा है तां बाजार चलदे ने तां बाजार दे विच खरीदो फरोख्त हुंदी है। इस करके मैं समझदा भी इसे करके अज जिहड़ा एडा रिस्पॉन्स मिलिया हर रेड़ी फड़ी वाला हर आड़तीआ हर मुनीम देखो इस अंदोलन दे विच आ परसों चौथे दी गल है घटना साडे टिकरी बार्डर ते साडा मुनीम भरा इस किसान अंदोलन विच धूरी दा शहीद होया है। जे मुनीम आए ने इहदे विच वो मुनीम भरा शहीद होया है। सो वीरो जिहड़ा मिलगोबा जिहड़ी साडी सारियां दी शमूलीयत होई है ये अज दुनिया दे विच तुहाडी ताक है इहनूं कोई रोक नहीं सकदा। इस लहर दा रिजल्ट है जिहड़ा तुहाडे सामने आवेगा। तुहाडीआं मंगां सरकार नूं मन्नणीआं पैणगीआं इहदे गोडे टेकणे पैणगे। इन्नियां ही बेनतियां करदा खिमां दा जाचकां वाहिगुरू जी का खालसा वाहिगुरू जी की फतेह। बहुत धन्यवाद अगौल साहब जी दा। हुण बेनती करांगे श्री शिव कुमार जी कक्का जो प्रधान ने राष्ट्रीय किसान महासंघ दे वो मध्य प्रदेश की धरती तो आए हैं और पंजाब के किसान अंदोलन दे विच हमेशा डट के साथ दिंदे आ। कौमी राजधानी दे विच जिन्ने अंदोलन किसानां ने कीते आ उहदे विच भरवां सहयोग पाउंदे आ। मानयोग शिव कुमार कक्का जी। आदरणीय किसान बंधुओं माताएं बहनें श्रद्धांजलि ते फोकस रखिए श्रद्धांजलि ते फोकस रखिए। मातृशक्ति पत्रकार बंधुओं आप सभी का वंदन अभिनंदन। मैं केवल आज कोई भाषण नहीं दूंगा। जो हमारे राम सिंह जी बाबा ने शहादत दी है उनके श्री चरणों में मैं नमन करता हूं। ईश्वर से प्रार्थना करता हूं कि उनकी आत्मा को शांति प्रदान करे। बाबा ने जाते जाते मैं विचार कर रहा था कि दो लोगों को संदेश दिया है। एक इस सरकार को संदेश दिया है कि तुम इतनी निर्लज्ज सरकार हो और वो इतनी गहराई तक इस आंदोलन में जुड़े थे कि आपकी पीड़ा को देखकर उनको सहन नहीं हो पा रहा था कि मेरा किसान मेरा अन्नदाता आज कड़कती ठंड में बेचैन है परेशान है 21-22 दिन हो रहे हैं। वो आपके साथ इतनी दिल की गहराइयों से जुड़े हुए थे।
दूसरी ओर उन्होंने किसानों को भी संदेश दिया है देश के, जो भगत सिंह ने संदेश दिया था। भगत सिंह ने संदेश दिया था कि मेरी शहादत के बाद इस देश का आदमी इंकलाब जोर पकड़ेगा। इनकी शहादत ने इस देश के किसानों को भी संदेश दिया है कि तो तुम जहां बैठे हो वहां से इंकलाब बुलंद करो, और देश का महाआंदोलन है, किसानों का जन आंदोलन है, इसमें पूरी ताकत के साथ शिरकत करो। मैं इन्हीं शब्दों के साथ बाबा राम सिंह जी को पुनः प्रणाम करता हूं, पूरे प्रदेश की ओर से, मध्य प्रदेश की ओर से, पूरे राष्ट्रीय किसान महासंघ परिवार की ओर से, संयुक्त मोर्चा की ओर से उनके चरणों में वंदन अभिनंदन करता हूं। बहुत बहुत धन्यवाद मानयोग ਕੱਕਾ ਸਾਹਿਬ ਦਾ। ਹੁਣ ਸਰਦਾਰ ਕਮਲਪ੍ਰੀਤ ਸਿੰਘ ਜੀ ਪੰਨੂ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਉਹ ਮੰਚ ਤੇ ਆਉਣਗੇ। ਉਹਨਾਂ ਤੋਂ ਬਾਅਦ ਜ਼ਰੂਰੀ ਦਾਨੀ ਸੱਜਣਾ ਵੱਲੋਂ ਅਨਾਉਂਸਮੈਂਟ ਆ ਉਹ ਮੰਚ ਤੋਂ ਕਰਨ ਦਾ ਯਤਨ ਕਰਾਂਗੇ। पंडाल 'ਚ हाजिर सत्कारयोग बीबियों भैनों किसान भराओ, वाहिगुरू जी का खालसा वाहिगुरू जी की फतेह। जिहड़ा माहौल केंद्र की सरकार ने सिरजिया काले कानून लिया के असी उन्हां कानूनां नूं वापस कराउण लई मजबूरी वास्ते इस अंदोलन दे विच आए हैं। ते इस अंदोलन दे विच आउण तो बाद ਜਿਹੜੇ ਅੰਦੋਲਨ 'ਚ ਸ਼ਾਮਲ ਸਾਡੇ ਕਿਸਾਨ ਭਰਾ ਉਹ ਲਗਾਤਾਰ ਸਾਡੇ ਤੋਂ ਵਿਛੜਦੇ ਜਾ ਰਹੇ ਨੇ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ। ਤੇ ਜਿਹੜੀ ਗੱਲ ਕੱਲ ਵਾਪਰੀ ਆ ਕਿ ਬਾਬਾ ਰਾਮ ਸਿੰਘ ਨੇ ਇੱਕ ਨੋਟ ਲਿਖ ਕੇ ਇਸ ਸਰਕਾਰ ਦੇ ਖਿਲਾਫ ਤੁਹਾਡੇ ਹੱਕ ਦੇ ਵਿੱਚ आत्मदा किया, ये सरकार एडी ढीठ या बेशर्म आ कि ये कंन ते जू नहीं सरकी कि किसानों का अंदोलन किहड़े पासे नूं जा रहा। वो इस गल ते लगी है भी अंदोलन नूं बदनाम किद्दां करना, पर तुहाडे लोग जिहड़े तुहाडे अंदोलन 'च शामिल आ वो अपना खून डोल के अपनी जान दे के इस संघर्ष नूं इस इन्नी वड्डी ठंड च उन्होंने गर्मी दे रहे आ। साडे सामने आ कि पोह दा महीना शहीदां दा महीना वा, ते इस अंदोलन नूं जित तक लिजाण लई सारे ही साडे लोग अपना टिल दा जोर ला रहे आ, कुर्बानी कर रहे, शहादत दे रहे हैं। उन्हां दी शहादत नवा रंग लियाऊगी, उन्हां दी शहादत इस अंदोलन नूं जित तक लैके जाऊगी। मैं किसान संघर्ष कमेटी पंजाब वल्लों संयुक्त मोर्चे वल्लों बाबा राम सिंह जी नूं शरधा दे फुੱਲ भेंट करदा, जिहड़े साडे इस अंदोलन दे शहीद आ उन्हां नूं भी मैं शरधा दे फुੱਲ भेंट करदा। वाहिगुरू जी का खालसा वाहिगुरू जी की फतेह। किसान वीरों, संयुक्त किसान मोर्चा जो आप दिल्ली च चला रहे हैं सारिया जथेबंदियां ते सारे किसानों के सहयोग नाल, उस मोर्चे दे विच वडमुला सहयोग करने लई साडे कोल समूह नगर निवासी पिंड महरमपुर नज़दीक राहों तहसील नवांशहर ते जिला शहीद भगत सिंह नगर उत्थों के NRI वीरां वालों 2.5 लाख की जिहड़ी नकद राशि आ वो लंगरां वास्ते ते इस स्टेज के प्रबंधां वास्ते वो भेंट की गई है। असी समुचे नगर के निवासियों का बेहद धन्नवादी हाँ कि जिन्हें NRI वीरां ने और पिंड वासियों ने ये माया एकत्र करके भेजी है, और ये माया लैके साडे कोल पहुंचे है सरदार जरनैल सिंह जी सरपंच साहब ते सरदार जसविंदर सिंह जी नंबरदार साहब समुचे नगर वालों पहुंचे है। उन्होंने चरणों च बेनती है को 1 मिनट की जी लगभग 1 मिनट के अपनी गल कहने का यतन करन सरदार जरनैल सिंह जी सरपंच साहब। वाहिगुरू जी का खालसा वाहिगुरू जी की फतेह। अज आपां
ਸਭ ਤੋਂ ਪਹਿਲਾਂ ਤਾਂ ਬਾਬਾ ਰਾਮ ਸਿੰਘ ਜੀ ਤੇ ਹੋਰ ਜੋ ਇਸ ਮੋਰਚੇ ਦੇ ਜਿੱਦਣ ਤੋਂ ਚੱਲਿਆ ਵਿੱਚ ਸ਼ਹੀਦੀਆਂ ਪਾਈਆਂ ਸ਼ਹੀਦਾਂ ਨੂੰ ਦੂਸਰੀ ਗੱਲ ਛੋਟੀ ਜਿਹੀ ਮੈਂ ਕਹਿਣਾ ਚਾਹਾਂਗਾ ਕਿ ਮੋਦੀ ਨੇ ਜੋ ਇੰਡੀਆ ਆ ਇਹਨੂੰ 1 ਨੰਬਰ ਤੇ ਲਿਜਾਣ ਦਾ ਫੈਸਲਾ ਕੀਤਾ। ਉਹਦਾ ਮੈਂ ਦੱਸਾਂ ਕਿੱਦਾਂ ਫੈਸਲਾ ਕੀਤਾ। ਸਿਰਫ ਇੰਡੀਆ ਦੇ ਜਿਹੜੇ 3 ਅਡਾਨੀ ਆ ਉਹ ਤੀਸਰੇ ਨੰਬਰ ਤੇ ਕੋਈ 5 ਨੰਬਰ ਤੇ ਤੁਰਿਆ ਫਿਰਦਾ, ਪਰ ਜੋ ਕਿਸਾਨਾਂ ਮਜ਼ਦੂਰਾਂ ਦੇ ਪੈਸੇ ਆ ਇਹਨਾਂ ਦੀਆਂ ਜੇਬਾਂ ਚੋਂ ਕੱਢ ਕੇ ਉਲਟੇ ਸਿੱਧੇ ਕਾਨੂੰਨ ਬਣਾ ਕੇ ਉਹ ਅਡਾਨੀ ਦੀ ਜੇਬ ਵਿੱਚ ਜਾਣ ਕੇ ਇਹ ਦੁਨੀਆ ਦੇ ਪਹਿਲੇ 3 ਨੰਬਰਾਂ ਤੇ ਆ ਜਾਣਗੇ। ਇਹ ਇਸ ਤਰੀਕੇ ਨਾਲ ਹਿੰਦੁਸਤਾਨ ਨੂੰ ਪਹਿਲੇ ਨੰਬਰ ਤੇ ਲਿਜਾਊਗਾ। ਸਿੱਧੇ ਤਰੀਕੇ ਨਾਲ ਤਾਂ ਇਹ ਲਿਜਾ ਨਹੀਂ ਸਕਿਆ, ਐਦਾਂ ਉਲਟੇ ਸਿੱਧੇ ਤਰੀਕੇ ਨਾਲ ਇਹ ਮਤਲਬ ਉਹਨਾਂ ਨੂੰ ਪਹਿਲੇ ਦੁਨੀਆ ਦੇ ਪਹਿਲੇ 3 ਅਮੀਰਾਂ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਆਪਾਂ ਇਹੋ ਜਿਹਾ ਜਿਹੜਾ ਕਿ ਗਲਤ ਕੰਮ ਕਰ ਰਿਹਾ ਇਹ ਹੋਣ ਨਹੀਂ ਦੇਣਾ। ਇਦਾਂ ਹੀ ਸੰਘਰਸ਼ ਨੂੰ ਜਾਰੀ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਇਹਨਾਂ ਵੀਰਾਂ ਨੂੰ ਕਿ ਇਹ ਜਿਹੜੀ ਮਾਇਆ ਆ ਉਹ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਕਿਸਾਨ ਆਗੂ ਆ ਕੈਸ਼ੀਅਰ ਸਾਹਿਬ ਆ ਉਹਨਾਂ ਨੂੰ ਭੇਟ ਕਰਨਗੇ। ਇਸ ਨਗਰ ਦੀ ਚੜ੍ਹਦੀ ਕਲਾ ਲਈ ਜੈਕਾਰਾ ਛੱਡਾਂਗੇ। ਬੋਲੇ ਸੋ ਨਿਹਾਲ। ਹੁਣ ਬੇਨਤੀ ਕਰਾਂਗੇ ਸਰਦਾਰ ਕਮਲਪ੍ਰੀਤ ਸਿੰਘ ਜੀ ਸੇਖੋਂ ਉਹ ਮੰਚ ਤੇ ਆਉਣਗੇ ਤੇ ਆਪਣੇ ਵੱਲੋਂ 1-2 ਮਿੰਟ ਦੀ ਹਾਜ਼ਰੀ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਲਾਉਣ ਦਾ ਯਤਨ ਕਰਨਗੇ। ਸੌਰੀ ਜੀ, ਕਿਰਨਦੀਪ ਸਿੰਘ ਜੀ ਸੇਖੋਂ। ਇਸ ਮੋਰਚੇ ਦੇ ਵਿੱਚ ਪੋਹ ਦੀ ਠੰਡ ਵਿੱਚ ਬੈਠੇ ਕਿਸਾਨ ਭਰਾਓ, ਭੈਣੋ, ਬਜ਼ੁਰਗੋ ਤੇ ਮਾਤਾਓ, ਅੱਜ ਅਸੀਂ ਇਹ ਸਟੇਜ ਦੀ ਜਿਹੜੀ ਕਾਰਵਾਈ ਆ 32 ਕਿਸਾਨ ਜਥੇਬੰਦੀਆਂ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਡੇ ਉਹ ਮਹਾਨ ਰਾਮ ਸਿੰਘ ਜੀ ਜਿਹੜੇ ਲਗਾਤਾਰ ਇਸ ਮੋਰਚੇ ਦੇ ਵਿੱਚ ਸਮਰਥਨ ਦਿੰਦੇ ਰਹੇ ਆ, ਇੱਥੇ ਆਉਂਦੇ ਰਹੇ ਆ। ਉਹਨਾਂ ਨੇ ਕੱਲ ਜੋ ਕੇਂਦਰੀ ਸਰਕਾਰ ਦੇ ਖਿਲਾਫ ਔਰ ਉਹਦੇ ਅੜੀਅਲ ਰਵੱਈਏ ਦੇ ਖਿਲਾਫ ਜੋ ਉਹਨਾਂ ਨੇ ਇਹ ਆਤਮ ਹੱਤਿਆ ਕੀਤੀ ਆ ਔਰ ਉਸ ਦੇ ਵਿੱਚ ਇੱਕ ਸੁਈਸਾਈਡ ਨੋਟ ਵੀ ਲਿਖ ਕੇ ਗਏ ਆ ਵੀ ਮੇਰੇ ਤੋਂ ਕਿਸਾਨਾਂ ਦਾ ਦੁੱਖ ਝੱਲਿਆ ਨਹੀਂ ਗਿਆ, ਮੇਰੇ ਤੋਂ ਹਿੰਦੁਸਤਾਨ ਦੇ ਉਹਨਾਂ ਲੋਕਾਂ ਦਾ ਦੁੱਖ ਝੱਲਿਆ ਨਹੀਂ ਗਿਆ ਔਰ ਸਰਕਾਰ ਬੜੀ ਬੇਰਹਿਮ ਆ ਔਰ ਉਹ ਕਿਸਾਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਇਸ ਕਰਕੇ ਮੈਂ ਇਹ ਕਦਮ ਚੁੱਕ ਰਿਹਾ ਔਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਖਾਤਰ ਹੀ ਇਹ ਅੱਜ ਅਸੀਂ ਜਿਹੜਾ ਹੈ ਇਹ ਸਮਾਗਮ ਜਿਹੜਾ ਅਰਪਿਤ ਕੀਤਾ ਹੈ। ਇਸ ਕਰਕੇ ਗੁਰਬਾਣੀ ਦੇ ਵਿੱਚ ਦਰਜ ਆ ਔਰ ਸਾਡੇ ਗੁਰੂ ਸਾਹਿਬਾਨ ਨੇ ਮੁੱਖ ਤੌਰ ਦੇ ਉੱਤੇ ਇਹ ਗੱਲ ਦਾ ਉਦੇਸ਼ ਸੰਦੇਸ਼ ਦਿੱਤਾ ਹੈ, ਸਾਨੂੰ ਲੜਨਾ ਚਾਹੀਦਾ ਹੈ, ਜਾਬਰਾਂ ਦੇ ਖਿਲਾਫ ਲੜਨਾ ਚਾਹੀਦਾ ਹੈ ਔਰ ਅੰਤ ਤੱਕ ਲੜਨਾ ਚਾਹੀਦਾ ਹੈ। ਸਾਨੂੰ ਕੋਈ ਇਸ ਤਰ੍ਹਾਂ ਦਾ ਢੰਗ ਤਰੀਕਾ ਜਿਹੜਾ ਉਹ ਅਖਤਿਆਰ ਨਹੀਂ ਕਰਨਾ ਚਾਹੀਦਾ ਜਿਹੜਾ ਕਿਸੇ ਨਾ ਕਿਸੇ ਢੰਗ ਨਾਲ ਸਾਡੀ ਲਹਿਰ ਨੂੰ ਨੁਕਸਾਨ ਪਹੁੰਚਾਉਂਦਾ ਹੋਵੇ, ਸਾਡੀ ਏਕਤਾ ਨੂੰ ਨੁਕਸਾਨ ਪਹੁੰਚਾਉਂਦਾ ਹੋਵੇ, ਸਾਡੇ ਸੰਘਰਸ਼ ਨੂੰ ਨੁਕਸਾਨ ਪਹੁੰਚਾਉਂਦਾ ਹੋਵੇ। ਇਸ ਕਰਕੇ ਮੈਂ ਬਹੁਤਾ ਨਾ ਇਹ ਸਮੇਂ ਦੇ ਉੱਤੇ ਬੋਲਦਾ ਹੋਇਆ ਕਿਉਂਕਿ 2 ਵਜੇ ਸਾਡੀ ਮੀਟਿੰਗ ਵੀ ਆ। ਮੈਂ ਉਸ ਮਹਾਨ ਸਾਡੇ ਨਾਇਕ ਨੂੰ, ਉਹਨਾਂ ਸਾਡੇ ਮਹਾਨ ਸੰਤ ਸੇਵਕ ਨੂੰ, ਬਾਬਾ ਰਾਮ ਸਿੰਘ ਹੋਰਾਂ ਨੂੰ 32 ਕਿਸਾਨ ਜਥੇਬੰਦੀਆਂ ਵੱਲੋਂ ਔਰ ਖਾਸ ਤੌਰ ਦੇ ਉੱਤੇ ਕੁੱਲ ਹਿੰਦ ਕਿਸਾਨ ਫੈਡਰੇਸ਼ਨ ਵੱਲੋਂ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਕੇਰਲਾ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ ਔਰ ਤੇਲੰਗਾਨਾ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ, ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਸਾਰੇ ਸੂਬਿਆਂ ਦੇ ਵਿੱਚ ਇਹ ਕਿਸਾਨ ਅੰਦੋਲਨ ਦਾ, ਇਹ ਕਿਸਾਨ ਸੰਘਰਸ਼ ਦਾ ਉਹ ਹਿੱਸਾ ਬਣਿਆ, ਲਗਾਤਾਰ ਸੰਘਰਸ਼ ਕਰ ਰਹੇ ਆ। ਉਹਨਾਂ ਵੱਲੋਂ ਵੀ ਮੈਂ ਉਸ ਮਹਾਨ ਸੰਤ ਸੇਵਕ ਨੂੰ ਸ਼ਰਧਾ ਅਰਪਣ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਆ ਸਰਦਾਰ ਬਲਵੰਤ ਸਿੰਘ ਜੀ ਬਹਿਰਾਮ ਕੇ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਉਹ ਮੰਚ ਤੇ ਆਉਣ ਜੀ। ਉਹਨਾਂ ਤੋਂ ਬਾਅਦ ਸਰਦਾਰ ਪ੍ਰੇਮ ਸਿੰਘ ਜੀ ਭੰਗੂ ਉਹ ਵੀ ਮੰਚ ਦੇ ਨੇੜੇ ਤਿਆਰ ਰਹਿਣ ਜੀ।
ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਪੰਡਾਲ ਵਿੱਚ ਸੱਜ ਬੈਠੀ ਸੰਗਤ ਜੀਓ, ਬਾਬਾ ਰਾਮ ਸਿੰਘ ਜੀ ਦੀ ਸ਼ਰਧਾ ਨੂੰ ਫੁੱਲ ਭੇਟ ਕਰਦੇ ਹੋਏ ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਹੀ ਪਤਾ ਲੱਗਾ ਸੀ ਕਿ ਬਾਬਾ ਰਾਮ ਸਿੰਘ ਜੀ ਸਿੰਗੜੇ ਨਾਨਕਸਰ ਕਰਨਾਲ ਵਾਲੇ ਉਹ ਕਾਲ ਚਲਾਣਾ ਕਰ ਗਏ ਨੇ। ਉਹਨਾਂ ਨੇ ਆਪਣੇ ਸੁਸਾਈਡ ਨੋਟ ਵਿੱਚ ਬੜੀਆਂ ਅਹਿਮ ਗੱਲਾਂ ਲਿਖੀਆਂ ਨੇ ਜੋ ਸੀਨੇ ਨੂੰ ਚੁੱਭਦੀਆਂ ਨੇ। ਉਹਨਾਂ ਲਿਖਿਆ ਵੀ ਇਸ ਸਮੇਂ ਕਿਸਾਨਾਂ ਦੇ ਨਾਲ ਬਹੁਤ ਜ਼ੁਲਮ ਹੋ ਰਿਹਾ, ਜਿੱਥੇ ਜ਼ੁਲਮ ਕਰਨਾ ਪਾਪ ਹੈ ਉੱਥੇ ਜ਼ੁਲਮ ਸਹਿਣਾ ਵੀ ਪਾਪ ਹੈ। ਭਾਵ ਕਿ ਜੋ ਇਹ ਸਰਕਾਰਾਂ ਜ਼ੁਲਮ ਕਰ ਰਹੀਆਂ ਨੇ ਉਹਨਾਂ ਦੇ ਪ੍ਰਤੀ ਕਿਸਾਨਾਂ ਦਾ ਦਰਦ ਔਰ ਕਿਸਾਨਾਂ ਦਾ ਇਹਨਾਂ ਸੜਕਾਂ ਦੇ ਉੱਪਰ ਬੈਠਣਾ, ਸੜਕਾਂ ਦੇ ਉੱਪਰ ਸੌਣਾ ਉਹਨਾਂ ਨੂੰ ਹੋ ਸਕਦਾ ਨਾ ਚੰਗਾ ਲੱਗਾ ਹੋਵੇ ਤੇ ਉਹਨਾਂ ਆਪਣਾ ਆਤਮ ਸਮਰਪਣ ਕਰ ਦਿੱਤਾ, ਆਤਮ ਦਾਹ ਕਰ ਦਿੱਤਾ ਹੈ। ਸੋ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ ਔਰ ਜਿੰਨੀਆਂ ਵੀ ਸੰਗਤਾਂ ਅੱਜ ਉਹਨਾਂ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਸ਼ਾਮਲ ਹੋਈਆਂ ਨੇ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਔਰ ਜਿੰਨੇ ਵੀ ਸਾਡੇ ਕਿਸਾਨ ਹੁਣ ਤੱਕ ਪੰਜਾਬ ਦੇ ਅੰਦੋਲਨ ਵਿੱਚ ਔਰ ਦਿੱਲੀ ਦੇ ਅੰਦੋਲਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸ਼ਹੀਦ ਹੋ ਚੁੱਕੇ ਨੇ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ ਦੇਹੋ ਸੱਜਣ ਅਸੀਸੜੀਆਂ, ਜੋ ਹੋਵੇ ਸਹਿਬ ਸਿਓ ਮੇਲ, ਹੋਈਆਂ ਬੇਅੰਤ ਪੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਕਿਸਾਨ ਅੰਦੋਲਨ 'ਚ ਬੀਬੀਆਂ ਦਾ ਵੱਡਾ ਜਥਾ ਲੈ ਕੇ ਸੀਨੀਅਰ ਕਿਸਾਨ ਆਗੂ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਦੇ ਪਰਿਵਾਰ 'ਚੋਂ ਸਾਡੇ ਭੈਣ ਗੁਰਮੀਤ ਕੌਰ ਅਤੇ ਮਨਜੀਤ ਕੌਰ ਜੀ ਸਮਰਾਲੇ ਤੋਂ ਬੀਬੀਆਂ ਦਾ ਜਥਾ ਲੈ ਕੇ ਆਏ, ਉਹਨਾਂ ਦਾ ਧੰਨਵਾਦ। ਪਿੰਡ ਮੁੱਲਾਂਪੁਰ ਤੋਂ ਬੀਬੀਆਂ ਦਾ ਜਥਾ ਆਇਆ, ਦੁਆਬਾ ਕਿਸਾਨ ਯੂਨੀਅਨ ਵੱਲੋਂ ਵੀ ਉਹਨਾਂ ਦਾ ਜਥਾ ਆਇਆ, ਉਹਨਾਂ ਦੀ ਅਗਵਾਈ 'ਚ ਉਹ ਵੀ ਧੰਨਵਾਦ। ਮਾਸਟਰ ਕੇਡਰ ਯੂਨੀਅਨ ਪੰਜਾਬ ਜ਼ਿਲ੍ਹਾ ਮੋਗਾ, ਉਹਨਾਂ ਵੱਲੋਂ ਮਾਸਟਰ ਕੇਡਰ ਯੂਨੀਅਨ ਪੰਜਾਬ ਜ਼ਿਲ੍ਹਾ ਮੋਗੇ ਦੇ ਵੱਲੋਂ 75,000 ਰੁਪਏ ਦੀ ਮਾਇਆ ਇਸ ਕਿਸਾਨ ਅੰਦੋਲਨ ਨੂੰ ਭੇਟ ਕੀਤੀ ਗਈ ਆ। ਇਸ ਸਮੁੱਚੇ ਟੀਚਰ ਵਰਗ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਗੁਰਵਿੰਦਰ ਸਿੰਘ ਜੀ ਭੁੱਲਰ ਪਿੰਡ ਤੂਰ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ 2,000 ਰੁਪਏ ਦੀ ਸੇਵਾ, ਗੁਰਪ੍ਰੀਤ ਸਿੰਘ ਜੀ ਤੂਰ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ 1,000 ਰੁਪਇਆ, ਬਲਵਿੰਦਰ ਸਿੰਘ ਜੀ ਤੂਰ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ 1,000, ਮੱਖਣ ਸਿੰਘ ਜੀ ਨੂਰਮਹਿਲ ਜ਼ਿਲ੍ਹਾ ਜਲੰਧਰ ਵੱਲੋਂ 1,200 ਰੁਪਏ, ਗੁਪਤ ਦਾਨ 2,000 ਰੁਪਏ, ਸੰਤੋਖ ਸਿੰਘ ਜੀ ਬਾਸੀ ਸੁੱਚੀ ਪਿੰਡ ਜਲੰਧਰ ਤੋਂ 2,100 ਰੁਪਏ, ਪਿੰਡ ਅਲੀਪੁਰ ਥੇ ਪਟਿਆਲਾ ਦੀ ਸਮੂਹ ਸੰਗਤ ਵੱਲੋਂ 4,000 ਰੁਪਏ ਦੀ ਸੇਵਾ, ਸਮਾਰ ਸਿੰਘ ਜੀ ਨੰਬਰਦਾਰ ਪਿੰਡ ਨਿਹਾਲਗੜ੍ਹ ਜ਼ਿਲ੍ਹਾ ਮੋਗਾ ਵੱਲੋਂ 3,500 ਰੁਪਏ, ਪਟਿਆਲੇ ਦੀ ਸਮੂਹ ਸੰਗਤ ਵੱਲੋਂ 2,100 ਰੁਪਏ, ਸਮੂਹ ਨਗਰ ਨਿਵਾਸੀ ਪਿੰਡ ਮੋਠਾਂਵਾਲਾ ਤਹਿਸੀਲ ਸੁਲਤਾਨਪੁਰ ਲੋਧੀ ਵੱਲੋਂ 25,000 ਰੁਪਏ ਦੀ ਸੇਵਾ, ਹਰਜਿੰਦਰ ਸਿੰਘ ਜੀ ਪਿੰਡ ਬਡਾਲਾ ਮਾਹੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ 1,100 ਰੁਪਏ, ਅਜੀਤ ਸਿੰਘ ਜੀ ਸਰਪੰਚ ਪਿੰਡ ਕੁਤਬਾ ਬਰਨਾਲੇ ਤੋਂ 5,000 ਰੁਪਏ, ਅਵਤਾਰ ਸਿੰਘ ਜੀ ਖੰਨਾ ਹੀਰਾ ਸਿੰਘ ਗੁਰਦਾਸਪੁਰ ਤੋਂ 1,000, ਹੰਸੂ ਮਾਜਰਾ ਕੈਥਲ ਹਰਿਆਣਾ ਤੋਂ 1,100 ਰੁਪਏ, ਪਿੰਡ ਵੱਡੀ ਮਿਆਣੀ ਦੀ ਸੰਗਤ ਵੱਲੋਂ 5,000 ਰੁਪਏ ਦੀ ਸੇਵਾ, 2 ਕੁਇੰਟਲ ਬਦਾਮਾਂ ਦੀ ਸੇਵਾ ਤੇ 2 ਕੁਇੰਟਲ ਦਾ ਰਾਸ਼ਨ ਅਕਾਲੀ ਗੁਰਦੁਆਰਾ ਸਾਹਿਬ ਵੱਡੀ ਮਿਆਣੀ ਤੋਂ ਆਇਆ। ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਗੁਪਤ ਦਾਨ 2,000 ਰੁਪਏ, ਸਵਰਨ ਕੌਰ ਸਾਬਕਾ ਸਰਪੰਚ ਖੁੱਡਾ ਜੈਸ ਚੰਡੀਗੜ੍ਹ ਤੋਂ 1,100 ਰੁਪਏ, ਜਤਿੰਦਰ ਸਿੰਘ ਜੀ ਧਨੋਆ ਸੱਧੂਵਾਲਾ ਤੋਂ 2,500 ਰੁਪਏ, ਇਹ ਹਰਿਆਣਾ ਜਗਾਦਰੀ ਤੋਂ ਆਏ ਜੀ, ਊਸ਼ਾ ਭਾਟੀਆ ਤੇ ਰਜਿੰਦਰ ਜੀ ਫਰੀਦਾਬਾਦ 2,100 ਰੁਪਏ, ਗੁਪਤ ਦਾਨ 500 ਰੁਪਏ, ਨਿਸ਼ਕਾਮ ਸੇਵਾ 500 ਰੁਪਏ, ਗੁਪਤ ਦਾਨ 1,100 ਰੁਪਏ, ਪਿੰਡ ਚੱਕ ਬਖਤੂ ਜ਼ਿਲ੍ਹਾ ਬਠਿੰਡਾ ਦੀ ਸਮੂਹ ਸੰਗਤ ਵੱਲੋਂ 1,100 ਰੁਪਏ, ਸੁਖਬੀਰ ਸਿੰਘ ਜੀ ਪਿੰਡ ਹਰੀਗੜ੍ਹ ਜ਼ਿਲ੍ਹਾ ਪਟਿਆਲਾ ਤੋਂ 3,000 ਰੁਪਏ, ਮੋਟਰ ਮਾਰਕੀਟ ਮਨੀ ਮਾਜਰਾ ਚੰਡੀਗੜ੍ਹ ਤੋਂ 500 ਰੁਪਏ, ਪਿੰਡ ਸੁੱਜੋ ਜ਼ਿਲ੍ਹਾ ਨਵਾਂਸ਼ਹਿਰ ਦੀ ਸੰਗਤ ਵੱਲੋਂ 2,100 ਰੁਪਏ,
ਰਤਨ ਸਿੰਘ ਸੰਗਤ ਦਿੱਲੀ ਇਹਨਾਂ ਵੱਲੋਂ 1000 ਰੁਪਏ, ਸਾਹਿਬ ਸਿੰਘ ਨੰਬਰਦਾਰ ਪਿੰਡ ਜੋਗੀ ਬਾਜਰਾ ਜ਼ਿਲ੍ਹਾ ਪਟਿਆਲਾ ਵੱਲੋਂ 3000 ਰੁਪਏ, ਚੰਡੀਗੜ੍ਹ ਦੀ ਸੰਗਤ ਵੱਲੋਂ 21000 ਰੁਪਏ ਦੀ ਸੇਵਾ, ਕੁਲਵੰਤ ਕੌਰ ਖੈੜਾ ਜੈਸ਼ ਚੰਡੀਗੜ੍ਹ ਤੋਂ 1100 ਰੁਪਏ, ਮਹਿੰਦਰ ਸਿੰਘ ਖਿਆਲਾ ਇਹਨਾਂ ਦਾ ਪਰਸ ਇਹਨਾਂ ਦੀ ਚਾਬੀ ਗੁੰਮ ਹੋ ਗਈ ਆ ਜੀ। ਮਹਿੰਦਰਾ ਪਿਕਅਪ ਦੀ ਗੱਡੀ ਆ, ਜੇ ਕਿਸੇ ਨੂੰ ਮਿਲੇ ਉਹ ਸਟੇਜ ਤੇ ਦੇ ਜਵੇ। ਬਾਬਾ ਬਲਵਿੰਦਰ ਸਿੰਘ ਜੀ ਮਾੜੀ ਕੰਬੋਕੇ ਤੋਂ ਜਥੇ ਸਮੇਤ ਆਇਆ, ਇਹਨਾਂ ਦਾ ਧੰਨਵਾਦ। ਕੰਬਾਈਨ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਸਮੂਹ ਜਥੇਬੰਦੀ ਅਤੇ ਕੰਬਾਈਨਾਂ ਤੋਂ 7-8 ਗੱਡੀਆਂ ਲੈ ਕੇ ਪਹੁੰਚੇ ਆ। ਇਹ ਇੰਦਰਜੀਤ ਸਿੰਘ ਜੀ ਬਾਗ ਵਾਲੇ ਤੇ ਸਰਦਾਰ ਬਲਦੇਵ ਸਿੰਘ ਤੇ ਸਰਦਾਰ ਭਾਗ ਸਿੰਘ ਜੀ ਇਹ ਵੀ ਮੰਚ ਤੇ ਆਏ ਆ, ਇਹਨਾਂ ਦਾ ਧੰਨਵਾਦ। ਜਲ ਸਪਲਾਈ ਸੈਨੀਟੇਸ਼ਨ ਐਮਪਲਾਈ ਯੂਨੀਅਨ ਪੰਜਾਬ ਸਰਦਾਰ ਸੁਖਨੰਦਨ ਸਿੰਘ ਜੀ ਮਹਿਣੀਆਂ ਇਹ ਆਪਣੇ ਪ੍ਰਧਾਨ ਸਾਹਿਬ ਦੀ ਅਗਵਾਈ 'ਚ ਜਥਾ ਆਇਆ, ਇਹਨਾਂ ਦਾ ਧੰਨਵਾਦ। ਦਲ ਪੰਥ ਮਾਤਾ ਭਾਗਪੁਰ ਜੀ ਦੇ ਜਥੇਦਾਰ ਬਾਬਾ ਚਿੱਤਰ ਸਿੰਘ ਜੀ ਢਾਬਸਰ ਵਾਲੇ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਬਾਬਾ ਬਲਵਿੰਦਰ ਸਿੰਘ ਜੀ ਮਾੜੀ ਕਮੋਕੀ, ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਦੇ ਗੁਰੂ ਘਰਾਂ ਵੱਲੋਂ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਢਾਡੀ ਹਰਦੀਪ ਸਿੰਘ ਜੀ ਮਾਨੋਚਾਲ ਇਹ ਵੀ ਜਥੇ ਸਮੇਤ ਪਹੁੰਚੇ ਆ, ਇਹਨਾਂ ਦਾ ਧੰਨਵਾਦ ਹੈ। ਗਿਆਨੀ ਕਮਲ ਸਿੰਘ ਜੀ ਬੱਦੋਵਾਲ ਇਹਨਾਂ ਦਾ ਢਾਡੀ ਜਥਾ ਪਹੁੰਚਿਆ, ਇਹਨਾਂ ਨੂੰ ਅਸੀਂ ਸਮਾਂ ਨਹੀਂ ਦੇ ਸਕਦੇ, ਇਹਨਾਂ ਦਾ ਧੰਨਵਾਦ ਕਰ ਸਕਦੇ ਆ, ਬੜੀ ਦੂਰੋਂ ਆਏ ਆ। ਬਰਿੰਦਰ ਸਿੰਘ ਸਤਵੀਰ ਸਿੰਘ ਜੀ ਸਰੀ ਲੁਧਿਆਣਾ ਜਿੱਥੇ ਵੀ ਹੁਣ ਸਟੇਜ ਤੇ ਆ ਜਾਣ ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕਦੇ ਆ। ਸੋ ਕਿਸਾਨ ਵੀਰੋ ਇਹ ਤਾਂ ਸੰਦਾਨੀ ਸੱਜਣਾ ਦਾ ਵੇਰਵਾ। ਹੁਣ ਅਸੀਂ ਬੇਨਤੀ ਕਰਾਂਗੇ ਸਰਦਾਰ ਪ੍ਰੇਮ ਸਿੰਘ ਜੀ ਭੰਗੂ ਸੀਨੀਅਰ ਕਿਸਾਨ ਆਗੂ ਉਹ ਮੰਚ ਤੇ ਆਉਣ ਤੇ ਅੱਜ ਦੇ ਜਿਹੜੇ ਵਿਚਾਰ ਨੇ ਉਹ ਪੇਸ਼ ਕਰਨਗੇ। ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮੋਰਚੇ ਦੇ ਜਿਉਂ-ਜਿਉਂ ਦਿਨ ਲੰਬੇ ਹੁੰਦੇ ਜਾਂਦੇ ਨੇ ਉਸ ਤਰ੍ਹਾਂ ਹੀ ਸ਼ਹੀਦਾਂ ਦੀ ਕਤਾਰ ਵੀ ਲੰਬੀ ਹੋ ਰਹੀ ਹੈ। ਇਹ ਕਿਸਾਨ ਮੋਰਚਾ ਅੱਜ ਤੱਕ ਆਪਣੇ 2.5 ਦਰਜਨ ਤੋਂ ਜ਼ਿਆਦਾ ਕਿਸਾਨ ਯੋਧਿਆਂ ਦੀ ਸ਼ਹਾਦਤ ਦੇ ਚੁੱਕਿਆ। 2.5 ਦਰਜਨ ਤੋਂ ਵਧੇਰੇ ਜਿਹੜੇ ਇਸ ਮੋਰਚੇ ਸ਼ਾਮਿਲ ਕਿਸਾਨ ਯੋਧੇ ਨੇ ਉਹ ਸ਼ਹਾਦਤ ਦਾ ਜਾਮ ਪੀ ਚੁੱਕੇ ਨੇ। ਔਰ ਜੋ ਕੱਲ ਬੜਾ ਦੁਖਦਾਈ ਘਟਨਾ ਵਾਪਰੀ ਹੈ, ਮੈਂ ਕੱਲ ਹੀ ਚੰਡੀਗੜ੍ਹ ਰਾਤ ਨੂੰ ਨੈਸ਼ਨਲ ਟੀਵੀ ਦੇ ਉੱਪਰ ਖਬਰਾਂ ਸੁਣ ਰਿਹਾ ਸੀ, ਜਦੋਂ ਸੁਣਿਆ ਕਿ ਬਾਬਾ ਰਾਮ ਸਿੰਘ ਕਿਸਾਨਾਂ ਦੀ ਪੀੜ ਨੂੰ ਨਾ ਸਹਾਰਦਾ ਹੋਇਆ, ਕਿਸਾਨਾਂ ਦੇ ਦੁੱਖਾਂ ਨੂੰ ਨਾ ਸਹਾਰਦਾ ਹੋਇਆ ਔਰ ਸਰਕਾਰ ਦਾ ਜ਼ਾਲਮ ਵਤੀਰਾ ਔਰ ਹਠੀ ਵਤੀਰਾ ਉਹਦਾ ਵਿਰੋਧ ਕਰਦੇ ਹੋਏ ਇੱਕ ਖੁਦਕੁਸ਼ੀ ਦਾ ਨੋਟ ਦੇ ਕੇ ਸ਼ਹਾਦਤ ਦਾ ਜਾਮ ਪੀ ਗਏ ਨੇ, ਤਾਂ ਬਹੁਤ ਵੱਡੀ ਘਬਰਾਹਟ, ਬਹੁਤ ਵੱਡੀ ਦਿਲ ਨੂੰ ਕੰਬੜੀ ਛਿੜੀ। ਇੱਥੇ ਹੀ ਨਹੀਂ, ਸਾਰਾ ਦੇਸ਼ ਔਰ ਵਿਦੇਸ਼ ਦੇ ਵਿੱਚ ਨੈਸ਼ਨਲ ਮੀਡੀਆ ਨੇ ਉਹਨਾਂ ਦੀ ਸ਼ਹਾਦਤ ਨੂੰ ਏਡਾ ਵੱਡਾ ਜਿਹੜਾ ਪੇਸ਼ਕਾਰੀ ਕੀਤੀ, ਐਡੀ ਵੱਡੀ ਕਵਰੇਜ ਦਿੱਤੀ ਕਿ ਮੈਂ ਕਹਿੰਦਾ ਦੇਸ਼ ਔਰ ਵਿਦੇਸ਼ ਇਹ ਸ਼ਹਾਦਤ ਨੇ ਹਿਲਾ ਕੇ ਰੱਖ ਦਿੱਤੇ ਆ। ਸਾਡੀ ਸਰਕਾਰ ਦੀ ਵੀ ਜੜ੍ਹਾਂ ਹਿਲਾ ਦਿੱਤੀਆਂ। ਇਤਿਹਾਸ ਵੀ ਗਵਾਹ ਹੈ, ਗੁਰਬਾਣੀ ਵੀ ਗਵਾਹ ਹੈ ਕਿ ਕਿਸੇ ਵੀ ਸ਼ਾਂਤਮਈ ਮੋਰਚੇ ਦੇ ਅੰਦਰ ਜਦੋਂ ਸ਼ਹਾਦਤਾਂ ਹੁੰਦੀਆਂ ਨੇ ਉਹ ਮੋਰਚੇ ਦੀ ਅਵੱਛ ਜਿੱਤ ਹੁੰਦੀ ਹੈ। ਬਾਬਾ ਰਾਮ ਸਿੰਘ ਉਹਨਾਂ ਦੀ ਸ਼ਹਾਦਤ ਅਜਾਈ ਨਹੀਂ ਜਾਣੀ। ਮੈਂ ਤਾਂ ਇਹ ਕਹਿ ਸਕਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਇਸ ਸਟੇਜ ਤੋਂ ਸਿੰਘੂ ਬਾਰਡਰ ਜਿਹੜਾ ਅੱਜ ਕੇਂਦਰ ਬਣਿਆ ਕਿਸਾਨੀ ਸੰਘਰਸ਼ਾਂ ਦਾ ਦੇਸ਼ ਔਰ ਵਿਦੇਸ਼ ਤੇ ਇੱਕ ਆਪਣਾ ਨੋਟ ਲਿਖ ਕੇ ਸਰਕਾਰ ਦੇ ਮੂੰਹ ਦੇ ਉੱਪਰ ਚਪੇੜ ਮਾਰੀ ਹੈ ਔਰ ਮੈਂ ਕਹਾਂਗਾ ਸਰਕਾਰ ਦੀ ਇਹ ਨੈਤਿਕ ਹਾਰ ਹੈ। ਉਸ ਤੋਂ ਬਾਅਦ ਚਾਹੀਦਾ ਤਾਂ ਇਹ ਸੀ ਕਿ ਮੋਦੀ ਭਾਵੇਂ ਜਿੰਨਾ ਖੁੰਖਾਰ ਔਰ ਘਮੰਡੀ ਹੈ, ਇਸ ਖੁਦਕੁਸ਼ੀ ਤੋਂ ਬਾਅਦ ਔਰ 2.5 ਦਰਜਨ ਜਿਹੜੇ ਜੁਝਾਰੂ ਕਿਸਾਨ ਨੇ ਉਹਨਾਂ ਦੀ ਖੁਦਕੁਸ਼ੀਆਂ ਤੋਂ ਬਾਅਦ ਉਹ ਆਪਣੇ ਆਪ ਅਸਤੀਫਾ ਦੇ ਕੇ ਦੌੜ ਜਾਂਦੇ। ਪਰ ਜ਼ਾਲਮ ਬੜੇ ਘੁੰਡੀ ਨੇ, ਉਹ ਥੋੜਾ ਜ਼ੋਰ ਅਜ਼ਮਾਈ ਹੋਰ ਚਾਹੁੰਦੇ ਨੇ। ਇਸ ਲਈ ਪਿਆਰੇ ਸਾਥੀਓ, ਇਹਨਾਂ ਸ਼ਹੀਦਾਂ ਦੀਆਂ ਬਾਬਾ ਰਾਮ ਸਿੰਘ ਦੀ ਸ਼ਹਾਦਤ ਨੇ ਅਜਾਈ ਨਹੀਂ ਜਾਣਾ। ਦਿਨ ਦੂਰ ਨਹੀਂ, ਥੋੜੇ ਦਿਨ ਬਾਕੀ ਨੇ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਹੈ ਕਿ ਆਓ ਆਪਾਂ ਤਕੜੇ ਹੋਈਏ, ਜਥੇਬੰਦ ਹੋਈਏ, ਪੂਰਵਮਨ ਢੰਗ ਨਾਲ ਸੰਘਰਸ਼ ਨੂੰ ਹੋਰ ਤਕੜੇ ਹੋ ਕੇ ਅੱਗੇ ਵਧਾਈਏ। ਔਰ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਮੋਦੀ ਔਰ ਅਮਿਤ ਸ਼ਾਹ ਦੀ ਜੁੰਡਲੀ ਜਿਹੜੀ ਬੜੀ ਘਮੰਡੀ ਹੈ, ਜਨਤਾ ਦੀ ਆਵਾਜ਼ ਸੁਣ ਲਈ ਤੂਰ ਨਹੀਂ, ਜਨਤਾ ਦੀ ਆਵਾਜ਼ ਸੁਣਨ ਦੇ ਲਈ ਕਿਸੇ ਤਰ੍ਹਾਂ ਵੀ ਮਜਬੂਰ ਨਹੀਂ ਤੱਕ ਹੋ ਰਹੀ। ਇਹਨਾਂ ਦੇ ਘਮੰਡ ਨੂੰ ਤੋੜ ਦਈਏ ਔਰ ਖੇਤੀ ਕਾਨੂੰਨਾਂ ਰੱਦ ਕਰਾ ਕੇ ਪੰਜਾਬ ਤੇ ਆਪਣੇ ਦੇਸ਼ ਨੂੰ, ਆਪਣੇ ਵਿਦੇਸ਼ ਨੂੰ
ਆਪਣੇ ਘਰਾਂ ਨੂੰ ਜਿੱਤ ਦੇ ਡੰਕੇ ਵਜਾ ਕੇ ਵਾਪਸ ਹੋਈਏ। ਇਹੀ ਬਾਬਾ ਰਾਮ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੈ। ਔਰ ਇਹੀ ਸ਼ਰਧਾਂਜਲੀ ਹੈ ਜਿਹੜੀ ਅੱਜ ਸਾਰੇ ਮੋਦੀ ਸਰਕਾਰ ਹੋਵੇ ਭਾਵੇਂ ਜਿੰਨੇ ਜ਼ਾਲਮ ਹੋਣ ਉਹਨਾਂ ਦੇ ਹੰਕਾਰ ਨੂੰ ਤੋੜੇਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਆਲ ਇੰਡੀਆ ਕਿਸਾਨ ਫੈਡਰੇਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਔਰ 32 ਕਿਸਾਨ ਜਥੇਬੰਦੀਆਂ ਦੇ ਵੱਲੋਂ ਬਾਬਾ ਰਾਮ ਸਿੰਘ ਨੂੰ ਬਹੁਤ ਹੀ ਆਪਣੇ ਦਿਲ ਦੀ ਡੂੰਘਾਈਆਂ ਵਿੱਚੋਂ ਸੱਚੀ ਸ਼ਰਧਾਂਜਲੀ ਭੇਟ ਕਰਦਾ ਹਾਂ। ਬਹੁਤ ਬਹੁਤ ਧੰਨਵਾਦ। ਅਖਿਲ ਭਾਰਤੀ ਕਸ਼ਤਰੀ ਮਹਾਸਭਾ ਉਹਨਾਂ ਦੇ ਪ੍ਰਧਾਨ ਸਾਹਿਬ ਮਹਿੰਦਰ ਸਿੰਘ ਜੀ ਤਮਰ ਕੁਰੂਕਸ਼ੇਤਰ ਤੋਂ, ਮਹਾਰਾਣਾ ਡਾਕਟਰ ਦਿਗਵਿਜੇ ਸਿੰਘ ਜੀ ਬੀਕਾਨੇਰ, ਰਾਜਾ ਮਾਨਵੇਂਦਰ ਸਿੰਘ ਜੀ ਪੂਰਬ ਕੇਂਦਰੀ ਮੰਤਰੀ, ਉਹਨਾਂ ਦੀ ਜਿਹੜੀ ਇਹ ਅਖਿਲ ਭਾਰਤੀ ਕਸ਼ਤਰੀ ਮਹਾਸਭਾ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਇਸ ਅੰਦੋਲਨ ਨੂੰ ਆਪਣਾ ਸਮਰਥਨ ਦਾ ਮਤਾ ਪਾ ਕੇ ਭੇਜਿਆ। ਅਸੀਂ ਇਹਨਾਂ ਦੀ ਸਮੁੱਚੀ ਸਭਾ ਦਾ ਬਹੁਤ ਧੰਨਵਾਦ ਕਰਦੇ ਹਾਂ। ਹੁਣ ਬੇਨਤੀ ਕਰਾਂਗੇ ਸੀਨੀਅਰ ਕਿਸਾਨ ਆਗੂ ਸਰਦਾਰ ਅਵਤਾਰ ਸਿੰਘ ਜੀ ਮੇਲੋਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲੋਂ ਮੰਚ ਤੇ ਆਉਣਗੇ। परम सत्कारयोग गुरु रूप गुरु खालसा जी फतेह बुलाओ। वाहेगुरु जी का खालसा वाहेगुरु जी की फतेह। अज बहुत दुख की गल आ। इन्ना दुख होया महापुरुष जिहड़े आपां नूं सिक्ख्या दिंदे सी इत्थे दान भी करके गए ने 5 ਲੱਖ ਦਾ। उन्होंने जो ये कदम चुकिया मैं समझदा बई उन्होंने मन नूं इत्थे आके इन्नी ठेस पहुंची लोकां दीयां तकलीफां नूं देख के वो तो सहन नहीं हो सकिया बई जिथे मैं इन्नी लोकां दी सेवा करदा और सिक्ख्या दिना और किसान आज दुखी सारे हिंदुस्तान तो हो गए थे आया ते उन्हां दी जेड़ी हालत देख के बाबे जी तो सहन नहीं हो सकिया। उन्होंने जो खुदकुशी करन तो पहला लेख लिखिया अपने सुसाइड दा। उन्होंने एको गल च सारी गल मुकाती भी ये सरकार तानाशाही सरकार आ, ये जालम सरकार आ, इन्हों लोगों नहीं हमदर्दी नहीं। और मेरे मन नूं इन्ना दुख लग्या जो मैं सह नहीं सकता। तो उन्होंने आप दी एक किस्म की शहीदी प्राप्त की। मैं समझदा अज जिन्हें ब्याह कराया होवे बच्चा ना होवे लोक सेवा करता होवे महापुरुष होवे अज थोड़े भी मनां नूं सारियां दे मनां नूं जिथे जिथे आवाज गई आ बहुत ठेस पहुंची आ। भारती किसान यूनियन वालों लखोवाल वालों मैं अवतार सिंह मेलों मीत प्रधान पंजाब बोलदा। मैं एको गल कहांगा बई इत्थे नाम जपिया करो। नाम जपण सहाई होना वो तुहाडे नाल जाना। मौत आ जिहड़ी जे आपां बाणी पढ़ीए कोई बहाना बनता हुंदा कोई ठेस पहुंचती हुंदी आ। मरण लिखाए मंडन में आए पवा बाणी च लिखिया भी आपां जदों भी जिहड़ा इस जीव दुनिया ते पैदा हुंदा उन्हें एक दिन जाना। पर इह संघर्ष दे विच जिहड़े मेरे वीर शहीद होए ने ये मोदी सरकार नूं समझ लेना चाहिदा। मैं कहना जे च भोरा भी इंसानियत दी अंश होवे ਤਾਂ ਇਹਨੂੰ ਹੁਣ ਤੱਕ ਜ਼ਿਆਦਾ ਸ਼ਰਤਾਂ ਮੰਨ ਲੈਣੀਆਂ ਚਾਹੀਦੀਆਂ ਸੀ ਜਾਂ ਇਹ ਅਸਤੀਫਾ ਦੇ ਕੇ ਪਰੇ ਹੋ ਜਾਂਦਾ। ਮੈਂ ਬਹੁਤਾ ਬੋਲਣਾ ਨਹੀਂ। ਤੁਹਾਨੂੰ ਇੱਥੇ ਕੀਰਤਨ ਜਥੇ ਨੇ ਤੁਹਾਨੂੰ ਬਹੁਤ ਮਨ ਦੀ ਸਮਝਾਵਣਾ ਕੀਤਾ ਬਈ ਮੌਤ ਦੇ ਵਿਸ਼ੇ ਤੇ ਉਹ ਬੋਲੇ ਨੇ। ਮੈਂ ਸਿਰਫ ਮੌਤ ਦੇ ਵਿਸ਼ੇ ਤੇ ਹੀ ਬੋਲਣਾ। ਮੈਂ ਆਪਣੇ ਵੱਲੋਂ ਆਪਣੀ ਪਾਰਟੀ ਲਖਵਾਲ ਵੱਲੋਂ ਔਰ 32 ਜਿਹੜੀਆਂ किसान यूनियन इकट्ठिया हुई ने संयुक्त मोर्चे वालों मैं बाबा जी राम सिंह नूं शरधा दे फुल भेंट करदा। नाल ची नाल जिहड़े मेरे वीर बच्चे जिन्हां दे घरां चों एक एक पुत्त वो भी चले जांदा जां बूढ़ा मर जांदा शहीद हो जांदा
ਤਾਂ ਉਹਨਾਂ ਨੂੰ ਵੀ ਬਹੁਤ ਦੁੱਖ ਹੁੰਦਾ, ਉਹਨਾਂ ਨੂੰ ਵੀ ਸ਼ਰਧਾ ਫੁੱਲ ਭੇਟ ਕਰਦਾ। ਨਾਲ ਦੀ ਨਾਲ ਮੈਂ ਉਸ ਪਰਿਵਾਰ ਨਾਲ, ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ। ਅਰਦਾਸ ਕਰਦਾਗਾ ਵਾਹਿਗੁਰੂ ਅੱਗੇ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ ਸਮਰਥ ਬਖਸ਼ੇ ਜਿਹੜਾ ਦੁੱਖ ਹੋਇਆ ਝੱਲਣ ਦਾ। ਇਸ ਕਰਕੇ ਆਪਾਂ ਨੂੰ ਵੀ ਸਾਰਿਆਂ ਨੂੰ ਅੱਜ ਕੋਈ ਜਸ਼ਨ ਨਹੀਂ ਮਨਾਉਣਾ ਚਾਹੀਦਾ। ਜਿਹੜੇ ਮੇਰੇ ਵੀਰ ਸੁਣਦੇ ਹੁਣ, ਅੱਜ ਰਾਤ ਨੂੰ ਕੋਈ ਵੀ ਵਾਧੂ ਘਾਟੂ ਵਾਲੀ ਚੀਜ਼ ਨਾ ਖਾਵੇ ਪੀਵੇ। ਮੈਂ ਇਸ ਤੋਂ ਵੱਧ ਗੱਲ ਨਹੀਂ ਕਹਿ ਸਕਦਾ। ਮੈਂ ਦੁਬਾਰਾ ਫੇਰ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਜ਼ੁਰਗ ਕਿਸਾਨ ਆਗੂ ਸਰਦਾਰ ਅਵਤਾਰ ਸਿੰਘ ਜੀ ਮੇਲੋ। ਹੁਣ ਬੇਨਤੀ ਕਰਾਂਗੇ ਸਰਦਾਰ ਗੁਰਬਖਸ਼ ਸਿੰਘ ਜੀ ਬਰਨਾਲਾ, ਉਹ 2 ਮਿੰਟ ਲਈ ਮੰਚ ਤੇ ਆਉਣ। ਕਿਰਤ ਕਾਨੂੰਨਾਂ ਦੀ ਰਾਖੀ ਲਈ ਲੰਮੇ ਸਮੇਂ ਤੋਂ ਮੈਦਾਨ 'ਚ ਮੇਰੀਆਂ ਭੈਣਾਂ, ਬਜ਼ੁਰਗ ਤੇ ਭਰਾਵੋ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕਿਸਾਨੀ ਇੱਕ ਸੱਚੀ ਚੁੱਚੀ ਕਿਰਤ ਸੀ, ਪਰ ਸਮੇਂ ਦੀਆਂ ਹਾਕਮਾਂ ਨੇ ਸਮੇਂ-ਸਮੇਂ ਸਿਰ ਇਸ ਕਿਸਾਨੀ ਨਾਲ ਵਿਤਕਰਾ ਕਰਕੇ ਲੰਮੇ ਸਮੇਂ ਤੋਂ ਸਾਡੇ ਕਿਸਾਨੀ ਨਾਲ ਜੁੜੇ ਵੀਰ ਖੁਦਕਸ਼ੀਆਂ ਦੀ ਲੜੀ ਹੈ ਜਿਹੜੀ ਬੜੀ ਲੰਬੀ ਹੈ। ਉਸ ਤੋਂ ਬਾਅਦ ਅੱਜ ਦੀ ਜਿਹੜੀ ਖੁਦਕਸ਼ੀ ਹੈ ਉਹ ਬਹੁਤ ਵਿਲੱਖਣ ਹੈ। ਉਹ ਇਸ ਕਰਕੇ ਵਿਲੱਖਣ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਰੰਪਰਾ ਨੂੰ ਬਰੋਸਾਏ ਸੰਤ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੇ ਕਰਤਾਰਪੁਰ ਦੀ ਧਰਤੀ ਤੇ 17 ਵਰੇ ਆਪਣੀ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾਕਰੀ ਦਾ ਪੂਰੀ ਦੁਨੀਆ ਨੂੰ ਸੰਦੇਸ਼ ਦਿੰਦੇ ਹੋਏ ਇਸ ਕਿਰਤ ਨੂੰ ਉੱਤਮ ਕਿਰਤ ਦੱਸਿਆ। ਵੰਡ ਕਰੋ ਤੇ ਨਾਮ ਜਪੋ ਤੇ ਕਿਰਤ ਕਰੋ ਦਾ ਨਾਰਾ ਸਾਰੀ ਦੁਨੀਆ ਦੇ ਅੰਦਰ ਦਿੱਤਾ। ਅੱਜ ਉਸ ਪਰੰਪਰਾ ਦੇ ਅਨੁਯਾਈ ਦਾ, ਉਸ ਪਰੰਪਰਾ ਦੇ ਚਾਲਕ ਦਾ ਸਾਡੇ ਚੋਂ ਚਲਿਆ ਜਾਣਾ ਇਹ ਦਰਸਾਉਂਦਾ ਕਿ ਜ਼ੁਲਮਾਂ ਦੀ ਹੱਦ ਬੰਨੇ ਟੱਪ ਚੁੱਕੀ ਹੈ। ਕਿਉਂਕਿ ਜਦੋਂ ਬਾਬਾ ਨਾਨਕ ਜੀ ਨੇ ਇਸ ਕਿਰਤ ਨੂੰ ਆਜ਼ਾਦ ਕਰਨ ਦੀ ਗੱਲ ਕਹੀ ਤਾਂ ਉਸ ਸਮੇਂ ਇਸ ਕਿਰਤ ਦੇ ਉੱਤੇ ਜ਼ਗੀਰਦਾਰਾਂ ਦਾ ਕਬਜ਼ਾ ਸੀ। ਬਾਬੇ ਨਾਨਕ ਦੀ ਕਿਰਤ ਕਰੋ ਨਾਲ ਭਾਵੇਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਚੱਪੜਚਿੜੀ ਦੀ ਲੜਾਈ ਜਿੱਤਣ ਤੋਂ ਬਾਅਦ ਇਸ ਕਿਰਤ ਨੂੰ ਜ਼ਗੀਰਦਾਰਾਂ ਦੇ ਹੱਥਾਂ ਚੋਂ ਛਡਾ ਕੇ ਹਲ ਬਾਹਕ ਤੱਕ ਲੈ ਕੇ ਆਏ, ਪਰ ਉਸੇ ਪਰੰਪਰਾ ਦੇ ਅਨੁਯਾਈ ਦਾ ਸਾਡੇ ਨਾਲੋਂ ਚਲਿਆ ਜਾਣਾ ਸਾਡੇ ਸਾਰਿਆਂ ਲਈ, ਸਾਡੇ ਲਈ ਇੱਕ ਚੈਲੰਜ ਹੈ। ਕਿਉਂਕਿ ਜਿਹੜੇ ਪਰੰਪਰਾ ਨੇ ਕਿਰਤ ਨੂੰ ਯਾਦ ਕਰਾਇਆ, ਉਹ ਪਰੰਪਰਾ ਦੇ ਅੰਦਰ ਅੱਜ ਇਸ ਮਨ ਤੱਕ ਠੇਸ ਪੁੱਜ ਜਾਣੀ ਕਿ ਜਿਸ ਕਿਰਤ ਨੂੰ ਲੈ ਕੇ ਬਾਬੇ ਨਾਨਕ ਨੇ ਦੁਨੀਆ ਦੇ ਅੰਦਰ ਸੰਦੇਸ਼ ਦਿੱਤਾ, ਉਸ ਕਿਰਤ ਦੇ ਵਿਰੋਧੀ ਬਣਾਏ ਕੁਝ ਕਾਨੂੰਨਾਂ ਦੇ ਖਿਲਾਫ ਪੂਰੇ ਦੇਸ਼ ਦੀ ਸੰਗਤ ਧਰਨੇ ਤੇ ਬੈਠੀ ਹੈ ਤੇ ਉਹਨਾਂ ਤੋਂ ਇਹ ਜਰੀ ਨਹੀਂ ਗਈ। ਉਹ ਆਪਣੇ ਆਪ ਦਾ ਇਸ ਦੁਨੀਆ ਚੋਂ ਦੁਨਿਆਵੀ ਚੋਲਾ ਛੱਡ ਕੇ ਆਪਦੇ ਸੱਚਖੰਡ ਜਾਪ ਰਾਜੇ ਨੇ। ਭਾਵੇਂ ਮੈਂ ਇੱਥੋਂ ਇਹ ਨਹੀਂ ਕਹਿੰਦਾ ਕਿ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ, ਮੈਂ ਕਹੂੰਗਾ ਕਿ ਆਪਾਂ ਸਾਰੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਭਾਵੇਂ ਅਸੀਂ 32 ਕਿਸਾਨ ਜਥੇਬੰਦੀਆਂ ਵੱਲੋਂ 20 ਤਰੀਕ ਨੂੰ ਇਹ ਤੈਅ ਕੀਤਾ ਸੀ ਕਿ ਜਿੰਨੇ ਇਸ ਮੋਰਚੇ ਦੇ ਦੌਰਾਨ ਸਾਡੇ ਵੀਰ ਸਾਡੇ ਨਾਲੋਂ ਵਿਛੜ ਚੁੱਕੇ ਨੇ, ਅਸੀਂ ਉਹਨਾਂ ਨੂੰ ਇੱਕ ਦਿਨ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਪਰ ਅੱਜ ਦੇ ਦਿਨ ਨੇ ਸਾਨੂੰ ਮਜਬੂਰ ਕਰਤਾ ਕਿ ਅਸੀਂ ਉਸ 20 ਤਰੀਕ ਦੀ ਵੀ ਉਡੀਕ ਨਹੀਂ ਕਰ ਸਕੇ। ਇਸ ਕਰਕੇ ਕੋਈ ਬਦਮੀ ਗੱਲ ਮੈਂ ਨਾ ਕਹਾਂ, ਇਹਨਾਂ ਹਾਕਮਾਂ ਦੇ ਖਿਲਾਫ ਬਾਬਾ ਰਾਮ ਸਿੰਘ ਦੀ ਸ਼ਹਾਦਤ ਇਹ ਸੁਨੇਹਾ ਦੇ ਕੇ ਜਾਂਦੀ ਹੈ ਕਿ ਭਰਾਵੋ, ਭਾਵੇਂ ਜ਼ਾਲਮਾਂ ਦੇ ਖਿਲਾਫ ਤੁਹਾਨੂੰ ਕੋਲੂਆਂ 'ਚ ਪੀੜਿਆ ਜਾਵੇ, ਬਾਬਰ ਦੀਆਂ ਚੱਕੀਆਂ ਦੇ ਅੰਦਰ ਬੰਦ ਕੀਤਾ ਜਾਵੇ, ਕਹਿਣ ਤੋਂ ਭਾਵ ਲਾਸਟ ਤੇ
ਜ਼ਿੰਦਗੀ ਦਾ ਜਾਣਾ ਹੁੰਦਾ ਹੈ। ਮੈਂ ਤੁਹਾਡੇ ਅੱਗੇ ਲਾ ਕੇ ਚੱਕਲਿਆਂ ਤੇ ਤੁਸੀਂ ਇਹ ਤੋਂ ਪਿੱਛੇ ਨਹੀਂ ਹਟੋਗੇ, ਆਪਣੇ ਪੁਰਅਮਨ ਸੰਘਰਸ਼ ਰਾਹੀਂ ਇਹਨੂੰ ਲੈ ਕੇ ਮੁੜੋਗੇ। ਬਾਬਾ ਰਾਮ ਸਿੰਘ ਦੀ ਸ਼ਹਾਦਤ ਹੈ ਜਿਹੜੀ, ਇਹਨੂੰ ਅਸੀਂ ਖੁਦਕਸ਼ੀ ਕਹਿ ਕੇ ਅਪਮਾਨ ਨਹੀਂ ਕਰਨਾ ਚਾਹੁੰਦੇ। ਅਸੀਂ ਉਹਨਾਂ ਨੂੰ ਇਸ ਕਿਰਤ ਕਾਨੂੰਨਾਂ ਦੇ ਖਿਲਾਫ ਸ਼ਹਾਦਤ ਦਾ ਨਾਮ ਦੇਵਾਂਗੇ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਇਹਨਾਂ ਕਿਰਤ ਕਾਨੂੰਨਾਂ ਦੇ ਖਿਲਾਫ ਸਾਨੂੰ ਜੋ ਵੀ ਕੁਰਬਾਨੀਆਂ ਕਰਨੀਆਂ ਪਈਆਂ ਅਸੀਂ ਉਹ ਕੁਰਬਾਨੀਆਂ ਕਰਾਂਗੇ, ਕਰਨ ਲਈ ਤਿਆਰ ਰਹਾਂਗੇ। ਜ਼ਾਲਮ 'ਚ ਗੋਲੀਆਂ ਚਲਾਵੇ, ਪਾਣੀ ਦੀਆਂ ਵਿਛਾੜਾਂ ਮਾਰੇ, ਕੁਛ ਵੀ ਕਰੇ, ਅਸੀਂ ਆਪਣੇ ਅੰਦੋਲਨ ਨੂੰ ਸ਼ਾਂਤਮਈ ਰੱਖਦੇ ਹੋਏ ਇਸ ਅੰਦੋਲਨ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ। ਇਹ ਬਾਬਾ ਰਾਮ ਸਿੰਘ ਜੀ ਆਪਦੇ ਰਾਹੀਂ ਮਤਲਬ ਆਪਦੀ ਜਾਨ ਦੀ ਮਤਲਬ ਸ਼ਹਾਦਤ ਦੇ ਕੇ ਸਾਨੂੰ ਪੈਗਾਮ ਦੇ ਕੇ ਗਏ ਨੇ ਕਿ ਤੁਸੀਂ ਹੱਥ ਨਹੀਂ ਚੱਕਣਾ, ਤੁਸੀਂ ਅੰਦੋਲਨ ਨੂੰ ਪੁਰਅਮਨ ਰੱਖਣਾ ਹੈ। ਪਰ ਉਹ ਦਿਨ ਦੂਰ ਨਹੀਂ ਜਦੋਂ ਜ਼ਾਲਮ ਹਾਰੂਗਾ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪ ਸਾਰਿਆਂ ਦੇ ਨਾਲ ਰਲ ਕੇ, ਸੰਗਤ ਦੇ ਨਾਲ ਰਲ ਕੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਸੁਰੇਸ਼ ਕੌਂਤ ਜੀ ਆਏ ਨੇ, ਜਿਹੜੇ ਮਹਾਪੁਰਸ਼ਾਂ ਦੇ ਪੋਸਟਮਾਰਟਮ ਦੇ ਵਿੱਚ ਰਾਤ ਉਹਨਾਂ ਦੇ ਨਾਲ ਰਹੇ ਨੇ। ਇਹ ਹਰਿਆਣੇ ਤੋਂ ਹੀ ਨੇ ਔਰ ਇਹਨਾਂ ਨੇ ਵੇਖਿਆ ਉਹਨਾਂ ਦੇ ਲਗਭਗ ਉੱਥੇ 5-6 ਹਜ਼ਾਰ ਸ਼ਰਧਾਲੂ ਇਕੱਠਾ ਹੈ। ਸੋ ਇਹ ਆਏ ਨੇ ਉੱਥੋਂ, ਇਹ ਵੀ ਸ਼ਰਧਾਂਜਲੀ ਦੇਣ ਆਏ ਨੇ ਸਟੇਜ ਤੇ ਸਪੈਸ਼ਲ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਸੁਰੇਸ਼ ਕੌਂਤ ਜੀ ਆਪਣੇ ਚੰਦ ਮਿੰਟਾਂ ਦੇ ਵਿੱਚ ਸ਼ਰਧਾਂਜਲੀ ਦੇਣ महापुरुषों ਨੂੰ। बहुत ही आदरणीय किसान साथियों, में ज़्यादा बोल नहीं पाऊंगा क्योंकि हमारे ऊपर बहुत बड़ा दुख का पहाड़ पड़ा है। हमारे एरिया क्षेत्र के बहुत बड़े संत थे बाबा जी, और इस जालिम सरकार ने उनको खा लिया। मैं पूरे हरियाणा प्रदेश की तरफ से उनको श्रद्धा सुमन अर्पित करने के लिए आया और इस जालिम सरकार से प्रार्थना करना चाहूंगा आप ज्यादा नरबख्शी ना बने। धन्यवाद जी। सो ये सन उन्होंने ਦੀਆਂ ਭਾਵਨਾਵਾਂ ਬੜੀਆਂ ਦੁਖਿਤ ਹਿਰਦੇ ਨਾਲ ਉਹਨਾਂ ਨੇ ਬਿਆਨ ਕੀਤਾ ਹੈ, ਕਿਉਂਕਿ ਮਹਾਪੁਰਸ਼ਾਂ ਦਾ ਵੱਡਾ ਸਹਿਯੋਗ ਸਾਡੇ ਇਸ ਅੰਦੋਲਨ ਨੂੰ ਰਿਹਾ ਹੈ ਔਰ ਇਦਾਂ ਦੀਆਂ ਸ਼ਖਸੀਅਤਾਂ ਦੇ ਚਲੇ ਜਾਣ ਨਾਲ ਵੱਡੀ ਘਾਟ ਪੈਂਦੀ ਹੈ। ਉਹਨਾਂ ਦੀਆਂ ਸੰਗਤਾਂ ਦੇ ਵਿੱਚ ਵੀ ਵੱਡੀ ਘਾਟ ਹੋਈ ਹੈ ਤੇ ਸਾਡੇ ਇਸ ਅੰਦੋਲਨ ਨੂੰ ਵੀ ਵੱਡੀ ਘਾਟ ਹੋਈ ਹੈ। ਸੋ ਉਹ ਘਾਟ ਤੇ ਨਹੀਂ ਪੂਰੀ ਹੋ ਸਕਦੀ, ਪਰ ਆਪਾਂ ਨੂੰ ਮਹਾਪੁਰਸ਼ਾਂ ਦੇ ਇਸ ਬਲੀਦਾਨ ਨੂੰ ਯਾਦ ਕਰਕੇ ਇਸ ਅੰਦੋਲਨ ਨੂੰ ਸ਼ਾਂਤਮਈ ਚਲਾਉਣਾ ਚਾਹੀਦਾ ਹੈ। ਕੁਝ ਬੇਨਤੀਆਂ ਨੇ। ਇੱਕ ਚਾਬੀ ਗੱਡੀ ਦੀ ਆਈ ਆ ਸਟੇਜ ਤੇ, ਜੇ ਕਿਸੇ ਦੀ ਗੁੰਮ ਹੋਈ ਹੋਵੇ, ਪਤਾ ਨਹੀਂ ਇਹ ਕਿਹੜੀ ਗੱਡੀ ਦੀ ਚਾਬੀ ਹੈ, पर चाबी है, जे किसी की गुम हुई है तो स्टेज तो आके लै सकता है। और मैं हुण बेनती करांगा अमरजीत सिंह जी रड़ा, वो भी चंद मिनटां लई आउणगे और महापुरुषां नूं शरधा दे फुल भेट करनगे। शांतमई संघर्ष नूं चला रहे जुझारू वीरो, अज दे इस गमगीन माहौल दे विच चढ़दी कला दा प्रतीक फतेह प्रवान करियो। वाहेगुरु जी का खालसा, वाहेगुरु जी की फतेह। बाबा राम सिंह जी दी शहादत, बलिदान, मैं किते ना किते शब्द सुन रहा, आत्मदाह, सुसाइड। मैं बेनती करदा कि बलिदान ते आत्मदाह दे विच फर्क हुंदा है। बलिदान सूरमे करया करदे ने, जेड़ा बाबा राम सिंह जी ने कीता, ते बलिदान कौमां दी होंद ते भविख नूं बदलिया करदे है। ते ये गल साफ है
कि बाबा राम सिंह जी की शहादत तो बाद इस जालम सरकार की जड़ पट होनी तय। ये सरकार ਜਿਹੜੀ ਹੰਕਾਰ ਦੇ ਵਿੱਚ ਭਰੀ ਬੈਠੀ ਹੈ, ਜਦੋਂ ਸੰਤਾਂ ਮਹਾਂਪੁਰਖਾਂ ਦਾ ਖੂਨ ਡੁੱਲਣਾ ਸ਼ੁਰੂ ਹੋ ਜਾਏ ਇਸ ਜ਼ਮੀਨ ਤੇ, ਇਸ ਧਰਤੀ ਤੇ, ਉਸ ਵੇਲੇ ਜ਼ਾਲਮ ਦੇ ਜ਼ੁਲਮ ਦਾ ਅੰਤ ਨਿਸ਼ਚਿਤ ਹੁੰਦਾ ਹੈ। ਸੋ ਰੋਜ਼ ਕਿਤੇ ਨਾ ਕਿਤੇ ਜੁਝਾਰੂ ਵੀਰਾਂ ਬਜ਼ੁਰਗਾਂ ਮਾਤਾਵਾਂ ਦੀ ਸ਼ਹਾਦਤ ਇਹ ਦੱਸਦੀ ਹੈ ਕਿ ਕਿਹੜੀ ਕੌਮ ਦੇ ਵਾਰਸ ਨੇ। ਇਹਨਾਂ ਨੂੰ ਝੁਕਾਉਣਾ ਸ਼ਾਇਦ ਅੱਜ ਤੱਕ ਕਿਸੇ ਜ਼ੁਲਮੀ ਦੇ ਹਿੱਸੇ ਨਹੀਂ ਆਇਆ। ਜਦ ਵੀ ਝੁਕਣਾ ਪਿਆ ਉਸ ਜ਼ੁਲਮੀ ਨੂੰ ਝੁਕਣਾ ਪਿਆ, ਜ਼ਾਲਮ ਨੂੰ ਝੁਕਣਾ ਪਿਆ, ਹਾਕਮ ਨੂੰ ਝੁਕਣਾ ਪਿਆ। ਇਹਨਾਂ ਸ਼ਹਾਦਤਾਂ ਨੇ एक नवा महल उसारना है और उस नवे महल दे विच भविख दी नवी किरण जिहड़ी है फुटनी है। जिथे वख-वख किसान जथेबंदियां संयुक्त मोर्चे वालों शरदा दे फुल भेट किए जा रहे हैं, उत्थे ही इन्हां शहादतां ते मान करन दी भी लोड़ है। शहादतां लड़न वालियां नूं राह दसदियां है। भाई तारू सिंह दे वारस, भाई मती दास दे वारस, ये हमेशा चढ़दी कला दा प्रतीक रहे है। ये आरे, ये रंबियां, ये चरखड़ियां ते हस हस चढ़ते रहे है, चीरे जाते रहे है। और दुनिया देख रही है इस वर्तारे नूं, जेड़ा वर्तारा अज इत्थे संघर्ष कर ले लोगों के सामने वरत रहा है। और ये हंकार दिन जिद्दां जिद्दां बीतते जाणगे ये चूरो चूर हुंदा जाएगा। वो समा दूर नहीं जदों ये शहादतां ये तख्त ते बैठे हुए उस हंकारी हाकम दे तख्त नूं पलटा के मुद्दा कर देणगियां ते तुहाडी इस जित नूं दुनिया देखेगी। सो ये जिहड़ी शहादत है इस अंदोलन नूं एक नवे राह वाल, नवी दिशा वाल लेके जाएगी। और शहादत हमेशा चढ़दी कला वाले लोगों के जुझारूआं दे हिस्से आउंदी है। और बलिदान जिहड़ा बाबा राम सिंह जी ने दिता है उस बलिदान नूं सिजदा है। और वो सिजदा हमेशा आने वालियां पीढ़ियां बाबा राम सिंह जी दे इस शहादत दे सामने करदियां रहणगियां। सो ये शहादत नूं असीं लड़न दे जज्बे वाले पासे नूं लैके जाना है, चढ़दी कला दे वाले पासे नूं लैके जाना है। ते इस हंकारे हुए हाकम नूं अखां च अखां पा के ये दस्सण दी गल करनी है कि मौत दा डर ना साडे ते कल सी, ना अज है ते ना कल होना है। असीं तेरे इन्हां डराबियां तो, तेरियां इन्हां फोर्सां तो, तेरे ने अथरू गैस दे गोलियां तो ते तेरियां पानी दियां विछाड़ां तो ना कल डरिए ना अज डरिए। गल सीधी है ते शहादत देन वाली ये नस्ल, ये कौम शहादत तो ना पहला पिछे हटी है ते ना हुण हटेगी। ते तेरे जुल्म दी जड़ पुट्टण वास्ते इत्थे बैठे है। ते बाबा राम सिंह जी ने शहादत दा जेड़ा जाम पीता है वो एदी कबर दे विच आखिरी किल साबित होएगा। इन्नियां बेनतियां प्रवान करियो। वाहेगुरु जी का खालसा, वाहेगुरु जी की फतेह। सो ये सन अमरजीत सिंह जी रड़ा जिन्होंने दस्या कि आपां इहनूं आत्मदाह नहीं
बलिदान रूपी समझिए, क्योंकि उन्होंने बलिदान है। उन्होंने लिखिया भी अपने सुसाइड नोट दे विच कि मेरे पासों ਜਿਹੜੇ किसान सड़कों ते बैठे ने, बजुर्ग बैठे ने, उन्हों का दर्द सहन नहीं हो रहा। उन्होंने बड़े भावुक हो के एक कदम चुकया है। पर थोड़ा जिहा मैं कहना चाहना है कि जिहड़ी सरकार है ये ओदियां नलैकियां कारण कदम चुकना पिया है। सरकार नूं चाहिए कि ये तीनों कानून और चौथा इलैक्ट्रिसिटी बिल और पोल्यूशन के नाम ते जिहड़ा पराली वाला बिल, ये सारे रद्द करके सारिਆਂ ਨੂੰ सुरक्षित उन्होंने घरां विच वापस भेजना चाहिए। अज तक जिन्नियां शहादतां होईयां ने वो सारिਆਂ दी जिम्मेवार सरकार है। सो मैं हुण बेनती करांगा अखिल भारतीय क्षत्रिय महासभा उन्होंने राष्ट्रीय कार्यकारी अध्यक्ष महेंद्र सिंह तंवर जी वो 2 मिनट लिए स्टेज पर आउणगे जी। बहुत ही आदरणीय सभी किसान जत्थेदारियों के सरदार साहबान और इस ऐतिहासिक मंच पर, इस ऐतिहासिक सभा में मौजूद मेरे भराओं ते भैनों, आज हम बहुत ही एक ऐसी संत को, एक महान आत्मा को श्रद्धांजलि देने के लिए यहाँ पे इकट्ठे हुए हैं, जिन्होंने न केवल पंजाब और हरियाणा, न केवल हिंदुस्तान, पूरे विश्व के किसानों नूं, दुनिया नूं ये बता दिया है कि किसान की आवाज़ जो है उसको दबाना किसी के बस की बात नहीं है। आप जैसे बुजुर्गों से मैंने सुना है, आवाज़े खलक आवाज़े खुदा, ये खुदा की आवाज़ है। जो किसान की जो ये आवाज़ अगर सुनाई नहीं दे रही, सुननी पड़ेगी सरकार को। ये जो 3 काले कानून आज हिंदुस्तान की सरकार ने किसानों के ऊपर जो लादे हैं, इसका पूरे देश में, हरियाणा और पंजाब में नहीं, पूरे देश में इस बात को लेकर एक बहुत बड़ा गुस्सा है। और मैं आज इस मंच से बहुत शोक की सभा है, बाबा राम सिंह जी को हम श्रद्धांजलि देने के लिए यहाँ इकट्ठे हैं। और भी जो हमारे 20 जो किसान जो हैं जिनका जीवन का बलिदान हुआ है, उनको भी हम याद करते हैं। और बाबा राम सिंह जी ने जो बलिदान दिया है, उनको हम परमपिता परमात्मा से, वाहेगुरु से ये प्रार्थना करते हैं कि जिस बड़े काज के लिए, जिस बड़े मुद्दे के लिए उन्होंने अपना बलिदान दिया है, वो मुद्दा कामयाब हो। और आज की सरकार जो कारपोरेट घरानों से, अडानी और अंबानी से मिली हुई है, उनके लिए काम कर रही है और किसानों के ऊपर दमन कर रही है, इसकी घोर निंदा करते हैं। और मुझे बहुत थोड़ा समय दिया गया है, लेकिन मैं ये निवेदन करता हूँ, मेरे साथ महाराजा राजा मानवेंद्र सिंह जी ने मुझे आदेश दिया है कि आप सिंगू बॉर्डर जाओ, किसान जत्थेबंदियां दे जो सरदार हैं उनका आप एहसान, उनके प्रति एहसान प्रकट करो और आश्वासन दो कि सारे हिंदुस्तान का जो क्षत्रिय समाज है आज किसानों के साथ है। मेरे साथ मैं 8 बार जिला बार वकीलों के संघ का 8 बार प्रधान रहा हूँ। मेरे साथ वकीलों का डेलीगेशन है, यहाँ खड़ा है, क्षत्रिय महासभा का डेलीगेशन है। उन सब की तरफ से मैं आज आप सबको, किसान जत्थेबंदियों को और आप सबको इस मुद्दे पर पूरा का पूरा समर्थन देता हूं कि काले कानून वापिस हों और ये जो कारपोरेट्स का जो सारे देश में जो कब्जा करने की जो एक साजिश है, ये नाकाम होनी चाहिए। आपने मेरे को यहाँ इस मंच पे, ऐतिहासिक मंच पे मुझे समय दिया, मैं आप सबका बहुत बहुत शुक्रगुजार हूँ। वाहेगुरु जी का खालसा, वाहेगुरु जी की फतेह। सत श्री अकाल। बहुत बहुत धन्यवाद। पिंड पुआदड़ा, ब्लाक ਨੂਰਮਹਿਲ ਤੇ ਜ਼ਿਲ੍ਹਾ ਜਲੰਧਰ ਵੱਲੋਂ 1 ਲੱਖ ਰੁਪਏ ਦਾ ਸੁੱਕਾ ਬਾਲਣ, 1.5 ਲੱਖ ਰੁਪਏ ਦਾ ਡੀਜ਼ਲ ਤਲਵਣ ਤੁਲੀ ਫਿਲਿੰਗ ਸਟੇਸ਼ਨ ਤੋਂ ਫ੍ਰੀ ਦਿੱਤਾ ਗਿਆ। 1 ਲੱਖ ਰੁਪਈਆ ਦੀਆਂ ਰਜਾਈਆਂ ਤੇ ਤਰਪਾਲਾਂ ਭੇਟ ਕੀਤੀਆਂ ਗਈਆਂ। ਅਸੀਂ ਇਹਨਾਂ ਵੀਰਾਂ ਦਾ ਸੰਯੁਕਤ ਕਿਸਾਨ ਮੋਰਚੇ ਦੇ ਮੰਚ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਿੰਡ ਗੁੱਲਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਬੀਬੀਆਂ ਦਾ ਜਥਾ ਸਰਦਾਰ ਰਾਜਵਿੰਦਰ ਸਿੰਘ ਜੀ ਗੁੱਲਪੁਰ ਦੁਆਬਾ ਕਿਸਾਨ ਯੂਨੀਅਨ ਪੰਜਾਬ ਵਾਲੇ ਲੈ ਕੇ ਆਏ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੁਲ ਭਾਰਤਵਾਜ ਤੇ ਉਹਨਾਂ ਦੇ ਸਾਥੀ
ਸੋਲਨ ਹਿਮਾਚਲ ਪ੍ਰਦੇਸ਼ ਤੋਂ ਸੇਬਾਂ ਦੀ ਵੱਡੀ ਸੇਵਾ ਲੈ ਕੇ ਆਏ ਆ ਔਰ ਪੰਡਾਲਾਂ 'ਚ ਵਰਤਾਉਣ ਦੀ ਇਜਾਜ਼ਤ ਉਹਨਾਂ ਨੇ ਮੰਗੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੰਤ ਬਾਬਾ ਜੋਗਿੰਦਰ ਸਿੰਘ ਜੀ ਕਾਰ ਸੇਵਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਹ ਬਾਬਾ ਜੀ ਆਏ ਆ, ਇੱਥੇ ਵੱਡੀ ਸੇਵਾ ਦੇ ਵਿੱਚ ਹਿੱਸਾ ਪਾਉਣ ਲਈ ਆਏ ਆ, ਬਹੁਤ ਵੱਡੀਆਂ ਸੇਵਾਵਾਂ ਲੈ ਕੇ ਆਏ ਆ। ਇਸ ਲਈ ਸੰਤ ਬਾਬਾ ਜੋਗਿੰਦਰ ਸਿੰਘ ਜੀ ਕਾਰ ਸੇਵਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਮਹਾਂਪੁਰਸ਼ਾਂ ਦਾ ਧੰਨਵਾਦ। ਸਰਦਾਰ ਇਕਬਾਲ ਸਿੰਘ ਜੀ ਸਿੱਧੂ ਸਾਬਕਾ DC ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਉਹ ਵੀ ਸੰਗਤ 'ਚ ਹਾਜ਼ਰੀ ਲਾਉਣ ਲਈ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਬਾਬਾ ਬਲਵੰਤ ਸਿੰਘ ਜੀ ਚੈਰੀਟੇਬਲ ਹਸਪਤਾਲ ਵੱਲੋਂ 1 ਲੱਖ ਪੈਕਟ ਇਮਿਊਨਿਟੀ ਬੂਸਟਰ ਕਿੱਟਾਂ ਦੇ ਅਤੇ ਫ੍ਰੀ ਚੈੱਕਅਪ ਦੇ ਲਈ ਕੈਂਪ ਲਗਾਇਆ ਗਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸੇਵਾਦਾਰ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਵੱਲੋਂ ਇਹ ਸੇਵਾ ਲਗਾਈ ਗਈ ਹੈ, ਉਹਨਾਂ ਦਾ ਸਾਰੀ ਸੰਸਥਾ ਦਾ ਧੰਨਵਾਦ। ਯੂਥ ਕਲੱਬ ਥਾਂਦੀਆਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ 2500 ਰੁਪਏ, ਪਿੰਡ ਕਿਲਾ ਲਾਭ ਸਿੰਘ ਬਟਾਲਾ ਦੀ ਸਮੂਹ ਸੰਗਤ ਵੱਲੋਂ 6200 ਰੁਪਏ ਦੀ ਸੇਵਾ, ਗੁਰਮੀਤ ਸਿੰਘ ਜੀ ਮੁਗਰਾਲਾ ਦੀ ਸੰਗਤ ਵੱਲੋਂ 2100 ਰੁਪਏ ਦੀ ਸੇਵਾ, ਪਿੰਡ ਖਾਨ ਪਿਆਰਾ ਹਵੇਲੀਆਂ ਜ਼ਿਲ੍ਹਾ ਗੁਰਦਾਸਪੁਰ ਦੀ ਸਾਰੀ ਸੰਗਤ ਵੱਲੋਂ 5000 ਰੁਪਏ ਦੀ ਸੇਵਾ, ਪਰਮਜੀਤ ਕੌਰ ਵਾਈਫ ਆਫ ਸਰਦਾਰ ਚਰਨਜੀਤ ਸਿੰਘ ਜੀ ਢੇਸੀ ਜਲੰਧਰ ਵੱਲੋਂ 15000 ਰੁਪਏ ਦੀ ਸੇਵਾ, ਪਿੰਡ ਛੋਟੀਆਂ ਪਾਲਾਂ ਤਹਿਸੀਲ ਫਲੌਰ ਜ਼ਿਲ੍ਹਾ ਜਲੰਧਰ ਵੱਲੋਂ 51000 ਰੁਪਏ ਦੀ ਸੇਵਾ, ਸਰਦਾਰ ਜੋਗਿੰਦਰ ਸਿੰਘ ਜੀ ਥਾਂਦੀ, ਉਹਨਾਂ ਦਾ ਧੰਨਵਾਦ। ਜਗਪਾਲ ਸਿੰਘ ਜੀ RN ਮਲਕ ਗੁੜਗਾਉਂ ਤੇ RS ਰਾਠੀ, ਇਹਨਾਂ ਵੱਲੋਂ 10000 ਰੁਪਏ ਦੀ ਸੇਵਾ ਇਸ ਪੰਡਾਲ ਨੂੰ ਭੇਟ ਕੀਤੀ ਗਈ ਹੈ, ਇਹਨਾਂ ਦਾ ਧੰਨਵਾਦ। ਅਮਰਜੀਤ ਸਿੰਘ ਜੀ ਸੁਲਤਾਨਪੁਰ ਲੋਧੀ, ਇਹਨਾਂ ਵੱਲੋਂ 2100 ਰੁਪਏ ਦੀ ਸੇਵਾ, ਅਮਰਪ੍ਰੀਤ ਸਿੰਘ ਜੀ ਪਿੰਡ ਮੋਲ ਕੇ ਸੁਧਾਰ ਲਹਿਰ ਦੇ ਸੇਵਕ, ਇਹਨਾਂ ਵੱਲੋਂ 5100 ਰੁਪਏ ਦੀ ਸੇਵਾ ਅੰਮ੍ਰਿਤਸਰ ਤੋਂ ਆਈ ਹੈ। ਵਿਕਾਸ ਪਿੰਡ ਸੁਪਰਾ ਮਾਲਦਾ ਕਲਕੱਤਾ ਦੀ ਸੰਗਤ ਵੱਲੋਂ 5101 ਰੁਪਏ ਦੀ ਸੇਵਾ, ਪਿੰਡ ਮੱਖਣ ਮਾਜਰਾ ਨੇੜੇ ਚੰਡੀਗੜ੍ਹ ਦੀ ਸਮੂਹ ਸੰਗਤ ਵੱਲੋਂ 25000 ਰੁਪਏ ਦੀ ਸੇਵਾ, ਬਲਵਿੰਦਰ ਸਿੰਘ ਜੀ ਪਿੰਡ ਪਿੱਪਲਖਾ ਜੀਂਦ ਜ਼ਿਲ੍ਹਾ ਹਰਿਆਣਾ ਵੱਲੋਂ 500 ਰੁਪਏ ਦੀ ਸੇਵਾ, ਅਵਤਾਰ ਸਿੰਘ ਜੀ ਮਹਿਮਾ ਸੂਬਾ ਪ੍ਰੈਸ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਬਲਜੀਤ ਸਿੰਘ ਜੀ ਗਰੇਵਾਲ, ਇਹ ਬੁਲਾਰਿਆਂ 'ਚ ਥੋੜੀ ਦੇਰ ਇੰਤਜ਼ਾਰ ਕਰਨਗੇ, ਆ ਲਿਸਟਾਂ ਤੋਂ ਬਾਅਦ ਇਹਨਾਂ ਦਾ ਨਾਂ ਆਊਗਾ। ਬਲਵਿੰਦਰ ਸਿੰਘ ਜੀ ਪਿੰਡ ਪਿੱਪਲਥਾ ਜੀਂਦ ਹਰਿਆਣਾ, ਇਹਨਾਂ ਵੱਲੋਂ 500 ਰੁਪਏ ਦੀ ਸੇਵਾ, ਪ੍ਰਤਾਪ ਸਿੰਘ ਜੀ ਪਿੰਡ ਪਿੱਪਲਥਾ ਜੀਂਦ ਹਰਿਆਣਾ ਵੱਲੋਂ 500 ਰੁਪਏ ਦੀ ਸੇਵਾ, ਜਲੰਧਰ ਤੇ ਹੁਸ਼ਿਆਰਪੁਰ ਦੇ ਬੀਬੀਆਂ ਦਾ ਜਥਾ ਸਰਦਾਰ ਬਰਜਿੰਦਰ ਸਿੰਘ ਜੀ ਬੜੈਚ ਲੈ ਕੇ ਆਏ ਔਰ 9500 ਰੁਪਏ ਦੀ ਸੇਵਾ ਵੀ ਪਾ ਕੇ ਜਾ ਰਿਹਾ, ਇਹਨਾਂ ਦਾ ਧੰਨਵਾਦ। ਪਿੰਡ ਭਬਾਤ ਮੋਲੀ ਦੀ ਸੰਗਤ ਵੱਲੋਂ 11000 ਰੁਪਏ ਦੀ ਸੇਵਾ, ਗੁਰਦੇਵ ਸਿੰਘ ਜੀ ਕੋਟ ਟੋਡਰਮਲ ਜ਼ਿਲ੍ਹਾ ਗੁਰਦਾਸਪੁਰ ਵੱਲੋਂ 1000 ਰੁਪਏ ਦੀ ਸੇਵਾ, ਪਿੰਡ ਰੱਤਾ ਗੁੱਦਾ ਤਰਨਤਾਰਨ ਦੀ ਸੰਗਤ ਵੱਲੋਂ 3100 ਰੁਪਏ ਦੀ ਸੇਵਾ, ਅਕਾਲਗੜ੍ਹ ਗੜ੍ਹ ਸ਼ੰਕਰ ਦੇ ਵੱਲੋਂ 2200 ਰੁਪਏ ਦੀ ਸੇਵਾ, ਸ਼ੀਲਾ ਤੇ ਬਿਮਲਾ ਪਿੰਡ ਗਿਆਨਾ ਸਮਾਨਾ ਸੋਨੀਪਤ ਹਰਿਆਣਾ ਤੋਂ 500 ਰੁਪਏ, ਚਤਰ ਸਿੰਘ ਜੀ ਢਾਬਸਰ ਪਟਰੀ ਤਰਨਤਾਰਨ ਵੱਲੋਂ ਮੁਖੀ ਦਲ ਪੰਥ ਮਾਤਾ ਭਾਗਪੁਰ ਜੀ ਤੇ ਮਾਤਾ ਸੁਖਾ ਸਿੰਘ ਜੀ ਵਾੜੀ ਕੰਗੋਕੀ ਦੇ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ 11000 ਰੁਪਏ ਦੀ ਸੇਵਾ, ਪਿੰਡ ਚੋਪੜਾਂ ਦੀ ਸੰਗਤ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ 15000 ਦੀ ਸੇਵਾ, ਮਹਿਰਮਪੁਰ ਦੀ ਸੰਗਤ ਤੇ NRI ਵੀਰਾਂ ਵੱਲੋਂ 2.5 ਲੱਖ ਰੁਪਏ ਦੀ ਸੇਵਾ ਜੀ, ਇਹਨਾਂ ਦਾ ਧੰਨਵਾਦ। ਦਵਿੰਦਰ ਸਿੰਘ ਜੀ ਗੰਨਾ ਸੰਘਰਸ਼ ਕਮੇਟੀ ਦਸੂਹਾ, ਹੁਣ ਉਹਨਾਂ ਨੂੰ ਬੇਨਤੀ ਹੈ ਕਿ ਉਹ 2 ਮਿੰਟ ਲਈ ਮੰਚ ਤੇ ਆਉਣ ਤੇ ਅੱਜ ਦੇ ਜਿਹੜੇ ਕਿਸਾਨੀ ਅੰਦੋਲਨ ਦੇ ਸ਼ਹੀਦ ਨੇ ਉਹਨਾਂ ਨੂੰ ਸ਼ਰਧਾ ਦੇ ਦੋਲ ਫੁੱਲ ਭੇਟ ਕਰਨ ਲਈ 2 ਮਿੰਟ ਦੇ ਸਮੇਂ ਲਈ ਮੰਚ ਤੇ ਆਉਣਗੇ। ਕਿਸਾਨ ਵੀਰੋ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬਜ਼ੁਰਗੋ, ਆਓ ਇਸ ਗਮਗੀਨ ਮਾਹੌਲ ਦੇ ਵਿੱਚ ਸਭ ਤੋਂ ਪਹਿਲਾਂ ਪਰਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਕੀਤੀ ਹੋਏ ਫਤਿਹ ਨੂੰ ਗਜਾਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਸਾਨ ਭਰਾਵੋ, ਬੜੇ ਦੁੱਖ ਦੀ ਗੱਲ ਹੈ ਅੱਜ ਜੋ ਅੱਜ ਦਾ ਦਿਨ ਆਪਾਂ ਇਹਨਾਂ ਸ਼ਹੀਦਾਂ ਦੇ ਨਾਂ ਦੇ ਉੱਤੇ ਅਰਪਿਤ ਕਰ ਰਹੇ ਹਾਂ। ਉਹ ਮਹਾਨ ਸ਼ਖਸੀਅਤ ਸੰਤ ਬਾਬਾ ਰਾਮ ਸਿੰਘ ਜੀ ਜਿਹੜੇ ਇੰਨੇ ਕਰਨੀ ਵਾਲੇ ਸਨ ਔਰ ਉਹ ਮਹਾਨ ਯੋਧੇ ਜਿਨ੍ਹਾਂ ਨੇ ਅੱਜ ਤੱਕ ਇਸ ਸੰਘਰਸ਼ ਦੇ ਵਿੱਚ ਆਪਣੇ ਜੀਵਨ ਦੀ ਆਹੂਤੀ ਦੇ ਕੇ ਆਪਣਾ ਬਲੀਦਾਨ ਦੇ ਦਿੱਤਾ ਆ। ਮੈਂ ਗੰਨਾ ਸੰਘਰਸ਼ ਕਮੇਟੀ ਦਸੂਹਾ ਪ੍ਰਧਾਨ ਸੁਖਪਾਲ ਸਿੰਘ ਸਹੋਤਾ ਦੀ ਤਰਫ ਤੋਂ
ਉਹਨਾਂ ਸਾਰੀਆਂ ਮਹਾਨ ਸ਼ਖਸੀਅਤਾਂ ਸੰਤ ਬਾਬਾ ਰਾਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਹਾਂ ਕਿ ਪਰਮਾਤਮਾ ਇਹਨੇ ਸਾਰੇ ਜਿੰਨੇ ਵੀ ਇਸ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਆ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰੇ ਔਰ ਪਿੱਛੇ ਉਹਨਾਂ ਦੇ ਪਰਿਵਾਰਾਂ ਨੂੰ ਤੇ ਇਹ ਜੋ ਕਿਸਾਨ ਮੋਰਚੇ ਦੇ ਵਿੱਚ ਕਿਸਾਨ ਵੀਰ ਇਸ ਸੰਘਰਸ਼ ਵਾਸਤੇ ਲੜਾਈ ਲੜ ਰਹੇ ਆ ਇਹਨਾਂ ਨੂੰ ਜਿਹੜਾ ਅਜੇ ਲੜਾਈ ਦਾ ਸਾਡਾ ਸੰਘਰਸ਼ ਜਾਰੀ ਆ ਉਹਨੂੰ ਰੱਖਣ ਦਾ ਬਲ ਬਖਸ਼ਿਸ਼ ਕਰੇ ਔਰ ਪਰਮਾਤਮਾ ਅੱਗੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਸ਼ਹੀਦ ਸਿੰਘਾਂ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੇ ਨਾਲ ਇਹਨਾਂ ਹਿੰਦੂ ਧਰਮ ਦੀ ਖਾਤਰ ਆਪਣਾ ਬਲੀਦਾਨ ਦੇ ਦਿੱਤਾ ਸੀਗਾ ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਪਰਮਾਤਮਾ ਇਸ ਮੋਦੀ ਸਰਕਾਰ ਦੇ ਦਿਮਾਗ ਦੇ ਵਿੱਚ ਐਸੋ ਜਿਹੀ ਕੋਈ ਰਹਿਮਨਾਈ ਬਖਸ਼ਿਸ਼ ਕਰ ਦੋ ਕਿ ਇਹ ਜਿਹੜੇ ਇਹ ਕਾਲੇ ਕਾਨੂੰਨ ਆ ਇਹ ਰੱਦ ਕਰ ਦੇਵੇ ਇਹਨਾਂ ਕਿਸਾਨ ਵੀਰਾਂ ਦਾ ਜਿਹੜਾ ਆ ਉਹ ਇੱਥੋਂ ਸੁਖੀ ਸ਼ਾਂਤੀ ਆਪਣੇ ਪਰਿਵਾਰਾਂ ਦੇ ਵਿੱਚ ਜੋ ਆ ਵਾਪਸ ਜਾਣ। ਮੈਂ ਦੁਬਾਰਾ ਤੋਂ ਫਿਰ ਗੰਨਾ ਸੰਘਰਸ਼ ਕਮੇਟੀ ਪ੍ਰਧਾਨ ਸੁਖਪਾਲ ਸਿੰਘ ਡੱਫਰ ਦੀ ਰਹਿਨੁਮਾਈ ਹੇਠ ਸੰਤ ਬਾਬਾ ਰਾਮ ਸਿੰਘ ਜੀ ਅਤੇ ਸਮੂਹ ਸ਼ਹੀਦ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਕਰਾਂਗੇ ਸਰਦਾਰ ਅਵਤਾਰ ਸਿੰਘ ਜੀ ਮਹਿਮਾ ਸੂਬਾ ਪ੍ਰੈਸ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਉਹ ਮੰਚ ਤੇ ਆਉਣਗੇ 5 ਮਿੰਟ ਲਈ ਆਏ ਹੋਏ ਕਿਸਾਨ ਵੀਰਾਂ ਦੇ ਨਾਲ ਆਪਣੀਆਂ ਵਿਚਾਰਾਂ ਦੀ ਸਾਂਝ ਪਾਉਣਗੇ ਸਾਡੇ ਵੀਰ ਅਵਤਾਰ ਸਿੰਘ ਜੀ ਮਹਿਮਾ। ਪਿਛਲੇ ਲੰਬੇ ਦਿਨਾਂ ਤੋਂ ਸੰਘਰਸ਼ ਬੈਠੇ ਮੇਰੇ ਸਾਰੇ ਕਿਸਾਨ ਵੀਰੋ ਮਾਤਾਵਾਂ ਭੈਣਾਂ ਸਭ ਤੋਂ ਪਹਿਲਾਂ ਫਤਿਹ ਗਜਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ ਮੈਂ ਅਕਸਰ ਜਦੋਂ ਵੀ ਬੋਲਦਾ ਮੇਰੀ ਇਹੀ ਕੋਸ਼ਿਸ਼ ਹੁੰਦੀ ਮੈਂ ਜੋਸ਼ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰਦਾ ਹਮੇਸ਼ਾ ਹੀ, ਪਰ ਅੱਜ ਜਿਸ ਤਰ੍ਹਾਂ ਦੇ ਹਾਲਾਤ ਨੇ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਵਿਰਾਗਮਈ ਮਾਹੌਲ ਬਣਿਆ ਹੋਇਆ ਸੋ ਅੱਜ ਜੋ ਲੋੜ ਵੀ ਆ ਜੋ ਸਮਾਂ ਸਾਡੇ ਤੇ ਆਣ ਖੜਾ ਹੈ ਜਿਸ ਤਰ੍ਹਾਂ ਦੀ ਸਥਿਤੀਆਂ ਬਣ ਗਈਆਂ ਨੇ ਜੋਸ਼ ਦੇ ਨਾਲ ਨਾਲ ਹੋਸ਼ ਦੀ ਵੱਧ ਜ਼ਰੂਰਤ ਹੈ। ਸਾਨੂੰ ਜੋਸ਼ ਦੀ ਵੀ ਜ਼ਰੂਰਤ ਹੈ ਤੇ ਗੰਭੀਰਤਾ ਦੀ ਵੀ। ਤਾਂ ਮੈਂ 2-3 ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਉਮੀਦ ਹੈ ਇਹਨਾਂ ਤੇ ਜ਼ਰੂਰ ਗੌਰ ਕਰੋਗੇ। ਜਿੰਨੇ ਵੀ ਹੁਣ ਤੱਕ ਸਾਥੀ ਸਾਡੇ ਤੋਂ ਵਿਛੜ ਚੁੱਕੇ ਨੇ ਉਹ ਚਾਹੇ ਬਾਬਾ ਜੀ ਹੋਣ ਜਾਂ ਇਸ ਤੋਂ ਪਹਿਲਾਂ ਇਸ ਮੋਰਚੇ ਤੇ ਆਉਂਦਿਆਂ ਜਾਂ ਜਾਂਦਿਆਂ ਜਿਹੜੇ ਸੜਕ ਦੁਰਘਟਨਾ ਛੱਡ ਤੋਂ ਵਿਛੜ ਗਏ ਨੇ। ਰਾਤ ਇੱਕ ਕਿਸਾਨ ਪਿੱਛੇ ਉਹ ਨਹਿਰ ਜਾਂ ਨਾਲਾ ਜਿਹੜਾ ਲੰਘਦਾ ਉੱਥੇ ਵੀ ਇੱਕ ਕਿਸਾਨ ਸਾਡੇ ਤੋਂ ਵਿਛੜ ਗਿਆ। ਸਾਨੂੰ ਇਹ ਸੋਚਣਾ ਬਣਦਾ ਵੀ ਇਹ ਸਾਰੇ ਕਸ ਦਾ ਜ਼ਿੰਮੇਵਾਰ ਕੌਣ ਹੈ। ਬਾਬਾ ਜੀ ਜਦੋਂ ਇਸ ਜਹਾਨ ਤੋਂ ਗਏ ਨੇ ਤਾਂ ਆਪਾਂ ਸਾਰੇ ਹੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੇ ਕਿਸਾਨਾਂ ਦਾ ਦੁੱਖ ਵੇਖਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਗਏ ਨੇ ਚਾਹੇ ਉਹ ਕਿਸੇ ਆਪਣੇ ਆਪ ਨੂੰ ਖਤਮ ਕਰ ਰਹੇ ਹੋਣ ਜਾਂ ਸੜਕ ਦੁਰਘਟਨਾਵਾਂ 'ਚ ਜਾ ਰਹੇ ਹੋਣ। ਇਹਦਾ ਸਾਰੇ ਕੁਝ ਦਾ ਮੁੱਖ ਜ਼ਿੰਮੇਵਾਰ ਕੌਣ ਹੈ ਭਰਾਵੋ? ਇਹ ਸਾਰੇ ਕਸ ਦਾ ਜ਼ਿੰਮੇਵਾਰ ਇੱਥੋਂ ਦਾ ਰਾਜ ਪ੍ਰਬੰਧ ਹੈ। ਰਾਜ ਪ੍ਰਬੰਧ ਉਹ ਰਾਜ ਪ੍ਰਬੰਧ ਜਿਹਨੇ ਸਾਰਾ ਕੁਝ ਹੀ ਸੇਲ ਤੇ ਲਾਤਾ ਤੇ ਪ੍ਰਾਈਵੇਟੇਸ਼ਨ ਕਰ ਕਰਕੇ ਸਾਨੂੰ ਇੱਥੇ ਲਿਆਤਾ ਵੀ ਸਾਡਾ ਜਿਹੜਾ ਮਨੁੱਖ ਹੈ ਉਹ ਚੱਲਦੀ ਫਿਰਦੀ ਮਸ਼ੀਨ ਬਣ ਗਿਆ ਤੇ ਇੱਥੋਂ ਦਾ ਸਾਰਾ ਕੁਝ ਹੀ ਸਾਰਾ ਸਿਸਟਮ ਹੀ ਮਨੁੱਖ ਖਾਣਾ ਸਿਸਟਮ ਬਣ ਗਿਆ। ਸੜਕਾਂ ਤੇ ਦੁਰਘਟਨਾਵਾਂ ਕਿਉਂ ਹੁੰਦੀਆਂ ਨੇ? ਬੱਸਾਂ ਵਾਲੇ ਵਿਚਾਰੇ ਇੱਕ ਦੂਜੇ ਤੋਂ ਅੱਗੇ ਕਿਉਂ ਲੰਘਦੇ ਨੇ? ਕਿਉਂਕਿ ਗੱਲ ਇਹ ਵੀ ਮੁਨਾਫਾ ਕਮਾਉਣਾ ਉਹਨਾਂ ਦੇ ਮਾਲਕ ਨੇ। ਇੱਥੋਂ ਸਵਾਰੀਆਂ ਚੁੱਕਣੀਆਂ ਨੇ ਉੱਥੋਂ ਚੁੱਕਣੀਆਂ ਨੇ ਭਜਾਉਣਾ ਹੈ ਵੱਧ ਤੋਂ ਵੱਧ। ਟਰੱਕਾਂ ਵਾਲਿਆਂ ਦੇ ਐਕਸੀਡੈਂਟ ਕਿਉਂ ਹੁੰਦੇ ਨੇ?
ਮਾਲ ਇੱਥੋਂ ਚੁੱਕਣਾ, ਦੂਜੀ ਥਾਂ ਲਾਉਣਾ, ਛੇਤੀ ਪਹੁੰਚਣਾ, ਰਾਤੋਂ ਰਾਤ ਪਹੁੰਚਣਾ। ਯਾਨੀ ਸਪੀਡ ਪ੍ਰਾਈਵੇਟੇਸ਼ਨ ਨੇ ਸਾਨੂੰ ਇਹੋ ਜਿਹੇ ਬਣਾਤਾ ਵੀ ਸਾਨੂੰ ਭੱਜਣਾ ਹੈ ਬਸ। ਤਾਂ ਉਹਨਾਂ ਭੱਜਣ ਦੇ ਵਿੱਚੋਂ ਨੀਂਦਰਿਆਂ ਦੇ ਵਿੱਚ ਸਾਡੇ ਰੋਡਾਂ ਦੇ ਉੱਪਰ ਐਕਸੀਡੈਂਟ ਹੁੰਦੇ ਨੇ। ਇਹਦਾ ਜ਼ਿੰਮੇਵਾਰ ਇੱਥੋਂ ਦਾ ਪ੍ਰਬੰਧ ਹੈ। ਹਰਾ ਇਨਕਲਾਬ ਆਇਆ ਪੰਜਾਬ ਦੀ ਧਰਤੀ ਤੇ ਹੋਰ ਸੂਬਿਆਂ ਵਿੱਚ ਵੀ, ਉਹਨੇ ਸਾਨੂੰ ਇੰਨੇ ਕੁ ਜਕੜ ਲਿਆ ਕਰਜ਼ਿਆਂ ਦੇ ਜਾਲ 'ਚ ਵੀ ਅਸੀਂ ਦਿਨ ਰਾਤ ਅੰਨ ਪੈਦਾ ਕਰਨ ਤੇ ਲੱਗੇ ਹੋਏ ਹਾਂ ਕਿ ਕਰਜ਼ੇ ਤੋਂ ਮੁਕਤ ਹੋਣਾ ਹੈ। ਉਹਦੇ ਸਾਡੇ ਕਿੰਨੇ ਹੀ ਲੋਕਾਂ ਦੀ ਜਾਨ ਲੈ ਲਈ, ਕਿਸੇ ਨੂੰ ਸਪਰੇਅ ਚੜ ਗਈ, ਕਿਸੇ ਨੂੰ ਕਰੰਟ ਲੱਗ ਗਿਆ, ਕਿਸੇ ਨੂੰ ਰਾਤ ਸੱਪ ਲੜ ਗਿਆ, ਕਿਸੇ ਨੂੰ ਕੁਛ ਹੋ ਗਿਆ। ਤਾਂ ਇਹ ਜਿਹੜਾ ਪ੍ਰਬੰਧ ਹੈ ਭਰਾਵੋ, ਇਹ ਸਾਡੇ ਲੋਕਾਂ ਲਈ ਨਹੀਂ ਹੈ। ਇਹ ਪ੍ਰਬੰਧ ਕਹਿੰਦਾ ਮਨੁੱਖ ਦੀ ਜਾਨ ਜਾਂਦੀ ਹੈ ਤਾਂ ਜਾਵੇ। ਆ ਤੁਸੀਂ ਬੈਠੇ ਹੋ ਤਾਂ ਇੱਥੇ ਜਦੋਂ ਸੜਕਾਂ ਦੇ ਉੱਤੇ, ਤੇ ਕਹਿੰਦਾ ਬੈਠੇ ਤੇ ਬੈਠੇ ਰਹੋ, ਜੋ ਮਰਜ਼ੀ ਕਰੋ। ਨਰਿੰਦਰ ਤੋਮਰ ਦਾ ਟਵੀਟ ਸੀ, ਬਿਆਨ ਸੀ ਵੀ ਪਹਿਲਾਂ ਕਿਸਾਨਾਂ ਨੇ ਜਿਹੜੇ ਧਰਨੇ ਲਾਉਣੇ ਆ ਲਾ ਲੈਣ, ਜਿਹੜੀਆਂ ਸੜਕਾਂ ਤੇ ਬਹਿਣਾ ਬਹਿ ਲੈਣ, ਜਦੋਂ ਵਿਹਲੇ ਹੋਣਗੇ ਗੱਲ ਕਰਾਂਗੇ। ਉਹਦਾ ਕਾਰਨ ਹੀ ਸੀ ਵੀ ਅਸੀਂ ਤੁਹਾਨੂੰ ਇਨਸਾਨ ਨਹੀਂ ਮੰਨਦੇ, ਜੋ ਕਰਨਾ ਕਿ ਇਸ ਰਾਜ ਪ੍ਰਬੰਧ ਨੇ ਰਾਖੀ ਕਿਹਦੀ ਕਰਨੀ ਆ ਭਰਾਵੋ। ਇੱਥੇ ਜਿਹੜਿਆਂ ਸਾਰੇ ਰਾਜ ਮਸ਼ੀਨਰੀ ਆ, ਫੌਜ, ਪੁਲਿਸ, ਥਾਣੇ, ਕਚਹਿਰੀਆਂ ਨੇ, ਅੱਜ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਕਿਸਾਨ ਪ੍ਰਦਰਸ਼ਨ ਤਾਂ ਕਰ ਸਕਦੇ ਨੇ ਪਰ ਸੜਕਾਂ ਰੋਕਣ ਦਾ ਅਧਿਕਾਰ। ਸ੍ਰੀ ਹਰਿ ਕ੍ਰਿਸ਼ਨ ਤਿਹਾਈ ਹੈ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਕਰਨਾਉਣ ਦੇ ਆਵੇ ਧਾਏ, ਸਭ ਥਾਈ ਹੋਈ ਜੀ ਸਹਾਈ। 10ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਈ ਜੀ ਸਹਾਈ। 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। 5 ਪਿਆਰਿਆਂ 4 ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ, ਦੇਗ ਸੁਣ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਨਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਰਾਏ ਗਏ, ਸਿੱਖੀ ਸਿੱਧ ਕਿੱਸਾ ਸੁਆਸਾ ਸੰਗ ਨਿਭਾਇਆ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। 5 ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ की अरदास है जी, ਸਰਬੱਤ ਖਾਲਸਾ जी को वाहिगुरु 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 नाम चित्ते आवे, चित्त आवन का सदका सर्व सुख होवे। जहाँ जहाँ खालसा जी साहब तहाँ तहाँ रछिया रियात, देग तेग फतेह बिरद की पैज, पंथ की जी श्री साहब जी सहाय। खालसा जी के बोल बाले बोलो जी वाहिगुरु वाहिगुरु। सिखा नूं सिखी दान, केस दान, रहत दान, विवेक दान, वसाहो दान, भरोसा दान, दाना सिरदान, नाम दान। श्री ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, जुगो जुग अटल, धर्म का जयकार। खालसा साहब जी के बोल बाले बोलो जी वाहिगुरु वाहिगुरु। आप जी दे सिखां दा मन नीवा, मत उची मत पत दा रखा, आप काल पुरख वाहिगुरु। हे पंथ दे सदा सहाय दतार जीओ। श्री ननकाना साहब ते होर गुरुद्वारिया गुरधामां तो खालसा पंथ नूं विछोड़िया गया है। खुले दर्शन दीदार ते सेवा संभाल दा दान प्यारे खालसा जी नूं बख्शो। हे निमाणियां दे मान, निताणियां दे तान, निओटियां दी ओट, सच्चे पिता धन धन साहिब श्री गुरु
ਨਾਨਕ ਦੇਵ ਜੀ ਮਹਾਰਾਜ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਜੋਤੜੀ ਬਿਨੇ ਪ੍ਰਾਰਥਨਾ ਹੈ ਸੱਚੇ ਪਾਤਸ਼ਾਹ ਜੀ ਆਪ ਜੀਆਂ ਦੇ ਹੁਕਮ ਦੇ ਅਨੁਸਾਰ ਅੱਜ 1ਵੇਂ ਦਿਨ ਦੇ ਵਿੱਚ ਸਿੰਘੂ ਬਾਰਡਰ ਦੇ ਉੱਪਰ ਸੰਯੁਕਤ ਕਿਸਾਨ ਮੋਰਚੇ ਦਾ ਜੋ ਕਿਸਾਨ ਅੰਦੋਲਨ ਚੱਲ ਰਿਹਾ ਹੈ ਔਰ ਦੇਸ਼ ਦੇ ਕੋਨੇ-ਕੋਨੇ ਵਿੱਚੋਂ ਮਾਤਾਵਾਂ ਨੌਜਵਾਨ ਬਜ਼ੁਰਗ ਹੋਰ ਬਹੁਤ ਸਾਰੇ ਲੋਕਾਈ ਦੇ ਲੋਕ ਜਿਹੜੇ ਆ ਕਰਕੇ ਸੱਚੇ ਪਾਤਸ਼ਾਹ ਜੀਓ ਇਸ ਅੰਦੋਲਨ ਦੇ ਵਿੱਚ ਸਹਿਯੋਗ ਕਰ ਰਹੇ ਨੇ ਗੁਰੂ ਗਰੀਬ ਨਵਾਜ ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣਾ ਔਰ ਜਿੰਨੇ ਵੀ ਕਿਸਾਨ ਗੁਰੂ ਗਰੀਬ ਨਵਾਜ ਪੰਜਾਬ ਦੇ ਅੰਦੋਲਨ ਵਿੱਚ ਇਸ ਸੰਯੁਕਤ ਕਿਸਾਨ ਮੋਰਚੇ ਦੇ ਅੰਦੋਲਨ ਵਿੱਚ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਹੋਇਆਂ ਗੁਰੂ ਗਰੀਬ ਨਵਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ ਆਪ ਜੀਆਂ ਦੀ ਬਾਣੀ ਪੜ੍ਹਦਿਆਂ ਕੋਲੋਂ ਨੇਕਾਂ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਗੁਰੂ ਗਰੀਬ ਨਵਾਜ ਹੋ ਜਾਂਦੀਆਂ ਨੇ ਨਿਆਣ ਬੱਚੇ ਸਮਝ ਕੇ ਮੁਆਫ ਕਰਨੀਆਂ ਸੰਗਤ ਤੇ ਮਿਹਰ ਭਰੇ ਹੱਥ ਰੱਖਣਾ ਇਸੇ ਤਰ੍ਹਾਂ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਭਜਨ ਬੰਦਗੀ ਦਾ ਪ੍ਰਵਾਸ ਕਰਨਾ ਅੱਜ 1ਵੇਂ ਦਿਨ ਦੇ ਵਿੱਚ ਸਟੇਜ ਦੀ ਸ਼ੁਰੂਆਤ ਹੋਣੀ ਹੈ ਗੁਰੂ ਗਰੀਬ ਨਵਾਜ ਆਪ ਅੰਗ ਸੰਗ ਸਹਾਈ ਹੋ ਕੇ ਕਿਰਪਾ ਕਰਨੀ ਔਰ ਸੰਯੁਕਤ ਕਿਸਾਨ ਮੋਰਚੇ ਦੇ 42 ਆਗੂਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜੋ ਹੁਕਮਰਾਨ ਸਰਕਾਰ ਨੇ ਕਾਲੇ ਕਾਨੂੰਨ ਲਿਆ ਕੇ ਖੇਤੀ ਦੇ ਵਿਰੋਧ ਵਿੱਚ ਬਣਾਏ ਹਨ ਆਪ ਅੰਗ ਸੰਗ ਸਹਾਈ ਹੋ ਕੇ ਕਰਤਾਰਪੁਰ ਦੀ ਧਰਤੀ ਤੋਂ ਉੱਪਰ ਉੱਠ ਕੇ ਗੁਰੂ ਗਰੀਬ ਨਵਾਜ ਕਿਰਪਾ ਕਰੋ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਵਿੱਚ ਅੰਗ ਸੰਗ ਸਹਾਈ ਹੋਵੋ ਔਰ ਇਹ ਮੋਰਚਾ ਜਲਦੀ ਫਤਿਹ ਕਰਕੇ ਇੱਥੋਂ ਸੰਗਤਾਂ ਵਾਪਸ ਪਰਤਨ ਕਿਉਂਕਿ 42 ਜਥੇਬੰਦੀਆਂ ਦੇ ਆਗੂ ਗੁਰੂ ਗਰੀਬ ਨਵਾਜ ਦਿਨ ਰਾਤ ਅਰਦਾਸਾਂ ਕਰਦੇ ਹਨ ਸੰਗਤ ਅਰਦਾਸਾਂ ਕਰਦੀ ਹੈ ਸਾਡੀਆਂ ਸੱਚੇ ਪਾਤਸ਼ਾਹ ਗਰੀਬਾਂ ਦੀਆਂ ਝੋਲੀ ਅੱਡ ਕੇ ਅਰਦਾਸ ਕਰਦੇ ਹਾਂ ਪ੍ਰਵਾਨ ਕਰਿਓ ਗੁਰੂ ਗਰੀਬ ਨਵਾਜ ਜਿੰਨੀਆਂ ਸੰਗਤਾਂ ਸਟੇਜ ਤੇ ਬਿਰਾਜਮਾਨ ਔਰ ਪੰਡਾਲ ਦੇ ਵਿੱਚ ਸਜੀਆਂ ਹੋਈਆਂ ਸੰਗਤਾਂ ਮਾਤਾਵਾਂ ਭੈਣਾਂ ਨੌਜਵਾਨ ਬਜ਼ੁਰਗ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਨੌਜਵਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀਓ ਗੁਰੂ ਗਰੀਬ ਨਵਾਜ ਸਹੀ ਪਿਆਰੇ ਮੇਲੋ ਜਿਨ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤੇ ਆਵੇ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ ਦੋਹਰਾ ਆਗਿਆ ਭਈ ਅਕਾਲ ਕੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮੰਨਿਓ ਜੋ ਪ੍ਰਭ ਕੋ ਮਿਲ ਬੋਚ ਹੈ ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲेंगे ਵਾਹਿਗੁਰੂ ਨਾਮ ਜਹਾਜ ਹੈ ਜੋ ਸਰਦਾ ਕਰ ਸੇਵੰਦੇ ਵਾਹਿਗੁਰੂ ਜੋ ਸਰਦਾ ਕਰ ਸੇਵੰਦੇ ਵਾਹਿਗੁਰੂ ਬੋਲੇ ਸੋ ਨਿਹਾਲ ਦੇਖ ਤੇਗ ਫਤਿਹ ਪੰਥ ਕੀ ਜੀਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਸੰਗਤਾਂ ਦੇ ਚਰਨਾਂ ਦੇ ਵਿੱਚ ਬਹੁਤ ਹੀ ਨਿਮਰਤਾ ਸਹਿਤ ਅਦਬ ਸਹਿਤ ਬੇਨਤੀ ਕੀਤੀ ਜਾਂਦੀ ਹੈ ਪਹਿਲਾਂ ਵੀ ਬੇਨਤੀ ਕੀਤੀ ਸੀ ਹੁਣ ਵੀ ਬੇਨਤੀ ਕਰਦੇ ਹਾਂ ਕਿ ਪੰਡਾਲ ਵਿੱਚ ਸਜੀ ਹੋਈ ਸੰਗਤ ਔਰ ਸਟੇਜ ਤੇ ਬਿਰਾਜਮਾਨ ਆਗੂ ਸਹਿਬਾਨ ਕਿਉਂਕਿ ਅੱਜ 5 ਜਥੇਬੰਦੀਆਂ ਦੇ ਕੋਲ ਇਹ ਸਟੇਜ ਦਾ ਸੰਚਾਲਨ ਹੈ ਮੈਂ ਉਹਨਾਂ ਦੇ ਨਾਮ ਹੀ ਦੱਸ ਦੇਵਾਂਗਾ ਉਹਨਾਂ ਦੇ 5 ਵਲੰਟੀਅਰ ਜਿਨ੍ਹਾਂ ਦੀ ਡਿਊਟੀ ਸਟੇਜ ਦੇ ਪਿੱਛੇ ਬੈਰੀਗੇਡ ਤੇ ਹੋਵੇਗੀ ਸਟੇਜ ਦੇ ਬਿਲਕੁਲ ਸਾਹਮਣੇ ਮਾਤਾਵਾਂ ਵਾਲੇ ਪਾਸੇ ਭਾਈਆਂ ਵਾਲੇ ਪਾਸੇ ਔਰ ਜਿਹੜੀ ਪ੍ਰੈਸ ਸਾਡੀ ਬਹੁਤ ਹੀ ਸਤਿਕਾਰਯੋਗ ਹੈ ਕਿਉਂਕਿ ਰੋਜ਼ਾਨਾ ਦੀ ਹਰ ਰੋਜ਼
ਕਵਰੇਜ ਕਰਕੇ ਪੂਰੇ ਦੇਸ਼ਾਂ ਦੇ ਵਿਦੇਸ਼ਾਂ ਵਿੱਚ ਔਰ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਭੇਜ ਰਹੀ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੰਨੀ ਵੀ ਪ੍ਰੈਸ ਇੱਥੇ ਆਉਂਦੀ ਹੈ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਅਦਾ ਕਰਦੇ ਹਾਂ ਕਿ ਰੋਜ਼ਾਨਾ ਹਰ ਰੋਜ਼ 10 ਘੰਟੇ ਖੜ ਕੇ ਉਹ ਸਿੱਖ ਚੈਨਲ ਹੋਵੇ ਭਾਵੇਂ ਹੋਰ ਚੈਨਲ ਹੋਣ, ਉਹ ਸਾਰੇ ਬਹੁਤ ਸੇਵਾ ਕਰਦੇ ਪਏ ਨੇ। NRI ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਸੇਵਾਵਾਂ ਕਰ ਰਹੇ ਨੇ ਔਰ ਇੱਥੇ ਨੌਜਵਾਨ ਵੀਰ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਨੇ। ਮੈਂ ਬੇਨਤੀ ਕਰਨੀ ਚਾਹਾਂ ਨੌਜਵਾਨਾਂ ਨੂੰ, ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ ਕਿ ਬੇਨਤੀ ਇਹ ਕਰਦੇ ਆ ਕਿ ਹੁੱਲੜਬਾਜ਼ੀ ਤੋਂ ਬਚਣਾ, ਸੁਚੇਤ ਰਹਿਣਾ। ਕਈ ਤਰ੍ਹਾਂ ਦੇ ਵਿਅਕਤੀ IT ਸੈੱਲ ਸਰਕਾਰਾਂ ਵੱਲੋਂ ਛੱਡੇ ਗਏ ਨੇ, ਉਹਨਾਂ ਕੋਲੋਂ ਬਿਲਕੁਲ ਸੁਚੇਤ ਰਹਿ ਕੇ ਉਹਨਾਂ ਕੋਲ ਗੱਲਬਾਤ ਕਰਨੀ ਹੈ। ਅੱਗੇ ਪਿੱਛੇ ਜਿਸ ਤਰ੍ਹਾਂ ਵੀ ਗੱਲਾਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਸਾਡੇ ਲੀਡਰਾਂ ਦੇ ਔਰ ਸਾਡੇ ਬਦੌਲਤ, ਇਹ ਬਿਲਕੁਲ ਗਲਤ ਨੇ। ਅਸੀਂ ਵੀ ਇੱਕ ਆਪਦਾ IT ਸੈੱਲ ਜਿਹੜਾ ਨੌਜਵਾਨਾਂ ਨੂੰ ਬੇਨਤੀ ਕਰਕੇ ਤਿਆਰ ਕਰਨਾ ਹੈ, ਜਿਹੜਾ ਫੇਸਬੁੱਕ ਦੇ ਉੱਪਰ ਔਰ ਹਰ ਥਾਂ ਦੇ ਉੱਪਰ ਜਿਹੜਾ ਉਹ YouTube ਤੇ ਇਹ ਸਾਰੀ ਦੇਖ ਰੇਖ ਇੱਥੋਂ ਦੀ ਸਟੇਜ ਦੀ ਔਰ ਆਗੂਆਂ ਦੀ ਭੇਜਿਆ ਕਰੇਗਾ। ਔਰ ਸਾਡੇ ਵਿੱਚ ਅੱਜ ਇੱਕ ਛੋਟਾ ਜਿਹਾ ਐਕਸੀਡੈਂਟ ਹੋ ਗਿਆ। ਸੋ ਟਰਾਲੀ ਆ ਰਹੀ ਸੀ ਔਰ ਜੇ ਡਾਲਾ ਖੋਲ ਕੇ ਜਵਾਨ ਬੈਠ ਜਾਂਦੇ ਨੇ, ਮੇਰੀ ਨਿਮਰਤਾ ਸਹਿਤ ਬੇਨਤੀ ਹੈ ਡਾਲਾ ਖੋਲ ਕੇ ਪਿੱਛੇ ਨਾ ਬੈਠਿਆ ਕਰੋ। ਡਾਲੇ ਦਾ ਕੁੰਡਾ ਨਿਕਲਣ ਦੇ ਨਾਲ ਗੁਰਜਿੰਦਰ ਸਿੰਘ ਪੁੱਤਰ ਸਰਦਾਰ ਸਤਵਿੰਦਰ ਸਿੰਘ ਪਿੰਡ ਠਾਣਾ ਗੜ੍ਹ ਸ਼ੰਕਰ ਹੁਸ਼ਿਆਰਪੁਰ ਕਰਨਾਲ ਮੋਰਚੇ ਤੇ ਆਉਂਦੇ ਦੀ ਅਚਨਚੇਤ ਮੌਤ ਹੋ ਗਈ ਹੈ। ਉਮਰ ਕੇਵਲ ਤੇ ਕੇਵਲ 17 ਸਾਲ ਦੀ ਸੀ, ਛੋਟਾ ਬੱਚਾ ਸੀ। ਅਸੀਂ ਅਕਾਲ ਪੁਰਖ ਦੇ ਅੱਗੇ ਪਹਿਲਾਂ ਵੀ ਅਰਦਾਸ ਕੀਤੀ ਹੈ, ਹੁਣ ਵੀ ਝੋਲੀ ਅੱਡ ਕੇ ਅਰਦਾਸ ਕਰਦੇ ਆ, ਸ਼ਰਧਾ ਦੇ ਫੁੱਲ ਭੇਟ ਕਰਦੇ ਹੋਇਆ ਉਹਨੂੰ ਗੁਰੂ ਸਾਹਿਬ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਅੱਜ ਜੋ 32 ਜਥੇਬੰਦੀਆਂ ਦੀ ਮੀਟਿੰਗ ਹੋਵੇਗੀ ਉੱਥੇ ਵੀ ਉਹਨਾਂ ਦਾ 2 ਮਿੰਟ ਵਾਸਤੇ ਮੌਨ ਧਾਰਿਆ ਜਾਵੇਗਾ। ਮੈਂ ਬੇਨਤੀ ਕਰਾਂ ਜਿੰਨੀਆਂ ਵੀ ਸੰਗਤਾਂ ਪੰਡਾਲ ਵਿੱਚ ਬਿਰਾਜਮਾਨ ਨੇ ਔਰ ਸਟੇਜ ਤੇ ਬਿਰਾਜਮਾਨ ਨੇ, ਆਪਾਂ ਕੇਵਲ 2 ਮਿੰਟ ਵਾਸਤੇ ਉਸ ਜਵਾਨ ਦੀ ਹੋਈ ਮੌਤ ਤੇ ਮੌਨ ਧਾਰਨ ਕਰ ਸਕੀਏ। ਖੜੇ ਹੋ ਕੇ ਹੱਥ ਜੋੜ ਕੇ ਆਪਾਂ 2 ਮਿੰਟ ਦਾ ਮੌਨ ਧਾਰਨ ਕਰਨਾ ਹੈ ਜੀ। ਵਿੱਚ ਜਾਂਦੇ ਸੀ ਜਾਂ ਉਸ ਤੋਂ ਬਾਅਦ ਉਹ ਬਿਆਨ ਦਿੰਦੇ ਸੀਗੇ ਇਹਨਾਂ ਦੇ ਖੇਤੀਬਾੜੀ ਮੰਤਰੀ ਜਾਂ ਪੀਯੂਸ਼ ਗੋਇਲ ਜਾਂ ਸੋਮ ਪ੍ਰਕਾਸ਼, ਤੇ ਇਹਨਾਂ ਦੇ ਬਿਆਨ ਆਉਂਦੇ ਸੀਗੇ ਕਿ ਕਿਸਾਨਾਂ ਦਾ ਤਾਂ ਇੱਕ ਪਲੇਟਫਾਰਮ ਹੀ ਹੈ ਨਹੀਂ, ਇਹ ਵੱਖਰੇ ਵੱਖਰੇ ਚੱਲ ਰਹੇ ਨੇ। ਤੇ ਜੋ ਇਹਨਾਂ ਦੇ IT ਵਿੰਗ ਸਾਡੇ ਇਸ ਅੰਦੋਲਨ ਦੇ ਪ੍ਰਤੀ ਕੂੜ ਪ੍ਰਚਾਰ ਕਰਦੇ ਸੀਗੇ,
ਜਿੰਨਾ ਇਹ ਸਾਡੇ ਖਿਲਾਫ ਬੋਲਦੇ ਸੀਗੇ ਟਵਿੱਟਰ ਦੇ ਉੱਪਰ, ਫੇਸਬੁੱਕ ਦੇ ਉੱਪਰ, YouTube ਦੇ ਉੱਪਰ, ਜੋ ਇਹਨਾਂ ਨੂੰ ਉੱਪਰੋਂ ਹਦਾਇਤਾਂ ਆਉਂਦੀਆਂ ਸੀ ਸਰਕਾਰ ਵੱਲੋਂ, ਜਾਂ ਜੋ ਸ਼ਰਾਰਤੀ ਅਨਸਰ ਇਸ ਅੰਦੋਲਨ ਦੇ ਖਿਲਾਫ ਬੋਲਦੇ ਸੀਗੇ, ਉਹਨਾਂ ਨੂੰ ਜਵਾਬ ਦੇਣ ਵਾਸਤੇ ਕਿਸਾਨਾਂ ਨੇ, ਕਿਸਾਨਾਂ ਦੇ ਬੱਚਿਆਂ ਨੇ, ਸਾਡੇ ਬਹੁਤ ਨਾਲ ਜਿਹੜੇ ਜੁਝਾਰੂ ਵਲੰਟੀਅਰਾਂ ਨੇ, ਸਾਰਿਆਂ ਨੇ ਇੱਕ ਆਈਟੀ ਵਿੰਗ ਤਿਆਰ ਕੀਤਾ ਹੈ ਤੇ ਉਸ ਆਈਟੀ ਵਿੰਗ ਦਾ ਨਾਮ ਰੱਖਿਆ ਕਿਸਾਨ ਏਕਤਾ ਮੋਰਚਾ। ਕਿਤੇ ਵੀ ਤੁਸੀਂ ਸਰਚ ਕਰੋਗੇ, ਕਿਸੇ ਵੀ ਪਲੇਟਫਾਰਮ ਤੇ ਸਰਚ ਕਰੋਗੇ, ਡਿਜੀਟਲ ਪਲੇਟਫਾਰਮ ਤੇ, ਚਾਹੇ ਉਹ ਫੇਸਬੁੱਕ ਹੋਵੇ, ਚਾਹੇ ਉਹ YouTube ਹੋਵੇ, ਚਾਹੇ ਉਹ ਟਵਿੱਟਰ ਹੋਵੇ, ਚਾਹੇ ਉਹ ਇੰਸਟਾਗ੍ਰਾਮ ਹੋਵੇ, ਹਰ ਜਗ੍ਹਾ ਦੇ ਉੱਪਰ ਤੁਹਾਨੂੰ ਕਿਸਾਨ ਏਕਤਾ ਮੋਰਚਾ ਮਿਲੇਗਾ। ਇਹਦਾ ਜੋ ਮੋਟਿਵ ਹੈ, ਜਿਸ ਕਰਕੇ ਅਸੀਂ ਇਸ ਫਰੰਟ ਨੂੰ ਲੈ ਕੇ ਆਏ हैं, ਉਹਦਾ ਇੱਕ ਸਿੰਪਲ ਤੇ ਬੜਾ ਸਾਫ਼ ਜਵਾਬ ਹੈ ਸਰਕਾਰ ਨੂੰ। ਕੋਈ ਵੀ ਇਸ ਅੰਦੋਲਨ ਦੇ ਬਾਰੇ ਕੂੜ ਪ੍ਰਚਾਰ ਕਰੇਗਾ, ਕੋਈ ਵੀ ਸਾਨੂੰ ਕਿਸਾਨਾਂ ਦੀ ਬਜਾਏ ਕੁਝ ਹੋਰ ਦੱਸੇਗਾ, ਅੱਤਵਾਦੀ, ਵੱਖਵਾਦੀ, ਪੱਖਪਾਤੀ, ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੀ ਹੀ ਭਾਸ਼ਾ ਦੇ ਵਿੱਚ ਜਵਾਬ ਦੇਵਾਂਗੇ। ਜਿਵੇਂ ਦਾ ਉਹ ਜਵਾਬ ਉਹ ਦੇਣਗੇ, ਉਸ ਤਰੀਕੇ ਦਾ ਹੀ ਜਵਾਬ ਦੇਵਾਂਗੇ। ਇਹ ਸਰਕਾਰਾਂ ਕਹਿੰਦੀਆਂ ਸੀ ਇਹ ਇੰਗਲਿਸ਼ ਬੋਲਣ ਵਾਲੇ, ਇਹ ਇੰਨੇ ਪੜ੍ਹੇ ਲਿਖੇ ਕਿਸਾਨ ਨਹੀਂ ਹੋ ਸਕਦੇ, ਇਹਨਾਂ ਦੇ ਪਿੱਛੇ ਕੋਈ ਤਾਕਤਾਂ ਕੰਮ ਕਰ ਰਹੀਆਂ ਨੇ, ਇਹਨਾਂ ਦੇ ਪਿੱਛੇ ਕੋਈ ਸਰਕਾਰਾਂ ਕੰਮ ਕਰ ਰਹੀਆਂ ਨੇ। ਮੈਂ ਇਹਨਾਂ ਸਰਕਾਰਾਂ ਨੂੰ ਦੱਸਣਾ ਚਾਹੁੰਦਾ, ਮੈਂ ਆਪ ਇੱਕ ਕਿਸਾਨ ਆ, ਪੜ੍ਹਿਆ ਲਿਖਿਆ ਕਿਸਾਨ ਆ, ਤੇ ਮੈਂ ਇੱਕ ਜਥੇਬੰਦੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਆ। ਜਦੋਂ ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ 12, 1, 2 ਵਜੇ ਤੱਕ ਜਿੱਥੇ ਜਿੱਥੇ ਡਿਊਟੀ ਲੱਗਦੀ ਸੀ ਨਿਭਾ ਕੇ, ਜਦੋਂ ਸੌਣ ਲੱਗਦੇ ਸੀ ਤੇ ਫੋਨ ਖੋਲਣਾ ਤੇ ਫੋਨ ਦੇ ਵਿੱਚ ਕੀ ਵੇਖਣਾ ਕਿ ਅੱਜ ਸਾਡੇ ਖਿਲਾਫ ਕੀ ਕੀ ਬੋਲਿਆ ਜਾ ਰਿਹਾ। ਉਹ ਜਿਨ੍ਹਾਂ ਦੇ ਕੋਲ 2 ਟੁੱਕ ਜ਼ਮੀਨ ਦੇ ਨਹੀਂ ਹੈਗੇ, ਆ ਕੰਗਣਾ ਰਣੌਤ ਵਰਗੇ ਜਾਂ ਕਈ ਹੋਰ ਉਹਦੇ ਵਰਗੇ, ਮੁਕੇਸ਼ ਖੰਨੇ ਵਰਗੇ, ਜਿਨ੍ਹਾਂ ਨੇ ਕਦੀ ਖੇਤਾਂ ਦੇ ਵਿੱਚ ਕਹੀ ਨਹੀਂ ਫੜੀ, ਜਿਹੜੇ ਕਦੀ ਖੇਤਾਂ ਦੇ ਵਿੱਚ ਗਏ ਨਹੀਂ, ਉਹਨਾਂ ਨੂੰ ਕਿਸਾਨੀ ਦਾ ਕੀ ਦੁੱਖ ਹੈ। ਜੇ ਅੱਜ ਤੋਂ ਬਾਅਦ ਉਹ ਕੋਈ ਵੀ ਅਟੈਕ ਸਾਡੇ ਉੱਪਰ ਕਰਨਗੇ, ਕਿਸੇ ਤਰੀਕੇ ਦੀ ਵੀ ਭੱਦੀ ਸ਼ਬਦਾਵਲੀ ਸਾਡੇ ਅੰਦੋਲਨ ਦੇ ਬਾਰੇ ਬੋਲਣਗੇ, ਤੇ ਉਸੇ ਭਾਸ਼ਾ ਦੇ ਵਿੱਚ ਉਹਨਾਂ ਨੂੰ ਜਵਾਬ ਦਿੱਤਾ ਜਾਊਗਾ। ਅਸੀਂ ਕਿਸਾਨਾਂ ਦੇ ਪੁੱਤਾਂ, ਜਿੰਨੇ ਵੀ ਸਾਡੇ ਨਾਲ ਆਈਟੀ ਵਿੰਗ ਦੇ ਵਿੱਚ ਵਲੰਟੀਅਰ ਜੁੜੇ ਨੇ ਜਾਂ ਜਿਨ੍ਹਾਂ ਨੂੰ ਆਈਟੀ ਬਾਰੇ ਨੌਲੇਜ ਹੈ, ਉਹ ਸਾਰੇ ਹੀ ਇਸ ਅੰਦੋਲਨ ਦੇ ਵਿੱਚੋਂ ਨਿਕਲ ਕੇ ਆਏ ਨੇ, ਕੋਈ ਵੀ ਬੰਦਾ ਬਾਹਰੋਂ ਨਹੀਂ ਲੈ ਕੇ ਆਏ। ਅਸੀਂ ਸਰਕਾਰ ਨੂੰ ਇੱਕ ਗੱਲ ਕਹੀ ਹੈ, ਸਰਕਾਰ ਦਾ ਜਵਾਬ ਸੀਗਾ ਕਿ ਜਿਹੜੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਨੇ ਉਹਨਾਂ ਦੀ ਗਿਣਤੀ ਨਹੀਂ ਹੁੰਦੀ। ਆ ਬੀਜੇਪੀ ਵਾਲਿਆਂ ਦੇ ਪੇਜ ਦੇ ਉੱਤੇ 1.5 ਕਰੋੜ ਫਾਲੋਅਰ ਹੈ, ਤੇ ਮੈਂ ਵਾਅਦੇ ਨਾਲ ਕਹਿਣਾ, ਜੇ ਵੀਰੋ ਤੁਸੀਂ ਸਾਥ ਦਿਓਗੇ, ਜੇ ਤੁਸੀਂ ਸਾਰੇ ਇਸ ਦੁੱਖ ਨੂੰ ਸਮਝੋਗੇ, ਤੇ ਹਫ਼ਤੇ ਦੇ ਵਿੱਚ 1 ਕਰੋੜ ਕਰਕੇ ਦੱਸ ਦਿਆਂਗੇ ਇਹਨਾਂ ਨੂੰ। ਇੱਕ ਹਫ਼ਤੇ ਦੇ ਵਿੱਚ ਇਹਨਾਂ ਨੂੰ 1 ਕਰੋੜ ਕਰਕੇ ਦੱਸ ਦਿਆਂਗੇ। ਕੱਲ ਸ਼ਾਮ ਵਾਲੀ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ ਵਿੱਚ ਵੀ ਹਰ ਇੱਕ ਚੈਨਲ ਦੇ ਉੱਪਰ ਅਸੀਂ ਠੋਕ ਕੇ ਕਿਹਾ ਹੈ 1 ਹਫ਼ਤੇ ਦੇ ਵਿੱਚ 1 ਕਰੋੜ ਕਰਾਂਗੇ, ਪਰ ਉਹ ਸਿਰਫ ਤੇ ਸਿਰਫ ਤੁਹਾਡੇ ਸਾਥ ਦੇ ਨਾਲ ਹੋਵੇਗਾ। ਹਰ ਕਿਸੇ ਦੇ ਕੋਲ ਫੋਨ ਹੈ, ਮਾਵਾਂ ਭੈਣਾਂ, ਸਾਡੇ ਵੀਰ, ਸਾਡੇ ਬਜ਼ੁਰਗ, ਸਾਰੇ ਸਤਿਕਾਰਯੋਗ ਜਿੰਨੇ ਵੀ ਮੇਰੀ ਗੱਲ ਸੁਣ ਰਹੇ ਨੇ, ਜਿੱਥੇ ਜਿੱਥੇ ਮੇਰੀ ਆਵਾਜ਼ ਪਹੁੰਚ ਰਹੀ ਹੈ, ਹਰ ਕੋਈ ਆਪਣਾ ਫੋਨ ਖੋਲੇ, ਫੋਨ ਖੋਲ ਕੇ ਆਪਣੇ ਫੋਨ ਦੇ ਵਿੱਚ ਟਾਈਪ ਕਰੇ ਕਿਸਾਨ ਏਕਤਾ ਮੋਰਚਾ। ਮੈਂ ਦੁਬਾਰਾ ਦੱਸ ਰਿਹਾ, ਕਿਸਾਨ ਏਕਤਾ ਮੋਰਚਾ। ਤੇ ਹਰ ਕੋਈ ਵੀਰ ਭਰਾ ਭੈਣ 5-5 ਬੰਦਿਆਂ ਦੇ ਕੋਲੋਂ ਨਾਲ, ਹੋਰ 5 ਜਾਣਿਆਂ ਦੇ ਕੋਲੋਂ ਨਾਲ ਇਹਦੇ ਉੱਪਰ ਲਾਈਕ ਦਾ ਬਟਨ ਦਬਾਵੇ। ਜਿਹੜੇ ਮੇਰੇ ਵੀਰ ਭਰਾ ਅੱਜ ਘਰਾਂ ਦੇ ਵਿੱਚ ਬੈਠੇ ਨੇ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਪੰਜਾਬ ਦੇ ਵਿੱਚ, ਜਿਹੜੇ ਇੱਥੇ ਨਹੀਂ ਆ ਸਕਦੇ ਪਰ ਉਹਨਾਂ ਨੂੰ ਕਿਸਾਨਾਂ ਦਾ ਦੁੱਖ ਹੈ, ਉਹ ਸਾਡੇ ਇਸ ਬਾਲ ਨੂੰ ਸਮਝਦੇ ਨੇ, ਪਰ ਕਈ ਮਜਬੂਰੀਆਂ ਕਰਕੇ ਨਹੀਂ ਆ ਸਕਦੇ।
ਉਹਨਾਂ ਨੂੰ ਇਹਨਾਂ ਪੇਜਾਂ ਦੇ ਉੱਪਰ ਇਸ ਪਲੇਟਫਾਰਮ ਦੇ ਉੱਪਰੋਂ ਇੱਕ ਮਿੰਟ ਦੀ ਇਸ ਅੰਦੋਲਨ ਦੀ ਬਿਲਕੁਲ ਸੱਚੀ ਤੇ ਸਹੀ ਜਾਣਕਾਰੀ ਪਹੁੰਚੇਗੀ। ਉਹ ਆਪਣੇ ਘਰਾਂ ਦੇ ਵਿੱਚ ਬਹਿ ਕੇ ਸਾਡਾ ਸਾਥ ਦੇ ਸਕਦੇ ਨੇ, ਸਾਡੀ ਗਿਣਤੀ ਵਧਾ ਸਕਦੇ ਨੇ, ਸਾਡੀ ਤਾਕਤ ਵਧਾ ਸਕਦੇ ਨੇ ਵੀ ਅਸੀਂ ਤੁਹਾਡੇ ਨਾਲ ਆ। ਮੈਂ ਸਰਕਾਰ ਨੂੰ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ। ਸਰਕਾਰੇ, ਤੁਸੀਂ ਕਿਹਾ ਸੀ ਵੀ ਇੱਥੇ ਤਾਂ 1.5 ਲੱਖ ਬੰਦਾ ਹੈ, ਵੀ ਇਸ ਅੰਦੋਲਨ ਦੇ ਵਿੱਚ ਤਾਂ 1.5 ਲੱਖ ਬੰਦਾ ਬੈਠਾ ਹੈ। ਇੱਕ ਹਫ਼ਤੇ ਦੇ ਵਿੱਚ ਕਰੋੜਾਂ, ਤਾਂ ਮੈਂ ਕਹਿਤਾ ਕਰੋੜਾਂ ਤੋਂ ਵੀ ਉੱਪਰ ਕਰਕੇ ਤੁਹਾਨੂੰ ਦੱਸ ਦਿਆਂਗੇ, ਤੁਹਾਡੀ ਨੀਂਦ ਹਿਲਾ ਦਿਆਂਗੇ, ਤੁਹਾਨੂੰ ਸੌਣ ਦਾ ਮੌਕਾ ਨਹੀਂ ਮਿਲੂਗਾ। ਤੁਹਾਨੂੰ ਇਹ ਪਤਾ ਲੱਗ ਜੂਗਾ ਵੀ ਜੇ ਕੋਈ ਇੱਥੇ ਨਹੀਂ ਪਹੁੰਚ ਸਕਿਆ ਤੇ ਉਹਨਾਂ ਦੀ ਸਪੋਰਟ ਪੂਰੀ ਸਾਡੇ ਨਾਲ ਹੈ। ਇਸ ਪਲੇਟਫਾਰਮ ਦੇ ਉੱਪਰੋਂ ਤੁਹਾਨੂੰ ਛੋਟੀਆਂ-ਛੋਟੀਆਂ ਵੀਡੀਓ ਮੈਸੇਜ ਦੇ ਜ਼ਰੀਏ 1-1 ਮਿੰਟ, 1.5, 2-2 ਮਿੰਟ ਦੇ ਸਾਰੇ ਜਿੰਨੇ ਸਾਡੇ ਆਗੂ ਨੇ, ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ ਪੰਜਾਬ ਦੀਆਂ, ਪੰਜਾਬ ਤੋਂ ਬਾਹਰ ਦੀਆਂ, ਸਾਰਿਆਂ ਦੇ ਮੈਸੇਜ ਤੁਹਾਡੇ ਤੱਕ ਪਹੁੰਚਿਆ ਕਰਨਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕੋ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਵੀ ਜੇ ਅਸੀਂ ਕੋਈ ਹਿੱਕ ਠੋਕ ਕੇ ਸਰਕਾਰ ਦੇ ਨਾਲ ਮੱਥਾ ਲਾਇਆ ਤੇ ਇਹਦੇ ਵਿੱਚ ਸਾਡਾ ਪੂਰਾ ਸਾਥ ਦਿਓ ਤਾਂ ਜੋ ਸਰਕਾਰ ਨੂੰ ਅਸੀਂ ਹਿਲਾ ਸਕੀਏ, ਸਰਕਾਰ ਨੂੰ ਅਸੀਂ ਦੱਸ ਸਕੀਏ। ਅਜੇ ਕੱਲ ਰਾਤ ਦੀ ਗੱਲ ਹੈ, ਕੱਲ ਰਾਤ ਅਸੀਂ ਆਪਣੇ ਪਿਛਲੇ 1 ਹਫ਼ਤੇ ਤੋਂ ਇਸ ਦੇ ਉੱਪਰ ਕੰਮ ਕਰ ਰਹੇ ਸੀਗੇ ਕਿਉਂਕਿ ਇੱਕ ਸਟੈਪ ਬਹੁਤ ਵੱਡਾ ਸੀ ਤੇ ਸਾਨੂੰ 1 ਹਫ਼ਤਾ ਲੱਗ ਗਿਆ ਇਹਨੂੰ ਇੱਥੋਂ ਤੱਕ ਲੈ ਕੇ ਆਉਣ ਲਈ। ਤੇ ਰਾਤ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਮੀਡੀਆ ਦੇ ਜ਼ਰੀਏ ਦੱਸਿਆ ਕਿ ਕਿਸਾਨਾਂ ਨੇ ਆਪਣਾ ਆਈਟੀ ਸੈੱਲ ਬਣਾ ਲਿਆ ਤੇ ਇਹਨਾਂ ਦੀ ਹਰਕਤ ਵੇਖੋ ਸਰਕਾਰਾਂ ਦੀ। ਇਹਨਾਂ ਨੇ ਇੱਕ ਮੈਂ ਦੇਖ ਰਿਹਾ ਸੀ ਬੈਲਜੀਅਮ ਦੇ ਵਿੱਚ ਕਿਸੇ ਪਾਰਟੀ ਦਾ, ਇੰਡੀਆ ਦੀ ਪਾਰਟੀ ਦਾ ਪੇਜ ਚੱਲ ਰਿਹਾ ਸੀ, ਉਹਦੇ ਪੇਜ ਦਾ ਨਾਮ ਬਦਲ ਕੇ ਕਿਸਾਨ ਏਕਤਾ ਮੋਰਚਾ ਰੱਖ ਲਿਆ ਵੀ ਤੁਹਾਡੇ ਵਿੱਚ ਇੱਕ ਮਿਸਅੰਡਰਸਟੈਂਡਿੰਗ ਕ੍ਰੀਏਟ ਕੀਤੀ ਜਾਵੇ। ਜਿੱਥੇ ਜਿੱਥੇ ਅਸੀਂ ਪੇਜ ਬਣਾਏ ਹਰ ਇੱਕ ਜਗ੍ਹਾ ਤੇ ਇਹਨਾਂ ਨੇ ਇੱਕ ਪੇਜ ਆਪਣਾ ਸ਼ੁਰੂ ਕਰ ਦਿੱਤਾ। ਪਰ ਸਰਕਾਰੋ, ਜੋ ਮਰਜ਼ੀ ਕਰ ਲੋ, ਜੋ ਮਰਜ਼ੀ ਕਰ ਲੋ, ਜੋ ਸੱਚਾਈ ਹੈ, ਜੋ ਕਿਸਾਨਾਂ ਦਾ ਦੁੱਖ ਹੈ, ਜੋ ਕਿਸਾਨਾਂ ਦਾ ਅਬਾਲ ਹੈ, ਉਹ ਕਿਸਾਨ ਆਪਣਾ ਹੱਕ ਲੈ ਕੇ ਪਿੱਛੇ ਮੁੜਨਗੇ ਤੇ ਆਪਣਾ ਹੱਕ ਲੈ ਕੇ ਇੱਥੋਂ ਜਾਣਗੇ। ਬਸ ਮੈਂ ਇੰਨਾ ਕੁਝ ਕਹਿੰਦਾ ਹੋਇਆ ਆਪਣੇ ਸੰਬੋਧਨ ਨੂੰ ਖਤਮ ਕਰਦਾ ਤੇ ਮੈਂ ਇਹ ਦੱਸਣਾ ਚਾਹੁੰਦਾ ਵੀ ਇੱਥੇ ਥੋੜੀ ਦੇਰ ਬਾਅਦ ਫਲੈਕਸਾਂ ਵੀ ਲੱਗ ਜਾਣਗੀਆਂ, ਸਟੈਂਡੀਆਂ ਵੀ ਲੱਗ ਜਾਣਗੀਆਂ ਸਾਡੇ ਕਿਸਾਨ ਏਕਤਾ ਮੋਰਚੇ ਦੀਆਂ। ਇੱਕੋ ਬੇਨਤੀ ਹੋਰ, ਇੱਕੋ ਬੇਨਤੀ ਹੋਰ, ਮੇਰੀ ਬੇਨਤੀ ਇਹ ਆ ਵੀ ਜਿੰਨੇ ਵੀ ਮੇਰੇ ਵੀਰ ਇੱਥੇ ਸੈਲੀਬ੍ਰਿਟੀਆਂ ਆਉਂਦੇ ਨੇ, ਜਿਨ੍ਹਾਂ ਦੇ ਫਾਲੋਅਰ ਬਹੁਤ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਫਾਲੋਅਰ ਨੇ, ਉਹ ਇੱਥੇ ਆ ਕੇ ਸਾਡਾ ਸਾਥ ਦਿੰਦੇ ਨੇ, ਡੇਲੀ ਇੱਥੇ ਆਉਂਦੇ ਨੇ। ਜੇ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੈ ਜਾਂ ਉਹਨਾਂ ਤੱਕ ਪਹੁੰਚਾਓ। ਉਹਨਾਂ ਨੂੰ ਬੇਨਤੀ ਹੈ ਆਪਣੇ ਹਰ ਕਿਸੇ ਪਲੇਟਫਾਰਮ ਤੋਂ ਜਿੰਨੇ ਤੁਹਾਡੇ ਨਾਲ ਜੁੜੇ ਨੇ ਉੱਥੇ ਸ਼ੇਅਰ ਕਰੋ, ਉਹਨਾਂ ਨੂੰ ਰਿਕੁਐਸਟ ਕਰੋ ਕਿ ਉਹ ਇਹਨਾਂ ਪੇਜਾਂ ਨੂੰ ਲਾਈਕ ਕਰਨ ਤਾਂ ਜੋ ਜਿਹੜੀ ਸਾਰੀ ਇਨਫੋਰਮੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਇਹ ਕਿਸਾਨ ਹੁਣ ਅਨਪੜ੍ਹ ਨਹੀਂ ਰਹਿ ਗਿਆ। ਸਰਕਾਰਾਂ ਦੇ ਬੱਚੇ ਵੀ ਪੜ੍ਹੇ ਲਿਖੇ ਨੇ, ਸਾਡੇ ਆਗੂ ਬੜੇ ਸੂਝਵਾਨ ਪੜ੍ਹੇ ਲਿਖੇ ਨੇ। ਅਸੀਂ ਵੀ ਡਿਜੀਟਲ ਪਲੇਟਫਾਰਮ ਨੂੰ ਚਲਾਉਣਾ ਜਾਣਦੇ ਹਾਂ ਵੀ ਡਿਜੀਟਲ ਪਲੇਟਫਾਰਮ ਕੀ ਹੁੰਦਾ। ਮੋਦੀ ਜੀ ਕਹਿੰਦੇ ਆ ਨਾ ਡਿਜੀਟਲ ਇੰਡੀਆ, ਉਹ ਇੱਥੇ ਕਿਸਾਨ ਵੀ ਡਿਜੀਟਲ ਹੈ। ਇਹ ਗੱਲਾਂ ਕਰਦੇ ਨੇ ਮਨ ਕੀ ਬਾਤ। 1 ਜਾਂ 2 ਦਿਨ ਦੇ ਦਿਓ, ਕਿਸਾਨਾਂ ਦੇ ਮਨ ਕੀ ਬਾਤ ਚਲਾਵਾਂਗੇ ਤੇ ਮੋਦੀ ਦੇ ਕੰਨਾਂ ਤੱਕ ਪਹੁੰਚਾਵਾਂਗੇ ਵੀ ਕਿਸਾਨਾਂ ਦੇ ਮਨ ਕੀ ਬਾਤ ਹੈ ਕੀ ਹੈ। ਬਸ ਮੇਰੀ ਲਾਸਟ ਤੇ ਤੁਹਾਡੇ ਅੱਗੇ ਬੇਨਤੀ ਹੈ, ਹਰ ਕਿਸੇ ਫਰੰਟ ਤੇ ਸਾਨੂੰ ਲਾਈਕ ਕਰੋ, ਹਰ ਕਿਸੇ ਫਰੰਟ ਤੇ ਸਾਡਾ ਸਾਥ ਦਿਓ ਤੇ ਮੇਰੇ ਵੀਰ ਵੱਧ ਤੋਂ ਵੱਧ ਇਹਦੇ ਵਿੱਚ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਥੈਂਕ ਯੂ। ਬਹੁਤ ਬਹੁਤ ਧੰਨਵਾਦ ਸਾਡੇ ਨੌਜਵਾਨ ਵੀਰ ਨੇ ਜੋ ਸ਼ਲਾਘਾਯੋਗ ਕਦਮ ਚੁੱਕਿਆ। ਸੋ ਮੈਂ ਅਗਲੇ ਬੁਲਾਰੇ ਨੂੰ ਬੁਲਾਉਣ ਤੋਂ ਪਹਿਲਾਂ 2 ਮਿੰਟ ਦੀ ਧੰਨਵਾਦ ਕਰਨੇ ਨੇ ਸਾਥੀਆਂ ਦੇ। ਉਹਨਾਂ ਤੋਂ ਬਾਅਦ ਬਲਜੀਤ ਸਿੰਘ ਜੀ ਗਰੇਵਾਲ ਬਿਲਕੁਲ ਤਿਆਰ ਰਹਿਣ, ਉਹਨਾਂ ਨੂੰ ਬੁਲਾਵਾਂਗੇ। ਪਿੰਡ ਮਾਓ ਪੱਟੀ, ਜ਼ਿਲ੍ਹਾ ਕਪੂਰਥਲਾ, ਸ਼ਹੀਦ ਬਾਬਾ ਖੇਮ ਸਿੰਘ ਜੀ ਦੀ ਸਮੂਹ ਸੰਗਤ ਵੱਲੋਂ ਸੇਵਾ ਕੀਤੀ। 64,000 ਰੁਪਇਆ ਕੈਸ਼ ਤੇ 50,000 ਰੁਪਏ ਦਾ ਰਾਸ਼ਨ। ਇਹਨਾਂ ਦੇ ਨਾਲ ਹੀ ਸਰਬਜੀਤ ਸਿੰਘ ਸੰਘਾ ਫਾਰਮ,
ਪਿੰਡ ਕਾਦੀਆਂ ਵਾਲੀ ਜਲੰਧਰ ਵੱਲੋਂ 25,000 ਰੁਪਏ ਦੀ ਸੇਵਾ ਆਈ ਹੈ, ਉਹਨਾਂ ਦਾ ਧੰਨਵਾਦ ਹੈ। ਪਿੰਡ ਭੰਡੇਰੀ ਕਲਾਂ ਜ਼ਿਲ੍ਹਾ ਪਟਿਆਲਾ ਤੋਂ 6 ਕੁਇੰਟਲ ਪੰਜੀਰੀ ਲੈ ਕੇ ਆਏ ਨੇ, ਉਹਨਾਂ ਦਾ ਧੰਨਵਾਦ। ਗੁਪਤਦਾਨ ਤਲਵੰਡੀ ਸਾਬੋ ਤੋਂ 1100 ਰੁਪਇਆ। ਆਰੀਅਨਦੀਪ ਸਿੰਘ ਕੈਨੇਡਾ ਵੱਲੋਂ 10,000 ਰੁਪਇਆ। ਡਾਕਟਰ ਰਜਿੰਦਰ ਸਿੰਘ ਪਿੰਡ ਕੋੜੀ ਪਟਿਆਲਾ ਤੋਂ 1100 ਰੁਪਇਆ। ਬਜਨ ਸਿੰਘ ਬਲਦੇਵ ਸਿੰਘ ਸਰਪੰਚ ਢਪਈ ਲੁਧਿਆਣਾ ਵੱਲੋਂ 11,000। ਪਿੰਡ ਬਘਿਆੜੀ ਤਰਨਤਾਰਨ ਤੋਂ 1100 ਰੁਪਇਆ। ਜਸਕੀਰਤ ਸਿੰਘ ਪਿੰਡ ਮੰਗਾ ਰੋਡਾ 500 ਰੁਪਇਆ ਕਪੂਰਥਲਾ। ਤਰਸੇਮ ਸਿੰਘ ਸਾਨੋ ਰੱਖਾ ਸਿੰਘ ਸਰਪੰਚ ਪਿੰਡ ਅਟਲ ਮਜਾਰਾ ਨਵਾਂ ਸ਼ਹਿਰ 10,000। ਮਨਿੰਦਰ ਸਿੰਘ ਹਰਿਆਣੇ ਤੋਂ 1,000 ਰੁਪਇਆ। ਬਖਸ਼ੀਸ਼ ਸਿੰਘ ਗਿਆਨ ਸਿੰਘ ਨਵਾਂ ਸ਼ਹਿਰ ਪਿੰਡ ਸੋਤਾ ਤੋਂ 10,000। ਗੁਰਮੁਖ ਸਿੰਘ ਗਿਆਨ ਸਿੰਘ ਪਿੰਡ ਸੋਤਾ ਨਵਾਂ ਸ਼ਹਿਰ ਤੋਂ 10,000। ਗੁਰਦੁਆਰਾ ਦੁੱਖ ਨਿਵਾਰਨ ਮਾਸਟਰ ਕਲੋਨੀ ਮਕਸੂਦਾਂ ਜਲੰਧਰ ਤੋਂ 5100 ਰੁਪਇਆ। ਸ਼ੇਰ ਸਿੰਘ ਬਾਠ ਪਿੰਡ ਘਮੰਡਗੜ੍ਹ ਸੇਵਾ 5100 ਰੁਪਇਆ। ਪਿੰਡ ਸੂਸਾ ਤੇ ਸੁਸਾਵਾਂ ਹੁਸ਼ਿਆਰਪੁਰ ਤੋਂ ਸੰਗਤ ਵੱਲੋਂ 5000 ਰੁਪਇਆ। ਪਿੰਡ ਕੋੜੀ ਤਹਿਸੀਲ ਖੰਨਾ ਲੁਧਿਆਣਾ ਤੋਂ ਸਮੂਹ ਸੰਗਤ ਵੱਲੋਂ 2100 ਰੁਪਇਆ। ਦਲਵੀਰ ਸਿੰਘ ਸਰਜੀਤ ਸਿੰਘ ਸਾਨਵ ਰੰਗਾ ਸਿੰਘ ਜਲੰਧਰ ਤੋਂ 3000 ਰੁਪਇਆ। ਅਮਰੀਕ ਸਿੰਘ ਮਾਨ ਮੈਸੋਪੁਰ ਫਲੋਰ ਜਲੰਧਰ ਤੋਂ 5000 ਰੁਪਇਆ। ਸੋ ਇਹਨਾਂ ਸਾਰੇ ਹੀ ਸਾਥੀਆਂ ਨਾਲ ਜਿਨ੍ਹਾਂ ਨੇ ਸਹਾਇਤਾ ਭੇਜੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਮੈਂ ਸਾਥੀ ਬਲਜੀਤ ਸਿੰਘ ਗਰੇਵਾਲ ਜੀ ਨੂੰ ਬੇਨਤੀ ਕਰਦਾ 5-6 ਮਿੰਟ ਦੇ ਲਈ ਆਪ ਜੀ ਨਾਲ ਰੂਬਰੂ ਹੋਣਗੇ। ਦੇਸ਼ ਦੇ ਕੋਨੇ-ਕੋਨੇ ਤੋਂ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਮੇਰੇ ਜੁਝਾਰੂ ਕਿਸਾਨ ਵੀਰੋ ਭੈਣੋ ਮਾਤਾਓ ਤੇ ਬਜ਼ੁਰਗੋ, ਅੱਜ ਤੁਸੀਂ ਇਸ ਸ਼ਾਂਤਮਈ ਅੰਦੋਲਨ ਦੇ 22ਵੇਂ ਦਿਨ ਵਿੱਚ ਸ਼ਾਮਲ ਹੋ ਗਏ ਹੋ। ਪਰ ਅੱਜ ਇਹ 22ਵਾਂ ਦਿਨ ਬੜਾ ਸੋਗ ਭਰਿਆ ਹੈ, ਕਿਉਂਕਿ ਜਿੱਥੇ ਪਿਛਲੇ ਦਿਨੀ ਸਾਡੇ ਬਹੁਤ ਹੀ ਜੁਝਾਰੂ ਸਿਪਾਹੀ ਜੋ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੁੰਦਿਆਂ ਹੋਇਆਂ ਜਾਂ ਇਸ ਅੰਦੋਲਨ ਦੇ ਵਿੱਚੋਂ ਲੰਮੀਆਂ ਹਾਜ਼ਰੀਆਂ ਭਰ ਕੇ ਵਾਪਸ ਜਾਂਦਿਆਂ ਹੋਇਆਂ ਰਾਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਸ਼ਹੀਦ ਹੋ ਗਏ। ਅੱਜ ਦਾ ਦਿਨ ਜਿੱਥੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਸਮਾਗਮ ਦੇ ਤੌਰ ਤੇ ਅੱਜ ਦਾ ਦਿਨ ਇਹ ਮਨਾ ਰਹੇ ਹਾਂ, ਉੱਥੇ ਬਹੁਤ ਹੀ ਦੁੱਖ ਦੀ ਗੱਲ ਜੋ ਕੱਲ ਸਾਡੇ ਬਹੁਤ ਸਤਿਕਾਰਯੋਗ ਬਾਬਾ ਰਾਮ ਸਿੰਘ ਜੀ ਜੋ ਇਸ ਅੰਦੋਲਨ ਨੂੰ ਆਪਣੀ ਆਹੂਤੀ ਦੇ ਕੇ ਆਪਣੀ ਕੁਰਬਾਨੀ ਦੇ ਕੇ ਇਸ ਅੰਦੋਲਨ ਨੂੰ ਹੋਰ ਤਕੜਾ ਕਰ ਗਏ। ਜਿੱਥੇ ਉਹਨਾਂ ਦੀ ਇਸ ਕੁਰਬਾਨੀ ਨਾਲ ਉਹਨਾਂ ਦੇ ਸਾਡੇ ਵਿੱਚੋਂ ਵਿਛੜ ਜਾਣ ਨਾਲ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਨੂੰ ਘਾਟਾ ਪਿਆ, ਉੱਥੇ ਸਾਡੇ ਇਸ ਅੰਦੋਲਨ ਨੂੰ ਵੀ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਉਹ ਇਸ ਅੰਦੋਲਨ ਦੇ ਨਾਲ ਤਨੋ ਮਨੋ ਤੇ ਧਨ ਦੇ ਨਾਲ ਵੀ ਇਸ ਅੰਦੋਲਨ ਨਾਲ ਬਹੁਤ ਡੂੰਘਾਈ ਨਾਲ ਜੁੜੇ ਹੋਏ ਸੀ। ਇਸ ਅੰਦੋਲਨ ਦੇ ਨਾਲ ਦਿਨ ਰਾਤ ਉਹ ਆਪਣੀਆਂ ਸੇਵਾਵਾਂ ਦੇ ਰਹੇ ਸੀ। ਉਹਨਾਂ ਦਾ ਜਾਣਾ ਸਾਡੇ ਲਈ ਬਹੁਤ ਵੱਡਾ ਇੱਕ ਦੁੱਖ ਹੈ, ਜਿਸ ਨੂੰ ਬਿਆਨਾਂ ਰਾਹੀਂ ਆਪਣੀ ਅਲਫਾਜ਼ਾਂ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਅਜਿਹੀਆਂ ਕੁਰਬਾਨੀਆਂ ਜਿੱਥੇ ਇਸ ਇਤਿਹਾਸਕ ਅੰਦੋਲਨ ਨੂੰ ਇੱਕ ਇਤਿਹਾਸ ਵਿੱਚ ਲਿਖਿਆ ਜਾਊਗਾ, ਉੱਥੇ ਬਾਬਾ ਜੀ ਦੀ ਕੁਰਬਾਨੀ ਨੂੰ ਵੀ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ, ਕਿਉਂਕਿ ਬਾਬਾ ਜੀ ਨੇ ਇਸ ਸਰਕਾਰ ਨੂੰ ਇਸ ਤਰੀਕੇ ਦੀ ਫਟਕਾਰ ਪਾਈ ਆ, ਜਿਸ ਤਰ੍ਹਾਂ
साडे गुरु तेग बहादुर साहब जी ने धर्म निरपक्षता की राखी करदियां होइयां अपनी शहादत दिती सी। उन्होंने धर्म निरपक्षता लई शहादत दिती सी। उसे तरह अज किसानां दे दुख नूं ना सहंदे होए बाबा जी ने इस अंदोलन नूं अपना आप समर्पित कर दिता, अपनी कुर्बानी दे के। इन्हां नूं कदे भुलाया नहीं जाऊगा। जिथे मैं अपनी ऑल इंडिया किसान सभा हनन मुल्ला उन्हां वल्लों उन्हां नूं शरधा दे फुल भेंट करदा, उत्थे संयुक्त मोर्चे वल्लों भी मैं बाबा जी नूं ते उस तो पहलां भी जिहड़े उन्हां तो पहलां शहीद होए ने उन्हां नूं सारिआं नूं शरधा दे फुल भेंट करदा होया मैं आपदी अगली गल करदा कि साथियों, कई साथी सोचते ने संघर्ष कितना लंबा जाऊगा। मैं उस विषय ते थोड़े नाल 2 मिनट गल करनी आ कि संघर्ष जिन्ने लंबे जाते ने उन्हां दी उन्नी ही तकड़ी जित हुंदी आ। पर ये लंबे संघर्षां नूं बहुत सूझ नाल चलाउणा पैंदा। जिस तरह अज साडी लीडरशिप जिहड़ी साडी रहनुमाई कर रही आ, सानू समय समय सेध दिंदी आ, नौजवानां नूं सेध दिंदी आ, होर जिहड़ियां सरकारां साडे दुआले घुम रहीआं ने उन्हां नूं सेध दिंदी आ। उत्थे सानू इस संघर्ष नूं अगे लैके जांदी आ, जित वल लैके जांदी आ। उत्थे मैं तुहानूं एक होर गल दस देनी चाहुंदा कि ब्रिटिश गवर्नमेंट जिस टाइम साडे हिंदुस्तान ते राज करदी सी 1906 विच, उन्होंने भी इसे तरह एक काला कानून लैके आंदा सी, उन्होंने आबादकारी बिल कहंदे सी। ये 1906 की घटना है। उस आबादकारी बिल के खिलाफ 23 मार्च 1907 नूं अंदोलन विढ़िया गया सी। वो काला कानून किस तरह का सी? ब्रिटिश गवर्नमेंट ने एक उस कानून के जरिए एक गल करती सी भी किसान आपदे खेत दे विचों कोई भी दरख्त नहीं कट सकता। अगर किसान आपदे खेत दे विचों कोई दरख्त कट लैंदा सी 24 घंटियां दे अंदर अंदर कानूनी कार्रवाई हुंदियां होयां उस दी जमीन नूं खोह लिया जांदा सी, उहदा पट्टा कैंसल करके ओह गवर्नमेंट दे अधीन कर लई जांदी सी जमीन। वो ऐसा काला कानून सी। उसे नाल मेल खांदे आ अज दे कानून ने। सो उस कानून दे खिलाफ चाचा अजीत सिंह होना ने लहर चलाई, उस दे विरोध विच अंदोलन विढ़िया। वो अंदोलन 9 महीने चलिया, जिहड़ा अंदोलन 23 मार्च 1907 नूं शुरू होया सी। 9 महीने बाद वो अंदोलन चाचा अजीत सिंह होना दी अगवाई दे विच जित्तिया गया। सरकार नूं ओह बिल वापस लेना पिया सी। सो मैं इस गल दे नाल तुहानूं इह दस देना चाहुंदा, अंदोलन जिन्ना मर्जी लंबा हो जे निकलांगे इहनूं जित के ही, क्योंकि असीं 26 तरीक तो जिहड़े इत्थे बैठे आ, साडे नाल तुसीं सारे बैठे हो। असीं ये तुहैया करके घरों तुरे सी 26 तरीक नूं, आपदे परिवारां नूं दस के तुरे सी बई असीं उत्थों इस अंदोलन की लड़ाई नूं लैके जाना, उत्थों असीं इहनूं जित के आवांगे, नहीं तां सानूं तुसीं आपदे मोढियां ते लियाओगे पर असीं हार के वापस नहीं आवांगे। असीं इस तुहैये नाल इत्थे आए होए हां। जद भी जाना आ हिक सरकार दी गोली लई हर समय तैयार आ। मैं तुहानूं आपदी गल दसदा, सारे ही किसानां नूं कम ने इन्हां दिनां च, क्योंकि सोसाइटियां दे विचों आपां रिओ चक्कणे ने जां होर लिमटां मोड़नियां ने। मेरे भी आपदे कम सी क्योंकि मैं भी खेती करदा, पर मैं आपदी जथेबंदी दी जो संयुक्त मोर्चे की जिम्मेवारी आ उन्होंने समझदा होया मैं क्या मैं प्रण करके आया होया। मैं आपदी फैमिली नूं, परिवार नूं, आपदे बेटे नूं कहा जो +2 च पढ़दा भी मैं तो इत्थे आके मेरे चैक चुक साइन करवा के लै जा, पर मैं वापस नहीं आउणा जिउंदे जी। मर के तां आ जांगे जां जित के आवांगे, दो ही राह ने साडे कोले। इस लई
ਇਹ ਮਤ ਸੋਚੋ ਕਿ ਅੰਦੋਲਨ ਲੰਬਾ ਹੋ ਰਿਹਾ। ਅੰਦੋਲਨ ਆਪਾਂ ਜਿੱਤ ਕੇ ਜਾਵਾਂਗੇ ਇੰਨੀਆਂ ਕੁ ਗੱਲਾਂ ਨਾਲ ਹੀ, ਕਿਉਂਕਿ ਹੋਰ ਵੀ ਬਹੁਤ ਬੁਲਾਰੇ ਨੇ। ਅੱਜ ਸ਼ਰਧਾਂਜਲੀ ਦਾ ਦਿਨ ਆ, ਜਿੱਥੇ ਮੈਂ ਇਹ ਆਪਦੀ ਗੱਲ ਖਤਮ ਕਰਦਾ ਉੱਥੇ ਫਿਰ ਮੈਂ ਬਾਬਾ ਜੀ ਨੂੰ ਤੇ ਸਾਡੇ ਦੂਜੇ ਸ਼ਹੀਦਾਂ ਨੂੰ ਆਲ ਇੰਡੀਆ ਕਿਸਾਨ ਸਭਾ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਸੋ ਅਗਲੇ ਬੁਲਾਰੇ ਨੂੰ ਬੁਲਾਉਣ ਤੋਂ ਪਹਿਲਾਂ ਮੈਂ ਦੋ ਕੁ ਬੇਨਤੀਆਂ ਕਰਨੀਆਂ ਨੇ। ਇੱਕ ਤਾਂ ਕੋਈ ਵਿਸ਼ਾਲ ਨਾਂ ਦੇ ਬੰਦੇ ਦਾ ਪਰਸ ਡਿੱਗਿਆ ਹੋਇਆ, ਕਾਗਜ਼ਾਤ ਨੇ ਵਿੱਚ ਉਹਦੇ। ਜੇ ਕਿਸੇ ਵੀ ਸਾਥੀ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਵਾਪਸ ਜਿਹੜੇ ਕਾਗਜ਼ਾਤ ਵਾਪਸ ਕਰੂਗਾ ਉਹਨੂੰ 2000 ਰੁਪਇਆ ਇਨਾਮ ਮੈਂ ਦੇਵਾਂਗਾ। ਇਸ ਦੇ ਨਾਲ ਹੀ ਜਿਹੜਾ ਸਾਡੇ ਹੋਰ ਕੋਈ ਸਾਥੀਆਂ ਵੱਲੋਂ ਆਇਆ ਗੁਪਤ ਦਾਨ 200 ਰੁਪਇਆ, ਸਰਬਜੀਤ ਸਿੰਘ ਸੰਘਾ 25000 ਰੁਪਇਆ ਸੰਘਾ ਫਾਰਮ ਵੱਲੋਂ, ਨੌਜਵਾਨ ਸਭਾ ਪਿੰਡ ਜਨੇਰ ਫਿਰੋਜ਼ਪੁਰ ਦੇ ਵੱਲੋਂ 11000 ਰੁਪਇਆ, ਗ੍ਰਾਮ ਪੰਚਾਇਤ ਲੂੰਬੜੀ ਵਾਲਾ, ਡਰਾਈਵਰ ਤਰਲੋਕ ਸਿੰਘ ਪਿੰਡ ਜਰਖੜ ਤਹਿਸੀਲ ਲੁਧਿਆਣਾ ਵੱਲੋਂ 1100 ਰੁਪਇਆ, ਗੁਰਭੇਜ ਸਿੰਘ ਚੱਠਾ ਪਿੰਡ ਰੰਬਾ ਕਰਨਾਲ ਹਰਿਆਣਾ ਤੋਂ 5600 ਰੁਪਇਆ। ਸੋ ਇਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਤੇ ਉਹਨਾਂ ਦੀ ਹਾਜ਼ਰੀ ਜਿਹੜੀ ਸੰਗਤ ਦੇ ਵੱਲੋਂ ਪ੍ਰਵਾਨ ਕੀਤੀ ਜਾਵੇ। ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਸੰਪਰਦਾਇ ਸਲਾਣੀ ਸਾਹਿਬ ਕਾਰ ਸੇਵਾ, ਉਹਨਾਂ ਦਾ ਬੇਟਾ ਇੰਦਰਬੀਰ ਸਿੰਘ ਵੀ ਇੱਥੇ ਪਹੁੰਚੇ ਹੋਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਤੇ ਮੈਂ ਅਗਲੇ ਬੁਲਾਰੇ ਰਣਧੀਰ ਸਿੰਘ ਜੀ ਖਾਬ ਪ੍ਰਧਾਨ ਜ਼ਿਲ੍ਹਾ ਜੀਂਦ ਉਹ ਆਉਣ, ਤੇ ਉਹਨਾਂ ਤੋਂ ਬਾਅਦ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਦੇ ਸੇਵਾਦਾਰ ਗੁਰਦੀਪ ਸਿੰਘ ਜੀ ਸਟੇਜ ਦੇ ਨੇੜੇ ਆਉਣ, ਤੇ ਨਾਲ ਹੀ ਉਹਨਾਂ ਤੋਂ ਅੱਗੇ ਮੁਨਸ਼ੀ ਮੁਹੰਮਦ ਅਰਸ਼ਦ ਮਲੇਰਕੋਟਲੇ ਤੋਂ ਉਹ ਵੀ ਸਾਥੀ ਨੇੜੇ ਆ ਜਾਣ। ਤੇ ਨਾਲ ਹੀ ਮੈਂ ਬੇਨਤੀ ਕਰਦਾ ਸਾਥੀ ਪਲਵਿੰਦਰ ਸਿੰਘ ਜੀ BKU ਰਾਜੇਵਾਲ ਤੋਂ ਅਗਲੀ ਸਟੇਜ ਦੀ ਕਾਰਵਾਈ ਉਹ ਚਲਾਉਣਗੇ, ਉਹ ਵੀ ਸਟੇਜ ਤੇ ਆਉਣ। आओ जी। बहुत ही सम्मानयोग किसान मोर्चा भारत आए हुए कोने कोने से मेरे बुजुर्ग किसान भाइयों, मेरी माता और मेरी बेटियों, मेरे गबरू किसानों भाइयों, मैं आज मुझे बोलना बहुत लंबा था और ये बताना, लेकिन आज हमारे कल एक बहुत दुखदाई, जो कि मेरे पास वो शब्द नहीं, कि हरियाणा से बाबा राम सिंह जी ने शहीदी दी, बलिदानी दी। मैं नतमस्तक होकर के हरियाणा वासियों की तरफ से, किसानों की, देश के कोने कोने किसानों की तरफ से मैं उनको जो शहीदी दी, वो देश के अंदर एक जब जी रहे थे, वो आज भी आने वाले समय के अंदर भी जिंदा रहेंगे। जिन्होंने इस किसान मजदूरों के लिए शहीदी दी है, मैं उनको नतमस्तक होकर उनके उस पर फूल चढ़ाता हूं। और आज मैं यही कहने के लिए खड़ा हुआ, लेकिन मैं बता देना चाहता हूं, ए बुजुर्गों, नौजवान भाइयों, हम हरियाणा प्रदेश में रहते हैं, किसान हैं, कंधे से कंधा मिला करके अपने भाइयों के साथ खड़े हैं। हरियाणा प्रदेश के अंदर एक देसी बोली है, जब चोर को पकड़ना होता है तो ये कहते हैं ले लो रे, ले लो रे, ले लो रे। आज हरियाणा प्रदेश के अंदर इस मोदी जी को, जो चोर है, जो काले बिल किसान के साथ लाया है, आज ले लो हो चुकी है। और आज इस दिल्ली का घेराव और बहुत ही हरियाणा का बच्चा बच्चा, माता बहन और नौजवान सब आपके साथ हैं और यहाँ पहुंचे हैं। मैं इन्हीं बातों के साथ आपको बता देना चाहता हूं, और ये मैं बता देना चाहता हूं कि एक छोटी सी बात का मैं सुझाव देता हूं। मैं उसके काबिल तो नहीं, क्योंकि मैं बहुत छोटा सा हूं, उम्र तो मेरी 85 साल है, लेकिन मैं एक बहुत छोटा आदमी हूं, किसान हूं। तो एक ही बात कह करके मैं स्थान लेता हूं। हरियाणा प्रदेश के अंदर भी हमने एक आंदोलन किया था 17 में, जिसके अंदर 30 जवानों की शहीदी हुई थी। इस मोदी सरकार ने, इस खट्टर सरकार ने हमारे अंदर
वो हमारे को आरक्षण देने की बजाय उसमें गलत आदमी घुसेड़ करके और रोहतक के अंदर उन दुकानदारों की, गरीबों की वो आग लगवा दी थी, दुकानें फूंक दी थी फूट डालने के लिए। ये हथकंडे बड़े अपनाते हैं, इसलिए सावधान रहना है मेरे नौजवान वीरों को, क्योंकि नौजवान जोश बहुत है, जोश को होश में रखना है, इसलिए हमारी जीत होगी। हिंदुस्तान का किसान जाग चुका है, हिंदुस्तान का किसान कोने कोने से, तमिलनाडु से, आंध्रा से, केरला से, सभी जगह से यहाँ किसान पहुंच रहे हैं और समर्थन मिल रहा है। दुनिया के अंदर आज किसान की बात हो रही है, हम अपने हक लेकर जाएंगे। अब उनको रद्द है, उन तीनों बिलों को रद्द कराएंगे और आने वाला अगला प्रधानमंत्री इस देश का, वीरों आपने एकता के अंदर रहना है, शांति के अंदर रहना है। आने वाला ये बिल तो कैंसिल अभी करा के जाएंगे और आने वाला प्रधानमंत्री भी हम किसान को, बेटे को बनाएंगे। मैं इन्हीं शब्दों के साथ, क्योंकि देश की गद्दी पर, देश की आजादी आपने ली, किसान वीरों ने ली, सरदार भगत सिंह, उधम सिंह वीरों ने ली, जो कि देश की कुर्बानी पर शहीद हुए। लेकिन इस दिल्ली की गद्दी पर आज तक कोई किसान का बेटा नहीं बैठा, गरीब का बेटा नहीं बैठा। लेकिन ये जो चोर अब बैठा है, इससे अहंकारी और घमंडी कोई प्रधानमंत्री इस देश में नहीं हुआ। ये देश को तोड़ने की साजिश पर है, किसी को किसी तरह से दबाया जा रहा है। इसलिए किसानों, बिल्कुल होश से और हौसले से आपने जो आंदोलन शुरू किया है, आपकी हमारी जीत होगी, हम जीतेंगे और इस दिल्ली की गद्दी पर आने वाला समय भी हमारा होगा। किसान का बेटा इस गद्दी पर होगा। आपका मैं बहुत बहुत शुक्रगुजार हूं। इन्हीं शब्दों के साथ मैं आपसे, मेरे से कोई गलती निकल गई हो तो मैं माफी चाहता हूं। जय हिंद, जय भारत माता की। आज में जो मैंने कहनी चाहिए थी, क्योंकि मैं आज कुछ कहने की उसमें नहीं हूं, बड़े शोक का दिन था, अफसोस बात थी आज इसी उसमें। वाहेगुरु जी दा खालसा, वाहेगुरु जी दा खालसा। जय जवान, जय किसान, किसान एकता जिंदाबाद, किसान एकता जिंदाबाद। जय हिंद। मेरे बहुत ही सत्कारयोग किसान वीरों, सब तो पहला अज बहुत ही अफसोस की घड़ी है कि साडे तो हर रोज़ एक ਜਿਹੜੀ ਸਾਡੇ ਸੰਘਰਸ਼ ਵਿੱਚੋਂ ਅਰਥੀ ਉੱਠਦੀ ਹੈ, ਉਹਦੇ ਲਈ ਜੰਕਾਰਾ ਬੁਲਾਈਏ ਕਿ ਵਾਹਿਗੁਰੂ ਉਹਨਾਂ ਵਿਛੜੀਆਂ ਰੂਹਾਂ ਨੂੰ ਆਤਮਿਕ ਸ਼ਾਂਤੀ ਬਖਸ਼ੇ। ਬੋਲੇ ਸੋ ਨਿਹਾਲ। ਮੈਂ ਇੱਕ ਛੋਟੀ ਜੀ ਗੱਲ ਕਰਕੇ ਫਿਰ ਬਾਬਾ ਜੀ ਗੁਰਦਿਆਲ ਸਿੰਘ ਜੀ टांडे वाले सेवादार गुरदीप सिंह जी नूं बेनती करदा कि वो मंच ते आ जाण। मैं सरकारां नूं एक चेतावनी देनी चाहुंदा कि आ जिन्नियां भी अर्थियां साडे किसान वीरां दियां, साडे नौजवान बजुर्गां दियां, जिहदी भी अर्थी उठदी आ ना, ਇਹ ਸਰਕਾਰਾਂ ਦੇ ਕੋਲੋਂ ਕੱਲਾ ਕੱਲਾ ਹਿਸਾਬ ਲਿਆ ਜਾਣਾ। ਇਹ ਜਿੰਨਾ ਵੀ ਲੰਮਾ ਪਾਉਣਗੇ ਉਹਨਾਂ ਹੀ ਇਹਨਾਂ ਦੇ ਕਾਲ ਦੇ ਵਿੱਚ ਅਸੀਂ ਜਿਹੜਾ ਵਾ ਇਹ ਹਿਸਾਬ ਦੀ ਮਾਲਾ ਪੈਂਦੀ ਜਾਂਦੀ ਆ, ਇਹ ਹਿਸਾਬ ਲੈਣੇ ਆ। ਵੀਰੋ, ਸ਼ਹੀਦਾਂ ਦੀਆਂ ਅਰਥੀਆਂ ਉੱਠਦੀਆਂ, ਪਰ ਅਫਸੋਸ ਦੀ ਗੱਲ ਆ ਤੁਹਾਡੇ ਹੌਸਲੇ ਇਹ ਤੋੜਨ ਲਈ ਸਰਕਾਰਾਂ ਨੇ ਬੜੇ ਹੱਥਕੰਡੇ ਵਰਤਣੇ ਆ। ਮੈਂ ਨੌਜਵਾਨ ਵੀਰਾਂ ਨੂੰ ਇੱਕ ਬੇਨਤੀ ਕਰਦਾ ਕਿ ਜਿਹੜਾ ਵੀ ਚੈਨਲ ਵਾਲਾ ਤੁਹਾਡੇ ਮੂੰਹ ਦੇ ਗਾੜੀ ਮੈਂ ਕਰਦਾ ਨਾ, ਇੱਥੇ ਕਈ ਤੁਰੇ ਫਿਰਦੇ, ਸਾਰੇ ਨੇ ਇੱਕੋ ਜਿਹੇ ਸਤਿਕਾਰਯੋਗ ਨੇ, ਉਹਨਾਂ ਨੂੰ ਬਿੱਲ ਦੀ ਗੱਲ ਦਸੋ ਕਿ ਅਸੀਂ ਬਿੱਲ ਰੱਦ ਕਰਾਉਣਾ ਆ।
ਇੱਧਰ ਉੱਧਰ ਨੂੰ ਘੁਮਾਉਂਦੇ ਆ ਕਈ ਚੈਨਲਾਂ ਵਾਲੇ, ਅਸੀਂ ਲੰਘਦੇ ਆਉਂਦੇ ਵੇਖਦੇ ਹੁੰਦੇ ਆ। ਪਰ ਮੈਂ ਉਹਨਾਂ ਚੈਨਲਾਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਡਾ ਇੱਕੋ ਹੀ ਮਕਸਦ ਆ, ਮੋਦੀ ਸਾਡੇ ਹੱਕ, ਮੋਦੀ ਸਾਡੇ ਹੱਕ। ਅਸੀਂ ਨਹੀਂ ਮੁੜਾਂਗੇ ਹੱਕ ਲਏ ਤੋਂ ਬਿਨਾਂ, ਹੱਕ ਲੈ ਕੇ ਜਾਣਾ ਤੇ ਲੈਣ ਲਈ ਆਏ ਆ। ਮੈਂ ਫਿਰ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਚੈਨਲ ਤੇ ਆਪਣੀ ਇੰਟਰਵਿਊ ਦਿੰਦਾ ਉਹ ਚੈਨਲ ਵਾਲੇ ਵੀਰ ਨੂੰ ਇਹ ਬੇਨਤੀ ਕਰੇ ਕਿ ਅਸੀਂ ਆਪਣੀ ਜ਼ਮੀਨ ਲਈ ਆਏ ਆ, ਅਸੀਂ ਆਪਣੀ ਮਾਂ ਭੂਮੀ ਲਈ ਆਏ ਆ। ਸਾਡਾ ਜਨਮ ਤੇ ਸਾਡੀ ਮਾਂ ਨੇ ਦਿੱਤਾ ਏ, ਪਰ ਅਸੀਂ ਖੇਡੇ, ਅਸੀਂ ਪਲੇ ਤੇ ਅਸੀਂ ਅੰਤ ਵਿੱਚ ਵੀ ਇਸ ਮਾਂ ਦੀ ਗੋਦ ਵਿੱਚ ਜਾ ਕੇ ਬੈਠਣਾ ਏ। ਅਸੀਂ ਇਸ ਆਪਣੀ ਮਾਂ ਨੂੰ ਵਿਕਣ ਨਹੀਂ ਦੇਣਾ ਜਿਹੜਾ ਵਿਰੋਧੀਆਂ ਦੇ ਹੱਥਾਂ 'ਚ ਸਾਡੀ ਤਾਕਤ ਨੂੰ ਵੇਚਿਆ ਜਾਂਦਾ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਦਾ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਦੇ ਸੇਵਾਦਾਰ ਗੁਰਦੀਪ ਸਿੰਘ ਜੀ 5 ਮਿੰਟ ਵਾਸਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਬਾਬਾ ਜੀ ਗੁਰਦੀਪ ਸਿੰਘ ਜੀ। ਸਾਰੇ ਹੀ ਮੇਰੇ ਕਿਸਾਨ ਵੀਰ, ਮੇਰੀਆਂ ਮਾਤਾਵਾਂ ਭੈਣਾਂ, ਮੇਰੇ ਬਜ਼ੁਰਗ ਲੰਬੇ ਸਮੇਂ ਤੋਂ ਆਪਣੇ ਹੱਕੀ ਮੰਗਾਂ ਲਈ ਕਾਫੀ ਸਮੇਂ ਤੋਂ ਧਰਨੇ ਲਈ ਬੈਠੇ ਆ, ਆਪਣੇ ਘਰ-ਬਾਰ ਛੱਡ ਕੇ ਇੱਥੇ ਬੈਠੇ ਆ। ਸਾਰੇ ਹੀ ਵੱਡੀ ਗਿਣਤੀ 'ਚ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਉਹ ਆਏ, ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਦਾਤਾ ਪਾਏ। ਸਤਿਕਾਰਯੋਗ ਸੰਤ ਬਾਬਾ ਰਾਮ ਸਿੰਘ ਜੀ ਮਹਾਂਪੁਰਖ, ਜੋ ਕਿ ਕਿਸਾਨੀ ਦਰਦਾਂ ਨੂੰ ਨਾ ਸਹਾਰਦੇ ਹੋਏ ਆਪਣਾ 5 ਭੌਤਿਕ ਸਰੀਰ ਛੱਡ ਕੇ ਚਲੇ ਗਏ ਹਨ। ਹੋਰ ਵੀ ਮੇਰੇ ਕਿਸਾਨ ਵੀਰ ਵੱਡੀ ਗਿਣਤੀ ਸ਼ਹਾਦਤਾਂ ਪਾਈਆਂ ਨੇ, ਇਹਨਾਂ ਨੇ ਕੌਮ ਲਈ ਸ਼ਹਾਦਤਾਂ ਪਾਈਆਂ ਨੇ। ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਆਈ ਆ, ਅਸੀਂ ਸੁਣਦੇ ਸੀ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਹੈ ਭਾਈ ਭਾਈ, ਪਰ ਇੱਥੇ ਆ ਕੇ ਦੇਖ ਲਿਆ ਕਿਸੇ 'ਚ ਕੋਈ ਫਰਕ ਨਹੀਂ, ਸਭ ਤੋਂ ਵੱਧ ਪ੍ਰੇਮ ਆ। ਜਦ ਬਾਬਰ ਭਾਰਤ ਦੇ ਵਿੱਚ ਆਇਆ ਨਾ, 500 ਗੁਲਾਮ ਲੈ ਕੇ ਆਇਆ, ਜਦ ਵਿੰਧਿਆਚਲ ਪਰਬਤ ਦੇ ਨਾਲ ਦੀ ਲੰਘਣ ਲੱਗਾ, ਉਹਨੇ ਦੇਖੇ ਵੀ ਰੌਸ਼ਨੀ ਬੜੀ ਆ, ਇਹ ਪਿੰਡ ਵਸੇ ਨੇ, ਕਹਿੰਦੇ ਨਹੀਂ ਇਹ ਮਹਾਤਮਾ ਰਹਿੰਦੇ ਨੇ ਤੇ ਇਹਨਾਂ ਦੇ ਚੁੱਲ੍ਹੇ ਵੱਖਰੇ ਵੱਖਰੇ ਆ ਤੇ ਵੱਖਰੀ ਵੱਖਰੀ ਰੋਟੀ ਪਕਾਉਂਦੇ ਆ। ਉਹ ਸਮਝ ਗਿਆ ਜਿਨ੍ਹਾਂ ਦੇ ਵਿੱਚ ਰੋਟੀ ਇਕੱਠੇ ਖਾ ਨਹੀਂ ਸਕਦੇ, ਇਹ ਇਕੱਠੇ ਰਾਜ ਵੀ ਨਹੀਂ ਕਰ ਸਕਦੇ, ਇਹਨਾਂ ਤੇ ਰਾਜ ਖੋਣਾ ਕੀ ਔਖਾ। ਤੇ 500-600 ਸਾਲ ਇਹ ਗੁਲਾਮ ਭਾਰਤ ਰਹਿ ਗਿਆ। ਕਹਿਣ ਤੋਂ ਭਾਵ ਮੇਰੇ ਕਿਸਾਨ ਜਥੇਬੰਦੀਆਂ ਦੇ ਵੀਰ ਯੋਗ ਅਗਵਾਈ ਦੇ ਵਿੱਚ ਇਸ ਸੰਘਰਸ਼ ਨੂੰ ਚਲਾ ਰਹੇ ਆ। ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਉਹਨਾਂ ਦੀ ਗੱਲ ਨੂੰ ਸੁਣੀਏ, ਕਿਉਂਕਿ ਜੋ ਸਾਡੇ ਵਿੱਚ ਬਹੁਤ ਹੈ, ਅਸੀਂ ਦਿਮਾਗ ਦੀ ਵੀ ਵਰਤੋਂ ਕਰੀਏ। ਅਸੀਂ ਕਹਿੰਦੇ ਆ ਅਸੀਂ ਕਿਸੇ ਤੋਂ ਭੀਖ ਲੈਣ ਨਹੀਂ ਆਏ, ਅਸੀਂ ਆਪਣੇ ਹੱਕਾਂ ਲਈ ਆਏ ਆ। ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ, ਅਸੀਂ ਹੱਕ ਮੰਗਦੇ ਆ, ਅਸੀਂ ਆਪਣੇ ਹੱਕ ਪ੍ਰਾਪਤ ਕਿਉਂ ਨਹੀਂ ਕਰ ਸਕਦੇ? ਸਾਡੇ 'ਚੋਂ ਕਿਉਂ ਨਹੀਂ ਕੋਈ ਸਰਕਾਰ ਅਸੀਂ ਆਪ ਬਣਾ ਸਕਦੇ? ਇਸ ਤੇ ਜ਼ਰੂਰ ਧਿਆਨ ਦੇਈਏ। ਪੰਜਾਬ ਵਾਲੇ ਪੰਜਾਬ 'ਚੋਂ ਬਣਾਓ, ਹਿੰਦੁਸਤਾਨ ਵਾਲੇ ਹਿੰਦੁਸਤਾਨ 'ਚੋਂ ਬਣਾਓ। ਇਹ ਕਿਸਾਨ ਭਰਾਵਾਂ ਨੂੰ ਕਿਉਂ ਨਹੀਂ ਸਰਕਾਰ ਇਹਨਾਂ ਨੂੰ ਸੁਭਾਉਂਦੇ? ਇਹ ਸਰਕਾਰ ਚਲਾਉਣ ਦੇ ਯੋਗ ਨੇ, ਕਿਉਂਕਿ ਜਿਹੜੀਆਂ ਕੌਮਾਂ ਸੰਘਰਸ਼ ਛੱਡ ਜਾਂਦੀਆਂ ਉਹ ਕੌਮਾਂ ਮੁਰਦਾ ਹੋ ਜਾਂਦੀਆਂ ਨੇ। ਜਿਹੜੀਆਂ ਕੌਮਾਂ ਸੰਘਰਸ਼ ਛੱਡ ਜਾਂਦੀਆਂ ਨਾ, ਉਹ ਕੌਮਾਂ ਮੁਰਦਾ ਹੋ ਜਾਂਦੀਆਂ ਨੇ। ਜਿਨ੍ਹਾਂ ਕੌਮਾਂ ਨੂੰ ਮਰਨੇ ਦਾ ਝੱਲ ਪੈ ਜਾਏ, ਉਹ ਕੌਮਾਂ ਸਦਾ ਸੰਸਾਰ ਵਿੱਚ ਜਿਉਂਦੀਆਂ ਨੇ। ਜਿਨ੍ਹਾਂ ਕੌਮਾਂ ਨੂੰ ਮਰਨੇ ਦਾ ਝੱਲ ਪੈ ਜਾਏ, ਮੁੱਲ ਪੈਂਦਾ ਹੈ ਆਖਰ ਮਰਨੇ ਦਾ, ਚਾਹੇ ਅੱਜ ਪੈ ਜਾਏ ਚਾਹੇ ਕੱਲ ਪੈ ਜਾਏ। ਇਸ ਕਰਕੇ ਸੰਤ ਬਾਬਾ ਰਾਮ ਸਿੰਘ ਜੀ ਸ਼ਹਾਦਤ ਦੇ ਗਏ ਨੇ, ਹੋਰ ਵੀ ਸਾਰੇ ਸਿੰਘ ਸ਼ਹਾਦਤ ਦੇ ਗਏ ਨੇ। ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ ਮੁੱਖ ਸੇਵਾਦਾਰ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਟਾਂਡਾ ਔੜਮੁੜ ਜ਼ਿਲ੍ਹਾ ਹੁਸ਼ਿਆਰਪੁਰ, ਮਹਾਂਪੁਰਖਾਂ ਵੱਲੋਂ ਕਿਸਾਨੀ ਸੰਘਰਸ਼ ਦੇ ਨਾਲ ਪੂਰਨ ਤੌਰ ਤੇ ਖੜੇ ਆ, ਜਦ ਵੀ ਲੋੜ ਪਵੇ ਹਾਜ਼ਰ ਆ। ਨਾਲ ਹੀ ਸੰਤ ਮਹਾਂਪੁਰਖ ਸੰਤ ਬਾਬਾ ਰਾਮ ਸਿੰਘ ਜੀ ਨੂੰ, ਸਾਰੇ ਹੀ ਸਿੰਘਾਂ ਸ਼ਹੀਦਾਂ ਨੂੰ ਜੋ ਇਹਨਾਂ ਨੇ ਸ਼ਹਾਦਤ ਦਿੱਤੀ ਆ, ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਮੈਂ ਆਖਰ ਤੇ ਫਿਰ ਕਵਾਂਗਾ, ਮੇਰੇ ਵੀਰੋ, ਵੱਡੀ ਗਿਣਤੀ 'ਚ ਬੜੇ ਲੰਬੇ ਸਮੇਂ ਤੋਂ ਮੋਰਚਾ ਸੰਭਾਲਿਆ, ਇਸ ਨੂੰ ਸੰਭਾਲ ਕੇ ਰੱਖਣਾ। ਜਿਹੜੇ ਸਾਡੇ ਆਗੂ ਸਹਿਬਾਨ ਨੇ, ਉਹਨਾਂ ਦੇ ਹੁਕਮ ਅਨੁਸਾਰ ਚੱਲਣਾ, ਤਾਂ ਕਿ ਸਰਕਾਰਾਂ ਤਾਂ ਚਾਹੁੰਦੀਆਂ ਹੁੰਦੀਆਂ ਨੇ ਇਸ ਨੂੰ ਦਿਸ਼ਾ ਬਦਲੀ ਜਾਵੇ, ਪਰ ਦਿਮਾਗ ਤੋਂ ਕੰਮ ਲੈ ਕੇ ਉਹਨਾਂ ਦਾ ਸਾਥ ਦਈਏ। ਇਹ ਤਾਂ ਛੋਟਾ ਜਿਹਾ ਸੰਘਰਸ਼ ਆ, ਇਸ ਤੋਂ ਵੱਡੇ ਸੰਘਰਸ਼ ਵੀ ਆਪ ਜੀ ਨੇ ਜਿੱਤਨੇ ਆ। ਸਾਡੀਆਂ ਬਾਹਾਂ ਦੇ ਵਿੱਚ ਅਜੇ ਵੀ ਖੂਨ ਆ। ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਡਲੇ ਪੁੱਤਰ ਆ। ਪਾਤਸ਼ਾਹ ਨੇ ਕਿਹਾ ਸੀ, ਕੋ ਕਾਹੂ ਕੋ ਰਾਜ ਨਾ ਦੇਹੇ, ਜੋ ਰਾਜ ਲੇਹ ਨਿਜ ਬਲ ਤੇ ਲਹੇ। ਸਾਡੇ ਵਿੱਚ ਬਲ ਵੀ ਆ, ਸਾਡੇ ਤੇ ਸਤਿਗੁਰ ਦੀ ਕਿਰਪਾ ਵੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਡੇ ਤੇ ਸਤਿਗੁਰਾਂ ਦੀ ਕਿਰਪਾ, ਇਹ ਸੰਘਰਸ਼ ਤਾਂ ਸਾਡਾ ਸਫਲ ਹੀ ਆ। ਬਾਕੀ ਜਿਹੜੇ ਸੰਘਰਸ਼ ਆ ਉਹ ਵੀ ਪੂਰਨ ਤੌਰ ਤੇ ਸਫਲ ਹੋ ਜਾਣਗੇ ਜੀ।
ਇੱਕ ਵਾਰ ਫਿਰ ਸਾਰੀਆਂ ਸੰਗਤਾਂ ਦਾ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਕੋਟਨ ਕੁੱਟਮਾਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਰਹਿ ਕੇ ਹੀ ਬਹੁਤ ਕੁਝ ਕਹਿਤਾ। ਹੁਣ ਮੈਂ ਬੇਨਤੀ ਕਰਦਾ ਮਲੇਰਕੋਟਲੇ ਵਾਲੇ ਮੁਨਸ਼ੀ ਮੁਹੰਮਦ ਅਕਸਰ 4 ਮਿੰਟ ਵਾਸਤੇ ਉਹਨਾਂ ਕੋਲ ਟਾਈਮ ਆ। ਸੰਯੁਕਤ ਮੋਰਚਾ ਜਿੰਦਾਬਾਦ। ਗੱਲ ਨਹੀਂ ਬਣੀ ਅਜੇ, ਇਹਦਾ ਮਤਲਬ ਆ ਵੀ ਜੰਕਾਰੇ ਤੋਂ ਬਿਨਾਂ ਗੱਲ ਨਹੀਂ ਬਣਦੀ। ਬੋਲੇ ਸੋ ਨਿਹਾਲ। ਧੰਨਵਾਦ। ਬਿਸਮਿल्लाहिर्रहमानिर्रहीम। ਸਾਰੇ ਹੀ ਕਿਸਾਨ ਭਰਾਵੋ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਲੇਰਕੋਟਲਾ ਦੀ ਉਸ ਧਰਤੀ ਤੋਂ ਇਸ ਕਿਸਾਨ ਮੋਰਚੇ ਦੇ ਵਿੱਚ ਆਪਣਾ ਯੋਗਦਾਨ ਪਾਉਣ ਆਏ ਹਾਂ, ਜਿੱਥੋਂ ਸਦਾ ਹੀ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਹੋਈ ਹੈ। ਅੱਜ ਅਸੀਂ ਇਸ ਮੋਦੀ ਦੇ ਜ਼ੁਲਮ ਦੇ ਖਿਲਾਫ ਅੱਜ ਮਲੇਰਕੋਟਲੇ ਤੋਂ ਇੱਕ ਵਾਰੀ ਫਿਰ, ਜੋ ਕਿ ਅੰਨਦਾਤਾ ਜਿਸ ਨੂੰ ਕਿਹਾ ਜਾਂਦਾ ਹੈ, ਜੋ ਕਿ ਸਾਡੇ ਕਿਸਾਨ ਭਰਾ ਹਨ, ਅੱਜ ਠੰਡ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਬੈਠੇ ਹਨ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਆਪਣੀ ਆਵਾਜ਼ ਬੁਲੰਦ ਕਰਨ ਆਏ ਹਾਂ ਅਤੇ ਉਸ ਮੋਦੀ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਮੋਦੀ ਹੋਵੇ ਚਾਹੇ ਉਸ ਦੀ ਸਾਰੀ ਹੀ ਜੁੰਡਲੀ, ਜੋ ਕਿ ਅੰਦਰ ਬੈਠ ਕੇ ਕੋਸ਼ਿਸ਼ਾਂ ਚਾਲਾਂ ਚੱਲ ਰਹੀ ਹੈ ਕਿ ਇਸ ਅੰਦੋਲਨ ਨੂੰ ਬਦਨਾਮ ਕਰ ਰਹੀ ਹੈ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ, ਅਗਰ ਅੱਜ ਸਾਡੇ ਕਿਸਾਨ ਭਰਾ ਨੂੰ ਕੋਈ ਆਂਚ ਆਈ ਤਾਂ ਮਲੇਰਕੋਟਲੇ ਦਾ ਉਹ ਮੁਸਲਮਾਨ ਭਰਾ ਟਿਕੇ ਨਹੀਂ ਬੈਠੇਗਾ। ਔਰ ਅਗਰ ਕੋਈ ਇਸ ਤਰ੍ਹਾਂ ਦੀ ਆਂਚ ਆਉਂਦੀ ਹੈ ਤਾਂ ਮਲੇਰਕੋਟਲੇ ਦੇ ਉਹ ਮੁਸਲਮਾਨ ਭਰਾ ਸਭ ਤੋਂ ਪਹਿਲਾਂ ਆਪਣੀ ਛਾਤੀ ਲੈ ਕੇ ਤੇਰੇ ਜ਼ੁਲਮ ਦੇ ਖਿਲਾਫ ਮੋਦੀ ਤੇਰੀ ਦਿੱਲੀ ਨੂੰ ਢਾਉਣ ਲਈ ਤਿਆਰ ਨੇ। ਇੱਕ ਵਾਰ ਤੋਂ ਮੈਂ ਫਿਰ ਸਾਰੇ ਹੀ ਕਿਸਾਨ ਭਰਾਵਾਂ ਧੰਨਵਾਦ ਵੀ ਕਰਦਾ ਹਾਂ ਮੇਰੀਆਂ ਮਾਵਾਂ ਭੈਣਾਂ ਦਾ, ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਬੱਚਿਆਂ ਸਮੇਤ ਇੱਥੇ ਸੰਘਰਸ਼ ਵਿੱਢਿਆ ਹੋਇਆ ਹੈ। ਅਸੀਂ ਵੀ, ਸਾਡੇ ਵੱਲੋਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ। ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਲੰਗਰ ਵੀ ਲਾਇਆ ਗਿਆ ਹੈ ਚੌਲਾਂ ਦਾ, ਉੱਥੇ ਵੀ ਹੋ ਕੇ ਆਇਆ ਕਰੋ। ਬਾਕੀ ਸਾਡੇ ਕਿਸਾਨ ਭਰਾਵਾਂ ਨੂੰ ਕੋਈ ਵੀ ਆਂਚ ਆਈ ਤਾਂ ਸਭ ਤੋਂ ਪਹਿਲਾਂ ਤੁਹਾਡੇ ਨਿਵਾਣੇ ਛੋਟੇ ਵੀਰ ਇਨਸ਼ਾਅੱਲਾ ਆਪਣੀ ਛਾਤੀ ਗੋਲੀ ਲਈ ਸਭ ਤੋਂ ਪਹਿਲਾਂ ਪੇਸ਼ ਕਰਨਗੇ। ਅਸਲਾਮ ਵਾਲੇਕੁਮ। ਬਹੁਤ ਬਹੁਤ ਧੰਨਵਾਦ। ਜਿੰਦਾਬਾਦ ਜਿੰਦਾਬਾਦ। ਹੁਣ ਮੈਂ ਬੇਨਤੀ ਕਰਾਂਗਾ ਸਾਡੀ ਭੈਣ ਸੁਖਵਿੰਦਰ ਕੌਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ 5 ਮਿੰਟ ਵਾਸਤੇ ਆਉਣਗੇ। ਮੈਂ ਇੱਕ ਤੁਹਾਡੇ ਨਾਲ ਛੋਟੀ ਜੀ ਗੱਲ ਕਰਨ ਲੱਗਾ। ਮਿੱਤਰੋ, ਕਹਿੰਦੇ ਆ ਨਾ ਵੀ ਮੋਦੀ ਡਿੱਗਦਾ ਨਹੀਂ। ਅੱਜ ਸੁੱਤੇ ਉੱਠਦਿਆਂ ਇੱਕ ਮੇਰੇ ਸੱਜਣ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਹਾਨੂੰ ਬਜ਼ੁਰਗਾਂ ਦੀ ਸਿਹਤ ਆ, ਉਹਨਾਂ ਦੀ ਤੰਦਰੁਸਤੀ ਵਾਸਤੇ ਜੰਕਾਰਾ ਛੱਡੋ। ਬੋਲੇ ਸੋ ਨਿਹਾਲ। ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜੰਕਾਰਾ ਕਿਉਂ ਛਡਾਇਆ। ਤੇ ਸਪੈਸ਼ਲੀ ਫੋਨ ਮੈਨੂੰ ਆਇਆ ਸੀ ਮਹਾਰਾਸ਼ਟਰ ਤੋਂ। ਉਹਨੇ ਇਹ ਗੱਲ ਕਹੀ, ਕਹਿੰਦਾ ਕਿ ਇਹਨਾਂ ਕੰਬ ਚੁੱਕਿਆ ਇਹ ਕਿਵਟ ਜਿਹੜਾ ਵਾ। ਮੈਂ ਇੱਕ ਗੱਲ ਦਾ ਤੁਹਾਡੇ ਕੋਲ ਫੈਸਲਾ ਲੈਣਾ ਭੈਣ ਜੀ ਦੇ ਕੋਲੋਂ, ਮੈਂ ਅੱਧਾ ਕੁ ਮਿੰਟ ਲੈਣ ਲੱਗਾ ਕਿ ਮਿੱਤਰੋ, ਜੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ ਕਿ ਸਭ ਤੋਂ ਜੁੱਤੀਆਂ ਖਾਣ ਲਈ ਮੋਹਰੀ ਪ੍ਰਧਾਨ ਮੰਤਰੀ ਕਿਹੜਾ ਸੀ ਭਲਾ? ਇਸ ਪ੍ਰਧਾਨ ਮੰਤਰੀ ਨੂੰ ਮੇਰਾ ਖਿਆਲ ਆ ਗਿੰਨੀ ਬੁੱਕ ਦੇ ਵਿੱਚ ਇਹਦਾ ਪਹਿਲੇ ਨੰਬਰ ਤੇ ਨਾਂ ਇਸੇ ਬੰਨੇ ਦਰਜ ਆਊਗਾ ਕਿ ਇਹਨੇ ਜੁੱਤੀਆਂ ਖਾਣ 'ਚ ਪੁਤਲੇ ਸਾੜਨ ਦੇ ਵਿੱਚ ਪਹਿਲਾ ਨੰਬਰ ਇਹਦਾ ਆਊਗਾ। ਆਏਗਾ ਕਿ ਨਹੀਂ ਆਏਗਾ? ਤੁਹਾਡਾ ਸਾਰਿਆਂ ਦਾ ਧੰਨਵਾਦ। ਉਸਨੇ ਇਹ ਗੱਲ ਦੱਸੀ ਕਿ ਇਹਨੇ ਆਪਣੇ ਜਿਹੜੇ ਪਹਿਲਾ ਸ਼ਹਿਰ ਦੇ ਵਿੱਚੋਂ ਜਿੱਤਦਾ ਸੀ ਨਾ, ਇਹ
ਉਹਦੇ ਵਿੱਚ ਨੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ 144 ਧਾਰਾ ਲਾ ਕੇ ਪਿੰਡਾਂ ਦੇ ਪਿੰਡ ਜਿਹੜੇ ਉਹ ਡੱਕੇ ਹੋਏ ਆ। ਜਿਹੜੇ ਆਉਂਦੇ ਨੇ ਨਾ ਉਹ ਸਾਈਡਾਂ ਥਾਣੀ ਨਿਕਲ ਕੇ ਆਉਂਦੇ ਨੇ ਗੁਜਰਾਤ ਵਾਲੇ, ਇਹਨੇ ਉੱਥੇ 144 ਧਾਰਾ ਲਾਗੂ ਕਰਕੇ ਉਹਨਾਂ ਨੂੰ ਡੱਕਿਆ ਹੋਇਆ। ਮੈਂ ਤੁਹਾਡੀ ਜਿੱਤ ਦਾ ਸਬੂਤ ਜਿਹੜਾ ਵਾ ਇਹ ਤੁਹਾਡੇ ਸਾਹਮਣੇ ਰੱਖਿਆ ਕਿ ਉਹ ਸੱਜਣ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੀ ਜਿੱਤ ਵਾ, ਤੁਸੀਂ ਬਜ਼ੁਰਗਾਂ ਨੂੰ ਅੱਗੇ ਲਾਇਆ, ਬਜ਼ੁਰਗਾਂ ਦੇ ਪਿੱਛੇ ਤੁਸੀਂ ਚੱਲੇ ਜੇ। ਤੁਹਾਡੀ ਬਜ਼ੁਰਗਾਂ ਦੀ ਸੋਚ ਸਦਕਾ ਹੀ ਜਿਹੜਾ ਬਹੁਤੀਆਂ ਜਥੇਬੰਦੀਆਂ ਦਾ ਫੈਸਲਾ, ਉਹਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਦੀ ਇਹ ਸੋਚ ਸਭ ਤੋਂ ਵਧੀਆ ਸੋਚ ਆ ਕਿ ਇਹ ਆਪਣੇ ਗੁਜਰਾਤ ਦੇ ਵਿੱਚ 144 ਧਾਰਾ ਲਾਗੂ ਕਰਕੇ ਤੇ ਉਹਨਾਂ ਨੂੰ ਡੱਕ ਰਿਹਾ। ਬੋਲੇ ਸੋ ਨਿਹਾਲ। ਦੇਸ਼ ਭਰ ਚੋਂ ਇਸ ਕਿਸਾਨ ਅੰਦੋਲਨ ਦਾ ਹਿੱਸਾ ਬਣੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਨੌਜਵਾਨੋ, ਜਿਸ ਦਿਨ ਦਾ ਇਹ ਮੋਰਚਾ ਸ਼ੁਰੂ ਹੋਇਆ ਲਗਾਤਾਰ ਅਸੀਂ ਆਪਣੇ ਯੁੱਧ ਸਾਥੀਆਂ ਨੂੰ ਖੋ ਰਹੇ ਹਾਂ, ਲਗਾਤਾਰ ਸ਼ਹਾਦਤਾਂ ਹੋ ਰਹੀਆਂ ਨੇ। ਤੇ ਕੱਲ ਬਾਬਾ ਜੀ ਦਾ, ਰਾਮ ਸਿੰਘ ਜੀ ਦਾ ਬਹੁਤ ਦੁਖਦਾਈ ਵਿਛੋੜਾ ਆਪਾਂ ਝੱਲਿਆ। ਮੈਂ ਇਹਨਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ਰਧਾ ਦੇ ਫੁੱਲ ਭੇਂਟ ਕਰਦੀ ਹਾਂ ਤੇ ਨਾਲ ਹੀ ਇੱਕ ਮੈਂ ਇੱਥੇ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੰਨੀਆਂ ਸਾਡੀਆਂ ਟਰੈਕਟਰ ਟਰਾਲੀਆਂ ਦੀ ਆਵਾਜਾਈ ਹੋ ਰਹੀ ਹੈ ਉਹ ਕਿਰਪਾ ਕਰਕੇ ਰਿਫਲੈਕਟਰ ਜ਼ਰੂਰ ਲਾ ਲਓ, ਕਿਉਂਕਿ ਆ ਪਿੱਛੇ ਜਿਹੜਾ ਪਟਿਆਲੇ ਵਾਲਿਆਂ ਦਾ ਐਕਸੀਡੈਂਟ ਹੋਇਆ ਉਹ ਲਾਈਟਾਂ ਪੈਣ ਕਰਕੇ ਹੋਇਆ, ਜਿਸ 'ਚ 2 ਜਣੇ ਸ਼ਹੀਦ ਹੋਏ ਆ, ਸੱਟਾਂ ਲੱਗੀਆਂ ਬਹੁਤ ਜਣਿਆਂ ਦੇ। ਜੇ ਸਾਡੇ ਟਰੈਕਟਰ ਟਰਾਲੀਆਂ ਦੇ ਪਿੱਛੇ ਉਹ ਟੇਪ ਲੱਗੀ ਹੋਊਗੀ ਰਿਫਲੈਕਟਰਾਂ ਵਾਲੀ ਤਾਂ ਉਹ ਦੂਰੋਂ ਦਿਖਦੀ ਆ, ਤਾਂ ਇੰਨਾ ਕਿ ਇੱਕ ਜ਼ਰੂਰ ਆਪਾਂ ਬਚਤ ਕਰੀਏ, ਧੁੰਦ 'ਚ ਆਉਣ ਜਾਣ ਤੋਂ ਵੀ ਬਚਤ ਕਰੀਏ। ਤਾਂ ਥੋੜਾ ਧਿਆਨ ਰੱਖੀਏ। ਜੋਸ਼ ਹੈ ਜਿਹੜਾ ਉਹ ਠਾਠਾਂ ਮਾਰ ਰਿਹਾ। ਸਾਡੀ ਜਿਹੜੀ ਜਨਤਾ ਉਹ ਨਾ ਠੰਡ ਦੀ ਨਾ ਧੁੰਦ ਦੀ ਪਰਵਾਹ ਨਹੀਂ ਕਰ ਰਹੀ। ਇਹ ਬਹੁਤ ਚੰਗੀ ਗੱਲ ਆ, ਪਰ ਅਸੀਂ ਜ਼ਿੰਦਗੀਆਂ ਨੇ ਜਿਹੜੀਆਂ ਉਹ ਬਚਾ ਕੇ ਰੱਖਣੀਆਂ। ਇਸ ਸੰਘਰਸ਼ ਨੂੰ ਆਪਾਂ ਲੰਬਾ ਲੜਨਾ। ਤਾਂ ਇਹ ਜਿਹੜਾ ਸੰਘਰਸ਼ ਆ ਅੱਜ ਜਿਹੜਾ ਜਿੱਥੇ ਫੋਕਸ ਆ ਮੁੱਦਾ ਉਹ ਇਹ ਹੈ ਕਿ ਇਸ ਵੇਲੇ ਮੋਦੀ ਹਕੂਮਤ ਨੇ ਪੈਂਤਰਾ ਕੀ ਲਿਆ ਹੋਇਆ। ਉਹਨਾਂ ਨੇ ਪੈਂਤਰਾ ਲਿਆ, ਸਾਡੇ ਖਿਲਾਫ ਪ੍ਰਚਾਰ ਦਾ ਹੜ ਲਿਆ ਰਹੇ ਆ। ਸਾਰੇ ਅਖਬਾਰਾਂ ਦੇ ਵਿੱਚ ਵੱਡੀਆਂ ਵੱਡੇ ਉਹਨਾਂ ਨੇ ਇਸ਼ਤਿਹਾਰ ਦਿੱਤੇ ਆ ਕਿ ਅਸੀਂ ਇਹਨਾਂ ਦੀਆਂ ਮੰਗਾਂ ਮੰਨ ਲੀਆਂ ਨੇ। ਇਹ ਲੋਕ ਐਵੇਂ ਹੀ ਬੈਠੇ ਆ, ਉਹ ਆਪਦੀਆਂ ਚਾਲਾਂ ਨੂੰ ਬੰਦ ਨਹੀਂ ਕਰ ਰਹੇ। ਜਦੋਂ ਅਸੀਂ ਪੰਜਾਬ ਦੇ ਵਿੱਚ ਬੈਠੇ ਸੀ ਉਦੋਂ ਕਿਹਾ ਜਾ ਰਿਹਾ ਸੀ ਅਸੀਂ ਕਾਂਗਰਸੀ ਆ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਕਹਿੰਦੇ ਖਾਲਿਸਤਾਨੀ ਹੈ, ਫਿਰ ਕਹਿੰਦੇ ਇਹ ਨਕਸਲੀ ਆ, ਇਹ ਮਾਓਵਾਦੀ ਆ, ਤੇ ਹੁਣ ਉਹ ਕਹਿ ਰਹੇ ਆ ਕਿ ਇਹਨਾਂ ਦੀਆਂ ਮੰਗਾਂ ਮੰਨ ਲੀਆਂ ਨੇ ਸਰਕਾਰ ਨੇ, ਐਵੇਂ ਬੈਠੇ ਆ। ਤਾਂ ਕਿਉਂ ਅਸੀਂ ਕਹਿ ਰਹੇ ਹਾਂ ਕਿ ਤਿੰਨੇ ਕਾਨੂੰਨ ਚੂਰੋ ਚੂਰ, ਸੋਧਾ ਨਹੀਂ ਮਨਜ਼ੂਰ? ਉਹਦਾ ਕਾਰਨ ਆ ਉਹ ਸਾਰੇ ਜਾਣੇ ਆਪਾਂ ਪ੍ਰੈਸ ਨੂੰ ਦੱਸਿਆ ਕਰੀਏ। ਪਹਿਲੀ ਗੱਲ ਇਹ ਹੈ ਕਿ ਜਿਹੜਾ ਕਾਨੂੰਨ ਹੈ ਸਾਡਾ ਰੇਟਾਂ ਵਾਲਾ, ਉਹਦੇ ਵਿੱਚ MSP ਦੇ ਉੱਤੇ ਕਾਨੂੰਨ 'ਚ ਕੋਈ ਸੋਧ ਕਰਨ ਨੂੰ ਸਰਕਾਰ ਤਿਆਰ ਨਹੀਂ। ਉਹਦੇ 'ਚ ਲਿਖ ਕੇ ਦਿੱਤਾ ਉਹਨਾਂ ਨੇ ਵੀ ਅਸੀਂ ਤੁਹਾਨੂੰ ਲਿਖਤੀ ਭਰੋਸਾ ਦੇ ਦਿੰਦੇ ਹਾਂ, ਸੋਧ ਕੋਈ ਨਹੀਂ ਕਰ ਰਹੇ। ਦੂਜੇ ਨੰਬਰ ਦੇ ਉੱਤੇ ਜਿਹੜਾ ਸਾਡਾ ਕਾਨੂੰਨ ਹੈ ਭੰਡਾਰਨ ਵਾਲਾ, ਜ਼ਰੂਰੀ ਵਸਤਾਂ ਐਕਟ, ਉਹਨੂੰ ਉਹਨਾਂ ਨੇ ਛੂਹਿਆ ਤੱਕ ਨਹੀਂ। ਤੀਜੀ ਗੱਲ ਹੈ ਜ਼ਮੀਨਾਂ ਵਾਲੀ, ਠੇਕਾ ਖੇਤੀ ਵਾਲੀ, ਕੋਈ ਕਿਤੇ ਕੋਈ ਭਰੋਸਾ ਨਹੀਂ, ਕਿਤੇ ਕੋਈ ਕਾਨੂੰਨ 'ਚ ਇਹੋ ਜਿਹੀ ਚੀਜ਼ ਨਹੀਂ ਉਹ ਕਰਨੀ ਚਾਹੁੰਦੇ ਜਿਹਦੇ ਨਾਲ ਜ਼ਮੀਨਾਂ ਦੀ ਮਾਲਕੀ ਸਾਡੀ ਬਚੀ ਰਵੇ। ਉਹ ਇਹ ਜਿਹੜਾ ਝੂਠ ਦਾ ਬਹੁਤ ਵੱਡਾ ਹੱਲਾ ਕਰਤਾ, ਸੈਂਕੜੇ ਰੈਲੀਆਂ ਕਰਨ ਜਾ ਰਹੇ ਨੇ ਪਿੰਡਾਂ ਦੇ ਵਿੱਚ, ਇਹਨਾਂ ਨੇ ਆਪਦੀ ਸਾਰੀ ਫੋਰਸ ਤਾਰਤੀ ਹੈ। ਤਾਂ ਸਾਨੂੰ ਕੀ ਕਰਨ ਦੀ ਲੋੜ ਹੈ ਇਸ ਵੇਲੇ? ਅਸੀਂ ਉਹਨਾਂ ਨਾਲੋਂ ਗਿਣਤੀ ਦੇ ਵਿੱਚ ਕਰੋੜਾਂ ਗੁਣਾ ਜਿਨ੍ਹਾਂ ਨੇ ਸਾਡੇ ਤੇ ਪ੍ਰਚਾਰ ਦਾ ਹਮਲਾ ਕੀਤਾ। ਮੈਂ ਇੱਥੇ ਨੌਜਵਾਨਾਂ ਨੂੰ ਕਹਿੰਦੀ ਆ, ਮੋਰਚਾ ਸਾਂਭੋ, ਹਰ ਗੱਲ ਦਾ ਦਲੀਲ ਨਾਲ ਸੋਸ਼ਲ ਮੀਡੀਆ ਤੇ ਜਾ ਕੇ ਜਿੱਥੇ ਮੌਕਾ ਮਿਲਦਾ
ਵਾਈਟ ਦਿੰਨੇ ਆ, ਇਸ ਗੱਲ ਦਾ ਜਵਾਬ ਦਿਓ, ਕਿਉਂਕਿ ਉਹ ਕਿਹਾ ਇਹ ਜਾ ਰਿਹਾ ਵੀ ਇਹ ਮੁੱਛ ਦਾ ਸਵਾਲ ਬਣਾ ਲਿਆ ਜਥੇਬੰਦੀਆਂ ਨੇ। ਇਹ ਸਾਡੇ ਲਈ ਕੋਈ ਮੁੱਛ ਦਾ ਸਵਾਲ ਨਹੀਂ, ਇਹ ਸਾਡੇ ਲਈ ਜ਼ਿੰਦਗੀ ਤੇ ਮੌਤ ਦਾ ਸਵਾਲ ਆ। ਇਹ ਗੱਲ ਆ ਜਿਹੜੀ ਇਹ ਚੰਗੀ ਤਰੀਕੇ ਨਾਲ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਚਾਹੀਦੀ ਹੈ। ਵੈਸੇ ਲੋਕ ਸਮਝੇ ਹੋਏ ਆ। ਇਹ ਮੋਦੀ ਗਿਆ ਸੀ ਉਧਰ ਗੁਜਰਾਤ ਦੇ ਵਿੱਚ 2000 ਦਾ ਇਕੱਠ ਕੀਤਾ, ਜਿੱਥੇ ਕਹਿ ਰਹੇ ਸੀ 1 ਲੱਖ ਕਿਸਾਨ ਆਉਣਾ, 2000 ਆਏ ਆ। ਤੇ ਦੂਜੇ ਪਾਸੇ ਅਸੀਂ ਕੱਲ ਪਲਵਲ ਵਾਲਾ ਨਾਕਾ ਦੇਖ ਕੇ ਆਏ ਆ, ਸਾਡੇ ਗਵਾਲੀਅਰ ਚੋਂ ਉੱਠ ਕੇ ਆ ਗਏ ਲੋਕ। ਗਵਾਲੀਅਰ ਵਾਲਿਆਂ ਨੇ ਆ ਕੇ ਪਲਵਲ ਵਾਲੀ ਸੜਕ ਆ ਜਿਹੜੀ ਰੋਕੀ ਹੋਈ ਆ, ਉੱਥੇ ਹਰਿਆਣੇ ਦੇ ਲੋਕ ਆ, ਉੱਥੇ ਹੋਰ ਮੱਧ ਪ੍ਰਦੇਸ਼ ਦੇ ਲੋਕ ਆ। ਤਾਂ ਲੋਕ ਆ ਜਿਹੜੇ ਉਹ ਸਮਝ ਰਹੇ ਆ ਬਹੁਤ ਚੰਗੀ ਤਰ੍ਹਾਂ, ਜਿਨ੍ਹਾਂ ਕੋਲੇ ਕੋਈ ਜਥੇਬੰਦੀ ਵੀ ਨਹੀਂ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਗੱਲ ਦੀ ਗੰਭੀਰਤਾ ਨੂੰ ਸਮਝਦੇ ਹੋਏ ਇੱਥੇ ਹਾਜ਼ਰ ਨੇ, ਰਸਤੇ ਰੋਕੇ ਹੋਏ ਨੇ। ਇਹਨੂੰ ਆਪਾਂ ਨੂੰ ਹੋਰ ਜ਼ਿਆਦਾ ਟਾਈਟ ਕਰਨ ਦੀ ਲੋੜ ਆ। ਜਿੱਥੇ ਕਿਤੇ ਕੋਈ ਰਸਤਾ ਖੁੱਲਾ ਉਹਨੂੰ ਆਪਾਂ ਦੇਖਾਂਗੇ ਆਉਣ ਵਾਲੇ ਦਿਨਾਂ 'ਚ, ਆਪਣੇ ਯਤਨ ਚੱਲ ਰਹੇ ਆ ਕਿ ਬੰਦ ਹੋ ਜਾਣ। ਤਾਂ ਇੱਕੋ ਹੀ ਮੈਂ ਸੱਦਾ ਦੇਣਾ ਅੱਜ ਕਿ ਇਹਨਾਂ ਦਾ ਜਿਹੜਾ ਪ੍ਰਚਾਰ ਦਾ ਵੱਡਾ ਹਮਲਾ ਸਾਡੇ ਉੱਤੇ ਕੀਤਾ ਹੋਇਆ, ਉਹਦਾ ਮੂੰਹ ਤੋੜ ਜਵਾਬ ਦਿਓ। ਨੌਜਵਾਨ ਖਾਸ ਕਰਕੇ ਇਸ ਗੱਲ ਵੱਲ ਧਿਆਨ ਦੇਣ, ਕਿਉਂਕਿ ਸਾਡੇ ਵਰਗੇ ਲੋਕ ਨਹੀਂ ਬਹੁਤਾ ਸੋਸ਼ਲ ਮੀਡੀਆ ਜਾਣਦੇ, ਤੁਸੀਂ ਲੋਕ ਜਾਣਦੇ ਆ। ਟਵਿੱਟਰ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਨੇਰੀਆਂ ਲਿਆ ਦਿਓ ਕਿ ਸੌਦਾ ਸਾਨੂੰ ਕਿਉਂ ਮਨਜ਼ੂਰ ਨਹੀਂ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭੈਣ ਜੀ ਦਾ। ਹੁਣ ਮੈਂ ਬੇਨਤੀ ਕਰਦਾ ਇੰਦਰਜੀਤ ਸਿੰਘ ਬਾਗਵਾਲਾ ਨੂੰ, ਉਹ 4 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਆਓ ਜੀ। ਬਹੁਤ ਧੰਨਵਾਦ ਜੀ। ਸੱਚੀ ਸੁੱਚੀ ਕਿਰਤ ਕਰਨ ਵਾਲੇ ਗੁਰੂ ਦੇ ਪਿਆਰਿਓ, ਯੋਧਿਓ, ਗੁਰਸਿੱਖੋ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਕਮ ਹੋਇਆ ਕਿ ਸਵੇਰ ਤੋਂ ਸ਼ਰਧਾਂਜਲੀ ਸਮਾਗਮ ਚੱਲ ਰਿਹਾ, ਜਿਹੜੇ ਉਹ ਸੱਚੇ ਸੁੱਚੇ ਦਹਾਣੋਂ ਦੀ ਕਿਰਤ ਕਰਨ ਵਾਲੇ ਗੁਰਸਿੱਖ ਜਿਹੜੇ ਸਾਨੂੰ ਵਿਛੋੜਾ ਦੇ ਗਏ ਆ, ਜਿਵੇਂ ਕੱਲ ਮਹਾਂਪੁਰਖ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਆ, ਉਹਨਾਂ ਨੂੰ ਸਵੇਰ ਤੋਂ ਲੈ ਕੇ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ। ਇੱਕ ਕਵੀ ਲਿਖਦਾ, ਕਹਿੰਦਾ ਸੇ ਸਾਬਤੀ ਜਿਨ੍ਹਾਂ ਦੇ ਵਿੱਚ ਨਹੀਂ ਉਹਨਾਂ ਆਸ਼ਕਾਂ ਇਸ਼ਕ ਕਮਾਵਣਾ ਕੀ, ਤਾਨੇ ਜੱਗ ਦੇ ਜਿਨ੍ਹਾਂ ਨੂੰ ਬੁਰੇ ਲੱਗਣ ਉਹਨਾਂ ਯਾਰ ਨੂੰ ਯਾਰ ਬਣਾਵਣਾ ਕੀ, ਸ਼ੀਸ਼ਾ ਜਿਨ੍ਹਾਂ ਨੇ ਸਬਰ ਦਾ ਤੋੜ ਦਿੱਤਾ ਉਹਨਾਂ ਵਸਲ ਮਹਿਬੂਬ ਦਾ ਪਾਵਣਾ ਕੀ, ਮਿਲਖੀ ਰਾਮ ਜੋ ਡਰਨ ਮੁਸੀਬਤਾਂ ਤੋਂ ਆਸ਼ਕ ਉਹਨਾਂ ਦੇ ਨਾਮ ਰਖਾਵਣਾ ਕੀ। ਸੋ ਤੁਸੀਂ ਸੱਚੀ ਸੁੱਚੀ ਕਿਰਤ ਕਰਨ ਵਾਲੇ ਜੇ, ਆਪਦੀ ਕਿਰਤ ਦੇ ਆਸ਼ਕ ਜੇ, ਕਿਰਤ ਨੂੰ ਪਿਆਰ ਕਰਨ ਵਾਲੇ ਜੇ, ਔਰ ਉਸ ਕਿਰਤ ਨੂੰ ਬਚਾਉਣ ਵਾਸਤੇ ਬਹੁਤ ਲੰਮੇ ਸਮੇਂ ਤੋਂ ਕਰੋੜਾਂ ਰੁਪਈਆਂ ਦੇ ਸੰਦ ਲੈ ਕੇ ਦਿੱਲੀ ਦੀ ਹਿੱਕ ਤੇ ਚੜ੍ਹ ਕੇ ਬੈਠੇ ਜੇ। ਤੇ ਇੱਕ ਗੱਲ ਨੋਟ ਕਰ ਲਿਓ ਜੇ, ਬਹੁਤ ਜਲਦੀ ਐਲਾਨ ਹੋਣ ਵਾਲਾ ਤੁਹਾਡੀ ਖੁਸ਼ੀ ਦਾ, ਤੁਹਾਡੀ ਜਿੱਤ ਦਾ। ਉਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਵਿੱਚ ਦੁਬਾਰਾ ਦੀਪਮਾਲਾ ਹੋਵੇਗੀ, ਦੀਵਾਲੀ ਜਗਾਈ ਜਾਵੇਗੀ, ਤੁਸੀਂ ਇੱਥੋਂ ਜਿੱਤ ਕੇ ਜਾਣਾ। ਧੰਨਵਾਦ ਜੀ, ਬਹੁਤ ਧੰਨਵਾਦ ਜੀ। ਸ੍ਰੀ ਅਕਾਲ। ਇੱਕ ਕਿਸੇ ਨੇ ਪੁੱਛ ਲਿਆ, ਕਹਿੰਦਾ ਜੀ ਲੜਾਈ ਬਹੁਤ ਵੱਡੀ ਆ, ਤੇ ਤੁਹਾਡੇ ਵਰਗੇ ਇੱਕ ਸਿਆਣੇ ਗੁਰਸਿੱਖ ਨੇ ਜਵਾਬ ਦਿੱਤਾ, ਕਿਰਤੀ ਸਿੱਖ ਨੇ, ਕਹਿੰਦਾ ਅਸੀਂ ਲੜਦੇ ਵੀ ਵੱਡੀਆਂ ਵੱਡੀਆਂ ਜਾਂ ਛੋਟੀਆਂ ਵੱਲ ਤੇ ਵੇਂਦੇ ਹੀ ਨਹੀਂ ਅਸੀਂ। ਕਹਿੰਦਾ ਜਿੱਦਣ ਚਮਕੌਰ ਦੀ ਗੱਲ ਸੀ ਉਦਣ ਕਿਹੜੀ ਛੋਟੀ ਸੀ, ਸਾਡੇ ਟ੍ਰਾਇਲ ਹੋ ਚੁੱਕਿਆ ਸੀ, ਉਦਣ 40 ਜਾਣੇ ਸੀ, 10 ਲੱਖ ਦੀਆਂ ਗੋਡੀਆਂ ਲਵਾਤੀਆਂ ਸੀ। ਗੁਰੂ ਤੁਹਾਡੇ ਅੰਗ ਸੰਗ ਵਾ। ਅਸੀਂ ਇੱਥੇ ਕਿਸੇ ਨੂੰ ਦਬਾਉਣ ਵਾਸਤੇ ਨਹੀਂ ਆਏ, ਕਿਸੇ ਨੂੰ ਨਜਾਇਜ਼ ਡਿਸਟਰਬ ਕਰਨ ਵਾਸਤੇ ਨਹੀਂ ਆਏ, ਆਪਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਆਏ ਆ, ਆਪਦੇ ਹੱਕਾਂ ਨੂੰ ਬਚਾਉਣ ਵਾਸਤੇ ਆਏ ਆ। ਗੁਰੂ ਨੇ ਸਾਨੂੰ 3 ਸਿਧਾਂਤ ਦਿੱਤੇ ਸੀ, ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ। ਵੰਡ ਕੇ ਛਕਣ ਦੀ ਥਿਊਰੀ ਕੱਲੀ ਇਹ ਨਹੀਂ ਪ੍ਰਸ਼ਾਦੇ ਛਕ ਲੈਣੇ ਅਸੀਂ, ਸਾਡੇ ਕੋਲ ਵੰਡ ਕੇ ਛਕਣ ਦੇ ਬੜੇ ਫਾਰਮੂਲੇ ਆ। ਪਰ ਇਸ ਕਿਰਤ ਨੂੰ ਜੇ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਗੁਰੂ ਦੇ ਚਰਨਾਂ 'ਚ ਤੁਸੀਂ ਸਾਰੇ ਅਰਦਾਸ ਕਰਕੇ ਆਏ ਜੇ, ਸੱਚਿਆ ਪਾਤਸ਼ਾਹ ਜਾਂ ਤੇ ਜਿੱਤ ਕੇ ਮੁੜੀਏ ਤੇ ਜਾਂ ਫਿਰ ਅਸੀਂ ਮੁੜਨਾ ਹੀ ਨਹੀਂ। ਤੇ ਸਤਿਗੁਰੂ ਨੇ ਤੁਹਾਡੀ ਬਾਹ ਫੜ ਲਈ ਆ। ਸਤਿ ਸ੍ਰੀ ਅਕਾਲ। ਗੁਰੂ ਮਹਾਰਾਜ ਨੇ ਤੁਹਾਡੀ ਬਾਹ ਫੜੀ ਆ। ਐ ਗਵਰਨਮੈਂਟ ਦੀਆਂ ਗੋਡੀਆਂ ਲੱਗ ਚੁੱਕੀਆਂ ਜੇ, ਤੁਸੀਂ ਜਿੱਤ ਚੁੱਕੇ ਜੇ। ਪਰ ਜਿੰਨੀ ਸਿਆਣਪ ਦੇ ਨਾਲ ਇਹ ਸਟੇਜਾਂ ਚੱਲ ਰਹੀਆਂ, ਮੈਂ ਇਹਨਾਂ ਦਾ ਰਿਣੀ ਆ, ਇਹਨਾਂ ਮੁਖੀਆਂ ਦਾ ਜਿਹੜੇ ਸੱਚੀਆਂ ਸੁੱਚੀਆਂ
ਇੱਥੇ ਆਤਮਾਵਾਂ ਜਾਂ ਹਸਤੀਆਂ ਬੈਠੀਆਂ ਸਾਨੂੰ ਲੀਡ ਕਰ ਰਹੇ ਨੇ ਔਰ ਇਹਨਾਂ ਦੇ ਡਿਸਪਲਿਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਨਾਲ ਸਾਡੀ ਜਿਹੜੀ ਮਿਊਚੁਅਲ ਅੰਡਰਸਟੈਂਡਿੰਗ ਉਹਨੂੰ ਬਣਾ ਕੇ ਚੱਲਣਾ ਵਾ। ਔਰ ਇੱਕ ਮੈਂ ਤੁਹਾਨੂੰ ਨਿੱਕੀ ਜੀ ਗੱਲ ਹੋਰ ਦੱਸ ਦੇਵਾਂ ਮਹਾਰਾਜ, ਅੱਧਾ ਮਿੰਟ ਲੈਣਾ, ਕਿ ਪੰਜਾਬ ਦੇ ਵਿੱਚੋਂ ਕੱਲ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਕਿ ਅਸੀਂ 4-5 ਘਰ ਆਪਸ ਵਿੱਚ ਬੜੇ ਨਾਰਾਜ਼ ਸੀ, ਲੜੇ ਸੀ, ਪਰ ਅਸੀਂ ਇਸ ਸੰਘਰਸ਼ ਦਾ ਕਰਕੇ ਰਾਜੀਨਾਮਾ ਕਰ ਲਿਆ, ਆਪਦੇ ਕਾਗਜ਼ ਥਾਣਿਆਂ 'ਚੋਂ ਚੁੱਕ ਲਿਆਏ ਆ, ਕਚਹਿਰੀਆਂ 'ਚ ਨਹੀਂ ਜਾਵਾਂਗੇ। ਸਾਡਾ ਕੇਵਲ ਤੇ ਕੇਵਲ ਜੇ ਖਿਆਲ ਆ ਤੇ ਇਸ ਪਾਸੇ ਖਿਆਲ ਆ। ਬੋਲੇ ਸੋ ਨਿਹਾਲ। ਅੱਜ ਸਾਡੇ ਨੌਜਵਾਨ, ਸਾਡੇ ਲੋਕ ਏਡੇ ਸਿਆਣੇ ਹੋ ਗਏ ਆ ਕਿ ਜੇ ਅਸੀਂ ਜਿੱਤਣਾ ਵਾ ਤਾਂ ਸਾਨੂੰ ਏਕਾ ਕਰਨਾ ਪਵੇਗਾ। ਅਸੀਂ ਬਜ਼ੁਰਗਾਂ ਤੋਂ ਬਹੁਤ ਵਾਰੀ ਇਹ ਗੱਲਾਂ ਸੁਣੀਆਂ ਸੀ ਕਿ ਏਕੇ 'ਚ ਬਰਕਤ ਵਾ, ਬੜੀਆਂ ਕਹਾਣੀਆਂ ਸੁਣੀਆਂ ਸੀ। ਅੱਜ ਉਹ ਹਕੀਕਤ ਵਿੱਚ ਬਦਲਦੀਆਂ ਆਪਦੀਆਂ ਅੱਖਾਂ ਨਾਲ ਵੇਖ ਰਹੇ ਆ। ਇੱਕ ਬਜ਼ੁਰਗ ਨੇ ਨੌਜਵਾਨਾਂ ਨੂੰ ਮੋਟੀਵੇਟ ਕਰਨ ਵਾਸਤੇ, ਨੌਜਵਾਨਾਂ ਨੂੰ ਸਮਝਾਉਣ ਵਾਸਤੇ, ਜਦੋਂ ਕਹਿੰਦੇ ਦੂਸਰਾ ਜੰਗ ਚੱਲ ਰਿਹਾ ਸੀ ਦੁਨੀਆ ਦਾ, ਨੌਜਵਾਨ ਮੁੰਡੇ ਤਾਸ਼ ਖੇਡ ਰਹੇ ਸੀ, ਉਹਨਾਂ ਕੋਲ ਜਾ ਕੇ ਇੱਕ ਦੁੱਕੀ ਚੁੱਕ ਕੇ ਕਹਿੰਦਾ ਇਹਨੂੰ ਇਹ ਤੋਂ ਵੱਡਾ ਕੌਣ ਆ? ਉਹ ਕਹਿੰਦਾ ਜੀ ਤਿੱਕੀ ਵੱਡੀ ਇਹਦੇ ਤੋਂ। ਕਹਿੰਦਾ ਤਿੱਕੀ ਤੋਂ ਵੱਡਾ ਕੌਣ ਹੈ? ਚੌਕੀ, ਪੰਜੀ, ਸੱਤੀ, ਦਹਿਲੇ ਤੱਕ ਚਲੇ ਗਏ, ਤਾਸ਼ ਦੀ ਭਾਸ਼ਾ ਵਾ। ਉਤੋਂ ਕਹਿੰਦਾ ਦਹਿਲੇ ਨੂੰ ਕੌਣ ਕੱਟੇਗਾ? ਕਹਿੰਦਾ ਇਹਨੂੰ ਗੋਲਾ ਕੱਟ ਲੇਗਾ, ਇਹ ਵਜ਼ੀਰ ਵਾ। ਤੇ ਕਹਿੰਦਾ ਵਜ਼ੀਰ ਤੋਂ ਵੱਡਾ ਕੌਣ ਹੋਵੇਗਾ? ਕਹਿੰਦਾ ਰਾਣੀ ਹੋਵੇਗੀ। ਕਿਉਂ ਲਿਖਿਆ ਇਹਦੇ ਤੇ? ਕਹਿੰਦਾ ਰਾਣੀ ਤੋਂ ਵੱਡਾ ਕੌਣ ਹੋਵੇਗਾ? ਕਹਿੰਦਾ ਕਿੰਗ ਲਿਖਿਆ ਹੁੰਦਾ, ਕੇ ਲਿਖਿਆ, ਇਹ ਬਾਦਸ਼ਾਹ ਨੂੰ ਕਹਿੰਦੇ ਸਾਰਿਆਂ ਤੋਂ ਵੱਡਾ। ਤੇ ਕਹਿੰਦਾ ਬਾਦਸ਼ਾਹ ਤੋਂ? ਕਹਿੰਦਾ ਜੱਕਾ। ਆਂਦਾ ਫਿਰ ਇੱਥੇ ਤੂੰ ਗਲਤੀ ਕਰ ਗਿਆ ਵਾ, ਇਹ ਜੱਕਾ ਨਹੀਂਗਾ ਪੁੱਤਰ, ਇਹ ਏਕਾ ਵਾ। ਜਿੱਥੇ ਏਕਾ ਆ ਗਿਆ ਉੱਥੇ ਬਾਦਸ਼ਾਹ ਥੱਲੇ ਰਹਿ ਜਾਣਗੇ ਤੁਹਾਡੇ ਜੱਕੇ ਦੇ ਅੱਗੇ, ਤੁਹਾਡੇ ਏਕੇ ਦੇ ਅੱਗੇ, ਕਾਲ ਤੁਹਾਡੇ ਏਕੇ ਦੇ ਅੱਗੇ। ਅੱਜ ਸਭ ਬਾਦਸ਼ਾਹੀਆਂ ਸਰਕਾਰਾਂ ਨੀਵੀਆਂ ਪੈ ਗਈਆਂ। ਗੁਰੂ ਕਿਰਪਾ ਕਰੇ ਆਪਾਂ ਇੱਕ ਗੱਲ ਕਰਕੇ ਜਾਣੀ, ਜੇ ਪੰਜਾਬ 'ਚ ਲੋਕ ਬੈਠੇ ਇਹ ਸੋਚ ਰਹੇ ਪਏ ਰਾਜੀਨਾਮੇ ਕਰ ਲੈਣੇ ਆ, ਅੱਜ ਤੋਂ ਆਪਾਂ ਜੇ ਕਿਸੇ ਦੇ ਉਧਰ ਉਧਰੀ ਕੋਈ ਡਿਸਪਿਊਟ ਚੱਲ ਰਿਹਾ ਵਾ ਤੇ ਪ੍ਰਣ ਕਰਕੇ ਜਾਈਏ ਕਿ ਸਾਡੇ ਅਸੀਂ ਆਪਸ ਵਿੱਚ ਕਦੀ ਲੜਾਈ ਨਹੀਂ ਕਰਨੀ, ਨਿੱਕੀਆਂ ਗੱਲਾਂ ਤੇ ਲੜਨਾ ਨਹੀਂ। ਗੁਰੂ ਨੇ ਸਾਨੂੰ ਜੋ ਇੱਕੋ ਗੇੜਾ ਦਿੱਤਾ ਵਾ, ਅਸੀਂ ਮੁੜ ਕੇ ਉਸ ਤੋਂ ਬਾਅਦ ਨਹੀਂ ਇਸ ਧਰਤੀ ਤੇ ਆਉਣਾ। ਤੇ ਇਹ ਗੁਰੂ ਦੇ ਚਰਨਾਂ 'ਚ ਲੋਕ ਸੁਖੀਏ, ਪਰਲੋਕ ਸਹੇਲੇ ਕਰਕੇ ਜਾਈਏ, ਇੱਥੇ ਵੀ ਸੁਖੀ, ਗਾਂ ਵੀ ਸੁਖੀ। ਮੈਂ ਆਪਦੀ ਸਮੁੱਚੀ ਕੰਬਾਈਨਡ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਤਰਨਤਾਰਨ ਤੋਂ ਸ਼ਰਧਾ ਦੇ ਫੁੱਲ ਭੇਟ ਕਰਨਾ, ਤੁਹਾਡੀ ਅਰਦਾਸ ਕਰਦਾ ਚੜ੍ਹਦੀ ਕਲਾ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹੁਣ ਆਲ ਇੰਡੀਆ ਟਰਾਂਸਪੋਰਟ ਫੈਡਰੇਸ਼ਨ ਹਿਮਾਚਲ, ਵਿਜੇ ਸ਼ਰਮਾ ਸਕੱਤਰ ਹਿਮਾਚਲ, ਉਹ 4 ਮਿੰਟ ਵਾਸਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਨਹੀਂ ਆਏ ਤਾਂ ਆ ਜਾਓ। ਏਕੇ 'ਚ ਬੜਾ ਬਾਲ ਆ, ਦੱਸ ਕੇ ਗਏ ਵੀਰ ਜੀ, ਬਹੁਤ ਤਕੜਾ ਜਜ਼ਬਾਤ ਆ ਸਾਡੇ ਸਾਰਿਆਂ 'ਚ। ਪਰ ਤੁਹਾਡੇ ਏਕੇ ਨੇ ਵੀਰੋ, ਇਹ ਅਖਬਾਰ ਨੇ ਵੀ ਅੱਜ ਲਿਖਿਆ ਕਿ ਕੌਮੀ ਸੰਘਰਸ਼ ਬਣ ਗਿਆ, ਕਿਉਂਕਿ ਇਸ ਗੱਲ ਦਾ ਸਬੂਤ ਆਪਣੇ ਪਿੰਡਾਂ ਵਿੱਚ ਫੋਨ ਕਰਕੇ, ਜਿਹੜਾ ਤੁਹਾਨੂੰ ਸੱਜਣ ਫੋਨ ਕਰਦਾ ਉਹਨੂੰ ਕਹੇ ਘਰ ਨਹੀਂ ਰਜਾਈ 'ਚ, ਇੱਥੇ ਆ ਜਾ। ਅੱਜ ਮੋਦੀ ਦੀ ਹਿੱਕ ਦੇ ਉੱਤੇ ਬੈਠ ਕੇ ਤੇ ਉਹਨੂੰ ਦੱਸ ਦੇਣਾ ਵੀ ਇਹ ਖਾਲਸਾ ਪੰਥ ਤੇ ਆਹ ਮਹੀਨਾ ਜਿਹੜਾ ਵਾ ਨਾ, ਇਹ ਦੁੱਖਾਂ ਦਾ ਹੀ ਆਉਂਦਾ ਵਾ। ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦੇਤੀਆਂ, ਤੇ ਕਿੱਡੀ ਕੁ ਗੱਲ ਆ ਯਾਰ। ਅਸੀਂ ਘਰਾਂ 'ਚ ਬੈਠੇ ਫੋਨ ਕਰਦੇ ਆਂ ਵੀ ਆ ਜਾਓ, ਸਾਰਿਆਂ ਨੂੰ ਇਹ ਮੈਸੇਜ ਦਿਓ ਕਿ ਇੱਥੇ ਇਸ ਧਰਤੀ ਤੇ ਆ ਜਾਓ, ਇਹਨੂੰ ਪਤਾ ਲੱਗ ਜੇ ਕਿ ਸਿੰਘਾਂ ਦੇ ਟੈਂਕ ਲੱਖਾਂ ਦੀ ਤਾਦਾਦ ਵਿੱਚ ਖੜੇ ਆ। ਇੱਥੇ ਹੀ ਜਿਹੜੇ ਆ ਉਹ ਸਾਰਿਆਂ ਨੂੰ ਮੈਸੇਜ ਦਿਓ ਕਿ ਆਪਣੇ ਪਿੰਡਾਂ ਦੇ ਵਿੱਚੋਂ ਜਿਹੜੇ ਆ ਉਹ ਜਿੰਨੇ ਵੀ 5-10 ਜਾਣੇ ਜਿੰਨੇ ਵੀ ਰੋਜ਼ ਆਉਂਦੇ, ਰੋਜ਼ ਦੇ ਰੋਜ਼ ਆਈ ਜਾਓ। ਹੁਣ ਸਾਡੇ ਕੋਲ ਹਿਮਾਚਲ ਤੋਂ ਵਿਜੇ ਸ਼ਰਮਾ ਜੀ, ਟਾਈਮ 4 ਮਿੰਟ ਵਾਸਤੇ। मंच पर किसानों के नेतृत्व तथा पंडाल में एकत्रित हुए तमाम किसान साथियों, थोड़ा माफ़ करना हिंदी में बोलने वालों को, थोड़ा मेरे को, मैं पंजाबी में थोड़ा बात करूंगा, थोड़ा माफ़ करेंगे कहीं गलती कर जाऊं। साथियों, इस मंच के उत्ते आके बड़ा फखर ते खुशी महसूस कर रहे हैं। 40-32 जथेबंदियां ਜਿਹੜੀਆਂ ਪੰਜਾਬ ਚੋਂ ਤੇ ਹਿੰਦੁਸਤਾਨ ਦੀਆਂ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੀਆਂ ਨੇ, ਉਹਨਾਂ ਦੀ ਏਕਤਾ ਦਾ ਅੱਜ ਮੁਜ਼ਾਹਰਾ ਹੋ ਰਿਹਾ। ਪਿਛਲੇ 20 ਦਿਨ ਤੋਂ ਲਗਾਤਾਰ ਮੈਂ ਹਿਮਾਚਲ ਪ੍ਰਦੇਸ਼ ਤੋਂ
ਆਲ ਇੰਡੀਆ ਰੋਡ ਟਰਾਂਸਪੋਰਟ ਵਰਕਰ ਫੈਡਰੇਸ਼ਨ ਦਾ ਮੈਂ ਸੈਕਟਰੀ ਹਾਂ ਤੇ ਆਲ ਇੰਡੀਆ ਜਿਹੜੀ ਸਾਡੀ ਕਮੇਟੀ ਉਹਦਾ ਐਗਜ਼ੀਕਿਊਟਿਵ ਕਮੇਟੀ ਦੇ ਮੈਂਬਰ ਵੀ ਹਾਂ। ਅੱਜ ਇਸ ਧਰਨੇ ਨੂੰ ਸਪੋਰਟ ਕਰਨ ਵਾਸਤੇ, ਸਮਰਥਨ ਦੇਣ ਲਈ ਨਾਰਥ ਜ਼ੋਨ ਦੇ ਰਾਜਸਥਾਨ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਤੇ ਹਿਮਾਚਲ ਤੋਂ ਸੈਂਕੜੇ ਸਾਥੀ ਆਪਣੇ ਜੱਥੇ ਲੈ ਕੇ ਇੱਥੇ ਆਏ ਆ। ਸਾਡੇ ਨਾਲ ਸਾਥੀ ਇੰਦਰ ਸਿੰਘ ਪੜਾਣਾ ਜੀ ਜਿਹੜੇ ਕਿ ਹਰਿਆਣਾ ਰੋਡ ਟਰਾਂਸਪੋਰਟ ਵਰਕਰ ਫੈਡਰੇਸ਼ਨ ਦੇ ਤੇ ਹਰਿਆਣਾ ਰੋਡਵੇਜ਼ ਦੇ ਲੀਡਰ ਨੇ, ਪ੍ਰਧਾਨ ਨੇ ਸਾਡੇ, ਉਹ ਵੀ ਸਾਡੇ ਵਿੱਚ ਨੇ। ਇਹ ਉਹ ਸਾਥੀ ਹੈ ਜਿਨ੍ਹਾਂ ਨੇ ਖੱਟਰ ਸਰਕਾਰ ਦੇ ਦੰਦ ਖੱਟੇ ਕੀਤੇ ਪਿੱਛੇ ਜੋ 18 ਦਿਨ ਲਗਾਤਾਰ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਨਹੀਂ ਚੱਲੀਆਂ, ਲਗਾਤਾਰ ਹੜਤਾਲ ਜਿੱਤ ਪ੍ਰਾਪਤ ਕੀਤੀ। ਇੱਥੋਂ ਹੀ ਬੱਸ ਨਹੀਂ, 26 ਤਰੀਕ ਨੂੰ 3200 ਬੱਸਾਂ ਦਾ ਫਲੀਟ ਟੋਟਲ ਬੰਦ ਰਿਹਾ। ਮੈਂ ਗੱਲ ਮੁੱਦੇ ਤੋਂ ਭਟਕਾਉਣ ਦੀ ਕੋਸ਼ਿਸ਼ ਨਹੀਂ ਕਰੂੰਗਾ ਕਿਉਂਕਿ ਚਾਹੇ ਗੱਡੀ ਦਾ ਡਰਾਈਵਰ ਹੈ, ਟਰੱਕ ਦਾ ਡਰਾਈਵਰ ਹੈ, ਚਾਹੇ ਉਹ ਬੱਸ ਚਲਾਉਂਦਾ, ਬੇਸਿਕਲੀ ਉਹ ਕਿਸਾਨ ਹੈ ਔਰ ਕਿਸਾਨ ਪਰਿਵਾਰ ਦਾ ਹੈ। ਉਹਨੂੰ ਕਿਸਾਨ ਦੇ ਦੁੱਖ ਦਰਦ ਦਾ ਸਾਰਾ ਕੁਝ ਪਤਾ ਹੈ। ਮੈਂ ਇਸ ਕਰਕੇ ਇਹਨਾਂ ਸਾਰੇ ਸਾਥੀਆਂ ਨੂੰ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਹੈ ਉਹਨਾਂ ਨੂੰ ਸਲਾਮ ਕਰਦਾ, ਉਹਨਾਂ ਨੂੰ ਨਤਮਸਤਕ ਹੁੰਦਾ ਹੈ। ਸਾਥੀਓ, ਮੈਂ ਜਿਸ ਇਲਾਕੇ ਤੋਂ ਆਣਾ ਉੱਥੇ ਅੱਧੇ ਹਿਮਾਚਲ 'ਚ ਬਰਫ਼ ਪਈ ਹੋਈ ਹੈ ਔਰ ਲੋਕ ਇਹ ਸਟੇਜ, ਇਹ ਥੋੜੀ ਜਿੱਦ ਸਾਥੀ ਬੋਲ ਕੇ ਜਾਂਦੇ ਆ ਕਿ ਅਸੀਂ ਜਾਂ ਮਰ ਕੇ ਜਾਵਾਂਗੇ ਜਾਂ ਜਿੱਤ ਕੇ ਜਾਵਾਂਗੇ। ਮਰਨ ਦੀ ਗੱਲ ਹੀ ਕੋਈ ਨਹੀਂ ਹੈ, ਜਿੱਤ ਪ੍ਰਾਪਤ ਕਰਕੇ ਜਾਵਾਂਗੇ। ਜਿਨ੍ਹਾਂ ਲੋਕਾਂ ਦਾ 32 ਜਿਹੜੇ ਸਾਡੇ ਜਥੇਬੰਦੀਆਂ ਲੀਡਰ ਹੈ ਉਹਨਾਂ ਦਾ ਥਾਪੜਾ ਤੁਹਾਡੇ ਕੋਲ ਹੈ, ਸੰਘਰਸ਼ਾਂ ਦੇ ਪ੍ਰਣਾਏ ਹੋਏ ਲੀਡਰ ਹੈ ਔਰ ਇੱਥੇ ਹੀ ਬਸ ਨਹੀਂ, ਉਹਨਾਂ 'ਚ ਪੜ੍ਹੇ ਲਿਖੇ ਵੀ ਹੈ ਔਰ ਕਾਫਲਿਆਂ ਦੇ ਕਾਫਲੇ ਵਕੀਲਾਂ ਦੇ ਤੁਹਾਡੇ ਕੋਲ, ਹਾਈ ਕੋਰਟ ਦੇ ਵਕੀਲ ਤੁਹਾਡੇ ਕੋਲ, ਲੋਕਲ ਕੋਰਟਾਂ ਦੇ ਵਕੀਲ ਤੁਹਾਡੇ ਕੋਲ, ਸੁਪਰੀਮ ਕੋਰਟ ਦੇ ਵਕੀਲ ਤੁਹਾਡੇ ਨਾਲ। ਇੱਧਰ ਸਾਡੇ ਸਾਥੀ ਐਕਸ ਆਰਮੀ ਮੈਨ ਜਿਹੜੇ ਮੈਡਲ ਲਾ ਕੇ ਬੈਠੇ ਹੋਏ, ਜਿਨ੍ਹਾਂ ਨੇ ਸਰਦਾਰ ਮੋਦੀ ਸਰਕਾਰ ਲਗਾਤਾਰ ਧੱਕਾ ਵੀ ਕਰਦੇ ਰਹੀ ਹੈ। ਮੈਂ ਇਸ ਕਰਕੇ ਕਹਿਣਾ ਕਿ ਤੁਹਾਨੂੰ ਕੋਈ ਹੈਰਾਨ ਵਾਲਾ ਜੰਮਿਆ ਨਹੀਂ। ਮੋਦੀ ਦਾ ਬੜਾ ਕਾਇਰ ਆਦਮੀ ਹੈ ਜਿਹੜਾ ਕਦੇ ਪ੍ਰੈਸ ਦਾ ਸਾਹਮਣਾ ਨਹੀਂ ਕਰਦਾ, ਲੋਕਾਂ ਦੇ ਸੁੱਤੇ ਦੇ ਹਮਲਾ ਕਰਦਾ ਰਾਤ ਨੂੰ ਔਰ ਸੁੱਤੇ ਦੇ ਲੋਕਾਂ ਨੂੰ ਮਾਰਦਾ ਜਾਨ ਤੋਂ ਔਰ ਜਾਨ ਤੇ ਮਰਨ ਵੇਲੇ ਮਜਬੂਰ ਵੀ ਕਰਦਾ। ਪਰ ਮੈਂ ਸੌਰੀ, ਮੈਂ ਭੁੱਲ ਗਿਆ, ਬਾਬਾ ਰਾਮ ਸਿੰਘ ਜੀ ਨੂੰ ਮੈਂ ਸ਼ਰਧਾ ਸੁਮਨ ਅਰਪਿਤ ਕਰਦਾ ਕਿ ਉਹਨਾਂ ਨੇ ਐਫਐਸਏ ਦਾ ਥੋੜੇ ਬਾਬਾ ਜੀ ਦਾ ਮੈਂ ਸਮਝਦਾ ਕਿ ਢੰਗ ਨਾਲ ਪ੍ਰੈਸ ਉਹਦਾ ਸੁਸਾਈਡ ਨੋਟ ਬਣਾਉਂਦੇ ਨੇ, ਲੋਕਾਂ ਦੇ ਕੇਸ ਪਰਚੇ ਦਰਜ ਹੁੰਦੇ, ਪਰ ਇਹ ਲੋਕ ਜਿਹੜੇ ਸ਼ਹਾਦਤਾਂ ਸਾਡੇ ਬਜ਼ੁਰਗਾਂ ਦੀਆਂ, ਬਾਬਾ ਜੀ ਦੀਆਂ, ਇਸ ਤੋਂ ਇਲਾਵਾ ਜਿਹੜੇ ਹੋਰ ਵੀ ਸਾਥੀ ਸ਼ਹੀਦ ਹੋਏ ਆ ਉਹਨਾਂ ਦੀ ਸ਼ਹਾਦਤਾਂ ਬੇਕਾਰ ਨਹੀਂ ਜਾਣਗੀਆਂ। ਔਰ ਜੇ ਲੋਕ ਲੜੇ ਆ, ਹਿੰਦੁਸਤਾਨ ਦਾ ਪੂਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ, ਤੁਹਾਡੇ ਉੱਪਰ ਹਰ ਵੇਲੇ ਨਜ਼ਰ ਹੈ ਔਰ ਲਗਾਤਾਰ ਸੰਘਰਸ਼ਾਂ 'ਚ, ਚਾਹੇ ਉਹ ਜ਼ਬਰ ਦੇ ਖਿਲਾਫ ਸੈਂਟਰ ਦੀ ਸਰਕਾਰ ਹੋਵੇ ਚਾਹੇ ਸਟੇਟਾਂ ਦੀਆਂ ਸਰਕਾਰਾਂ ਹੋਣ, ਜੇ ਤੁਹਾਡੇ ਵਰਗੇ ਯੋਧੇ ਨਾਲ ਹੈ, ਤੁਹਾਡੇ ਸਾਥ ਲੋਕਾਂ ਸਾਰਿਆਂ ਨਾਲ ਹੈ, ਤੁਸੀਂ ਹਾਰ ਨਹੀਂ ਸਕਦੇ। ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਆਲ ਇੰਡੀਆ ਰੋਡ ਟਰਾਂਸਪੋਰਟ ਵਰਕਰ ਫੈਡਰੇਸ਼ਨ ਵੱਲੋਂ ਜਿਹੜੇ ਕਿ ਕਾਲੇ ਕਾਨੂੰਨ ਐਗਰੀਕਲਚਰ ਦੇ ਉੱਪਰ ਸੈਂਟਰ ਗਵਰਨਮੈਂਟ ਨੇ ਪਾਸ ਕੀਤੇ, MSP ਦਾ ਬਿੱਲ ਨੂੰ ਪਾਰਿਤ ਕਰਨ ਵਾਸਤੇ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਨ ਵਾਸਤੇ ਮੈਂ ਲਗਾਤਾਰ ਅਸੀਂ ਸਾਡੀ ਜਥੇਬੰਦੀ ਤੁਹਾਡੇ ਨਾਲ ਤੁਹਾਡਾ ਸਮਰਥਨ ਕਰਦੀ ਹੈ ਕਿਉਂਕਿ ਮੰਚ ਦੀ ਮੈਨੂੰ ਪਤਾ ਸਟੇਜ ਦੇ ਸੈਕਟਰੀ ਦੀ ਸਮੱਸਿਆ ਅਲੱਗ ਹੁੰਦੀ, ਸਟੇਜ ਨੂੰ ਕੰਡਕਟ ਕਰਨਾ, ਕੰਪੇਅਰ ਕਰਨਾ, ਸੋ ਇਸ ਕਰਕੇ ਮੈਂ ਮਾਫੀ ਚਾਹੂੰਗਾ ਕੋਈ ਮੈਂ ਕਿਸੇ ਦੀ ਸ਼ਾਨ ਤੋਂ ਖਿਲਾਫ ਕੋਈ ਗੱਲ ਕਹਿ ਗਿਆ ਹਾਂ, ਮਾਫੀ ਚਾਹੂੰਗਾ। ਜੈ ਜਨਤਾ, ਜੈ ਸੰਘਰਸ਼, ਧੰਨਵਾਦ। ਹੁਣ ਸਾਡੇ ਕੋਲ ਕਬੱਡੀ ਦੇ ਪਲੇਅਰਾਂ ਦੀ ਟੀਮ ਆ, ਉਹਦਾ ਸਾਡੇ ਵੀਰ ਜੀ ਟੋਨੀ ਪਲੇਅਰ ਜੀ ਧੰਨਵਾਦ ਕਰਨਗੇ। ਉਸ ਤੋਂ ਬਾਅਦ ਸ਼ੰਭੂ ਪ੍ਰਸ਼ਾਦ ਸਿੰਘ ਜਨਰਲ ਸਕੱਤਰ MS ਬਿਹਾਰ ਤੋਂ, ਉਹ ਵੀ ਸਟੇਜ ਤੇ ਆ ਜਾਣ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਤੇ ਹਰਿਆਣਾ ਦੇ ਨਿੱਤ ਇੱਥੇ ਜਿਹੜੇ ਸਟਾਰ ਇੰਟਰਨੈਸ਼ਨਲ ਪਲੇਅਰ ਹਾਜ਼ਰੀ ਲਵਾ ਰਹੇ ਆ, ਆਪਣੇ ਸਾਰਿਆਂ ਦੇ ਨਾਲ ਆ, ਪਹਿਲੇ ਦਿਨਾਂ ਵਿੱਚ ਵੀ ਆਏ ਤੇ ਅੱਜ ਵੀ ਆਏ ਆ। ਸਭ ਤੋਂ ਪਹਿਲਾਂ ਮੈਂ ਕਬੱਡੀ ਦੇ ਕੋਚ ਬਿੱਟੂ ਭੋਲੇਵਾਲ ਜੀ ਨੂੰ ਬੇਨਤੀ ਕਰਦਾ ਕਿ ਸੰਗਤਾਂ ਨਾਲ ਫਤਿਹ ਸਾਂਝੀ ਕਰਨ। ਉਸ ਤੋਂ ਬਾਅਦ ਹਰਿਆਣੇ ਦੀ ਸ਼ਾਨ, ਹਰਿਆਣਾ ਐਕਸਪ੍ਰੈਸ ਜਿਹਨੂੰ ਜਾਣਿਆ ਜਾਂਦਾ, ਰਵੀ ਦਿਓਰਾ, ਚੋਟੀ ਦਾ ਅੰਤਰਰਾਸ਼ਟਰੀ ਪਲੇਅਰ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੋ। ਉਸ ਤੋਂ ਬਾਅਦ ਵਿਨੇ ਖੱਤਰੀ, ਉਹ ਹੁਣੇ ਇੱਥੋਂ ਵਾਪਸ ਗਏ ਆ, ਵਿਨੇ ਖੱਤਰੀ ਵੀ ਇੱਥੇ ਪਹੁੰਚੇ ਆ। ਅਮਰਤ ਮੰਗੂਪੁਰ ਅਤੇ ਚੇਤਨ ਚੌਧਰੀ, ਇਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਥੈਂਕ ਯੂ ਜੀ। ਬਹੁਤ ਬਹੁਤ ਧੰਨਵਾਦ ਕਿ ਸਾਡੇ ਕੋਲ ਇਹ ਸੰਘਰਸ਼ ਦੇ ਵਿੱਚ ਕਿਣਕੇ ਤੋਂ ਲੈ ਕੇ
ਇੱਕ ਕਿਣਕੇ ਤੋਂ ਲੈ ਕੇ ਹਾਥੀ ਤੱਕ ਦੀਆਂ ਰੂਹਾਂ ਜਿਹੜੀਆਂ ਵਾ ਉਹ ਸਾਡੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਨੇ। ਇਹਨਾਂ ਸਾਰਿਆਂ ਦਾ ਹੀ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼ੰਭੂ ਪ੍ਰਸ਼ਾਦ ਸਿੰਘ ਨਹੀਂ ਆਏ, ਆ ਜਾਓ ਤੁਹਾਡਾ ਸਮਾਂ 4 ਮਿੰਟ। ਇਹ ਤੋਂ ਅਗਲੇ ਬੁਲਾਰੇ ਸ਼ਹੀਦਾਂ ਦੇ ਪਰਿਵਾਰ ਰਾਜਵਿੰਦਰ ਕੌਰ ਥਿਰੜਾ, ਸ਼ਾਕਾ ਗੜੀ ਦੇ ਸ਼ਹੀਦ ਬਾਬਾ ਰਾਮ ਸਿੰਘ ਜੀ ਦੀ ਦੋਤਰੀ, ਉਹ ਜਲੰਧਰ ਤੋਂ ਆਏ ਨੇ, ਉਹ ਵੀ ਮੰਚ ਤੇ ਆ ਜਾਣ। किसान मजदूर भाइयों, छात्र, नौजवान, बुद्धिजीवी दोस्तों, माताओं एवं बहनों, मैं बिहार से आया हूं आपके आंदोलन के समर्थन में। सबसे पहले इस आंदोलन में जो शहीद हुए उनको मैं श्रद्धांजलि अर्पित करता हूं और अपनी संवेदना व्यक्त करता हूं। साथियों, ये जो लड़ाई है आज पूरे हिंदुस्तान का सवाल बन गया है। किसानों का यह आंदोलन और आपकी जो एकजुटता और आंदोलन के प्रति प्रतिबद्धता आज हिंदुस्तान में एक मिसाल बन गया है। मैं बिहार से आया, हमारे बिहार में भी किसानों की स्थिति बहुत खराब है और नीतीश मोदी की सरकार वहाँ भी किसानों का जो शोषण कर रही है। अभी भी धान की खरीद नहीं हो रही है, मात्र 2% किसानों ने धान को बेचा है। बाकी जो है जो 1880 रुपया MSP है वो भी नहीं बिक रहा है, 1200, 1300, 800, 900 रुपये में बिक रहा है। आज बिल की बात है, बिल के बारे में आप लोग जानते ही हैं। बिल जो है ये वास्तव में ये मोदी सरकार का फंदा बन गया है। जो देशी विदेशी कॉरपोरेट जिस उम्मीद से मोदी को लाया था और किसानों पर जो बिल को थोपने का काम किया, आज वही उसके लिए फंदा बन गया है। इसके पीछे आज हमारे देश का खेती से जुड़ा हुआ और खाद्य प्रसंस्करण से जुड़ा हुआ जो व्यापार है वो 62 लाख करोड़ से ऊपर का व्यापार है और इस व्यापार पर ये देशी विदेशी कॉरपोरेट कब्जा करना चाहते हैं। साथियों, इस लड़ाई को आप जिस मंजिल पर लेके जा रहे हैं अब मोदी के लिए मुश्किल हो गया है और मोदी का ये लड़ाई मोदी के गले का फंदा हो गया है और मैं उम्मीद करता हूं कि आपकी ये लड़ाई जीत की ओर बढ़ेगी और आप जीतेंगे। और मैं बिहार ही नहीं, तमाम देश के तमाम राज्यों से मैं जो देख रहा हूं, 2 दिनों से यहाँ हूं, देख रहा हूं कि तमाम राज्यों से लोगों ने आके आपके लड़ाई को सपोर्ट किया है। और मेरा समय खत्म हो रहा है। इतना कहने के बाद मैं आप लोगों का फिर से क्रांतिकारी अभिनंदन करता हूं और आपकी लड़ाई आगे बढ़े इसके लिए कामना करता हूं। बोलिए शास्त्री अकाल। सत श्री अकाल। मैं अपने सारे पंडाल च बैठे वीरां नूं एक बेनती करदा भी जिहड़ा जंकारा ना वो कम सो कम दिल्ली नूं ते कंबा दे ना, जिहड़ी हवा कंबाउण डई है तो वध कंबणी चाहीदी दिल्ली जदों जंकारा चलदा। फिर छड्ड दिओ एक जंकारा। सत श्री अकाल। हुण मैं बेनती करदा शहीद सत श्री अकाल। बीबी राजविंदर कौर जी थिरड़ा ਜਿਹੜੇ ਸ਼ਹੀਦਾਂ ਦੇ ਪਰਿਵਾਰ ਬਾਬਾ ਰਾਮ ਸਿੰਘ ਜੀ ਦੀ ਦੋਤਰੀ, ਉਹ 4 ਮਿੰਟ ਵਾਸਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
देश दे ਵੱਖ-ਵੱਖ ਕੋਨਿਆਂ ਤੋਂ ਆਏ ਹੋਏ हर वर्ग दे मेरे वीर बुजुर्ग मातावां भैणां, आओ सच्चे पातशाह कलगियां वाले दी फतेह प्रवान करो। वाहेगुरु जी का खालसा, वाहेगुरु जी की फतेह। पहला तो असी बाबा जी नूं शरदा दे फुੱਲ भेंट करदे हां जिहड़े इस संघर्ष दे विच कल शहीदी पा गए, ते जिहड़े मेरे वीर बुजुर्ग होर भी इस संघर्ष दे विच शहीदी पा के गए आ, उन्हां नूं भी शरदा दे फुੱਲ भेंट करदे आ। पर ये जिहड़ी शहीदी आ ये साडी ओदा नहीं जानी। मोदी ने सोचा पे पंजाब दे विच प्रोटेस्ट कर रहे आ, माड़ा मोटा बैठे आ किते, कदी बह जांदे आ रोड ते जाम ला के, कदी डीसी दफ्तर बह जांदे आ, पर उहनूं ये नहीं सी पता पंजाबियां दा, उहनूं अंदाजा ही नहीं सीगा कि पंजाबी एडी तादाद दे विच ओहदी हिक दे उत्ते बैठणगे आके। जदों 26 नूं मोर्चा चलिया ते मैं नाल चली, उत्थों रास्ते दे विच हरियाणा सरकार खट्टर साहब ने पूरियां कोशिशां कीतियां दिल्ली रोकण, दिल्ली नूं आउण नूं रोकण लई पूरियां कोशिशां कीतियां, खड्डे पट दिते, इन्ने इन्ने वड्डे इन्ने बैरीकेड ला दिते, पर उहनूं ये नहीं पता पंजाबियां दा कि तोड़ के बैरीकेड पहुंच गए इत्थे दरियावां नूं कदी नक्के नहीं लगदे। उहनूं ये नहीं पता कि पंजाबियां दे विच शहीदां दा खून दौड़दा। असी उस सच्चे पातशाह गुरु गोबिंद सिंह दे बच्चे आ जिन्हां ने परिवार बार दिता अपना। आ रहा दिहाड़ा तुहानूं सारिआं नूं पता, जिहड़ा समागम सरहंद दा जिहड़े छोटे छोटे बच्चे शहीद कर दिते, ते ये सानूं डराउंदा। जदों मोर्चा लाया इत्थे आके हजे सानूं 10 मिनट होए सी आया नूं, ते मोदी साहब ने देता हुक्म, हिटलर ने अपना हुक्म देता कि इत्थे इन्हां नूं भजाओ, अथरू गैस दे गोले सुट्टने शुरू कर दिते, ते सारे मेरे वीर मेरियां मातावां भैणां इत्थे डट के खड़े रहे, कोई हिलिया नहीं इत्थों। ये सानूं झुकाउणा चाहुंदा, इहनूं पता ही नहीं, साडे इहनूं पता नहीं पंजाब दा इतिहास की आ, ये सानूं झुकाउणा चाहुंदा। और साडे तां ओह बच्चे जिहड़ी एक उम्र 7 साल ते एक 9 साल ओह नहीं सी झुके जदों सूबा सरहंद दे कोल गंगू पापी, इदां दा पापी गंगू जिहने फड़ा दिते एक मोहरां दे खातर साडे छोटे साहिबजादे जदों सूबा सरहंद दी कचहरी दे विच पेश हुंदे सी, जाके जदों सूबे दी कचहरी दे विच पेश हुंदे सी हिक ताण के खड़दे सी। सूबे नूं बड़ा गुस्सा आया, सूबा कहंदा कि ये झुकने चाहिए मेरे अगे। बड़ियां कोशिशां कीतियां झुकाउण दियां, बहुत लालच दिते, ते पर वो कहंदे सी असी उस गुरु दे पोते आ, असी उस दादे दे पोते आ जिहने दिल्ली दे विच सीस कटाता। जदों नहीं मन्ने ओह, जदों सूबे नूं लगा कि ये तां झुकदा ही नहीं, बहुत गुस्से विच लाल पीला होया, कहंदा एक ताकी बना दिओ, छोटी जी ताकी बना दिओ, जदों अंदर आउणगे, जदों हुण कचहरी च आउणगे झुक के लंघणगे ताकी विच दी, ते फिर झुकूगे मेरे अगे। पर जदों ताकी दे विच दी लंघण लगे, बाबा जोरावर सिंह ने पहला पैर रखिया सी उत्थे, ते ये सानू झुकाउणा चाहुंदा। असी कोई इत्थों भीख मंगण नहीं आए, अपने हक लैण आए आ, ते हक लैके जावांगे, चाहे 5 साल बिठाई रखे इत्थे बैठे रवांगे। बस थोड़ा जिहा असी उस माई भागो दियां वारसां आ, असी उन्हां दे वारस आ जिन्हां ने छोटे छोटे टुकड़े करके बच्चों के गलों विच हार पवाए ते सिੱਖੀ सिदक नहीं हारिया सी,
ਤੇ ਅਸੀਂ ਵੀ ਉਸੇ ਹੀ ਸਿਦਕ ਦੇ ਨਾਲ ਇੱਥੇ ਬੈਠ ਕੇ ਇਹ ਤੋਂ ਹੱਕ ਲੈ ਕੇ ਜਾਵਾਂਗੇ। ਇਹ ਲਾਣਤੀਆ ਪ੍ਰਧਾਨ ਮੰਤਰੀ, ਜਿੰਨੀਆਂ ਲਾਣਤਾਂ ਇਸ ਪ੍ਰਧਾਨ ਮੰਤਰੀ ਨੂੰ ਪਈਆਂ, ਮੈਨੂੰ ਲੱਗਦਾ ਨਹੀਂ ਕਿਸੇ ਨੂੰ ਵੀ ਕਦੀ ਪਈਆਂ ਹੋਣਗੀਆਂ। ਇਹਦੀਆਂ ਲਾਣਤਾਂ ਕਿੱਥੋਂ ਸ਼ੁਰੂ ਹੁੰਦੀਆਂ? ਇੱਥੇ ਸ਼ੁਰੂ ਹੁੰਦੀਆਂ। ਸਵੇਰ ਤੋਂ ਸ਼ਾਮ ਤੱਕ ਇਹਨੂੰ ਲਾਣਤਾਂ ਪੈਂਦੀਆਂ। ਅਸੀਂ ਸੌ ਜਾਂਦੇ ਆ, ਬਾਹਰਲੀਆਂ ਕੰਟਰੀਆਂ ਦੇ ਵਿੱਚ ਉੱਥੇ ਸਵੇਰਾ ਚੜ ਜਾਂਦਾ, ਉਹ ਸ਼ੁਰੂ ਹੋ ਜਾਂਦੇ ਆ। ਇਹ ਲਾਣਤੀਆ ਪ੍ਰਧਾਨ ਮੰਤਰੀ ਆ। ਬਸ ਮੈਂ ਆਪਣੇ ਵੀਰਾਂ ਨੂੰ ਇਹ ਸੰਦੇਸ਼ ਦੇਣ ਆਈ ਆ ਕਿ ਜੋਸ਼ ਨਾਲ ਨਾ, ਹੋਸ਼ ਨਾਲ ਕੰਮ ਲੈਣਾ, ਆਪਣੇ ਬਜ਼ੁਰਗਾਂ ਦੇ ਮਗਰ ਲੱਗਣਾ। ਇਸ ਮੋਰਚੇ ਨੂੰ ਅਸੀਂ ਇੱਥੋਂ ਫਤਿਹ ਕਰਕੇ ਜਾਣਾ। ਇਹ ਪੂਰੀਆਂ ਕੋਸ਼ਿਸ਼ਾਂ ਕਰੂਗਾ ਖਰਾਬ ਕਰਨ ਦੀਆਂ, ਅਸੀਂ ਖਰਾਬ ਨਹੀਂ ਹੋਣ ਦੇਣਾ, ਆਪਣੇ ਹੱਕ ਲੈ ਕੇ ਜਾਣੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, किसान मजदूर एकता जिंदाबाद। वाहेगुरु जी का खालसा, वाहेगुरु जी की फतेह। भले सो निहाल। बहुत बहुत धन्यवाद जी। ਸਵਾਰਾ ਭਾਸਕਰ ਬੰਬੇ ਤੋਂ ਆਏ ਨੇ ਸਾਡੇ ਭੈਣ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੂੰ ਵੇਖੋ ਤੁਹਾਡੇ ਨਾਲ, ਖੇਤੀ ਨਾਲ, ਕਿਸਾਨੀ ਨਾਲ ਪਿਆਰ ਆ। ਬੰਬੇ ਤੋਂ ਚੱਲ ਕੇ ਆਏ ਨੇ। ਅੱਜ ਜਥੇਬੰਦੀਆਂ ਦੀ ਕੋਈ ਮਜਬੂਰੀ ਸੀ ਕਿ ਅਸੀਂ ਇਸ ਅੱਜ ਦੇ ਟਾਈਮ ਵਿੱਚ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਅਤਰ ਸਿੰਘ ਜੀ ਮੁਲਤਾਨੀ, ਸੂਬੇਦਾਰ ਐਕਸ ਸਰਵਿਸ, ਉਹ ਸਟੇਜ 'ਤੇ ਆ ਜਾਣ। ਉਹਨਾਂ ਦੇ ਆਉਣ ਤੱਕ ਮੈਂ ਕੁਛ ਧੰਨਵਾਦ ਕਰਦਿਆਂ। ਪਿੰਡ ਸ਼ਿਰੜੋ, ਬਲਾਕ ਪਾਦਰਸੋ, ਪਟਿਆਲਾ ਕ੍ਰਾਂਤੀਕਾਰੀ ਯੂਨੀਅਨ ਵੱਲੋਂ 1100 ਰੁਪਈਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੈਲੀ ਰੋਪੜ ਦੀ ਪੰਚਾਇਤ ਵੱਲੋਂ ਸੇਵਾ 10,000 ਰੁਪਈਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਗੁਰੂ ਰਾਮਦਾਸ ਥੈਟਰਸ ਜਲੰਧਰ 1100 ਰੁਪਈਆ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਮਨਜੀਤ ਸਿੰਘ ਜੀ ਪ੍ਰਧਾਨ, ਕੋਲਡੀ ਰੋਟਰੀ ਕਲੱਬ ਜਲੰਧਰ ਵੈਸਟ 10,000 ਰੁਪਈਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਪਤ ਦਾਨ 500 ਰੁਪਈਆ। ਗੁਰਵਿੰਦਰ ਸਿੰਘ ਗੱਗੂ ਸਰਪੰਚ ਮੀਤ ਪ੍ਰਧਾਨ ਪਿੰਡ ਦਾਤਾ ਮੋਗਾ 1100 ਰੁਪਈਆ। ਗੁਪਤ ਦਾਨ 1000 ਰੁਪਈਆ। ਬਲਵਿੰਦਰ ਸਿੰਘ ਖਹਿਰਾ ਕੋਟਲੀ ਗੁਰਦਾਸਪੁਰ 1000 ਰੁਪਈਆ। ਬਲਵਾਨ ਸਿੰਘ ਸਾਨੋ ਸ਼ੇਰ ਸਿੰਘ ਪਿੰਡ ਮਾਂਗਾ ਸੋਨੀਪਤ ਹਰਿਆਣਾ ਤੋਂ, ਉਹਨਾਂ ਵੱਲੋਂ 1100 ਰੁਪਈਆ। ਬਲਦੇਵ ਸਿੰਘ ਪ੍ਰਧਾਨ ਪੰਜਾਬ ਰੋਡਵੇ ਯੂਨੀਅਨ ਫਜ਼ਲਾਬਾਦ ਗੁਰਦਾਸਪੁਰ, ਉਹਨਾਂ ਵੱਲੋਂ 1000 ਰੁਪਈਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸਾਰਿਆਂ ਦੇ ਨਾਂ ਤੇ ਇੱਕ ਜੰਕਾਰਾ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੁਣ ਅਤਰ ਸਿੰਘ ਜੀ ਮਲਤਾਨੀ, ਸੂਬੇਦਾਰ ਐਕਸ ਸਰਵਿਸ, ਉਹ 3 ਮਿੰਟ ਵਾਸਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਧੰਨਵਾਦ ਸੈਕਟਰੀ ਸਾਹਿਬ। ਸਭ ਤੋਂ ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਚੱਲਦੇ ਹੋਏ ਜਿਹੜੇ ਮੇਰੇ ਵੀਰ ਸ਼ਹੀਦ ਹੋਏ ਨੇ, ਸੰਤ ਬਾਬਾ ਰਾਮ ਸਿੰਘ ਸ਼ਹੀਦਾਂ ਦੇ ਵਿੱਚ ਸਰਤਾਜ ਬਣੇ ਨੇ, ਮੈਂ ਆਪਣੇ ਵੱਲੋਂ ਪੂਰਵ ਸੈਨਿਕ ਵੈਲਫੇਅਰ ਕਮੇਟੀ ਅੰਬਾਲਾ ਵੱਲੋਂ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਅਤੇ ਇਹਨਾਂ ਸ਼ਹੀਦ ਹੋਈਆਂ ਰੂਹਾਂ ਨੂੰ ਸਲੂਟ ਕਰਦਾ ਹਾਂ। ਇਸ ਤੋਂ ਇਲਾਵਾ ਸਟੇਜ ਤੇ ਸਾਡੇ ਪੂਜਨੀਆ ਸੰਤ ਜੀ ਬਿਰਾਜਮਾਨ ਹਨ, ਮੈਂ ਉਹਨਾਂ ਨੂੰ ਵੀ ਸਲੂਟ ਕਰਦਾ ਹਾਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, मैं एक ही गल कहना चाहूँगा, सूरज सो पहचानिए जो लड़े दीन के हेत,
पुरजा पुरजा कट मरे कबू ना छोड़े खेत। साध संगत जी, आज सूरमिया ने मैदान मल लिया है। पूर्व सैनिक वेलफेयर कमेटी अंबाला आज 10 गड्डियां भर के इन्हां दा हौसला अफजाई करने वास्ते पहुंची है और अपना समर्थन देने वास्ते पहुंची है। साध संगत जी, मैं मोदी सरकार नूं और मोदी साहब नूं एक गल जता देना चाहना, जिस देश दे सैनिक, जिस देश दे किसान सड़कों के उत्ते आके बैठ जान, इस तू माड़े भाग उस देश दे, उस सरकार दे नहीं हो सकते। वो सरकार हक नहीं रखती सरकार कुहान दा। साध संगत जी, अज सैनिक देश के सड़कों ते बैठे ने, अज किसान देश के सड़कों ते बैठे ने। एक ही गल कहना चाहूंगा, किसान चंगा लगता है खेत दे विच और जवान चंगा लगता है सरहद दे उपर। मोदी साहब, अगर तुसी जल्दबाजी दे विच, चलाकी दे विच आ 3 काले कानून इन्हां दे उत्ते लद्दण दी कोशिश की है ते वापस लैण दे विच कोई फर्क नहीं पैंदा। इन्हां कानूनां नूं वापस करन दे विच तुहाडी शान दे विच फर्क नहीं पैंदा। अज आ किसान अंदोलन नहीं, ये जन अंदोलन है, जन अंदोलन। अगर तू दिल्ली दे विच बैठा है ना, अगर उत्थे भी बैठा बैठा अज इस जन अंदोलन मत्था टेक देवेगा, तेरा अगे वाला जन भी सफर हो जाएगा। आज जिन्ने कानून इन्हां किसानां दे उत्ते बिना पुछया, बिना सोचिया, बिना समझिया तुसी लद दिते हैं, उदा ही वापस लैण दे विच भलाई है। अज तुहानू पता है, आ पौ दा महीना माता गुजर कौर दे उत्ते किवें गुजरिया सी। आ उहदी संतान है, ये उहदे वारस हन, जिन्हां ने शुरू तो तसीहे चले हैं। साध संगत जी, आ मैडल छाती दे उत्ते एवें नहीं लग जाते। आ चीज मैं तुहानू कहना चाहूंगा, मेरे परिवार दे भी 2 बच्चे शहीद हैं सरहद दे उपर। असी उन्हां शहीदां नू किद्दां भुल सकते हाँ। अगर मैं ये गल कहां कि रात नू एक शहीद मेरे खब्बे ते एक शहीद मेरे सज्जे सौंदा है तो कोई गलत नहीं होएगा। आ शहीदां दी कौम है, इन्हां नू ना छेड़िया जावे। इन्हां दे 3 कानून बाई इज्जत वापस ले जान। इन्हां दियां मंगां बाई इज्जत मन्निया जान। इहदे विच सरकार दी उपमा ही होवेगी, इंसल्ट नहीं होएगी। पर सरकार नू कई गलत गाइडेंस करने वाले बंदे विच बैठे हैं, जिहड़े कि बिना मतलब तू, बिना कम तू हल्लाशेरी दे रहे हैं। मैं कहना चाहना, मोदी साहब, एक बार धरती ते आके भी देख लो। निरा पूरा जहाज दे विच घुमना छड्डो, आके धरती ते देखो। आ धरती दे उत्ते की स्वर्ग बना दिता है किसानां ने। आके देखो ना। श्री हर कृष्ण तिहाई है, जिस डिठे सब दुख जाए, तेग बहादुर सिमरी है, करनाउण दे आवे ताए, सब थाए होई जी सहाय। 10वें पातशाह
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਗਵਾਹੀ ਦੇਗ ਸੁਣ ਕੇ ਅਣਡਿੱਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਨਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਾਏ ਗਏ ਸਿੱਖੀ ਸਿੱਧ ਕਿੱਸਾ ਸੁਆਸਾ ਸੰਗ ਨਿਭਾਇਆ ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ की अरदास है जी ਸਰਬੱਤ ਖਾਲਸਾ जी को वाहिगुरु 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 नाम चित आवे चित आवन का सदका सर्व सुख होवे जहाँ जहाँ खालसा जी साहब तहाँ तहाँ रचिया रियात देग तेग फतेह बिरद की पैज पंथ की जी श्री साहब जी सहाय खालसा जी के बोल बाले बोलो जी वाहिगुरु वाहिगुरु। सिखा नूं सिखी दान केस दान रहत दान विवेक दान विसाहो दान भरोसा दान दाना सिरदान नाम दान श्री अमृतसर साहब जी दे दर्शन इशनान चौकियां झंडे बुंगे जुगो जुग अटल धर्म का जयकार खालसा साहब जी के बोल बाले बोलो जी वाहिगुरु वाहिगुरु। आप जी दे सिखां दा मन नीवा मत उची मत पत दा रखा आप काल पुरख वाहिगुरु। हे पंथ दे सदा सहाय दतार जीओ श्री ननकाना साहब ते होर गुरुद्वारियां गुरधामां तो खालसा पंथ नूं विछोड़िया गया है। खुले दर्शन दीदार ते सेवा संभाल दा दान प्यारे खालसा जी नूं बख्शो। हे निमाणियां दे मान निताणियां दे तान नियोटियां दी ओट सच्चे पिता धन धन साहिब श्री गुरु नानक देव जी महाराज आप जी दे चरण कमला पास अरदास जोतड़ी बिने प्रार्थना है सच्चे पातशाह जी आप जियां दे हुक्म दे अनुसार अज 1वें दिन दे विच ਸਿੰਘੂ ਬਾਰਡਰ ਦੇ ਉੱਪਰ संयुक्त किसान मोर्चे का जो किसान अंदोलन चल रहा है और देश के कोने कोने विचों मातावां नौजवान बजुर्ग होर बहुत सारे लोकाई दे लोग जिहड़े आकर के सच्चे पातशाह जीओ इस अंदोलन दे विच सहयोग कर रहे ने। गुरु गरीब नवाज उन्हां दे सिर ते मेहर भरे हथ रखना और जिन्ने भी किसान गुरु गरीब नवाज पंजाब दे अंदोलन विच इस संयुक्त किसान मोर्चे दे अंदोलन विच शहीद होए ने उन्हां नूं शरधा दे फुੱਲ भेट करदे होया गुरु गरीब नवाज उन्हां नूं अपने चरनां 'ਚ निवास बख्शिश करना पिछे परिवार नूं भाणा मनण दा बल बख्शिश करना। सच्चे पातशाह जीओ आप जियां दी बाणी पढ़दियां कोलों नेकां प्रकार दीयां गलतियां त्रुटियां गुरु गरीब नवाज हो जांदियां ने। ਨਿਆਣ ਬੱਚੇ ਸਮਝ ਕੇ ਮੁਆਫ ਕਰਨੀਆਂ ਸੰਗਤ ਤੇ ਮਿਹਰ ਭਰੇ ਹੱਥ ਰੱਖਣਾ ਇਸੇ ਤਰ੍ਹਾਂ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਭਜਨ ਬੰਦਗੀ ਦਾ ਪ੍ਰਵਾਸ ਕਰਨਾ। ਅੱਜ 1ਵੇਂ ਦਿਨ ਦੇ ਵਿੱਚ ਸਟੇਜ ਦੀ ਸ਼ੁਰੂਆਤ ਹੋਣੀ ਹੈ। ਗੁਰੂ ਗਰੀਬ ਨਵਾਜ ਆਪ ਅੰਗ ਸੰਗ ਸਹਾਈ ਹੋ ਕੇ ਕਿਰਪਾ ਕਰਨੀ ਔਰ ਸੰਯੁਕਤ ਕਿਸਾਨ ਮੋਰਚੇ ਦੇ 42 ਆਗੂਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜੋ ਹੁਕਮਰਾਨ सरकार ने काले कानून लिया के खेती के विरोध में बनाए हैं आप अंग संग सहाई होके
ਕਰਤਾਰਪੁਰ ਦੀ ਧਰਤੀ ਦੇ ਉੱਪਰ ਉੱਠ ਕੇ ਗੁਰੂ ਗਰੀਬ ਨਵਾਜ ਕਿਰਪਾ ਕਰੋ, ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਵਿੱਚ ਅੰਗ ਸੰਗ ਸਹਾਈ ਹੋਵੋ ਔਰ ਇਹ ਮੋਰਚਾ ਜਲਦੀ ਫਤਿਹ ਕਰਕੇ ਇੱਥੋਂ ਸੰਗਤਾਂ ਵਾਪਸ ਪਰਤਣ, ਕਿਉਂਕਿ 42 ਜਥੇਬੰਦੀਆਂ ਦੇ ਆਗੂ ਗੁਰੂ ਗਰੀਬ ਨਵਾਜ ਦਿਨ ਰਾਤ ਅਰਦਾਸਾਂ ਕਰਦੇ ਹਨ, ਸੰਗਤ ਅਰਦਾਸਾਂ ਕਰਦੀ ਹੈ। ਸਾਡੀਆਂ ਸੱਚੇ ਪਾਤਸ਼ਾਹ ਗਰੀਬਾਂ ਦੀਆਂ ਝੋਲੀ ਅੱਡ ਕੇ ਅਰਦਾਸ ਕਰਦੇ ਹਾਂ, ਪ੍ਰਵਾਨ ਕਰਿਓ ਗੁਰੂ ਗਰੀਬ ਨਵਾਜ। ਜਿੰਨੀਆਂ ਸੰਗਤਾਂ ਸਟੇਜ ਤੇ ਬਿਰਾਜਮਾਨ ਔਰ ਪੰਡਾਲ ਦੇ ਵਿੱਚ ਸਜੀਆਂ ਹੋਈਆਂ ਸੰਗਤਾਂ, ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਨੌਜਵਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੱਚੇ ਪਾਤਸ਼ਾਹ ਜੀਓ ਗੁਰੂ ਗਰੀਬ ਨਵਾਜ ਸਹੀ ਪਿਆਰੇ ਮੇਲੋ, ਜਿਨ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੈ, ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਜੀਆਂ ਦਾ ਭਲਾ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮੰਨਿਓ, ਜੋ ਪ੍ਰਭ ਕੋ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे, ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵੰਦੇ ਵਾਹਿਗੁਰੂ, ਜੋ ਸਰਦਾ ਕਰ ਸੇਵੰਦੇ ਵਾਹਿਗੁਰੂ, ਬੋਲੇ ਸੋ ਨਿਹਾਲ। ਦੇਖ ਤੇਗ ਫਤਿਹ ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਗਤਾਂ ਦੇ ਚਰਨਾਂ ਦੇ ਵਿੱਚ ਬਹੁਤ ਹੀ ਨਿਮਰਤਾ ਸਹਿਤ, ਅਦਬ ਸਹਿਤ ਬੇਨਤੀ ਕੀਤੀ ਜਾਂਦੀ ਹੈ। ਪਹਿਲਾਂ ਵੀ ਬੇਨਤੀ ਕੀਤੀ ਸੀ, ਹੁਣ ਵੀ ਬੇਨਤੀ ਕਰਦੇ ਹਾਂ ਕਿ ਪੰਡਾਲ ਵਿੱਚ ਸਜੀ ਹੋਈ ਸੰਗਤ ਔਰ ਸਟੇਜ ਤੇ ਬਿਰਾਜਮਾਨ ਆਗੂ ਸਹਿਬਾਨ, ਕਿਉਂਕਿ ਅੱਜ 5 ਜਥੇਬੰਦੀਆਂ ਦੇ ਕੋਲ ਇਹ ਸਟੇਜ ਦਾ ਸੰਚਾਲਨ ਹੈ। ਮੈਂ ਉਹਨਾਂ ਦੇ ਨਾਮ ਹੀ ਦੱਸ ਦੇਵਾਂਗਾ। ਉਹਨਾਂ ਦੇ 5 ਵਲੰਟੀਅਰ ਜਿਨ੍ਹਾਂ ਦੀ ਡਿਊਟੀ ਸਟੇਜ ਦੇ ਪਿੱਛੇ ਬੈਰੀਗੇਡ ਤੇ ਹੋਵੇਗੀ, ਸਟੇਜ ਦੇ ਬਿਲਕੁਲ ਸਾਹਮਣੇ ਮਾਤਾਵਾਂ ਵਾਲੇ ਪਾਸੇ, ਭਾਈਆਂ ਵਾਲੇ ਪਾਸੇ, ਔਰ ਜਿਹੜੀ ਪ੍ਰੈਸ ਸਾਡੀ ਬਹੁਤ ਹੀ ਸਤਿਕਾਰਯੋਗ ਹੈ, ਕਿਉਂਕਿ ਰੋਜ਼ਾਨਾ ਦੀ ਹਰ ਰੋਜ਼ ਕਵਰੇਜ ਕਰਕੇ ਪੂਰੇ ਦੇਸ਼ਾਂ ਦੇ ਵਿਦੇਸ਼ਾਂ ਵਿੱਚ ਔਰ ਪੂਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਭੇਜ ਰਹੀ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੰਨੀ ਵੀ ਪ੍ਰੈਸ ਇੱਥੇ ਆਉਂਦੀ ਹੈ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਅਦਾ ਕਰਦੇ ਹਾਂ ਕਿ ਰੋਜ਼ਾਨਾ ਹਰ ਰੋਜ਼ 10 ਘੰਟੇ ਖੜ ਕੇ ਉਹ ਸਿੱਖ ਚੈਨਲ ਹੋਵੇ ਭਾਵੇਂ ਹੋਰ ਚੈਨਲ ਹੋਣ, ਉਹ ਸਾਰੇ ਬਹੁਤ ਸੇਵਾ ਕਰਦੇ ਪਏ ਨੇ। ਐਨਆਰਈ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਸੇਵਾਵਾਂ ਕਰ ਰਹੇ ਨੇ ਔਰ ਇੱਥੇ ਨੌਜਵਾਨ ਵੀਰ ਬਹੁਤ ਵਧੀਆ ਸੇਵਾਵਾਂ ਨਿਭਾ ਰਹੇ ਨੇ। ਮੈਂ ਬੇਨਤੀ ਕਰਨੀ ਚਾਹਾਂ ਨੌਜਵਾਨਾਂ ਨੂੰ, ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ ਕਿ ਬੇਨਤੀ ਇਹ ਕਰਦੇ ਆ ਕਿ ਹੁੱਲੜਬਾਜੀ ਤੋਂ ਬਚਣਾ, ਸੁਚੇਤ ਰਹਿਣਾ। ਕਈ ਤਰ੍ਹਾਂ ਦੇ ਵਿਅਕਤੀ ਆਈਟੀ ਸੈੱਲ ਸਰਕਾਰਾਂ ਵੱਲੋਂ ਛੱਡੇ ਗਏ ਨੇ, ਉਹਨਾਂ ਕੋਲੋਂ ਬਿਲਕੁਲ ਸੁਚੇਤ ਰਹਿ ਕੇ ਉਹਨਾਂ ਕੋਲ ਗੱਲਬਾਤ ਕਰਨੀ ਹੈ। ਅੱਗੇ ਪਿੱਛੇ ਜਿਸ ਤਰ੍ਹਾਂ ਵੀ ਗੱਲਾਂ ਅਫਵਾਹਾਂ ਲੜਾਈਆਂ ਜਾ ਰਹੀਆਂ ਨੇ ਸਾਡੇ ਲੀਡਰਾਂ ਦੇ ਔਰ ਸਾਡੇ ਬਦੌਲਤ, ਇਹ ਬਿਲਕੁਲ ਗਲਤ ਨੇ। ਅਸੀਂ ਵੀ ਇੱਕ ਆਪਦਾ ਆਈਟੀ ਸੈੱਲ ਜਿਹੜਾ ਨੌਜਵਾਨਾਂ ਨੂੰ ਬੇਨਤੀ ਕਰਕੇ ਤਿਆਰ ਕਰਨਾ, ਜਿਹੜਾ ਫੇਸਬੁੱਕ ਦੇ ਉੱਪਰ ਔਰ ਹਰ ਥਾਂ ਦੇ ਉੱਪਰ ਜਿਹੜਾ ਉਹ YouTube ਤੇ ਇਹ ਸਾਰੀ ਦੇਖ ਰਹੇ ਇੱਥੋਂ ਦੀ ਸਟੇਜ ਦੀ ਔਰ ਆਗੂਆਂ ਦੀ ਭੇਜਿਆ ਕਰੇਗਾ। ਔਰ ਸਾਡੇ ਵਿੱਚ ਅੱਜ ਇੱਕ ਛੋਟਾ ਜਿਹਾ ਐਕਸੀਡੈਂਟ ਹੋ ਗਿਆ। ਸੋ ਟਰਾਲੀ ਆ ਰਹੀ ਸੀ ਔਰ ਜੇ ਡਾਲਾ ਖੋਲ ਕੇ ਜਵਾਨ ਬੈਠ ਜਾਂਦੇ ਨੇ, ਮੇਰੀ ਨਿਮਰਤਾ ਸਹਿਤ ਬੇਨਤੀ ਹੈ ਡਾਲਾ ਖੋਲ ਕੇ ਪਿੱਛੇ ਨਾ ਬੈਠਿਆ ਕਰੋ। ਡਾਲੇ ਦਾ ਕੁੰਡਾ ਨਿਕਲਣ ਦੇ ਨਾਲ ਗੁਰਜਿੰਦਰ ਸਿੰਘ
ਪੁੱਤਰ ਸਰਦਾਰ ਸਤਵਿੰਦਰ ਸਿੰਘ, ਪਿੰਡ ਠਾਣਾ ਗੜ੍ਹ ਸ਼ੰਕਰ ਹੁਸ਼ਿਆਰਪੁਰ, ਕਰਨਾਲ ਮੋਰਚੇ ਤੇ ਆਉਂਦੇ ਦੀ ਅਚਨਚੇਤ ਮੌਤ ਹੋ ਗਈ ਹੈ। ਉਮਰ ਕੇਵਲ ਤੇ ਕੇਵਲ 17 ਸਾਲ ਦੀ ਸੀ। ਛੋਟਾ ਬੱਚਾ ਸੀ। ਅਸੀਂ ਅਕਾਲ ਪੁਰਖ ਦੇ ਅੱਗੇ ਪਹਿਲਾਂ ਵੀ ਅਰਦਾਸ ਕੀਤੀ ਹੈ, ਹੁਣ ਵੀ ਝੋਲੀ ਅੱਡ ਕੇ ਅਰਦਾਸ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰਦੇ ਹੋਇਆਂ ਉਹਨੂੰ ਗੁਰੂ ਸਾਹਿਬ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਅੱਜ ਜੋ 32 ਜਥੇਬੰਦੀਆਂ ਦੀ ਮੀਟਿੰਗ ਹੋਵੇਗੀ, ਉੱਥੇ ਵੀ ਉਹਨਾਂ ਦਾ 2 ਮਿੰਟ ਵਾਸਤੇ ਮੌਨ ਧਾਰਿਆ ਜਾਵੇਗਾ। ਮੈਂ ਬੇਨਤੀ ਕਰਾਂ, ਜਿੰਨੀਆਂ ਵੀ ਸੰਗਤਾਂ ਪੰਡਾਲ ਵਿੱਚ ਬਿਰਾਜਮਾਨ ਨੇ ਔਰ ਸਟੇਜ ਤੇ ਬਿਰਾਜਮਾਨ ਨੇ, ਆਪਾਂ ਕੇਵਲ 2 ਮਿੰਟ ਵਾਸਤੇ ਉਸ ਜਵਾਨ ਦੀ ਹੋਈ ਮੌਤ ਤੇ ਮੌਨ ਧਾਰਨ ਕਰ ਸਕੀਏ। ਖੜੇ ਹੋ ਕੇ ਹੱਥ ਜੋੜ ਕੇ ਆਪਾਂ 2 ਮਿੰਟ ਦਾ ਮੌਨ ਧਾਰਨ ਕਰਨਾ ਹੈ ਜੀ। ਖੇਤਰਾਂ ਤੋਂ ਆਏ ਮੇਰੇ ਬੱਬਰ ਕਿਸਾਨ ਭਰਾਵੋ, ਆਓ ਸਭ ਤੋਂ ਪਹਿਲਾਂ ਗੁਰਾਂ ਦਾ ਬਖਸ਼ਿਆ ਹੋਇਆ ਜਿੱਤ ਦਾ ਨਾਰਾ ਬੁਲੰਦ ਕਰੀਏ। ਕੋਈ ਰਸਨਾ ਵਾਂਝੀ ਨਾ ਰਹਿ ਜੇ। ਆ ਗੱਜ ਕੇ ਆਖਿਆ ਜੇ, ਜੋ ਬੋਲੇ ਸੋ ਨਿਹਾਲ। ਬਈ ਸਵਾਦ ਨਹੀਂ ਆਇਆ, ਇੱਕ ਵਾਰੀ ਹੋਰ ਜੈਕਾਰਾ ਲਾਣਾ। जो बोले सो निहाल। वाहिगुरू जी का खालसा, वाहिगुरू जी की फतेह। सिर फरोशी की तमन्ना अब हमारे दिल में है, देखना है जोर कितना बाजुए कातल में है। जो आज मेरे किसान भरी इत्थे आए हैं, मैं उन्हों का भारतीय किसान यूनियन कलोनी ग्रुप जिला अंबाला वालों अति धन्यवाद करता हाँ। तो इत्थे उपड़न लई उन्होंने वालों चुके एक एक कदम का शुक्रिया अदा करता हाँ। जिस तिस प्रेम खेडन का चाओ, सिर तिर गली गली मेरी आओ। भी इत्थे वही इंसान हैं जेड़े अपना सिर तली ते रख के आए। साडे गुरु तेग बहादुर यही दिल्ली है जिथे उन्होंने हिंद की चादर बन के अपना शीश दे के हिंदुओं की मदद की सी ते हिंदू कौम का धर्म बताया सी, हान ते शान बचाई सी। उस तरह अज मेरे पंजाब के हरियाणा के किसान भरा वो अपनी आन और शान नूं बचाने लई इत्थे सिर तली ते रख के आए हैं। तो उन्होंने जे सिरां की बाजी भी लानी पै जाए कोई महंगा सौदा नहीं। सूरा सो पहचानिए जो लड़ा दीन के हित, पुरजा पुरजा कट मरे कबू ना छाड़ा खेत। असी मोदी सरकार नूं दसना चाहते हैं, असी इत्थों नहीं जावांगे जब तक साडे ये काले कानून वापस नहीं होंदे, चाहे साडा
ਸਾਨੂੰ ਪੁਰਚਾ ਕਟਾਣਾ ਵੀ ਪੈ ਜਾਏ, ਇਹ ਸਾਡੇ ਲਈ ਕੋਈ ਮਹਿੰਗਾ ਸੌਦਾ ਨਹੀਂ ਹੋਵੇਗਾ। ਭਾਈ ਟਾਈਮ ਬਹੁਤ ਘੱਟ ਹੈ ਤੇ ਪਿੱਛੋਂ ਇਸ਼ਾਰਾ ਹੋ ਗਿਆ। ਆਓ ਇੱਕ ਵਾਰੀ ਫਿਰ ਗੁਜ਼ਾਰਾ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਗਿਆਨੀ ਅਤਰ ਸਿੰਘ ਜੀ ਕਥਾਵਾਚਕ ਜੋਤੀ ਸਰੂਪ ਚਲੇ ਗਏ ਨੇ, ਉਹਨਾਂ ਤੋਂ ਅੱਗੇ ਗਿਆਨੀ ਮਲਕੀਤ ਸਿੰਘ ਜੀ ਹੈਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਉਹਨਾਂ ਨੂੰ ਬੇਨਤੀ ਹੈ ਕਿ 5 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਮੈਂ ਸਮੂਹ ਵੀਰਾਂ ਨੂੰ ਬੇਨਤੀ ਕਰਦਾ ਕਿ ਪੰਡਾਲ 'ਚ ਬੈਠ ਜਾਓ। ਆਪਾਂ ਗੱਡੀਆਂ 'ਚ ਟਰਾਲੀਆਂ 'ਚ ਬੈਠ ਕੇ ਟਰੱਕਾਂ 'ਚ ਬਹਿ ਕੇ ਮੁੜ ਕੇ ਤਾਸ਼ ਹੀ ਖੇਡਣੀ ਆ। ਅੱਜ ਦੀ ਜਿਹੜੀ ਆ ਇਹ ਵਿਰਾਗਮਈ ਜਿਹੜੀ ਸਟੇਜ ਆ, ਇਹਦੇ ਉੱਤੋਂ ਤੁਹਾਨੂੰ ਬੜੇ ਬੜੇ ਵਡਮੁੱਲੇ ਜਿਹੜੇ ਆ ਸੰਤ ਮਹਾਂਪੁਰਸ਼ ਆਪਣੇ ਵਿਚਾਰ ਦੇ ਰਹੇ ਨੇ। ਇਸ ਕਰਕੇ ਮੈਂ ਸਾਰੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਮੰਚ ਦੇ ਵਿੱਚ ਬੈਠ ਜਾਓ। ਤੁਹਾਨੂੰ ਵੇਖੋ ਵੱਖ-ਵੱਖ ਤਰ੍ਹਾਂ ਦੇ ਪਦਾਰਥ ਮਿਲ ਰਹੇ ਆ, ਤੇ ਆਪਾਂ ਕਿਹੜੇ ਹੁਣ ਜਾ ਕੇ ਪੱਠੇ ਪਾਉਣੇ ਆ ਜਾਂ ਧਾਰਾਂ ਕੱਢਣੀਆਂ। ਆਏ ਤੇ ਅਸੀਂ ਮਿੱਤਰੋ ਤੁਹਾਨੂੰ ਪਤਾ ਹੀ ਆ, ਜੰਗ ਜਿਹੜੀ ਉਹ ਜਾਰੀ ਰੱਖਣੀ ਆ। ਹੁਣ ਇਹਦੇ ਨਾਂ ਤੇ ਜੰਕਾਰਾ ਛੱਡੋ ਤੇ ਜੋਸ਼ ਦੇ ਵਿੱਚ ਗਰਮ ਹੋ ਜਾਓ। ਬੋਲੇ ਸੋ ਨਿਹਾਲ। ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ। ਮੈਂ ਇੱਕ ਗੱਲ ਤੁਹਾਨੂੰ ਸਟੇਜ ਤੋਂ ਪੁੱਛਦਾ ਤੇ ਮੇਰੇ ਖਿਆਲ ਸਾਰਿਆਂ ਦੀਆਂ ਬਾਹਾਂ ਖੜੀਆਂ ਹੋ ਜਾਣੀਆਂ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪੰਡਾਲ ਦੇ ਵਿੱਚ ਆਪਾਂ ਨੂੰ ਬੈਠ ਕੇ ਆਨੰਦ ਲੈਣਾ ਚਾਹੀਦਾ। ਅਸੀਂ ਜਦੋਂ ਪਿੰਡ ਤੋਂ ਤੁਰਦੇ ਹਾਂ, ਅਸੀਂ ਭਲਾ ਕਿੱਧਰ ਤੁਰਦੇ ਹਾਂ? ਅਸੀਂ ਆਪਣੇ ਕਾਨੂੰਨ ਰੱਦ ਕਰਾਉਣ ਲਈ ਆਏ ਆ ਨਾ, ਤੇ ਫਿਰ ਐਸ ਸਟੇਜ ਤੇ ਬੈਠ ਕੇ ਹੀ ਕਾਨੂੰਨ ਰੱਦ ਹੋਣੇ ਆ। ਇਦਾਂ ਨਹੀਂ ਕਿ ਆਪਾਂ ਐ ਨੂੰ ਚੱਲ ਗਏ ਖਾਓ ਪੀਓ ਬਹੁਤ ਕੁਛ। ਗੁਰੂ ਨਾਨਕ ਪਾਤਸ਼ਾਹ ਦੇ 20 ਰੁਪਈਆਂ ਦਾ ਜਿਹੜਾ ਲੰਗਰ ਆ ਉਹ ਹੀ ਨਹੀਂ ਮੁੱਕਣ ਡਿਆ ਜੇ। ਮੇਰਾ ਖਿਆਲ ਆ ਉਹ 'ਚ ਇੱਕ ਪੈਸਾ ਵੀ ਨਹੀਂ ਮੁੱਕਾ ਹੋਣਾ। ਇਸ ਕਰਕੇ ਪੰਡਾਲ ਦੇ ਵਿੱਚ ਬੈਠੋ ਤੇ ਆਈਆਂ ਹੋਈਆਂ ਸ਼ਖਸੀਅਤਾਂ ਦੇ ਜਿਹੜੇ ਆ ਉਹ ਆਪਣੇ ਵਿਚਾਰ ਸੁਣੋ। ਧੰਨਵਾਦ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਸਾਰਿਆਂ ਧਰਮਾਂ ਤੋਂ ਉੱਤਮ ਧਰਮ ਜਿਹੜਾ ਹੈ ਚੰਗੇ ਕਰਮ ਕਰਨੇ। ਅੱਜ ਜੇ ਅਸੀਂ ਸਮੇਂ ਦੀ ਹਕੂਮਤ ਦੇ ਖਿਲਾਫ ਇਸ ਸਟੇਜ ਦੇ ਉੱਪਰ ਇਕੱਤਰ ਹੋਏ ਹਾਂ, ਭਾਵੇਂ ਪੰਜਾਬ ਦੇ ਕਿਸਾਨਾਂ ਦੇ ਸਿਰ ਸਿਹਰਾ ਜਾਂਦਾ ਏ, ਇਹ ਮੈਂ ਨਹੀਂ ਕਹਿ ਰਿਹਾ, ਰਾਜਸਥਾਨ, ਹਰਿਆਣਾ, ਹਿਮਾਚਲ, ਮੱਧ ਪ੍ਰਦੇਸ਼, ਦੇਸ਼ ਨਹੀਂ ਵਿਦੇਸ਼ ਨਹੀਂ, ਵਿਸ਼ਵ ਭਰ ਦੇ ਕਿਸਾਨ ਇਹ ਗੱਲ ਆਪਣੇ ਨਾਲ ਸਾਂਝੀ ਕਰ ਰਹੇ ਨੇ ਕਿ ਪੰਜਾਬ, ਕਿਉਂਕਿ ਪੰਜਾਬ 5 ਦਰਿਆਵਾਂ ਦੀ ਧਰਤੀ ਏ। ਭਾਈ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਗੁਰੂ ਨਾਨਕ ਸਾਹਿਬ ਜੀ ਦਾ ਚਲਾਇਆ ਹੋਇਆ ਲੰਗਰ ਆਪਾਂ ਛਕ ਰਹੇ ਹਾਂ, ਤੇ ਉਸ ਗੁਰੂ ਨੇ ਸਾਰਿਆਂ ਨੂੰ ਆਵਾਜ਼ ਮਾਰੀ ਸੀ, ਸਾਰਿਆਂ ਨੂੰ ਆਪਣੇ ਕਲਾਵੇ ਵਿੱਚ ਲਿਆ ਸੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਸ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਨਾ, ਤੇ ਉਹ ਗੁਰੂ ਸਾਹਿਬ ਜੀ ਦਾ ਉਪਦੇਸ਼ ਹੈ ਕਿ ਏਕ ਪਿਤਾ ਏਕ ਸਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਢੁਕਦਾ ਇੱਥੇ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ ਜਾਂ ਜਿਹੜੇ ਵੀ ਕੋਈ ਆਪਣੇ ਕੰਮ ਦੇ ਵਿੱਚ ਆ ਕਿਰਤ ਕਰਦਾ ਹੈ, ਉਹ ਸਾਰੇ ਛੱਡ ਕੇ ਇੱਥੇ ਆਪਣੇ ਕੰਮ ਧੰਦੇ ਤੇ ਇੱਥੇ ਹਾਜ਼ਰ ਹੋਇਆ। ਕਿਉਂ? ਕਿਉਂਕਿ ਇੱਥੇ ਸੱਚ ਦੀ ਆਵਾਜ਼ ਹੈ, ਇਹ ਸੱਚ ਦੀ ਸਟੇਜ ਹੈ। ਇਸ ਕਰਕੇ ਗੁਰੂ ਪਿਆਰਿਓ, ਸੱਚ ਦੀ ਆਵਾਜ਼ ਜਿਹੜੀ ਬੁਲੰਦ ਨਹੀਂ, ਇਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਦਬਾਇਆ ਨਹੀਂ ਜਾ ਸਕਦਾ। ਸਾਡੇ ਗੁਰੂ ਦਾ ਉਪਦੇਸ਼ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਤੇ ਗੁਰੂ ਕੀ ਸੰਗਤ ਭਾਵੇਂ ਦੁਨੀਆ ਦੇ ਰਾਜੇ ਸਰਕਾਰਾਂ ਇੱਕ ਬੰਨੇ ਹੋ ਜਾਣ, ਪਰ ਰੱਬ ਦਾ ਪਿਆਰਾ ਭਾਵੇਂ ਇਕੱਲਾ ਹੀ ਇੱਕ ਬੰਨੇ ਹੋਵੇ, ਮਾਲਕ ਉਹਦੀ ਮਦਦ ਕਰਦਾ ਏ। ਇਹ ਉਹਦਾ ਬਿਰਧ ਆ ਕਿ ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਤੁਸੀਂ ਤੇ ਸਾਰੇ ਰਲ ਕੇ ਮਨੁੱਖਤਾ ਦੀ ਸੇਵਾ ਕਰ ਰਹੇ ਹੋ। ਸੱਚਮੁੱਚ ਇੱਥੇ ਵੇਖਣ ਨੂੰ ਮਿਲਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਹਰ ਇੱਕ ਬੰਦਾ ਜਿਹੜਾ ਆਪਣਾ ਦਸਵੰਧ, ਹਰ ਇੱਕ ਮਨੁੱਖ ਜਿਹੜਾ ਆਪਣੇ
ਕੋਲੋਂ ਜਿੰਨਾ ਵੀ ਸਰਦਾ ਬਣਦਾ ਉਹ ਸੇਵਾ ਕਰ ਰਿਹਾ ਹੈ ਆਪਣੇ ਪਰਿਵਾਰਾਂ ਸਮੇਤ। ਤੇ ਗੁਰੂ ਕੀ ਸੰਗਤ ਜਿਹੜੇ ਇਹ ਬਿੱਲ ਸਮੇਂ ਦੀ ਹਕੂਮਤ ਨੇ ਸਾਡੇ ਤੇ ਲਾਗੂ ਕੀਤੇ, ਇਹ ਰੱਦ ਕਰਨੇ ਪੈਣੇ ਇਹਨਾਂ ਨੂੰ, ਕਿਉਂਕਿ ਕੋਈ ਵੀ ਐਸੀ ਸਰਕਾਰ ਨਹੀਂ ਹੈ, ਪ੍ਰਜਾ ਦੇ ਨਾਲ ਹੀ ਸਰਕਾਰ ਹੈ, ਤੇ ਜੇ ਪ੍ਰਜਾ ਹੀ ਖਿਲਾਫ ਹੋ ਗਈ ਤੇ ਸਰਕਾਰ ਕਿੱਥੇ ਚੱਲੇਗੀ। ਇਸ ਕਰਕੇ ਸਮੇਂ ਦੀ ਹਕੂਮਤ ਨੂੰ ਕਾਨੂੰਨ ਰੱਦ ਕਰਨੇ ਪੈਣੇ ਆ। ਦੂਜੀ ਗੱਲ ਕਿ ਸੰਸਾਰ ਤੋਂ ਸਾਰਿਆਂ ਜਾਣਾ ਹੈ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਪਰ ਜਿਹੜੇ ਕੁਝ ਕਰਕੇ ਜਾਂਦੇ ਨੇ, ਭਾਵੇਂ ਸੰਘਰਸ਼ ਦੇ ਵਿੱਚ ਆਉਂਦਿਆਂ, ਭਾਵੇਂ ਸੰਘਰਸ਼ ਤੋਂ ਜਾਂਦਿਆਂ, ਭਾਵੇਂ ਇਸ ਸੰਘਰਸ਼ ਦੇ ਵਿੱਚ ਸੰਤ ਬਾਬਾ ਰਾਮ ਸਿੰਘ ਜੀ ਸਿੰਘੜੇ ਵਾਲੇ ਆਪਾਂ ਨਿਸ਼ਾਵਰ ਕਰ ਗਏ। ਕਿਸੇ ਕਵੀ ਦੇ ਬੋਲ ਨੇ ਕਿ ਫੁੱਲ ਉਹ ਜਹਾਨ ਤੇ ਖਿੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਉਹਨਾਂ ਉਤੋਂ ਸਿਰਵਾਰ ਨੇ ਕਰੇ ਦੁਨੀਆ, ਜਿਹੜੇ ਕੌਮ ਉਤੋਂ ਆਪਾ ਵਾਰਦੇ ਨੇ। ਉਹ ਨਹੀਂ ਕੱਚਿਆਂ ਦੀ ਪਰਵਾਹ ਕਰਦੇ, ਉਹ ਤੇ ਘੜਿਆਂ ਦੇ ਆਸਰੇ ਟੋਲਦੇ ਨਹੀਂ, ਜਿਹੜੇ ਵੇਖ ਲੈਂਦੇ ਕੰਢੇ ਪਾਰਦੇ ਨੇ। ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ, ਉਹ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ। ਇਸ ਕਰਕੇ ਗੁਰੂ ਕੀ ਸੰਗਤ ਇਹ ਸੰਘਰਸ਼ ਜਿਹੜਾ ਹੈ ਇਹ ਸਰਬ ਸਾਂਝਾ ਹੈ, ਇਹ ਨਹੀਂ ਹੈ, ਇਹ ਬੜੀ ਵੱਡੀ ਤਾਕਤ ਹੈ ਕਿਸਾਨਾਂ ਦੀ, ਜਿਨ੍ਹਾਂ ਦੇ ਨਾਲ ਹਰ ਵਰਗ ਜੁੜਿਆ ਹੈ। ਵਕੀਲ ਬੈਠੇ ਨੇ ਅਤੇ ਹਰ ਵਰਗ ਦਾ ਮਨੁੱਖ ਜਿਹੜਾ ਇੱਥੇ ਵੱਡੇ ਵੱਡੇ ਅਫੀਸਰ ਤੇ ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਹੈ। ਪਰ ਮੈਂ ਉਹਨਾਂ ਨੂੰ ਸਲਾਮ ਕਰਦਾ ਹਾਂ, ਇਸ ਸੰਘਰਸ਼ ਦੇ ਮੁਖੀਆਂ ਨੂੰ। ਉਹਨਾਂ ਦਾ ਕਿੱਡਾ ਵੱਡਾ ਹੌਸਲਾ ਹੈ, ਕਿੱਡਾ ਵੱਡਾ ਜਿਗਰਾ ਹੈ ਕਿ ਉਹ ਇੰਨੇ ਸਿਆਣੇ ਪੜ੍ਹੇ ਲਿਖੇ ਸੂਝਵਾਨ ਹੋ ਕੇ ਤੇ ਅੱਗੇ ਲੱਗੇ ਨੇ, ਸਾਨੂੰ ਜਗਾਉਣ ਡਏ ਨੇ। 1 ਸਾਲ ਤੋਂ ਨਹੀਂ, 2 ਸਾਲ ਤੋਂ, ਬੜੇ ਲੰਬੇ ਸਮੇਂ ਤੋਂ ਆਪਾਂ ਧਿਆਨ ਨਹੀਂ ਦਿੱਤਾ ਸਾਰਿਆਂ ਨੇ। ਇਸ ਕਰਕੇ ਜਿਸ ਗੁਰੂ ਦੇ ਆਪਾਂ ਸਿੱਖ ਆ ਨਾ, ਅੱਜ ਵਿਸ਼ਵ ਭਰ ਇਹਨਾਂ ਕੈਮਰਿਆਂ ਰਾਹੀਂ ਤੁਹਾਡੇ ਨਾਲ ਜੁੜਿਆ। ਜੇ ਦੇਸ਼ ਵਿਦੇਸ਼ ਦੇ ਲੋਕ, ਹਰ ਇੱਕ ਅੱਖ ਜਿਹੜੀ ਹੈ ਨਾ ਉਹ ਦਿੱਲੀ ਦੀ ਇਸ ਸਟੇਜ ਵੱਲ ਵੇਖ ਰਹੀ ਹੈ ਕਿ ਉੱਥੋਂ ਕੀ ਹੁਕਮ ਆਉਂਦਾ ਹੈ, ਉੱਥੋਂ ਕੀ ਗੱਲ ਸੁਣਨ ਨੂੰ ਮਿਲਦੀ ਹੈ, ਉੱਥੇ ਕੀ ਹੁੰਦਾ ਹੈ। ਇਸ ਕਰਕੇ ਗੁਰੂ ਕੀ ਸੰਗਤ ਇਸ ਸੰਘਰਸ਼ ਦੇ ਵਿੱਚ ਤੁਸੀਂ ਜਿੰਨਾ ਵੀ ਯੋਗਦਾਨ ਪਾ ਰਹੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਸਾਡੇ ਆਰੰਭੇ ਹੋਏ ਸੰਘਰਸ਼ ਦੇ ਵਿੱਚ ਸਾਨੂੰ ਸਫਲਤਾ ਬਖਸ਼ਣ। ਆਪ ਸਮੁੱਚੀਆਂ ਸੰਗਤਾਂ ਦਾ ਦੇਸ਼ ਵਿਦੇਸ਼ਾਂ ਤੋਂ ਜਿੱਥੋਂ ਵੀ ਆਏ ਹੋ ਸਾਰਿਆਂ ਦਾ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂਗਾ ਜਤਿੰਦਰ ਸਿੰਘ ਜੀ ਸ਼ੀਨਾ, ਸੂਬਾ ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ, ਉਹ ਸਟੇਜ ਤੇ ਆ ਜਾਣ। ਆਓ ਜੀ ਸਕੱਤਰ। ਪੰਡਾਲ ਵਿੱਚ ਬੈਠੇ ਵੱਖ-ਵੱਖ ਸੂਬਿਆਂ ਦੇ ਕਿਸਾਨ ਸਾਥੀਓ, ਵੱਖ-ਵੱਖ ਪੇਸ਼ਿਆਂ ਤੋਂ ਆਏ ਹੋਏ ਵਕੀਲ ਸਾਥੀ, ਮੁਲਾਜ਼ਮ ਸਾਥੀ, ਮਜ਼ਦੂਰ ਸਾਥੀ, ਸਾਡੀਆਂ ਭੈਣਾਂ, ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਟੇਜ ਜਿਹੜੀ ਆ ਉਹ ਸਵੇਰ ਤੋਂ ਵਿਸ਼ੇਸ਼ ਰੂਪ ਵਿੱਚ ਸੰਤ ਬਾਬਾ ਰਾਮ ਸਿੰਘ ਜੀ ਸਿੰਘੜੇ ਵਾਲਿਆਂ ਦੇ ਬਹੁਤ ਹੀ ਦੁਖਦਾਈ ਵਿਛੋੜੇ ਨੂੰ ਸਮਰਪਿਤ ਹੈ। ਉਹ ਲਿਖ ਕੇ ਗਏ ਨੇ, ਆਪਣੇ ਮਨ ਦੀ ਵੇਦਨਾ ਜਿਹੜੀ ਆ ਲਿਖ ਕੇ ਪ੍ਰਗਟ ਕਰਕੇ ਗਏ ਨੇ। ਭਈ ਮੇਰੇ ਕੋਲੋਂ ਕਿਸਾਨਾਂ ਦੀ ਦੁਰਦਸ਼ਾ ਨਹੀਂ ਦੇਖੀ ਜਾ ਰਹੀ, ਤਾਂ ਕੋਈ ਵੀ ਸੰਵੇਦਨਸ਼ੀਲ ਮਨੁੱਖ ਜੋ ਅੱਜ ਸਾਡੇ ਕਿਸਾਨ ਭਰਾਵਾਂ ਦੀ ਦੁਰਦਸ਼ਾ ਇਸ ਮੰਚ ਦੇ ਪਿੱਛੇ ਹੋ ਰਹੀ ਆ, ਜਿਸ ਤਰ੍ਹਾਂ ਉਹਨਾਂ ਨੂੰ ਪਿਛਲੇ 22 ਦਿਨ ਤੋਂ ਘੱਟੇ ਦੇ ਵਿੱਚ ਸੌਣਾ ਪੈ ਰਿਹਾ, ਸਾਨੂੰ ਘੱਟੇ ਵਿੱਚ, ਠੰਡ ਵਿੱਚ ਰੋਟੀ ਖਾਂਦੇ ਆ, ਹਵਾ ਦਾ ਬੁੱਲਾ ਵਗਦਾ, ਸਬਜ਼ੀ 'ਚ ਘੱਟਾ ਪੈ ਜਾਂਦਾ, ਉਹੀ ਖਾਣਾ ਪੈਂਦਾ। ਸਾਥੀ ਬਿਮਾਰ ਹੋ ਰਹੇ ਨੇ, ਹਾਰਟ ਅਟੈਕ ਹੋ ਰਹੇ ਨੇ, ਸਾਥੀਆਂ ਦੀਆਂ ਸ਼ਹੀਦੀਆਂ ਹੋ ਰਹੀਆਂ ਨੇ। ਇੱਕ ਬੜਾ ਹੀ ਪਰਖ ਦਾ
ਸਮਾਂ ਜਿਹੜਾ ਉਹ ਸਾਡੇ ਸਾਰਿਆਂ ਤੇ ਆਇਆ ਸੀ ਰਾਤ ਨੂੰ, ਜਦੋਂ ਮੈਨੇ ਆਪਣੇ ਨੌਜਵਾਨ ਬੱਚਿਆਂ ਨੂੰ ਵੀ ਉਹ ਟਰਾਲੀਆਂ ਦੇ ਥੱਲੇ ਸਿਰ ਲਕਾਵਾ ਬਣਾ ਕੇ ਸੁੱਤੇ ਹੋਏ ਆ। ਤਾਂ ਕੋਈ ਵੀ ਸੰਵੇਦਨਸ਼ੀਲ ਮਨੁੱਖ ਜਿਹੜਾ ਇਸ ਦੁਰਦਸ਼ਾ ਤੋਂ ਪ੍ਰਭਾਵਿਤ ਹੋਏ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹ ਸੰਤ ਮਹਾਂਪੁਰਸ਼ਾਂ ਨੂੰ ਜ਼ਿਆਦਾ ਸੰਵੇਦਨਸ਼ੀਲ ਸਨ। ਉਹ ਇਸ ਚੀਜ਼ ਨੂੰ ਨਾ ਸਹਾਰਦਾ ਹੋਇਆ ਆਪਣਾ ਬਲੀਦਾਨ ਜਿਹੜਾ ਉਹ ਸਾਡੇ ਲਈ ਦੇ ਗਏ ਹਨ, ਔਰ ਦੇਸ਼ ਦੇ ਹਾਕਮਾਂ ਨੂੰ ਇੱਕ ਉਹ ਸੁਨਾਹ ਵੀ ਦੇ ਗਏ ਹਨ, ਤੇ ਸਾਨੂੰ ਵੀ ਸਾਰਿਆਂ ਨੂੰ ਇੱਕ ਸੁਨਾਹ ਦੇ ਗਏ ਹਨ ਭਈ ਇਸ ਮੌਤ ਤੋਂ ਅਸੀਂ ਬਿਲਕੁਲ ਨਹੀਂ ਡਰਦੇ। ਤੇ ਸਾਨੂੰ ਸੁਨਾਹ ਦੇ ਗਏ ਨੇ ਵੀ ਜਿੰਨਾ ਚਿਰ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ, ਸਮੇਂ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਜਿੰਨੀਆਂ ਵੀ ਸਾਡੀਆਂ ਸ਼ਹਾਦਤਾਂ ਲੈਣੀਆਂ ਚਾਹਵੇ, ਆਪਾਂ ਦੇਣ ਨੂੰ ਤਿਆਰ ਆ। ਚਾਹੇ ਉਹ ਸਾਨੂੰ ਇੱਥੇ ਠੰਡ ਦੇ ਵਿੱਚ ਮਰਨਾ ਪਵੇ, ਜਾਂ ਸਰਕਾਰ ਕੋਈ ਸਾਡੇ ਤੇ ਹਮਲਾ ਕਰਕੇ ਗੋਲੀਆਂ ਚਲਾ ਦੇ, ਲਾਠੀਆਂ ਚਲਾ ਦੇ, ਅਸੀਂ ਉਹਨੂੰ ਸਾਰੇ ਕੁਝ ਨੂੰ ਸਹਿਣ ਨੂੰ ਜਿਹੜਾ ਸਾਨੂੰ ਤਿਆਰ ਹੋਣਾ ਚਾਹੀਦਾ। ਇਹ ਉਹ ਸੰਦੇਸ਼ ਦੇ ਕੇ ਗਏ ਨੇ ਆਪਣੇ ਬਲੀਦਾਨ ਰਾਹੀਂ। ਪਰ ਸਰਕਾਰ ਦਾ ਕਰੂਪ ਜਿਹੜਾ ਸਾਥੀਓ ਸਾਨੂੰ ਪੜ੍ਹਨਾ ਚਾਹੀਦਾ ਹੈ। ਸਰਕਾਰ ਜਿਹੜਾ ਅੱਜ ਸੁਪਰੀਮ ਕੋਰਟ ਰਾਹੀਂ ਸਾਨੂੰ ਵੜਨ ਆਈ ਆ, ਸਰਕਾਰ ਨੇ ਸਿੱਧਾ ਹਮਲਾ ਕਰਨ ਤੋਂ ਬਚਣ ਲਈ ਸੁਪਰੀਮ ਕੋਰਟ ਦਾ ਆਸਰਾ ਲੈ ਲਿਆ ਹੈ। ਸੁਪਰੀਮ ਕੋਰਟ ਨੂੰ ਸਾਡੇ ਸੰਘਰਸ਼ ਨੂੰ ਕੁਚਲਣ ਲਈ ਇੱਕ ਹਥਿਆਰ ਵਜੋਂ ਵਰਤਣ ਦਾ ਸਰਕਾਰ ਨੇ ਫੈਸਲਾ ਕਰ ਲਿਆ ਹੈ। ਔਰ ਹੁਣੇ ਜਿਹੜੀ ਜੱਜਮੈਂਟ ਜੋ ਅੱਜ ਦੀ ਬਹਿਸ ਹੋਈ ਆ, ਉਹਦਾ ਜੋ ਲੁਬੇ ਲਬਾ ਆਇਆ ਹੈ, ਕਹਿੰਦੇ ਵੀ ਸੰਘਰਸ਼ ਵੀ ਜਾਰੀ ਰਹਿਣਾ ਚਾਹੀਦਾ, ਪਰ ਲੋਕ ਵੀ ਦੁਖੀ ਨਹੀਂ ਹੋਣੇ ਚਾਹੀਦੇ। ਭਈ ਕਿਸਾਨਾਂ ਦਾ ਜਿਹੜਾ ਸੰਘਰਸ਼ ਆ, ਉਹਨਾਂ ਨੂੰ ਲੱਗਦਾ ਸੁਪਰੀਮ ਕੋਰਟ ਨੂੰ ਵੀ ਲੋਕਾਂ ਨੂੰ ਦੁਖੀ ਕਰ ਰਿਹਾ, ਪਰ ਸੁਪਰੀਮ ਕੋਰਟ ਨੂੰ ਜਾਂ ਇੱਥੋਂ ਦੀ ਸਰਕਾਰ ਨੂੰ ਇਹ ਨਹੀਂ ਦਿਸ ਰਿਹਾ ਵੀ ਅਸੀਂ ਕਿੰਨੇ ਦੁਖੀ ਹਾਂ। ਅਸੀਂ ਹਜ਼ਾਰਾਂ ਕਿਲੋਮੀਟਰਾਂ ਤੋਂ ਛੱਡ ਕੇ ਆਪਣੇ ਪਰਿਵਾਰ, ਬੱਚੇ, ਆਪਣੀ ਰੋਟੀ ਬਚਾਉਣ ਲਈ ਜਿਹੜਾ ਇੱਥੇ ਪਹੁੰਚੇ ਹੋਏ ਆ। ਸੁਪਰੀਮ ਕੋਰਟ ਨੇ ਮੋਦੀ ਸਰਕਾਰ ਨੂੰ ਇਹ ਹਦਾਇਤ ਨਹੀਂ ਕੀਤੀ ਵੀ ਫੌਰੀ ਤੌਰ ਤੇ ਕਿਸਾਨਾਂ ਨਾਲ ਗੱਲਬਾਤ ਕਰਕੇ ਜੋ ਮੰਗਦੇ ਉਹਨਾਂ ਨੂੰ ਦਿੱਤਾ ਜਾਵੇ, ਤੇ ਇਹ ਜਿਹੜਾ ਅੰਦੋਲਨ ਹੈ ਇਹਨੂੰ ਸਮਾਪਤ ਕਰਾਇਆ ਜਾਵੇ। ਉਹ ਸਾਰਾ ਸਾਨੂੰ ਇੱਕ ਉਲਝਾਉਣ ਦਾ ਜਿਹੜਾ ਸਿਲਸਿਲਾ ਹੈ, ਸਾਡੇ ਘੋਲ ਨੂੰ ਇੱਕ ਕਾਨੂੰਨੀ ਤੌਰ ਦੇ ਉੱਤੇ ਮੋਦੀ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ ਕੋਲੋਂ ਇਹਦੇ ਤੇ ਤਸ਼ੱਦਦ ਕਰਨ ਦੀ, ਇਸ ਘੋਲ ਨੂੰ ਉਠਾਉਣ ਦੀ, ਇਸ ਘੋਲ ਨੂੰ ਫੇਲ ਕਰਨ ਦੀ ਜਿਹੜੀ ਆ ਕਾਨੂੰਨੀ ਮਾਨਤਾ ਸੁਪਰੀਮ ਕੋਰਟ ਰਾਹੀਂ ਲੈਣਾ ਚਾਹੁੰਦੀ ਆ। ਪਰ ਇਹ ਸੰਘਰਸ਼ੀ ਲੋਕ ਇੰਨੇ ਨਿਆਣੇ ਨਹੀਂ ਗੇ। ਅਸੀਂ ਸਮਝਦੇ ਹਾਂ ਵੀ ਲੋਕ ਇਸ ਦੇਸ਼ ਦੀ ਸਭ ਤੋਂ ਵੱਡੀ ਤਾਕਤ ਨੇ, ਲੋਕ ਇਸ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਨੇ, ਇਸ ਦੇਸ਼ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਨੇ। ਦੇਸ਼ ਦੇ ਕਾਨੂੰਨ ਸਾਡੇ ਲੋਕਾਂ ਨਾਲੋਂ ਉੱਪਰ ਨਹੀਂ ਹੈਗੇ। ਇਸ ਕਰਕੇ ਅਸੀਂ ਉਹਨਾਂ 'ਚ ਡਟਾਂਗੇ ਜਿੰਨੇ ਮਰਜ਼ੀ ਸਾਨੂੰ ਤੁਸੀਂ ਭੌਂਚਲੀਆਂ ਦੇਣ ਦੀ ਕੋਸ਼ਿਸ਼ ਕਰੋ, ਅਸੀਂ ਤੁਹਾਡੀਆਂ ਸਭ ਚਾਲਾਂ ਸਮਝਦੇ ਹਾਂ। ਅਸੀਂ ਉਹਨਾਂ ਚਿਰ ਡਟਾਂਗੇ ਜਿੰਨਾ ਚਿਰ ਕਿਸਾਨੀ ਨੂੰ ਖਤਮ ਕਰਨ ਵਾਲੇ ਇਹ ਤਿੰਨੇ ਕਾਨੂੰਨ ਤੁਸੀਂ ਵਾਪਸ ਨਹੀਂ ਕਰਦੇ, ਉਹਨਾਂ ਚਿਰ ਤੱਕ ਅਸੀਂ ਜਿਹੜਾ ਮੋਰਚਾ ਆਪਣਾ ਉਹ ਇੱਥੇ ਹੀ ਲਾ ਕੇ ਰੱਖਾਂਗੇ। ਜੋ ਮਰਜ਼ੀ ਕੋਈ ਕਰ ਲਵੇ, ਇਹ ਮੋਰਚਾ ਇੱਥੋਂ ਚੁੱਕਿਆ ਨਹੀਂ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਹੁਣ ਮੈਂ ਬੇਨਤੀ ਕਰਾਂਗਾ, ਬਾਬਾ ਕੁਲਵਿੰਦਰ ਸਿੰਘ ਜੀ ਅੰਮ੍ਰਿਤਸਰ ਤੋਂ ਆਏ ਨੇ, ਉਹ 3 ਮਿੰਟ
ਕਰਨ ਦਾ ਜੋ ਇਹਨਾਂ ਨੇ ਯਤਨ ਕਰਨਾ ਹੈ। ਪਰ ਕਿਸਾਨ ਵੀਰੋ, ਤੁਸੀਂ ਬੜੇ ਠਰਮੇ ਦੇ ਨਾਲ ਹਰ ਪੱਖ ਤੋਂ ਆਪਣਾ ਸੰਜਮ ਦੇ ਨਾਲ ਬੈਠੇ ਹੋ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੋ ਕਿਸਾਨ ਸਾਡੇ ਵੀਰ ਇਸ ਕਿਸਾਨ ਸੰਘਰਸ਼ ਵਿੱਚ ਆਉਂਦੇ ਜਾਂ ਇੱਥੋਂ ਜਾਂਦੇ ਸ਼ਹੀਦ ਹੋਏ, ਜਾਂ ਜਿਸ ਤਰ੍ਹਾਂ ਬਾਬਾ ਰਾਮ ਸਿੰਘ ਜੀ ਕੱਲ ਆਪਣਾ ਆਪ ਸਮਰਪਿਤ ਕਰ ਗਏ ਨੇ ਇਸ ਸੰਘਰਸ਼ ਨੂੰ, ਸੋ ਉਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ। ਸਟੇਜ ਸੈਕਟਰੀ ਵੀਰ ਦਾ ਔਰ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਨਿਮਾਣੇ ਦੇ ਸੇਵਕ ਨੂੰ ਸਮਾਂ ਦੇ ਕੇ ਨਵਾਜਿਆ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਏਕੇ ਦਾ ਪ੍ਰਤੀਕ ਬਣ ਕੇ ਰਵਾਂਗੇ ਤੇ ਇਹ ਕੋਈ ਦਿਨ ਦੂਰ ਨਹੀਂ ਗਏ ਜਦੋਂ ਸਾਡਾ ਏਕਾ ਇਸ ਕਾਨੂੰਨਾਂ ਨੂੰ ਵਾਪਸ ਕਰਵਾ ਕੇ ਹੀ ਹਟੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ। ਹੁਣ ਅੱਪੂ ਪਾਂਡੇ ਬਾਲੀਆ ਯੂਪੀ ਤੋਂ ਉਹ ਸਟੇਜ ਤੇ ਆ ਜਾਣ। ਉਹਨਾਂ ਦੇ ਆਉਣ ਤੱਕ ਮੈਂ ਦਾਨੀ ਸੱਜਣਾ ਦੇ ਨਾਂ ਜਿਹੜੇ ਉਹ ਰੋਜ਼ ਕਰਦਿਆਂ। ਮਾਤਾ ਗੁੱਜਰ ਕੌਰ ਤੇ ਉਹਨਾਂ ਦੇ ਮਾਤਾ ਗੁੱਜਰ ਕੌਰ ਜੀ ਦੇ ਨਾਮ ਤੋਂ 20,000 ਰੁਪਇਆ ਮੰਚ ਨੂੰ ਆਇਆ ਏ। ਮਾਤਾ ਗੁੱਜਰ ਕੌਰ ਜੀ ਦੇ ਨਾਂ ਤੋਂ 20,000 ਰੁਪਇਆ ਸਟੇਜ ਨੂੰ ਸੇਵਾ ਆਈ ਆ। ਦਾਨੀ ਸੱਜਣਾ ਦਾ ਧੰਨਵਾਦ। ਦਲਜੀਤ ਸਿੰਘ ਜੀ ਛੋਟੇ ਘੁੰਮਣ ਗੁਰਦਾਸਪੁਰ ਤੋਂ 2,000 ਰੁਪਇਆ, ਉਹਨਾਂ ਦਾ ਵੀ ਧੰਨਵਾਦ। ਪ੍ਰੀਤਮ ਸਿੰਘ ਜੀ ਗਾਬੜੀਆਂ ਵਾਸੀ ਦਿੱਲੀ 5,000 ਰੁਪਇਆ, ਧੰਨਵਾਦ। ਲਖਵਿੰਦਰ ਸਿੰਘ ਜੀ ਜਲੰਧਰ ਤੋਂ 5,000 ਰੁਪਇਆ, ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕੁਲਦੀਪ ਸਿੰਘ ਜੀ ਅਹਿਮਦਪੁਰ ਤਹਿਸੀਲ ਸੁਲਤਾਨਪੁਰ ਲੋਧੀ 500 ਰੁਪਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਸਵੰਤ ਸਿੰਘ ਜੀ ਤਲਵੰਡੀ ਮਾਧੋ ਜਲੰਧਰ 500 ਰੁਪਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵਜੋਤ ਸਿੰਘ ਕੈਨੇਡਾ ਤੋਂ ਸੇਵਾ 5,000 ਰੁਪਇਆ, ਬਹੁਤ ਬਹੁਤ ਧੰਨਵਾਦ ਵੀਰ ਦਾ। ਵਰਜਿੰਦਰ ਸਿੰਘ 8 ਬੁਰਜੀ ਰਾਣੀਆਂ ਸਿਰਸਾ ਹਰਿਆਣਾ 1100 ਰੁਪਇਆ, ਇਹਨਾਂ ਦਾ ਧੰਨਵਾਦ। ਜੈ ਚੰਦ ਅਜੀਤਪੁਰਾ ਸਿਰਸਾ ਹਰਿਆਣਾ ਤੋਂ 1,000 ਰੁਪਇਆ। ਸੁਖਵਿੰਦਰ ਸਿੰਘ ਨਦੇਰ ਖੇੜਾ ਸਿਰਸਾ ਹਰਿਆਣਾ ਤੋਂ 2,000 ਰੁਪਇਆ। ਸਤਵਿੰਦਰ ਸਿੰਘ ਯੂਕੇ ਤੋਂ 5100 ਰੁਪਇਆ। ਜ਼ਿਲ੍ਹਾ ਕਰਨਾਲ ਦੇ ਸਾਰੇ ਵਕੀਲਾਂ ਵੱਲੋਂ ਸੇਵਾ 5100 ਰੁਪਇਆ, ਧੰਨਵਾਦ ਸਾਰੇ ਵੀਰਾਂ ਦਾ। ਧਰਮ ਸਿੰਘ ਜੀ ਪਿੰਡ ਜੋੜਾ ਤਰਨਤਾਰਨ 1,000 ਰੁਪਇਆ। ਗੁਰਦੇਵ ਸਿੰਘ ਜੀ ਕੋਟਲੀ ਵਧਾਵਾ ਸਿੰਘ ਤਰਨਤਾਰਨ ਤੋਂ 3,000 ਰੁਪਇਆ। ਰਾਮ ਸਿੰਘ ਜੀ ਢੀਂਗਰਾ ਜਲੰਧਰ 2,000 ਰੁਪਇਆ। ਦਵਿੰਦਰਪਾਲ ਸਿੰਘ ਜੀ ਆਨੰਦ ਜਲੰਧਰ 5,000 ਰੁਪਇਆ। ਪ੍ਰਗਟ ਸਿੰਘ ਜੀ ਕਪੂਰਥਲਾ 1,000 ਰੁਪਇਆ। ਸੁਲਤਾਨ ਸਿੰਘ ਚਲੂਨੀ 1,100 ਰੁਪਇਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾਨੀ ਸੱਜਣਾ ਦਾ। ਹੁਣ ਮੈਂ ਬੇਨਤੀ ਕਰਦਾ ਅੱਪੂ ਪਾਂਡੇ ਜੀ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। सबसे पहले इस 3 कृषि काले कानून के खिलाफ लड़ रहे हमारे वीर किसान साथी जो शहीद हो चुके हैं और कल की रात में जो हमारे संत बाबा राम सिंह जी शहीद हो चुके हैं, उनके प्रति मैं सच्ची श्रद्धांजलि अर्पित करता हूं। मैं बताना चाहता हूं केंद्र सरकार में बैठी इस तानाशाही सरकार को कि बिना मांगे आपने 3 काले कृषि कानून जो देश के प्रति आपने दिया है, ये बिना मांगे कानून दी गई है। और वो भी कानून जब देश वैश्विक महामारी से जूझ रहा था। और आप लोग बुद्धिजीवी हैं, ऐसा नहीं है कि कोई किसान पढ़ा लिखा नहीं है। सब किसान जानते हैं, पूरे भारत के किसान जानते हैं कि किस तरह से ये कानून राज्यसभा में पास किया गया और लाया गया है। इसलिए मैं उत्तर प्रदेश के
बलिया जनपद से। बलिया का नाम आप लोगों ने सुना होगा। और रहा सवाल पंजाब का, तो जब जब देश पर संकट आया है तो पंजाब ने एक देश को दिशा देने का काम किया है और तरह तरह की बातें उठाई जा रही हैं। ये बातें गलत उठाई जा रही हैं, ये अपने चापलूस मीडिया द्वारा उठवाया जा रहा है कि पंजाब के किसान ये हैं वो हैं। हम मर्यादा में रहते हुए हम नहीं कह पा रहे हैं उस शब्द को जिस तरह से इसके केंद्रीय मंत्री, जो इस केंद्र के चापलूस केंद्रीय मंत्री बैठे हुए हैं, तरह तरह की बात को जानते हैं। वो यह नहीं जानते कि पंजाब का इतिहास क्या रहा है, उत्तर प्रदेश का इतिहास क्या रहा है, गुजरात का इतिहास क्या रहा है। ऐसा होता तो पूरे भारत से जन समर्थन मिल रहा है, गुजरात से समर्थन मिल रहा है, उत्तर प्रदेश से जन समर्थन मिल रहा है, बिहार से जन समर्थन मिल रहा है, तमिलनाडु से जन समर्थन मिल रहा है। अब यह आंदोलन जन आंदोलन बन चुका है, जन आंदोलन बन चुका है। रहा सवाल ये कि अगर मीडिया, गोदी मीडिया के माध्यम से तरह तरह की बातें कर रहे हो आप, शर्म करो, शर्म करो, शर्म करो। जो केंद्र में बैठे कैबिनेट मंत्री जो चापलूसी करने हो, अपनी आत्मा को जगाओ, अपनी आत्मा को जगाओ, अपनी जमीन को जगाओ कि देश के इस अन्नदाता के साथ तुम क्या कर रहे हो। आज हमारे किसान नेता रो रहे हैं, कह रहे हैं, अरे मत लो, ये मत लो किसानों की परीक्षा, मत लो, नहीं तो बहुत बुरा होगा, बहुत बुरा होगा। जय हिंद, जय भारत, जय किसान। ਹੁਣ ਮੈਂ ਬੇਨਤੀ ਕਰਦਾ ਕਵਲਜੀਤ ਸਿੰਘ ਜੀ ਭਾਟੀਆ, ਪ੍ਰਧਾਨ ਕਰਨਾਲ ਬਾਰ ਐਸੋਸੀਏਸ਼ਨ, ਉਹ ਸਟੇਜ ਤੇ ਆ ਜਾਣ। ਉਹਨਾਂ ਤੋਂ ਬਾਅਦ सेवादार गुरदीप सिंह जी ओडमोड़ टांडा नहीं है, हाँ जी, जगीर सिंह जी गाबा, वो एसोसीएशन तो बाद वो भी मंच ते आ जान। हाँ जी, आगे नहीं मंच जी। वाहिगुरू जी का खालसा, वाहिगुरू जी की फतेह। अज असी सारे वकील करनाल बार तो ਤੁਹਾਡੀ किसान अपनी अंदोलन वास्ते शामिल होना आए हैं। सब तो पहले मैं अपने बाबा राम सिंह जी साड़ी करनाल की धरती से सी उन्होंने नमन करना हाँ, उन्होंने शहीदी नू याद करना हाँ। ते मैं अपनी सरकार नू ये बताना चाहना हाँ कि जेड़े ये 3 काले कानून उन्होंने लागू किए ने, उन्होंने मर्जी तो बिना इन्हों वापस लिता जाए, नहीं तो असी वकील सारे, मैं पूरे देश के वकीलों नू आग्रह करना, विनती करना कि इत्थे आकर उन्होंने मदद करे ताकि जो भी इन्हों के खिलाफ कोई भी किसी प्रकार के केस होंगे, असी अपने सारे वकीलों वांगू आश्वासन देने कि जिस तरह की मदद होएगी, कोई भी इन्हों को किसी तरह की अपनी फीस नहीं लीती जाएगी, हर तरह की मदद की जाएगी, चाहे किसी भी प्रांत तुहाडे नाल कंधे नाल कंधा मिला के हर जगह तुहाडे नाल खड़े रहकर किसान विरोधी काले कानून जेड़े सरकार ने बनाए ने इन्हों वापस लेन दे लई असी तुहाडे नाल खड़े हाँ। किसान एकता, किसान एकता, किसान मजदूर एकता, किसान एकता जिंदाबाद।
किसान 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 हरियाणा पंजाब भाईचारा जिंदाबाद हम मोदी जी को कहना चाहते हैं, हमें नहीं चाहिए SYL PIL का जो पानी हमारे को पंजाब और हरियाणा जो पहले एक होया करता, हमने दोबारा एक कर दो। पंजाब हरियाणा जिंदाबाद जिंदाबाद जिंदाबाद। भारत की मार्शल नस्लें जिंदाबाद जिंदाबाद जिंदाबाद। वाहिगुरू जी दा खालसा वाहिगुरू जी दी फतेह। सत श्री अकाल। बहुत बहुत धन्यवाद एसोसीएशन का। हुण मैं बेनती करदा बाबा जगजीत सिंह जी गब्बा गुरुद्वारा नवीं पातशाही गुरु तेग बहादुर नगर जलंधर तो वो 2 मिनट वास्ते अपने विचार रखणगे। उन्हां तो बाद गाजानंद कुपटपाल ਸਕੱਤਰ ਉਹ ਹੀ ਸਟੇਜ ਦੇ ਨੇੜੇ ਰਹਿਣ। ਆਓ ਬਾਬਾ ਜੀ। ਬਸ ਠੀਕ ਸੀ ਬਸ। ਸਾਡੇ ਸ਼ਹਿਰ ਦੇ ਬਾਨੇ ਆ ਜੀ ਜਲੰਧਰ ਦੇ। ਜਦੋਂ ਮਰਜ਼ੀ ਆਓ। ਪਰਵਾਹ ਹੀ ਨਹੀਂ। ਦਿੱਲੀ ਦੀ ਧਰਤੀ ਤੇ ਕਾਲੇ ਕਾਨੂੰਨਾਂ ਨੂੰ ਵਾਪਸ ਕਰਨ ਵਾਸਤੇ, ਵਾਪਸ ਕਰਵਾਉਣ ਵਾਸਤੇ ਸਾਰੇ ਹਿੰਦੁਸਤਾਨ ਤੋਂ ਕਿਸਾਨ ਜਥੇਬੰਦੀਆਂ ਦੇ ਆਗੂ ਔਰ ਮੇਰੇ ਵਰਗੇ ਨਿਮਾਣੇ ਤੁਹਾਡੇ ਸਾਰਾ ਸਾਥ ਦੇਣ ਵਾਲੇ ਜਿੱਥੇ ਆਏ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਾਹਿਬ ਤੁਸੀਂ ਬਹੁਤ ਉਪਰਾਲੇ ਕਰਕੇ ਦੇਖ ਲੈ ਕਿ ਇਸ ਸੰਘਰਸ਼ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ, ਕਿਉਂਕਿ ਸਰਕਾਰਾਂ ਕੋਲ ਸਾਮ ਦਾਮ ਦੰਡ ਭੇਦ ਸਾਰੇ ਤਰੀਕੇ ਹੁੰਦੇ ਹਨ, ਪਰ ਉਹ ਸਾਰੇ ਤਰੀਕੇ ਬਣਾ ਕੇ ਉਸਨੇ ਵੇਖ ਲੈ ਕਿ ਤੁਹਾਡੀ ਇਕਤਾ ਤੇ ਇਤਫਾਕ ਨੂੰ ਉਹ ਤੋੜ ਨਹੀਂ ਸਕਿਆ। ਤੁਹਾਡਾ ਸਬਰ ਤੇ ਮੋਦੀ ਦਾ ਜਬਰ, ਇੱਕ ਦਿਨ ਮੋਦੀ ਦਾ ਜਬਰ ਹੀ ਹਾਰੇਗਾ, ਤੁਹਾਡਾ ਸਬਰ ਜਿੱਤੇਗਾ। ਇਹ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਤੁਸੀਂ ਲੈ ਕੇ ਆਏ ਚੁੱਪ ਕਰਕੇ, ਜਦੋਂ ਸਾਰਾ ਦੇਸ਼ ਨੂੰ ਤੁਸੀਂ ਡਰਾਇਆ ਪਿਆ ਸੀ ਕਰੋਨੇ ਤੋਂ, ਉਸ ਵੇਲੇ ਤੁਸੀਂ ਦੇਖਿਆ ਵੀ ਮੌਕਾ ਹੈਗਾ, ਨਾ ਤਾਂ ਬਹਿਸ ਹੋਣੀ ਹੈ ਤੇ ਨਾ ਕਿਸੇ ਨੇ ਬੋਲਣਾ ਹੈ। ਤੁਸੀਂ ਇੱਕਦਮ ਆਪਣੇ ਸਾਥੀ ਅੰਬਾਨੀ ਤੇ ਅਡਾਨੀ ਨੂੰ ਸਾਡੇ ਸਿਰ ਤੇ ਬਿਠਾਉਣ ਵਾਸਤੇ, ਸਾਡੇ ਕਿਸਾਨਾਂ ਦੀ ਜ਼ਮੀਨਾਂ ਤੇ ਉਹਨਾਂ ਦਾ ਅਨਾਜ ਹੜੱਪਣ ਵਾਸਤੇ ਔਰ ਤੁਸੀਂ ਇਹ ਕਾਨੂੰਨ ਬਣਾ ਦਿੱਤੇ ਜਿਹੜੇ ਸਾਨੂੰ ਬਿਲਕੁਲ ਪ੍ਰਵਾਨ ਨਹੀਂ। ਤੁਸੀਂ ਵਾਅਦਾ ਕੀਤਾ ਸੀ ਕਿਸਾਨਾਂ ਦੀ ਆਮਦਨ ਮੈਂ ਦੁੱਗਣੀ ਕਰਾਂਗਾ, ਦੁੱਗਣੀ ਕਰਨ ਦੇ ਨਾਲ ਤੇ ਤੁਸੀਂ ਕਿਸਾਨਾਂ ਨੂੰ ਲੁੱਟਣ ਲੱਗ ਪਿਆ, ਕਿਸਾਨਾਂ ਨੂੰ ਖਤਮ ਕਰਨ ਤੇ ਆ ਗਿਆ। ਔਰ ਕਿਸਾਨ ਕਦੀ ਵੀ ਇਹ ਤੇਰੇ ਕਾਲੇ ਕਾਨੂੰਨਾਂ ਨੂੰ ਨਾ ਮੰਨਣਗੇ ਤੇ ਨਾ ਇਹ ਤੇਰੇ ਹੀ ਹੁਕਮ 'ਚ ਰਹਿਣਗੇ। ਇਹ ਕਾਲੇ ਕਾਨੂੰਨ ਵਾਪਸ ਕਰਾ ਕੇ ਰਹਿਣਗੇ, ਕਿਉਂਕਿ ਇਹ ਗੁਰੂ ਨਾਨਕ ਪਾਤਸ਼ਾਹ ਦੀ ਉਮਤ ਹੈ। ਜਿਸ परमात्मा ने गुरु नानक पातशाह ने सानू अव्वल अल्लाह नूर पाया, कुदरत के सब बंदे एक नूर ते सब जग उपजा, कौन भले को मंदे। असी सारे एक परमात्मा की औलाद है, एक पिता एक इसके 12 हाँ। तू सानू हिंदू सिख ते मुस्लिम कह के लड़ाना शुरू किया, पर साडे सारे किसान सिखां ने जिन्ने भी नेता हैं उन्होंने बहुत ही तेनू जोरदार तरीके नाल जवाब दिता कि असी अतवादी नहीं हाँ, सतवादी हाँ, असी वखवादी नहीं, असी जोड़न वाले हाँ। एक बीजेपी सरकार दे विच कितना लंबा समा अकाली दल जिहड़ा रहा वो भी तुहानू कहण लग पिया कि तुसी टुकड़े टुकड़े गैंग हो, जिहड़े तुसी लोकां ते कहंदे सी। इहदा मतलब होया कि तुसी सच्ची मुच्ची उन्होंने भावें बहुत लंबा समा रह के तुहाडी चापलूसी कीती और काले कानूनां ते दस्खत भी उन्हां दी उस वेले दी मंत्री ने कीते, पर हुण उन्हां नूं समझ लग गई कि किसान ही साडी जड़ हन। किसानां करके असी राज भाग पंजाब दे विच 5-6 वारी असी राज भाग भोगिया। हुण वो भी कहण लग पे हन कि कानून माड़े हन, कि तुसी टुकड़े टुकड़े गैंग हो, सो देश नूं तोड़न वाले हो, जोड़न वाले नहीं आ। मैं मोदी साहब तुहानूं दिखाउणा चाहुंदा, देखो स्टेज दे सामने 4 चफेरे 20 किलोमीटर लंबा सिंघां ने आके सारियां
ਕੌਮਾਂ ਦੇ ਜਿੰਨੇ ਕਿਸਾਨ ਹਨ ਉਹਨਾਂ ਸਾਰਿਆਂ ਨੇ ਆ ਕੇ ਟੈਂਟ ਲਾ ਲਿਆ। ਇਹ ਹੁਣ ਜਾਣ ਵਾਲੇ ਨਹੀਂ, ਇਹ ਜਦ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ ਇੱਥੇ ਹੀ ਰਹਿਣਗੇ। ਤੂੰ ਸਮਝਿਆ ਸੀ ਭਈ ਸ਼ਾਇਦ ਮੈਂ 370 ਧਾਰਾ ਤੋੜ ਦਿੱਤੀ, ਤਲਾਕ ਤੋੜ ਦਿੱਤਾ, ਇਹ ਕਰਕੇ ਉਹ ਲੋਕ ਨਹੀਂ ਉੱਠੇ। ਤੂੰ ਕਿਸਾਨਾਂ ਨਾਲ ਪੰਗਾ ਲਿਆ ਹੈ। ਕਿਸਾਨ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਇਹ ਬਿਲਕੁਲ ਝੁਕਣਗੇ ਨਹੀਂ, ਨਾ ਇਹ ਟੁੱਟਣਗੇ, ਨਾ ਇਹ ਆਪਸ ਵਿੱਚ ਫਟਣਗੇ। ਇਹ ਸਾਰੇ ਸਬਰ ਨਾਲ ਤੇਰੇ ਜ਼ਬਰ ਦਾ ਮੁਕਾਬਲਾ ਕਰਨਗੇ। ਇੱਕ ਦਿਨ ਤੇਰਾ ਜ਼ਬਰ ਜਿਹੜਾ ਸਬਰ ਅੱਗੇ ਝੁਕੇਗਾ। ਜਿਸ ਦਿਨ ਤੂੰ ਕਾਨੂੰਨ ਕਾਲੇ ਵਾਪਸ ਲਵੇਂਗਾ ਤਦ ਤੱਕ ਅਸੀਂ ਇੱਥੇ ਬੈਠੇ ਹਾਂ, ਕਾਨੂੰਨ ਵਾਪਸ ਕਰਾ ਕੇ ਜਾਵਾਂਗੇ। ਮੈਂ ਜਲੰਧਰ ਸ਼ਹਿਰ ਦੀਆਂ ਸਾਰੀਆਂ ਸੰਗਤਾਂ, ਬਹੁਤ ਸਾਰੀਆਂ ਸਿੰਘ ਸਭਾਵਾਂ ਸਾਡੇ ਨਾਲ ਆਈਆਂ ਹਨ, ਸਿੰਘ ਸਭਾਵਾਂ ਦੇ ਆਗੂ ਆਏ ਹਨ, ਸਿੱਖ ਤਾਲਮੇਲ ਕਮੇਟੀ ਆਈ ਹੈ, ਜਿਹੜੇ ਸੱਜਣ ਜਿੰਨੇ ਆਏ ਹਨ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਇੱਥੇ ਹਾਜ਼ਰੀ ਲਾਉਣ ਆਏ ਸੀ ਔਰ ਤੁਹਾਨੂੰ ਵਧਾਈ ਦੇਣ ਆਏ ਸੀ ਕਿ ਤੁਸੀਂ ਇੰਨਾ ਲੰਮਾ ਸੰਘਰਸ਼ ਪਿਆਰ ਨਾਲ ਇੱਕ ਮੁੱਠ ਹੋ ਕੇ ਚਲਾਇਆ ਹੈ, ਜਿਹਦੀ ਸਾਰੀ ਦੁਨੀਆ ਪ੍ਰਸ਼ੰਸਾ ਕਰ ਰਹੀ ਹੈ ਕਿ ਹਾਂ। ਬਾਬਾ ਰਾਮ ਸਿੰਘ ਜੀ, ਕੱਲ ਸ਼ਾਮੀ ਜਦੋਂ ਪਤਾ ਲੱਗਾ ਬੜਾ ਮਨ ਦੁਖੀ ਹੋਇਆ ਕਿ ਦੇਖੋ ਇੱਕ ਸੰਤ ਮਹਾਂਪੁਰਸ਼ ਨੇ ਦੁਖੀ ਹੋ ਕੇ ਇਹ ਕਿਸਾਨਾਂ ਦੀ ਤਰਸਯੋਗ ਹਾਲਤ ਵੇਖੀ। ਦੇਖੋ ਕਿੰਨੀ ਠੰਡ ਹੈ, ਅੱਜ ਕਿੰਨੀ ਧੁੱਪ ਹੋਣ ਦੇ ਬਾਵਜੂਦ ਜਿਹੜੀ ਹਵਾ ਹੈ ਸਾਡੇ ਵਿੱਚੋਂ ਨਿਕਲਦੀ ਜਾ ਰਹੀ ਹੈ। ਪਰ ਕੱਲ ਜਿੱਦਾਂ ਦਾ ਦਿਨ ਸੀ, ਪਰਸੋਂ ਦਾ ਦਿਨ ਸੀ, ਇਹ ਪਿਛਲੇ 3 ਹਫ਼ਤੇ ਜੋ ਬੀਤੇ ਹਨ, ਤੁਸੀਂ ਸਾਰਿਆਂ ਨੇ ਸੜਕਾਂ ਤੇ ਬੈਠ ਕੇ ਬਹੁਤ ਦੁੱਖ ਝੇਲਿਆ ਹੈ। ਉਸ ਦੁੱਖ ਨੂੰ ਦੇਖਦਿਆਂ ਹੋਇਆਂ ਬਾਬਾ ਰਾਮ ਸਿੰਘ ਜੀ ਦਿਲ ਪਿਘਲ ਗਿਆ। ਉਹਨਾਂ ਨੇ ਆਪਣੀ ਆਪ ਕੁਰਬਾਨੀ ਦੇ ਦਿੱਤੀ। ਕੋਈ ਬੰਦਾ ਕੱਲ ਕਹਿ ਰਿਹਾ ਸੀ ਉਹਨੇ ਆਤਮ ਹੱਤਿਆ ਕੀਤੀ ਹੈ। ਸੰਤ ਮਹਾਂਪੁਰਸ਼ ਆਤਮ ਹੱਤਿਆ ਨਹੀਂ ਕਰਦੇ। ਉਹਨਾਂ ਨੇ ਦੇਖਿਆ ਕਿ ਮੇਰੇ ਨਾਲ ਜਿੰਨੇ ਕਿਸਾਨ ਵੀਰ ਇੱਥੇ ਉਹਨਾਂ ਨੇ ਦੇਖੇ, ਪਿਛਲੇ 2-3 ਮਹੀਨਿਆਂ ਤੋਂ ਜੋ ਇਹਨਾਂ ਦੀ ਹਾਲਤ ਹੈ ਉਹ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸੰਤ ਹੁੰਦਾ ਹੈ ਉਹਦਾ ਹਿਰਦਾ ਕੋਮਲ ਹੁੰਦਾ ਹੈ। ਕੋਮਲ ਹਿਰਦੇ 'ਤੇ ਸੱਟ ਵੱਜੀ, ਉਹ ਇਸ ਸੰਘਰਸ਼ ਨੂੰ ਹੋਰ ਬਲ ਦੇ ਕੇ ਗਏ ਔਰ ਸਰਕਾਰ ਦੇ ਮੱਥੇ ਤੇ ਕਲੰਕ ਲਾ ਕੇ ਗਏ ਕਿ ਇਹ ਜਿਹੜਾ ਧੱਬਾ ਕਦੀ ਉਹਨਾਂ ਦੇ ਮਿਟ ਨਹੀਂ ਸਕੇਗਾ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਸਾਰਾ ਪੰਜਾਬ ਨਹੀਂ, ਸਾਰਾ ਹਿੰਦੁਸਤਾਨ ਤਨ ਮਨ ਧਨ ਕਰਕੇ ਤੁਹਾਡੇ ਨਾਲ ਹੈ ਔਰ ਉਹ ਉਦੋਂ ਤੱਕ ਤੁਹਾਡੇ ਨਾਲ ਖੜੇ ਰਹਿਣਗੇ ਜਦ ਤੱਕ ਤੁਸੀਂ ਇਹ ਕਾਨੂੰਨ ਕਾਲੇ ਵਾਪਸ ਮੋਦੀ ਜੀ ਨਹੀਂ ਲੈਣਗੇ। ਅਸੀਂ ਮੋਦੀ ਨੂੰ ਬਸ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਰਾਜਾ ਆਪਣੀ ਪ੍ਰਜਾ ਦਾ ਖਿਆਲ ਨਹੀਂ ਰੱਖਦਾ, ਪ੍ਰਜਾ ਦਾ ਦਿਲ ਤੋੜਦਾ ਹੈ, ਸਤਾਉਂਦਾ ਹੈ, ਦੁਖੀ ਕਰਦਾ ਹੈ, ਉਹਨੂੰ ਇੱਕ ਦਿਨ ਆਪ ਵੀ ਉਹ ਸੰਤਾਪ ਭੋਗਣਾ ਪਏਗਾ। ਔਰ ਇਹ ਰਾਜ ਭਾਗ ਹਮੇਸ਼ਾ ਨਹੀਂ ਰਹਿੰਦੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਮਨ ਦੇ ਵਿੱਚ ਇਹ ਗੱਲ ਬਿਠਾ ਦੇਣ ਕਿ ਇਹਨਾਂ ਲੋਕਾਂ ਨੇ ਸਾਨੂੰ ਤਾਜ ਬਖਸ਼ਿਆ ਸੀ, ਇਹਨਾਂ ਨੇ ਸਾਨੂੰ ਰਾਜ ਬਖਸ਼ਿਆ ਸੀ। ਇੱਕ ਦਿਨ ਇਹੀ ਲੋਕ ਤੇਰਾ ਤਾਜ ਤੇ ਰਾਜ ਖੋਹ ਲੈਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗਾਜਾ ਆਨੰਦ ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਉਹਨਾਂ ਤੋਂ ਬਾਅਦ ਸਵਰਾਜ ਸਰਵਣ ਸਿੰਘ ਜੀ ਸੰਧੂ ਬੜੌਦਾ ਗੁਜਰਾਤ ਤੋਂ, ਉਹ ਵੀ ਨੇੜੇ ਆ ਜਾਣ। ਉਹਨਾਂ ਤੋਂ ਬਾਅਦ ਕਸ਼ਮੀਰਾ ਸਿੰਘ ਜੀ ਜਟਾਣਾ, ਉਹ ਵੀ ਨੇੜੇ ਆ ਜਾਣ। ਆਓ ਜੀ। किसान एकता, किसान एकता। आज मोदी जी ने जो काला कानून लाया है, हम किसान पीढ़ियों से पीढ़ियों किसानी करते हैं। मोदी जी हमारी किसानी छीन लेना चाहते हैं। हम ये काला कानून लागू नहीं होने देंगे। महाराष्ट्र के आने वाले लोगों को रोक दिया जा रहा है। यूपी बॉर्डर पे हमारे स्टेट मिनिस्टर बच्चू कडू 3000 बाइक और 6000 लोग लेके वहां पे डटे हैं। आज हमको इधर आने के लिए ट्रेन नहीं है, आज इधर हमारी गाड़ी रोकी जा रही है। लेकिन महाराष्ट्र का किसान आपके साथ में खड़ा है, आपके इसमें खड़ा है। हम जीत के ही जाएंगे, वैसे हम वापस नहीं जाएंगे। महाराष्ट्र का किसान अभी बहुत जोरों से दिल्ली के तरफ आ रहा है। हम आपके साथ में हैं। पूरी कौम, किसान की कौम, किसान का व्यवसाय
ये मोदी जी को खत्म करना है और हमारी जमीन मोदी जी कंपनियों के घसे में डालना चाहती है, हम उसको नहीं होने देंगे। हम हमारे बच्चे लोगों को, एक मिनट, हम हमारे बच्चों, ये काले कानून से क्या होने वाला है? कंट्रैक्ट फार्मिंग होगा, जमीन कंट्रैक्टदार के जेब में जाएंगी और हमारे बच्चे उसी खेती में गुलामी करेंगे। हमको ये गुलामी पसंद नहीं, हमको ये काले कानून पसंद नहीं। जय शिवाजी, जय महाराष्ट्र। संयुक्त किसान मोर्चा, संयुक्त किसान मोर्चा। हुण मैं बेनती करदा सरवण सिंह जी संधू बड़ौदा गुजरात तो, उन्हां वल्लों 1 लाख रुपया इस स्टेज की सेवा लैके आए ने। वो हुण आके 1 मिनट वास्ते स्टेज ते आउण। परम सत्कारयोग गुरु रूप साध संगत जीओ, सतगुरां दी बख्शी हुई फतेह प्रवान करो जी। वाहिगुरु जी का खालसा, वाहिगुरु जी की फतेह। असी रात शाहजहाँपुर बार्डर ते भी ठहरे सी, जो कि गुजरात विचों काफ़ी संगतां किसान एसोसीएशनां उत्थे भी पहुंचिया हुई हैं। रात भी उन्हां दी बसां आ रही सी, सवेरे असीं उत्थों निकले हैं तो उत्थे फिर बसां आईयां हुई सन। ਜਦੋਂ भी टिकरी पहुंचे हैं उत्थे भी देख के ये माहौल नूं इस तरह लगता है कि साडी जीत निश्चित है, सानू किसी नूं भी घबराउण दी लोड़ नहीं। सतगुरु गुरु नानक देव जी ने ये उपदेश दिता है, खुद खेती कीती है, सारे संसार नूं पता है, किरत करो, नाम जपो, वंड छको। इसे करके ही सारे रोडां दे उत्ते लंगर गुरु दे लगे हुए हैं। सारे हिंदुस्तान के अंदरों संगतां आईयां हुईयां हन। इत्थे कोई सरदारां दा मसला नहीं, इत्थे सरकार दे नाल टक्कर लैण वास्ते सारे हिंदुस्तान का किसान मजदूर पहुंचा होया है। इस करके मैं सारिਆਂ ਨੂੰ आप पहला ही ਵਧਾਈ दे देवां कि आप दी जित होएगी, निश्चित जित होएगी। सतगुरु जी जरूर साडी सुणगे, क्योंकि मजदूर दी पहला सुनी जाती है, शाहूकार दी सुनी नहीं जाती। अज तक इतिहास पढ़ के देखो, गुरु नानक पातशाह जी दे किसी भी महात्मा ने, किसी भी राजे ने, किसी भी जिन्ने भी राजे अज तक होया, इतिहास पढ़ो। राजा हरिचंद होया, विक्रमाजीत होया, जिन्हों ने राज के अंदर दे विच पंछी भी कहते सन धन राजा विक्रमाजीत। इस तरह के राज होए हैं। क्योंकि समा नहीं मैं इत्थे इतिहास दीयां गल्लां करां, पर मैं ये दावे नाल कहांगा, आप सारियां संगतां दा माहौल देख के, पूरे हिंदुस्तान का माहौल देख के असीं रस्ते च भी देखते आए हैं, साडी निश्चित किसानां दी और मजदूरां दी जित होएगी और ये सरकार दी जालम दी नकारापन होएगा, क्योंकि इसकी हार होएगी। इस नूं हिंदुस्तान के इतिहास में नहीं, वर्ल्ड के इतिहास में लिखा जाएगा कि की जुल्म किया मजदूरों और किसानों के उत्ते। मैं ज़्यादा नहीं बोलना चाहांगा, सारियां संगतां नाल इसे तरह ही डटे हुए रहना है और इसे तरह ही एक दूजे का साथ देना है। ये नहीं कहना फलाने स्टेट के आए हैं, ये महाराष्ट्र के नहीं आए, ये यूपी के नहीं आए, सारिया स्टेटां दे इत्थे पहुंचे हुए हैं। सानू सिर्फ एक दूजे दे विच भरम पाउण दे मारे कदी कुछ दिंदे हैं, कदी कुछ दिंदे हैं। साडियां इत्थे 15-20 शहीदियां हो चुकियां हैं। बाबा राम सिंह जी जिन्हां तो बर्दाश्त नहीं होया, जिस तरह मलेरकोटले राजे ने हादा नारा मारिया, इस तरह बाबा राम सिंह ने हादा नारा मारिया किसानों वास्ते, जिन्हां ने अपनी जान दे दी है। सानू भी इस तरह हर एक नूं नाल रल के चलना चाहिए। मैं पूरे हिंदुस्तान के किसानों नूं, मजदूरां नूं बेनती करांगा कि एकजुट होकर सरकार नूं हरा दिता जाए। जोर दी जकारा बुलाना। वाहिगुरू जी का खालसा, वाहिगुरू जी की फतेह। किसान एकता, किसान एकता, किसान एकसा, बड़े सोनहाल। वाहिगुरू जी का खालसा, वाहिगुरू जी की फतेह। बोले
ਨਿਹਾਲ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਹੁਣ ਮੈਂ ਬੇਨਤੀ ਕਰਾਂਗਾ ਕਸ਼ਮੀਰਾ ਸਿੰਘ ਜੀ ਜਟਾਣਾ 3 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਸਾਰੇ ਹੀ ਪੰਡਾਲ ਵਿੱਚ ਬੈਠੀ ਸੰਗਤ ਗੁਰਫਤਿਹ ਅਰਜ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਰਾਮਦੇਵ ਜੀ, ਬਾਬਾ ਰਾਮ ਸਿੰਘ ਜੀ ਦੀ ਜੋ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਅੱਜ ਜੋ ਤੁਸੀਂ ਸਾਰੇ ਹੀ ਕਹਿੰਦੇ ਹੋ ਕਿ ਅਸੀਂ ਸ਼ਰਧਾਂਜਲੀ ਦੇ ਦਿੱਤੀ ਹੈ, ਮੈਂ ਚਾਹੁੰਦਾ ਬਈ ਅੱਜ ਹਾਲੇ ਸਾਡੀ ਅਧੂਰੀ ਗੱਲ ਹੈ। ਕਿਉਂ ਇਹ ਅਧੂਰੀ ਗੱਲ ਹੈ? ਅੱਜ ਤਾਂ ਕਾਲੇ ਕਾਨੂੰਨਾਂ ਦੀ ਗੱਲ ਹੈ, ਪਰ ਸਾਡੀ ਲੜਾਈ ਇੱਥੇ ਬਸ ਨਹੀਂ ਹੋਣੀ। ਸਾਡੀ ਲੜਾਈ ਉਦੋਂ ਤੱਕ ਹੈ, ਇਹ ਜਿਹੜੀ ਲੋਟੂ ਸਰਕਾਰ ਹੈ ਇਹਨੇ ਥਾਂ ਥਾਂ ਤੇ ਵੰਡੀਆਂ ਪਾਈਆਂ ਨੇ। ਪੰਜਾਬ ਨੂੰ ਪਹਿਲਾਂ ਵੰਡਿਆ 19 ਜ਼ਿਲ੍ਹੇ ਪਾਕਿਸਤਾਨ ਨੂੰ, 17 ਪੰਜਾਬ ਨੂੰ, ਫਿਰ 3 ਥਾਂ ਤੇ ਵੰਡਿਆ ਹਰਿਆਣਾ, ਹਿਮਾਚਲ, ਪੰਜਾਬ। ਮੈਂ ਕਹਿੰਦਾ ਪੂਰੀ ਸ਼ਰਧਾਂਜਲੀ ਇਹਨਾਂ ਸ਼ਹੀਦਾਂ ਨੂੰ ਉਦੋਂ ਹੋਵੇਗੀ ਜਦੋਂ ਇਹ ਲੋਟੂ ਸਰਕਾਰ ਨੂੰ ਭਜਾ ਕੇ ਇਸ ਰਾਜ ਗੱਦੀ ਦੇ ਉੱਤੇ ਇਹ ਮਿਹਨਤਕਸ਼ ਲੋਕਾਂ ਦਾ ਰਾਜ ਹੋਊਗਾ। ਉਹਨਾਂ ਚਿਰ ਸ਼ਰਧਾਂਜਲੀ ਅਧੂਰੀ ਹੈ। ਮੈਂ ਦੂਜੀ ਗੱਲ ਕਰਦਾ, ਇਹ ਜਿਹੜੀ ਸਰਕਾਰ ਨੇ ਕਰੋਨਾ ਦੀ ਗੱਲ ਕਰਦੇ ਨੇ, ਪਹਿਲਾਂ ਅਸੀਂ ਪੰਜਾਬ ਚੋਂ ਕਰੋਨਾ ਭਜਾਇਆ, ਫਿਰ ਹਰਿਆਣੇ ਚੋਂ ਭਜਾਇਆ। ਹੁਣ ਜੇ ਦਿੱਲੀ ਵਾਲੇ ਚੰਗੀ ਸੋਚਦੇ ਨੇ, ਆ ਦੇਸ਼ ਭਗਤਾਂ ਦੇ 2 ਗੇੜੇ ਦਿੱਲੀ 'ਚ ਮਰਾ ਲੈਣ, ਕਰੋਨਾ ਭਾਜੂਗਾ ਤੇ ਫਿਰ ਕਰੋਨੇ ਦਾ ਕੋਈ ਡਰ ਨਹੀਂ ਰਹਿਣਾ, ਦਿੱਲੀ ਤੋਂ ਕਰੋਨਾ ਉੜ ਜਾਊਗਾ। ਮੈਂ ਹੋਰ ਵੀ 2-3 ਗੱਲਾਂ ਕਰਨੀਆਂ ਚਾਹੁੰਦਾ, ਸਿਰਫ ਪੁਆਇੰਟ ਦੇਣੇ ਨੇ। ਨੰਬਰ 1 ਤੇ ਜਿਹੜਾ ਇਹਨਾਂ ਦਾ ਦਾਨਵੇ ਕਹਿੰਦਾ ਇਹਨਾਂ ਨੂੰ ਪਾਕਿਸਤਾਨ ਦਾ ਹੱਥ ਹੈ, ਇਹਨਾਂ ਨੂੰ ਚੀਨ ਦਾ ਹੱਥ ਹੈ। ਮੈਂ ਉਹਨੂੰ ਕਹਿਣਾ ਚਾਹੁੰਦਾ, ਉਹ ਤੂੰ ਕਿਸਾਨ ਨੂੰ ਜਾਣਦਾ ਨਹੀਂ। ਕਿਸਾਨ ਕੀ ਹੈ? ਕਿਸਾਨ ਉਹ ਹੈ ਜਿਹਦੀ ਨਾ ਕੋਈ ਜਾਤ, ਨਾ ਇੱਕ ਜਾਤ ਹੈ, ਨਾ ਇੱਕ ਗੋਤ ਹੈ, ਨਾ ਇੱਕ ਦੇਸ਼ ਹੈ, ਨਾ ਇੱਕ ਭਾਸ਼ਾ ਹੈ, ਨਾ ਇੱਕ ਧਰਮ ਹੈ। ਇਹ ਸਾਰੇ ਧਰਮਾਂ 'ਚ ਹੈ, ਸਾਰੀਆਂ ਭਾਸ਼ਾਵਾਂ 'ਚ ਹੈ, ਸਾਰੇ ਦੇਸ਼ਾਂ 'ਚ ਹੈ, ਸਾਰੀਆਂ ਕੌਮਾਂ 'ਚ ਹੈ। ਇਹ ਕਿਸਾਨ ਕਿਸਾਨ ਹੈ, ਇਹਦੀ ਇੱਕੋ ਜਾਤ ਹੈ, ਇਹ ਕਿਸਾਨ ਹੈ। ਇੱਕ ਗੱਲ ਸੁਣ ਲਾ ਦਾਨਵੇ, ਸਰਹੱਦਾਂ ਤੇ ਜਵਾਨ ਡਟੂਗਾ, ਜੇ ਲੋੜ ਪਈ ਫਿਰ ਕਿਸਾਨ ਵੀ ਡਟੂਗਾ, ਉੱਥੇ ਕਿਸਾਨ ਵੀ ਖੜੂਗਾ। ਔਰ ਅਗਲੀ ਗੱਲ ਮੈਂ ਇੱਕ ਮੋਦੀ ਨੂੰ ਕਹਿਣੀ ਚਾਹੁੰਦਾ, ਮੋਦੀ ਸਾਹਿਬ ਤੂੰ ਜਗਰਾਮੀ ਗਿਆ ਤਾਂ ਲੁਧਿਆਣੇ 'ਚ ਜਾ ਕੇ ਤਾਂ ਜਗਰਾਮੀ ਇੱਕ ਗੱਲ ਕਹੀ ਤੀ ਕਿ ਕਾਂਗਰਸ ਸਰਕਾਰ ਦੇ ਮਨਮੋਹਨ ਸਿੰਘ ਨੇ ਪੱਗ ਦੀ ਲਾਜ ਨਹੀਂ ਰੱਖੀ। ਤੁਸੀਂ ਮੈਨੂੰ ਪੱਗ ਦਿੱਤੀ ਹੈ, ਮੈਂ ਤੁਹਾਡੀ ਲਾਜ ਰੱਖਾਂਗਾ। ਓਏ ਪਤੰਦਰਾ, ਆ ਪੱਗਾਂ ਵਾਲੇ ਰੋਲਦੇ ਨੇ ਠੰਡ 'ਚ, ਤਾਂ ਲਾਜ ਤਾਂ ਕਿਆ ਰੱਖਣੀ ਤੀ, ਤਾਂ ਸਾਰ ਬਣੀ ਲਈ। ਜੇ ਤੂੰ ਨਾ ਮਰਦਾ ਤਾਂ ਕਾਲੇ ਕਾਨੂੰਨ ਵਾਪਸ ਕਰ ਦੇ, ਨਹੀਂ ਇਹਨਾਂ ਦੀ ਪੱਗ ਤਾਂ ਮੋੜ ਜਾ, ਪੱਗ ਦੇ ਜਾ ਇਹਨਾਂ ਦੀ, ਤੈਨੂੰ ਪਤਾ ਲੱਗ ਜਾਊਗਾ ਪੱਗ ਦੀ ਤਾਕਤ ਕੀ ਹੈ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਬਈ ਇੱਕ ਬੀਬੀ ਹੈ, ਉਹ ਕਹੀ ਜਾਂਦੀ ਹੈ ਇਹ ਅੱਤਵਾਦੀ ਨੇ, ਇਹ ਪੱਖਵਾਦੀ ਨੇ, ਇਹ ਫਲਾਣਾ, ਇਹ ਤਿਮਕਾ। ਮੈਂ ਕਹਿਣਾ ਬੀਬੀ ਸਾਡੀ ਸੋਚ ਪੜ੍ਹ ਲੈ। ਸਾਡੀ ਸੋਚ ਹੈ, ਅਸੀਂ ਹਰ ਜੋੜਦੇ ਹਾਂ, ਹਰ ਜੋੜਨ ਲੱਗੇ ਕਹਿੰਦੇ ਆ ਗਰੀਬ ਗੁਰਬੇ ਦਾ ਭਾਗ, ਰਾਹੀ ਮੁਸਾਫਰ ਦਾ ਭਾਗ, ਚਿੜੀ ਚਿੜੂੰਗੇ ਦਾ ਭਾਗ, ਚੌਥੇ ਨੰਬਰ ਤੇ ਕਹਿੰਦੇ ਆ ਮੇਰੇ ਪਰਿਵਾਰ ਦਾ ਭਾਗ, ਮੇਰੇ ਖੇਤ ਚਲਾਈ। ਅਸੀਂ ਤਾਂ ਦੇਸ਼ ਭਗਤ ਹਾਂ, ਸਾਨੂੰ ਖੱਡੇ ਪੜਦੇ ਤੇ ਰੋਕਦੇ ਤੇ, ਸਾਨੂੰ ਡੰਡੇ ਮਾਰਦੇ ਤੇ, ਵਿਛਾੜਾ ਮਾਰਦੇ ਤੇ, ਰੋਟੀ ਅਸੀਂ ਇਕੱਠੇ ਖਾਂਦੇ ਤੇ। ਫਿਰ ਤੂੰ ਸਾਨੂੰ ਅੱਤਵਾਦੀ ਕਹਿੰਦੀ ਆ। ਮੈਂ ਤੈਨੂੰ ਇੱਕੋ ਗੱਲ ਕਹਿ ਕੇ ਆਪਣੀ ਗੱਲ ਮੁਕਾਉਣ ਲੱਗਿਆ, ਬਈ ਭੈਣੇ ਮੇਰੀਏ ਤੂੰ ਆਪਣਾ ਦਿਮਾਗ ਟੈਸਟ ਕਰਾ ਲਾ, ਕਿਤੇ ਆਏ ਨਾ ਹੋਵੇ ਤੇ
सानू डंडे मारते थे, विछाड़ा मारते थे, रोटी असी इकट्ठे खाते थे। फिर तू सानू अतवादी कहनी है। मैं तेनू इको गल कह के अपनी गल मुकाउण लग्या बई भैणे मेरीए तू अपना दिमाग टेस्ट करा ला, किते आए ना होवे तेरे दिमाग जो होवे फर्क। तू ऐ कर आ नाले तां मोदी वाली टीम नू ਉਹ ਤੁਹਾਡਾ 2 ਮਿੰਟ ਵਾਸਤੇ ਧੰਨਵਾਦ ਆਪਣੀ ਜਿਹੜੀ ਉਹ ਕਵਿਤਾ ਉਹ ਤੁਹਾਡੇ ਸਾਹਮਣੇ ਰੱਖਣਗੇ। ਸੋ ਗੱਜ ਵੱਜ ਕੇ ਆਖੋ ਜੀ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। मैं आप जी ने कविता सांझी करन जा रही हैं जिसका विषय है मिल के किसानों खेती नू बचा लवो। मीच लइए मुठियां ते बनदा किसान है, हाकमां दे घर अगे पानी असी तुन है। हो मीच लइए मुठियां ते बनदा किसान है, हाकमां दे घर अगे पानी असी तुन है। सतपुरी डंगा विच झंडे पा लिये, हो सतपुरी डंगा विच झंडे पा लिये, हो मिल के किसानों खेती नू बचा लिये, मिल के किसानों खेती नू बचा लिये। नीति करे करन चलाकियां, जोर अजमाना साडे युक्ते आकियां। नीति करे करन लगे चलाकियां, हो जोर अजमाना साडे उत्ते आकियां। खानियां नी डांगा हो खानियां नी डांगा जुगती लड़ा लिये, हो मिल के किसानों खेती नू बचा लिये, मिल के किसानों खेती नू बचा लिये। पुत्तां वांगू पालियां रोलना नी मंडी च, एकता च वाले फायदा नी वंडी च। पुत्तां वांगू पालियां रोलना नी मंडी च, हो एकता च वाले फायदा नी वंडी च। लोटुआं दे गोडे तन ते टिका लिये, हो मिल के किसानों खेती नू बचा लिये, मिल के किसानों खेती नू बचा लिये। धुप्पे ते ठंड तने उत्ते जारी के, सप्पा दियां सरियां ते पैर तारी के, सप्पा दियां सरियां ते पैर तारी के। ना हाथ दी किरत चोरां नू लुटा लिये, हो मिल के किसानों खेती नू बचा लिये, मिल के किसानों खेती नू बचा लिये, मिल के किसानों खेती नू बचा लिये। हो वाहेगुरू जी का खालसा वाहेगुरू जी की फतेह। किसान मजदूर एकता, किसान मजदूर एकता, किसान मजदूर एकता। श्री वाहेगुरू जी का खालसा श्री वाहेगुरू जी की फतेह। ਸ਼ਾਬਾਸ਼ ਬਹੁਤ ਹੀ ਪਿਆਰੀ ਬੱਚੀ ਤੇ ਬਹੁਤ ਹੀ ਪਿਆਰੇ ਬੋਲ ਸੀ। ਹੁਣ ਮੈਂ ਬੇਨਤੀ ਕਰ ਰਿਹਾ ਇੰਦਰ ਸਿੰਘ ਆਲ ਇੰਡੀਆ ਟਰਾਂਸਪੋਰਟਰ, ਉਹ ਸਿਰਫ 2 ਮਿੰਟ ਵਾਸਤੇ ਮੈਂ ਜਿੰਨੇ ਵੀ ਬੁਲਾਰੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ 2 ਤੋਂ 1:45 ਕਰ ਲਿਓ, 2:15 ਨਾ ਕਰਿਓ ਕਿਉਂਕਿ ਮੰਚ ਦੀ ਮਜਬੂਰੀ ਆ। आदरणीय अध्यक्ष मंडल जी, तमाम किसान जत्थेबंदियां के आगू, सभी तमाम कार्यकर्ता साथियों, दोस्तों, भाइयों बहनों, आज ऑल इंडिया रोडवेज ट्रांसपोर्ट वर्कर फेडरेशन की तरफ से हमारे सैकड़ों साथी पंजाब, हरियाणा, राजस्थान और हिमाचल प्रदेश से जत्था लेके यहां पहुंचे हैं। पहले भी जो भी किसान जत्थेबंदियों की तरफ से कार्यक्रम दिए गए, हमने हरियाणा में अपने हरियाणा रोडवेज वर्कर यूनियन की तरफ से, सर्व कर्मचारी संघ हरियाणा की तरफ से, पूरे तमाम कर्मचारियों की तरफ से, चाहे वो 8 तारीख का आयोजन था, आपकी 26 तारीख की जब शुरुआत हुई तो पूरे
प्रदेश में ही नहीं देश में रोडवेज के कर्मचारी ने हड़ताल करके पूरा चक्का जाम करके आपका समर्थन दिया। मैं ये कहना चाहता हूं कि पिछले दिनों हरियाणा में 18 दिन की लगातार हड़ताल हुई, क्योंकि मैं रोडवेज का प्रदेश अध्यक्ष भी हूं। तो जालिम सरकार ने 14 दिन जेल में रखा, परंतु वो हौसला हमारा डाउन करना चाहते थे। हर रोज हमारी शाम को जगह बदल देते थे, कह रहे जी ये 12 चक्की, ये 24 चक्की, ये 32 चक्की, उनकी चक्कियां खत्म हो गई, हमारे हौसले प्रस्त नहीं हुए। इसलिए साथियों हम ये कहना चाहते हैं, सच की हमेशा जीत होती है, लड़ने वाले साथी कभी झुकते नहीं, तो इसलिए वो कभी हारते भी नहीं। हमें या तो जीते हैं या सीखे हैं। तो आपके आंदोलन से भी बहुत बड़ी सीख लेके रोडवेज का कर्मचारी आज सभी किसान जत्थेबंदियों के साथ मोढ़े नाल मोढ़ा जोड़ के आगे बढ़ेगा। जो भी सरकार के फरमान आएंगे उनको कुचलते हुए हम आगे बढ़ेंगे, हम लड़ेंगे, हम जीतेंगे। बहुत बहुत धन्यवाद। जो शहीद साथी ये अमर हुए हैं उनके लिए, उनकी तरफ से श्रद्धांजलि अर्पित करते हुए अपनी बात समाप्त करता हूं। 2 नारों की अपील आपसे करूंगा। किसान मजदूर एकता जिंदाबाद, आवाज दो, हर जोर जुल्म की टक्कर में। धन्यवाद। धर्मपाल सिंह, देवी दास वाल्मीकि, नंद किशोर गोयल, कंबल चौहान ਜ਼ਿਲ੍ਹਾ ਜੀਤ ਤੋਂ 15 ਗੱਡੀਆਂ ਲੈ ਕੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਇੰਦਰ ਸਿੰਘ ਬੰਧਨਾ, ਆਲ ਇੰਡੀਆ ਰੋਡ ਟਰਾਂਸਪੋਰਟ ਫੈਡਰੇਸ਼ਨ ਪ੍ਰਦੇਸ਼। ਹੁਣ ਮੈਂ ਬੇਨਤੀ ਕਰਦਾ ਐਡਵੋਕੇਟ ਹਰਪਾਲ ਸਿੰਘ ਨਿੱਜਰ, ਪ੍ਰਧਾਨ ਐਸੋਸੀਏਸ਼ਨ ਅਜਨਾਲਾ, 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਆਓ ਜਲਦੀ ਆਓ। ਉਹਨਾਂ ਤੋਂ ਬਾਅਦ ਐਡਵੋਕੇਟ ਮਨਦੀਪ ਸਿੰਘ, ਮੈਂਬਰ ਆਫ ਪੰਜਾਬ, ਉਹ ਵੀ ਸਟੇਜ ਤੇ ਆ ਜਾਣ। ਹਾਂਜੀ ਇੱਥੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਰ ਐਸੋਸੀਏਸ਼ਨ ਅਜਨਾਲਾ ਤੋਂ ਆਏ ਹਾਂ ਜੀ। ਬਹੁਤ ਮਾੜੀ ਗੱਲ ਹੈ ਕਿ ਸਰਕਾਰਾਂ ਜਿਹੜੀਆਂ ਲੋਕਾਂ ਦੀ ਭਲਾਈ ਲਈ ਹੁੰਦੀਆਂ ਆ, ਤੇ ਸਰਕਾਰਾਂ ਦਾ ਕੰਮ ਜਿਵੇਂ ਸੰਵਿਧਾਨ 'ਚ ਲਿਖਿਆ ਆ ਕਿ ਲੋਕਾਂ ਦੇ ਅਨੁਸਾਰ ਕੰਮ ਕਰਨਾ ਹੁੰਦਾ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ। ਇੱਥੇ ਸਰਕਾਰ ਨੇ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਜਦੋਂ ਕਰੋਨਾ ਕਾਲ ਦੇ ਵਿੱਚ ਲੋਕ ਲੜ ਰਹੇ ਸੀ, ਉਸੇ ਦਰਮਿਆਨ ਇੱਕ ਕਾਲਾ ਕਾਨੂੰਨ ਪਾਸ ਕੀਤਾ। ਤੇ ਜੇ ਕੋਈ ਵੀ ਪਿੱਛੇ ਵੀ ਅਸੀਂ ਵਹਿੰਦੇ ਆਏ ਆ, ਕੋਈ ਵੀ ਕਾਨੂੰਨ ਹੁੰਦਾ ਪਹਿਲਾਂ ਸੰਸਦੀ ਕਮੇਟੀਆਂ ਕੋ ਭੇਜਦੇ ਆ, ਸਾਰੇ ਰਿਪਰੈਜ਼ੈਂਟੇਟਿਵ ਧਿਰਾਂ ਜਿਹੜੀਆਂ ਉਹਦੇ ਨਾਲ ਸੰਬੰਧਿਤ ਉਹਨਾਂ ਨੂੰ ਸੱਦਿਆ ਜਾਂਦਾ ਹੈ। ਇਹ ਪਹਿਲੀ ਵਾਰ ਹੋਇਆ ਕਿ ਇਹ ਕਾਲਾ ਕਾਨੂੰਨ ਪਾਸ ਕਰਨ ਲੱਗਿਆ ਕਿਸੇ ਵੀ ਕਿਸਾਨ ਆਗੂ ਨੂੰ ਜਾਂ ਕਿਸੇ ਜਥੇਬੰਦੀ ਨੂੰ ਸੱਦਿਆ ਨਹੀਂ ਗਿਆ। ਚੁੱਪਚਾਪ ਕਰੋਨਾ ਦੇ ਜਦੋਂ ਲੋਕਾਂ ਨੂੰ ਆਪਣੀ ਜਾਨ ਮਾਲ ਦੀ ਰਾਖੀ ਦਾ ਪਿਆ ਹੋਇਆ ਸੀ, ਉਦੋਂ ਇਹ ਕਾਲੇ ਕਾਨੂੰਨ ਪਾਸ ਕਰ ਦਿੱਤੇ। ਚਲੋ ਸਰਕਾਰ ਕੋਲ ਗਲਤੀ ਹੋ ਗਈ, ਉਹਨੂੰ ਹੁਣ ਭੁੱਲ ਸੁਧਾਰਨੀ ਚਾਹੀਦੀ ਆ। ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਇਹਦੇ ਵਿੱਚ ਕੁਝ ਗਲਤ ਹੈਗਾ ਆ, ਪੰਜਾਬ ਤੇ ਹਰਿਆਣੇ ਦੀਆਂ ਹੋਰ ਵੀ ਸਾਰੇ ਸਟੇਟਾਂ ਦੀਆਂ ਜਿੰਨੀਆਂ ਬਾਰ ਐਸੋਸੀਏਸ਼ਨ ਇਹਦੀਆਂ ਵਿਰੋਧਤਾ ਕਰਦੀਆਂ, ਕਿਉਂਕਿ ਇੱਕ ਵਕੀਲ ਭਾਈਚਾਰੇ ਨੂੰ ਸਭ ਤੋਂ ਸੂਝਵਾਨ ਤੇ ਵਧੀਆ ਜਿਹੜਾ ਆਪਾਂ ਮੰਨਦੇ ਆ। ਸਾਡੀ ਵੀ ਜਦੋਂ ਕੋਈ ਮੁਸ਼ਕਲ ਹੁੰਦੀ ਹੈ ਅਸੀਂ ਕਚਹਿਰੀਆਂ 'ਚ ਜਾ ਕੇ ਉਹਨਾਂ ਦੀ ਸਲਾਹ ਲੈਂਦੇ ਆ ਕਿ ਭਾਈ ਸਾਹਿਬ ਦੱਸੋ ਕੀ ਗਲਤ ਹੈ ਤੇ ਕੀ ਠੀਕ ਆ। ਇਹ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਜੇ ਇਹਦੇ ਵਿੱਚ ਕੁਝ ਗਲਤ ਹੈਗਾ ਆ, ਥਾਂ ਥਾਂ ਤੇ ਸਰਕਾਰ ਦੇ ਪੁਤਲੇ ਜਲਾਏ ਜਾ ਰਹੇ ਹਨ, ਐਸਡੀਐਮਾਂ ਨੂੰ ਤੇ ਡੀਸੀਆਂ ਨੂੰ ਮੈਮੋਰੈਂਡਮ ਦਿੱਤੇ ਜਾ ਰਹੇ ਹਨ। ਜੇ ਕੁਝ ਗਲਤ ਹੈ ਉਹਨੂੰ ਹੀ ਵੇਖ ਲੈਣਾ ਚਾਹੀਦਾ, ਪਰ ਸਰਕਾਰ ਨੇ ਜਿਹੜਾ ਆ ਪ੍ਰਾਈਵੇਟ ਹੱਥਾਂ 'ਚ ਵਿਕ ਗਈ ਆ। ਅਡਾਣੀਆਂ ਦੇ ਅੰਬਾਨੀਆਂ ਨੂੰ ਫਾਇਦਾ ਕਰਾਉਣ ਲਈ
ਹਰ ਚੀਜ਼ ਵੇਖੋ, ਜਹਾਜ਼ ਵੇਖੀ ਜਾਵੇ, 에ਅਰਵੇਜ਼ ਉਹ ਪ੍ਰਾਈਵੇਟ ਹੋ ਗਈਆਂ ਨੇ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਪ੍ਰਾਈਵੇਟ ਨਹੀਂ। ਕੋਲ ਵੇਖੀਏ ਸਭ ਹੁਣ ਬਸ ਇਹ ਕਿਸਾਨੀ ਜਿਹੜੀ ਬਚਦੀ ਸੀ, ਰੇਲ ਵੇਖੋ ਉਹ ਵੀ ਪ੍ਰਾਈਵੇਟ ਕਰ ਦਿੱਤੀ ਹੈ। ਇਹ ਕਿਸਾਨੀ ਬਚਦੀ ਸੀ ਉਹਨੂੰ ਵੀ ਪ੍ਰਾਈਵੇਟ ਕਰ ਲਈ। ਤੇ ਸਾਡਾ ਹਮੇਸ਼ਾ ਕਿਸਾਨੀ ਜਿਹੜਾ ਕਿਸਾਨਾਂ ਦਾ ਰਿਹਾ ਆ। ਅਸੀਂ ਕਦੇ ਵੀ ਜਦੋਂ ਵੀ ਲੋੜ ਪਈ ਆ ਸੰਘਰਸ਼ਾਂ 'ਚ ਅਸੀਂ ਅੱਗੇ ਹੋ ਕੇ ਸਾਥ ਦਿੱਤਾ ਆ ਤੇ ਇਹ ਮੋਰਚੇ ਫਤਿਹ ਕੀਤੇ ਹਨ। ਅੱਜ ਤੇ ਮੋਰਚਾ ਆਪਣਾ ਹੀ ਆ, ਕਿਉਂਕਿ ਸਰਕਾਰਾਂ ਨੇ ਅੱਜ ਸਾਡੇ ਗਲਾਂ ਨੂੰ ਹੱਥ ਪਾ ਲਿਆ ਏ, ਸਾਡੇ ਢਿੱਡ ਨੂੰ ਹੱਥ ਪਾ ਲਿਆ ਏ, ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰ ਲਈ। ਜਿਹੜੇ ਆ ਕਾਲੇ ਕਾਨੂੰਨ ਪਾਸ ਕਰ ਦਿੱਤੇ ਹਨ। ਸਾਨੂੰ ਇਹ ਜਿਹੜੇ ਆ ਤਗੜੇ ਹੋ ਕੇ ਜਿਹੜਾ ਆ ਇਹ ਫਤਿਹ ਕਰਨਾ ਚਾਹੀਦਾ ਹੈ ਮੋਰਚਾ। ਹੋਰ ਮੈਂ ਇਹੋ ਬੇਨਤੀ ਕਰਾਂਗਾ ਕਿ ਸਰਕਾਰਾਂ ਜਦੋਂ ਇਹੋ ਜਿਹੇ ਵੱਡੇ ਮੋਰਚੇ ਚੱਲਦੀਆਂ ਨੇ, ਬੜਾ ਕੁਝ ਕਰਦੀਆਂ ਨੇ, ਸਾਨੂੰ ਸ਼ਾਂਤਮਈ ਢੰਗ ਨਾਲ ਜਿਹੜਾ ਆ ਕੋਈ ਵੀ ਉਹ ਕਰਨ, ਇਹ ਜਿਹੜਾ ਮੋਰਚਾ ਚਲਾਉਣਾ ਚਾਹੀਦਾ ਹੈ ਤੇ ਫਤਿਹ ਕਰਕੇ ਜਿਹੜਾ ਜਾਣਾ ਚਾਹੀਦਾ ਆ। ਤੇ ਅਸੀਂ ਵਕੀਲ ਭਾਈਚਾਰੇ ਵੱਲੋਂ ਹਰ ਤਰ੍ਹਾਂ ਦੀ ਜਿੱਥੇ ਵੀ ਸਹਿਯੋਗ ਆ ਅਸੀਂ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵਕੀਲ ਏਕਤਾ ਜਿੰਦਾਬਾਦ। ਕਿਸਾਨ ਵੀਰੋ, ਮੈਂ ਖਾਸ ਤੌਰ ਤੇ ਕਿਸਾਨ ਆਗੂਆਂ ਦੀ ਸੋਚ ਸਮਝ ਨੂੰ ਸਿਜਦਾ ਕਰਦਾ, ਰਾਜੇਵਾਲ ਜੀ ਦੀ ਸੋਚ ਨੂੰ ਸਿਜਦਾ ਕਰਦਾ ਕਿ ਉਹਨਾਂ ਇਹ ਕਿਸਾਨ ਮੋਰਚਾ ਵਿੱਢਿਆ। ਜੇ ਅਸੀਂ ਇਹਨੂੰ ਕਾਨੂੰਨੀ ਤੌਰ ਤੇ ਲੜਦੇ ਤਾਂ ਇਹਨਾਂ ਬਿੱਲਾਂ ਨੂੰ ਅਸੀਂ ਸੁਪਰੀਮ ਕੋਰਟ ਦੇ ਵਿੱਚ ਬਾਈ ਵੇ ਆਫ ਰਿਟ ਜਿਹੜਾ ਹੈ ਉਹ ਦਾਇਰ ਕਰਕੇ ਚੈਲੰਜ ਕਰ ਸਕਦੇ ਸੀ। ਪਰ ਤੁਸੀਂ ਇਹ ਮੋਰਚਾ ਵਿੱਢਿਆ, ਇਹ ਸੁਪਰੀਮ ਕੋਰਟ ਦਾ ਰਾਹ ਨਹੀਂ ਚੁਣਿਆ। ਉਹ ਇੱਕ ਬੜੀ ਸੋਚੀ ਸਮਝੀ ਹੋਈ ਤੁਹਾਡੀ ਸੋਚ ਹੈ। ਜੇ ਸਾਨੂੰ ਸੁਪਰੀਮ ਕੋਰਟ ਕੋਲੋਂ ਇਹਦੇ ਤੇ ਨਾਂ ਦਾ ਮੋਹਰ ਵੱਜ ਜਾਂਦੀ ਤਾਂ ਸਰਕਾਰ ਦੇ ਕੋਲ ਕਹਿ ਲਈਏ ਸ਼ਬਦ ਹੋ ਜਾਂਦੇ ਕਿ ਸੁਪਰੀਮ ਕੋਰਟ ਨੇ ਇਹਨਾਂ ਬਿੱਲਾਂ ਨੂੰ ਹਾਂ ਕਰ ਦਿੱਤੀ ਹੈ ਔਰ ਇਹ ਬਿੱਲ ਜਿਹੜੇ ਨੇ ਲਾਗੂ ਕਰਨੇ ਬਣਦੇ ਨੇ। ਅੱਜ ਸੁਪਰੀਮ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਸੂ ਮੋਟੋ 8 ਕਿਸਾਨ ਯੂਨੀਅਨਾਂ ਨੂੰ ਨੋਟਿਸ ਜਾਰੀ ਕੀਤਾ ਹੈ। ਹੁਣ ਸਰਕਾਰ ਸੁਪਰੀਮ ਕੋਰਟ ਦੇ ਰਾਹੀਂ ਸਾਨੂੰ ਕਾਨੂੰਨੀ ਸਕੰਜੇ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਨੂੰ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਦੱਸਣਾ ਪਵੇ ਔਰ ਉੱਥੇ ਇਹਨਾਂ ਕਾਨੂੰਨਾਂ ਦੀ ਬਹਿਸ ਹੋਵੇ ਤੇ ਸੁਪਰੀਮ ਕੋਰਟ ਦੀ ਮੋਹਰ ਲੱਗ ਕੇ ਇਹ ਕਾਨੂੰਨ ਤੁਹਾਡੇ ਤੇ ਲਾਗੂ ਹੋਣ। ਪਰ ਮੈਂ ਕਿਸਾਨ ਆਗੂਆਂ ਦੀ ਸੋਚ ਨੂੰ ਸਿਜਦਾ ਕਰਦਾ ਹੈ, ਉਹਨਾਂ ਇਹ ਅੰਦੋਲਨ ਦਾ ਰਾਹ ਫੜਿਆ ਹੈ, ਕਾਨੂੰਨੀ ਰਾਹ ਨਹੀਂ ਫੜਿਆ। ਕਿਉਂਕਿ ਅਸੀਂ ਵਕੀਲ ਹੋਣ ਦੇ ਨਾਤੇ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਕਿ ਅੱਜ ਦੀ ਸੁਪਰੀਮ ਕੋਰਟ ਤੇ ਸਾਨੂੰ ਭਰੋਸਾ ਨਹੀਂ ਔਰ ਤੁਹਾਨੂੰ ਤੇ ਅਸੀਂ ਆ ਕਹਿੰਦੇ ਆ ਵੀ ਤੁਹਾਡਾ ਤੇ ਕੋਈ ਭਰੋਸਾ ਹੀ ਨਹੀਂ ਹੈ। ਸੁਪਰੀਮ ਕੋਰਟ ਤੋਂ ਕੋਈ ਆਸ ਨਾ ਰੱਖਿਓ, ਆਸ ਆਪਣੇ ਇਸ ਅੰਦੋਲਨ ਤੇ ਰੱਖਿਓ। ਜੇ ਅੰਦੋਲਨ ਜਾਰੀ ਰੱਖੋਗੇ, ਇਸੇ ਤਰ੍ਹਾਂ ਆਪਣੇ ਆਪ ਨੂੰ ਬੰਨ ਕੇ ਰੱਖੋਗੇ, ਜੋਸ਼ ਨੂੰ ਤੇ ਹੋਸ਼ ਨੂੰ, ਤਾਂ ਫਿਰ ਜਿਹੜੀ ਹੈ ਜਿੱਤ ਤੁਹਾਡੀ ਹੋਏਗੀ, ਸਰਕਾਰ ਦੀ ਹਾਰ ਨਿਸ਼ਚਿਤ ਹੈ। ਸਾਡਾ ਵਕੀਲ ਭਾਈਚਾਰਾ ਪੰਜਾਬ ਅਤੇ ਹਰਿਆਣਾ ਸਾਰਾ ਤੁਹਾਡੇ ਨਾਲ ਖੜਾ ਹੈ, ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਕਿਸਾਨ ਵਕੀਲ ਏਕਤਾ ਜਿੰਦਾਬਾਦ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਇੱਥੇ ਮੰਚ ਸੰਚਾਲਕਾਂ ਦਾ, ਮੇਰੇ ਵੱਡੇ ਭਰਾ ਕਿਸਾਨ ਯੂਨੀਅਨ ਦੇ ਸਾਡੇ ਮਾਝੇ ਦੇ ਸਿਰਮੌਰ ਆਗੂ ਮੇਰੀ ਮੁਰਾਦ ਸ਼੍ਰੀ ਜਤਿੰਦਰ ਸਿੰਘ ਜੀ ਸ਼ੀਨਾ ਜੀ, ਇੱਥੇ ਹਾਜ਼ਰ ਸਮੂਹ ਮੀਡੀਆ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਦੇ ਜਰੀਏ ਦੇਸ਼ ਵਿਦੇਸ਼ ਦੀ ਸੰਗਤ ਨੂੰ ਅੱਜ ਸਾਡਾ ਸੁਨੇਹਾ ਜਿਹੜਾ ਜੀ ਉੱਪੜ ਰਿਹਾ। ਤੇ ਕੈਨੇਡਾ, ਨਿਊਜ਼ੀਲੈਂਡ, ਕਿਹੜੀ ਮੈਂ ਦੇਸ਼ ਦੀ ਸਰਕਾਰ ਦੀ ਗੱਲ ਕਰਾਂ, ਸਾਡੇ ਸਮਰਥਨ 'ਚ ਜਿਹੜੀਆਂ ਸਰਕਾਰਾਂ ਖਿਲਾਫ ਖਲੋਤੀਆਂ ਤੇ ਮੋਦੀ ਤੇ ਪ੍ਰੈਸ਼ਰ ਪੈਣਾ ਸ਼ੁਰੂ ਹੋ ਗਿਆ। ਜਿਹੜੀ ਕਿਸਾਨੀ ਆ ਉਹ ਕਰਨੀ ਸੌਖੀ ਨਹੀਂ ਬਜ਼ੁਰਗੋ। ਮੈਂ ਤੇ ਬੜਾ ਛੋਟਾ ਹਾਂ, ਸਾਡੇ ਬਜ਼ੁਰਗਾਂ ਤੁਹਾਨੂੰ ਚੇਤਾ ਹੋਣਾ ਕਿ ਅਸੀਂ ਮੂੰਗਫਲੀ, ਸੂਰਜਮੁਖੀ ਆਪਣੇ ਖੇਤਾਂ 'ਚ ਬੀਜਦੇ ਹੁੰਦੇ ਸੀ। ਸੈਂਟਰ ਦੀਆਂ ਸਰਕਾਰਾਂ ਨੇ ਹਾਂ ਦਾ ਨਾਰਾ ਮਾਰਿਆ ਕਿ ਸਾਡਾ ਢਿੱਡ ਭਰੋ, ਕਣਕ ਤੇ ਝੋਨਾ ਬੀਜੋ, ਅਸੀਂ ਭੁੱਖੇ ਮਰ ਗਏ। ਅਸੀਂ ਇਹਨਾਂ ਦੇ ਵਾਸਤੇ ਆਪਣੇ ਪੰਜਾਬ ਤੇ ਹਰਿਆਣਾ ਵਾਸੀਆਂ ਨੇ ਆਪਣਾ ਧਰਤੀ ਦਾ ਪਾਣੀ ਥੱਲੇ ਕਰ ਲਿਆ, ਆਪਣੀ ਸੂਰਜਮੁਖੀ ਦੀ ਫਸਲ ਗਵਾ ਲਈ, ਮੂੰਗਫਲੀ ਗਵਾ ਲਈ। ਤੁਸੀਂ ਸਿੰਘੋ ਮੈਨੂੰ ਬਾਹ ਖੜੀ ਕਰਕੇ ਦੱਸ ਦਿਓ ਕਿਹੜਾ ਸਾਡੇ ਮਾਝੇ ਤੇ ਕੋਈ ਸੂਰਜਮੁਖੀ ਨਹੀਂ, ਨਾ ਮੂੰਗਫਲੀ ਚਲ ਗਈ। ਸਾਰਾ ਫਸਲੀ ਚੱਕਰ ਸਾਡਾ ਖਰਾਬ ਕਰਤਾ।
ਅਸੀਂ ਝੋਨੇ ਤੇ ਕਣਕ ਤੇ ਮੁਨਸਰ ਰਹਿ ਗਏ ਤੇ ਸਾਡਾ ਪਾਣੀ ਸਾਡੇ ਬਜ਼ੁਰਗ ਦੱਸਦੇ ਆ 5 ਫੁੱਟ ਤੇ 10 ਫੁੱਟ ਤੇ ਪਾਣੀ ਸੀ ਜਿਹੜਾ ਅੱਜ 300 150 ਫੁੱਟ ਤੋਂ ਥੱਲੇ ਪਾਣੀ ਨਹੀਂ ਸਾਫ਼ ਹੁੰਦਾ। ਇਹਦਾ ਕਾਰਨ ਕੀ ਆ? ਸਾਡੇ ਝੋਨੇ ਦੀ ਫਸਲ ਜੇ ਚੋਂ ਸਾਨੂੰ ਆਉਣ ਵਾਲੇ ਸਮੇਂ 'ਚ ਬਾਹਰ ਨਾ ਨਿਕਲਣਾ ਪਊ। ਇਹ ਕਿਹਦੇ ਵਾਸਤੇ ਕੀਤਾ? ਅਸੀਂ ਇਹ ਜਿਹੜੇ ਸਾਡੀਆਂ ਹਿੰਦੁਸਤਾਨ ਦੇ ਬਾਕੀ ਰਾਜ ਭੁੱਖੇ ਮਰਦੇ ਸੀ, ਜਿੱਥੇ ਕਲਰ ਸੀ, ਜਿੱਥੇ ਝੋਨਾ ਤੇ ਕਣਕ ਨਹੀਂ ਸੀ ਹੁੰਦਾ, ਉਸ ਭਾਰਤ ਦੇ ਬਾਕੀ ਸੂਬਿਆਂ ਦਾ ਢਿੱਡ ਭਰ ਲਈ ਕੀਤਾ। ਪਰ ਸਾਨੂੰ ਉਹਦੇ ਵਿੱਚ ਕੀ ਮਿਲਿਆ? ਸਾਡੇ ਵਿੱਚ ਸਾਡਾ ਪਾਣੀ ਥੱਲੇ ਚਲ ਗਿਆ, ਅਸੀਂ ਬੜਾ ਫਸਲੀ ਚੱਕਰ ਗਵਾ ਲਿਆ। ਦੂਜੀ ਗੱਲ ਜਿਹੜੀ ਇਹ ਕਿਸਾਨੀ ਆ ਬੜੀ ਔਖੀ ਆ। ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਉਹਨਾਂ ਦੇ ਤੇ ਉਹਨਾਂ ਨੂੰ ਡੰਗ ਮਿੱਧ ਕੇ ਜਿਹੜੀ ਕਿਸਾਨੀ ਕਰਦੇ ਆ। ਤੇ ਅਮਿਤ ਸ਼ਾਹ ਜੀ, ਮੋਦੀ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਘਰ ਇੱਕ ਸੱਪ ਇੱਕ ਮਲੱਪ ਵੀ ਆ ਜੇ ਨਾ ਤੇ ਤੁਹਾਡਾ ਸਾਰਾ ਟੱਬਰ ਅੱਗੇ ਲੱਗਾ ਹੁੰਦਾ। ਸੋ ਕਿਸਾਨੀ ਕਰਨੀ ਔਖੀ ਨਹੀਂ ਜੇ, ਸੌਖੀ ਨਹੀਂ ਜੇ। ਇਹ ਬੜਾ ਕੁਛ ਸਾਡੇ ਕਿਸਾਨ ਨੂੰ ਸਹਿਣਾ ਪੈਂਦਾ। ਦਵਾਈਆਂ ਦੇ ਭਾਅ ਵੇਖੋ ਕਿੱਥੇ ਪਹੁੰਚ ਗਏ ਆ ਸਾਡੇ। ਸੋ ਆ ਇਸ ਸਟੇਜ ਤੋਂ ਮੀਡੀਆ ਦੇ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਹੱਥ ਜੋੜ ਕੇ ਸਿਮਰ ਬੇਨਤੀ ਕਰਦੇ ਆ, ਸਾਨੂੰ ਇਸ ਤਰ੍ਹਾਂ ਜਲੀਲ ਨਾ ਕਰੋ। ਅਸੀਂ ਬੜੀ ਸਿਰਮੌਰ ਕੌਮ ਆ, ਸਾਡੇ ਮਾਣ ਮੱਤੇ ਇਤਿਹਾਸ ਵੱਲ ਝਾਤ ਮਾਰ ਲਿਓ। ਅਸੀਂ ਸਿਰ ਲਾਉਣੇ ਤੇ ਸਿਰ ਲਵਾਉਣੇ ਵੀ ਜਾਣਦੇ ਹਾਂ। ਸੋ ਸਟੇਜ ਤੇ ਪ੍ਰਬੰਧਕਾਂ ਦਾ ਹੁਕਮ ਆ ਕਿ ਬਹੁਤ ਸਾਰੇ ਬੁਲਾਰਿਆਂ ਨੇ ਆਪ ਜੀ ਨੂੰ ਸੰਬੋਧਨ ਕਰਨਾ। ਸੋ ਇੱਕੋ ਨਾਰਾ ਲਾ ਕੇ ਸਮਾਪਤੀ ਕਰੂੰਗਾ, ਕਿਸਾਨੀ ਜਿੰਦਾਬਾਦ, ਕਿਸਾਨ ਜਿੰਦਾਬਾਦ। ਸੋ ਸਾਥੀਓ, ਤਗੜੇ ਹੋ ਕੇ ਸੰਘਰਸ਼ ਵਿੱਚ ਆਪਣਾ ਹੁਲਾਰਾ ਦਿਓ ਤੇ ਡਟ ਕੇ ਰਹੋ, ਪਾਟਿਓ ਨਾ। ਤੁਹਾਡੇ ਏਕੇ ਦੀ ਸਾਨੂੰ ਬਹੁਤ ਲੋੜ ਆ। ਕਿਸਾਨ ਏਕਤਾ, ਕਿਸਾਨ ਏਕਤਾ। ਮੋਦੀ ਸਰਕਾਰ ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੁਣ ਛੋਟਾ ਜਿਹਾ ਬੱਚਾ ਰਸਮੀਤ ਜਲੰਧਰ ਤੋਂ ਚੱਲੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਕਿਸਾਨਾਂ ਉੱਤੇ। ਅੰਨ ਉਗਾ ਕੇ ਸਾਰੇ ਦੇਸ਼ ਦਾ ਢਿੱਡ ਜੋ ਭਰਦਾ ਏ, ਅੰਨਦਾਤਾ ਕਹਿਲਾਉਣ ਵਾਲਾ ਖੁਦ ਭੁੱਖਾ ਮਰਦਾ ਏ। ਵਿਕਦੀ ਨਹੀਂਓ ਹਾੜੀ ਸੋਹਣੀ ਵਾਜਬ ਕੀਮਤ ਤੇ, ਤਾਈ ਤਾਂ ਹੜਤਾਲ ਜਾਂ ਆਤਮ ਹੱਤਿਆ ਕਰਦਾ ਏ। ਦੇਸ਼ ਖੇਤੀ ਪ੍ਰਧਾਨ ਤੇ ਉਹਦੀ ਭੋਰਾ ਕਦਰ ਨਹੀਂ, ਮਿੱਟੀ ਨਾਲ ਮਿੱਟੀ ਹੋ ਕੇ ਖੇਤੀ ਕਰਦਾ ਏ। ਲਾਗਤ ਆਂਦੀ ਵੱਧ ਤੇ ਘੱਟ ਮੁਨਾਫਾ ਹੁੰਦਾ ਏ, ਰੱਬ ਹੀ ਜਾਣੇ ਕਿੰਜ ਕਿਸਾਨ ਗੁਜ਼ਾਰਾ ਕਰਦਾ ਏ। ਸੰਸਾ ਪਿਆ ਹੈ ਰਹਿੰਦਾ 2 ਵਕਤ ਦੀ ਰੋਟੀ ਦਾ, ਸੰਸਾ ਪਿਆ ਹੈ ਰਹਿੰਦਾ 2 ਵਕਤ ਦੀ ਰੋਟੀ ਦਾ। ਕਲਾਕਾਰ ਨੇ ਕਹਿੰਦੇ ਜੱਟ ਤਾਂ ਮੌਜਾਂ ਕਰਦਾ ਏ, ਭਾਸ਼ਣਾਂ ਵਿੱਚ ਨੇ ਕਹਿੰਦੇ ਕਰਾਂਗੇ ਮਦਦ ਕਿਸਾਨਾਂ ਦੀ, ਵੋਟਾਂ ਪਿੱਛੋਂ ਕੋਈ ਵੀ ਲੀਡਰ ਬਾਂਹ ਨਾ ਫੜਦਾ ਏ। ਅੱਛੇ ਦਿਨ ਤਾਂ ਆਏ ਨਹੀਂ 6 ਸਾਲ ਬੀਤ ਗਏ ਨੇ, ਅੱਛੇ ਦਿਨ ਤਾਂ ਆਏ ਨਹੀਂ 6 ਸਾਲ ਬੀਤ ਗਏ ਨੇ। ਅੱਜ ਵੀ ਪਿਆ ਕਿਸਾਨ ਵਿਚਾਰਾ ਉਡੀਕਾ ਕਰਦਾ ਏ। ਹਾਲਤ ਐਸੀ ਕਰ ਦਿੱਤੀ ਸਰਕਾਰ ਨੇ ਜੱਟਾਂ ਦੀ, ਅੱਜ ਕੱਲ੍ਹ ਜੱਟ ਤਾਂ ਮਰਨ ਤੋਂ ਜ਼ਿਆਦਾ ਜੀਣੋਂ ਡਰਦੇ ਨੇ। ਮੀਡੀਆ ਵੀ ਬਸ ਭਾਲਦਾ ਖਬਰ ਮਸਾਲੇਦਾਰ ਜਿਹੀ, ਮੀਡੀਆ ਵੀ ਬਸ ਭਾਲਦਾ ਖਬਰ ਮਸਾਲੇਦਾਰ ਜਿਹੀ। ਕਿਸਾਨਾਂ ਦੇ ਹੱਕ ਦੀ ਗੱਲ ਕੋਈ ਨਾ ਚੈਨਲ ਕਰਦਾ ਏ। ਸਸਤੇ ਮੁੱਲ ਤੇ ਵੇਚ ਦੇਵੇ ਆਪਣੀ ਉਤਪਾਦ ਕਿਵੇਂ, ਸਸਤੇ ਮੁੱਲ ਤੇ ਵੇਚ ਦੇਵੇ ਆਪਣੀ ਉਤਪਾਦ ਕਿਵੇਂ। ਮਹਿੰਗੇ ਮੁੱਲ ਜੋ ਬੀਜਾਂ ਤੇ ਖਾਦਾਂ ਦੇ ਭਰਦਾ ਏ। ਖੇਤਾਂ ਵਿੱਚ ਵੜ ਹਾਕਮਾਂ, ਫਿਰ ਤੈਨੂੰ ਪਤਾ ਲੱਗੂ ਖੇਤੀ ਆਡੀਅנס ਦਾ ਕਿਸਾਨ ਵਿਰੋਧ ਕਿਉਂ ਕਰਦਾ ਏ, ਖੇਤੀ ਆਡੀਅנס ਦਾ ਕਿਸਾਨ ਵਿਰੋਧ ਕਿਉਂ ਕਰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਛੋਟੇ ਜਿਹੇ ਬੱਚੇ ਦਾ। ਹੁਣ ਸਾਡੇ ਕੋਲ ਬਾਬਾ ਗੁਰਪ੍ਰੀਤ ਸਿੰਘ ਜੀ ਰੰਧਾਵਾ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਇੱਥੇ ਖੜ ਕੇ ਫਤਿਹ ਦੀ ਸਾਂਝ ਸੰਗਤਾਂ ਨਾਲ ਪਾ ਲੈਣ, ਕਿਉਂਕਿ ਟਾਈਮ ਬਹੁਤ ਕੀਮਤੀ ਹੈ। ਬਾਬਾ ਜੀ 1 ਮਿੰਟ ਵਾਸਤੇ ਖੜੇ ਹੋ ਕੇ ਤੇ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਕੋਲ ਜੀਤ ਤੋਂ ਆਏ ਨੇ ਸੱਜਣ ਹਰਿਆਣਾ ਤੋਂ, ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ, ਕਿਉਂਕਿ ਬੁਲਾਰੇ ਬਹੁਤ ਨੇ। ਇਸ ਤੋਂ ਬਾਅਦ ਮੈਂ ਜਿਹੜੀ ਆਈ ਹੋਈ ਸੰਗਤਾਂ ਵੱਲੋਂ ਧੰਨਵਾਦ ਉਹ ਕਰਨੇ ਨੇ। ਹੁਣ ਜੀਤ ਵਾਲੇ ਸੱਜਣ।
वाहेगुरु जी का खालसा, वाहेगुरु जी की फतेह। किसान मजदूर एकता जिंदाबाद। भाई साथियों, हमने शेड्यूल्ड कास्ट और बैकवर्ड क्लास के साथियों ने मिलकर के विचार किया कि भाई ये आंदोलन सरदारों का नहीं, ये आंदोलन जाटों का नहीं, ये आंदोलन किसानों का नहीं, असल में ये आंदोलन गरीब आदमी का आंदोलन है। क्योंकि अडानी और अंबानी जैसे लोग जब अनाज 20 रुपए किलो का गेहूं 100 रुपए में हमें बेचेगा तो ये गरीब आदमी कहां से खाएगा। तो इसलिए आज हमने कई दिन पहले ये फैसला लिया, शेड्यूल्ड कास्ट, वाल्मीकि, चमार कम्युनिटी के जांगड़ा और सभी साथी, हमने सभी मिलकर के ये विचार किया कि भाई हम हरियाणा में घूम घूम करके गरीब परिवारों में, दलित समाज के परिवारों में जाकर के ये प्रचार करेंगे कि ये आंदोलन किसानों का और जाटों का, सरदारों का नहीं, गरीब आदमी का आंदोलन है, क्योंकि सबसे ज्यादा प्रभावित गरीब आदमी होगा। तो मैं इस बात को लेकर के अडानी, अंबानी और मोदी का, इस बीजेपी सरकार का विरोध करता हूं, कड़े शब्दों में निंदा करता हूं कि वो अपना कानून, काला कानून वापस ले। मोदी तेरी कब्र को देगी। देश के बहादुर और शांत प्रिय स्वभाव के पंजाब के किसान भाई, पंजाब के किसान हमेशा से ही अग्रणी रहे हैं। चाहे ये देश जब अंग्रेजों का गुलाम था उस समय भी कुर्बानी देने में और देश की आज़ादी लड़ने में सबसे बड़ा योगदान पंजाब के लोगों का रहा। और आज ये 80% लोगों की अधिकारों की लड़ाई लड़ने के लिए भी पंजाब के किसानों ने जो सबसे पहला कदम उठाया है, हम उनका हार्दिक अभिनंदन करते हैं और पंजाब के किसानों के साथ कंधे से कंधा मिलाकर आपकी लड़ाई में आपके भागीदार रहेंगे। मुझे वो दिन भी याद है, क्योंकि इस चीज का इतिहास गवाह है कि जब सिख गुरु ने दिल्ली के अंदर आकर शहीदी दी थी तो इन दलित समुदाय के लोगों ने गुरु साहिब का पूरी तरह से साथ दिया था। और आज भी ये दलित परिवार, वाल्मीकि और चमार जाति के लोग, बैकवर्ड जाति के लोग आपके साथ कंधे से कंधा मिलाकर खड़े हैं। और मैं अपने किसान भाइयों को ये बता देना चाहता हूं, अगर इस बार मोदी सरकार आप पर अत्याचार करती है, अगर आपकी गर्दन कलम करने का काम करती है, आपकी गर्दन कटने से पहले हम अपनी गर्दन कटाने के लिए तैयार है। और हम आपसे वायदा करते हैं, जब तक ये आंदोलन रहेगा हम आपके साथ दिन रात यहीं पर सेवा देंगे और आपको कामयाब करके रहेंगे। ये हमारा आपसे आश्वासन है। और हमारे साथ आए जो जीन से 15 गाड़ी आपके समर्थन के लिए आई है, जिनमें लाला नंद किशोर गोयल विशेषकर है, धर्मपाल सिंह मारजी है, कृष्ण धीमान जी है, चांद सैनी जी है, सभी समुदाय के जो लोग यहाँ पर आए हैं उनका मैं अभिनंदन करता हूँ। और मैं उन बहादुर किसानों का जो पंजाब से आए, इस रात्रि के 2 डिग्री टेम्परेचर में खुले में सोते हैं, अगर मैं उनको भगवान की उपाधि दूं तो ये भी कम नहीं। इन्हीं शब्दों के साथ एक नारा आप मेरे साथ अवश्य लगाएंगे, मजदूर किसान एकता जिंदाबाद, मजदूर किसान एकता जिंदाबाद, मोदी तेरी कब्र खुदेगी, मोदी तेरी कब्र खुदेगी। वाहेगुरु जी का खालसा, वाहेगुरु जी फतेह। बहुत बहुत धन्यवाद मेरे जिन्हां दा। हुण सैया खान सलीन बाग तो वो भी पहुंचे ने, वो 2 मिनट वास्ते अपने विचार रखणगे। उन्हां दे बाद दविंदर सिंह संधवा दुआबा वो भी 2 मिनट वास्ते तैयार रहन। नमस्कार, सत श्री अकाल। मैं साइमा खान शाहीन बाग आंदोलन का भी हिस्सा रही हूं और आज आप सबके सामने हूं। मैं यूपी के संबल जिले में भी प्रोटेस्ट 14 तारीख को और 8 तारीख को हम लोग वहीं थे और मैंने महिलाओं के साथ, मुस्लिम महिलाओं के, अपनी बहनों के साथ
इस आंदोलन को समर्थन किया और इन तीनों काले कानूनों को वापस करने के समर्थन में प्रोटेस्ट किया, जिसमें कि हमारी सरकार ने, यूपी सरकार ने, तानाशाही सरकार ने हमें प्रोटेस्ट नहीं करने दिया, हमें आवाज नहीं उठाने दी। पर मैं आप सबको बताना चाहूंगी कि यूपी की महिलाएं भी आप लोगों के साथ हैं और वहां ये हो रहा है कि जो लोग भी आवाज उठा रहे हैं सबको घरों में ही अरेस्ट कर लिया जाता है और अगर वो लोग निकलते हैं तो उन पर जुर्माने लगा दिए जा रहे हैं। 14 तारीख को मेरे साथियों ने वहां पर प्रोटेस्ट किया, जिनको आवाज उठाने के जुर्म में सरकार ने 50-50 लाख रुपए का जुर्माना लगा दिया है। 5 साथियों पर 50-50 लाख रुपए का जुर्माना लगा दिया गया है और 6 साथियों पर 5-5 लाख रुपए का जुर्माना लगा दिया गया है। आवाज उठाने का हम आवाज उठाते हैं तो उसकी सजा इतनी बड़ी हमें मिल रही है। क्या हम किसान 50-50 लाख रुपए का जुर्माना भर सकते हैं? ये जालिम सरकार हर तरह से हमारी आवाज दबाना चाहती है, पर हम यूपी के अंदर महिलाएं भी पीछे नहीं हैं। यूपी की महिलाएं भी आप लोगों के साथ हैं और मेरे किसान साथी आज 20 गाड़ियों के साथ आप लोगों के पास आना चाहते थे, आप लोगों को समर्थन देना चाहते थे, पर उन लोगों को बुलंदशहर रोक लिया गया, उन्हें नहीं आने दिया गया। पर मैं उन लोगों की तरफ से आप लोगों के पास आई हूं और यूपी का भी समर्थन देती हूं। लड़ेंगे, जीतेंगे और समर्थन देती हूं। और मेरे साथियों का कहना है कि वो आज नहीं आ सके, वो फिर आएंगे और आप लोगों को समर्थन देंगे और हम इस लड़ाई में जीत के रहेंगे, हम कामयाब होंगे। किसान एकता, किसान एकता, किसान महिला एकता, किसान महिला एकता। ये सरकार बिल्कुल अंग्रेजों की तरह हम भारतीयों पर जुल्म ढा रही है, पर हम वही भारतीय हैं जिन्होंने उन्हें भी भगाया था। 200 साल तक की लड़ाई चली थी और इतनी ठंड में हम कमजोर नहीं पड़ने वाले हैं। इतनी ठंड में भी हम प्रोटेस्ट कर रहे हैं, यहीं रुके हुए हैं और फिर हम इन लोगों को भी काले कानून वापस लेने पर मजबूर करेंगे। ये लोग भी झुकेंगे, वापस लेंगे कानून, हम लड़ेंगे, जीतेंगे। सत श्री अकाल। हुण मैं बेनती करांगा बाबा हरप्रगट सिंह जी ਅੰਮ੍ਰਿਤਸਰ वाले, वो 2 मिनट वास्ते अपने विचार रखण, उन्हां तो बाद धन्नवाद किए जाण। गुरु फतेह सांझी करो जी। वाहिगुरु जी का खालसा, वाहिगुरु जी की फतेह। समूह संगत नूं देशां विदेशां तो, पूरे पंजाब की धरती तो, भारत तो सारे इकट्ठे होए वीरां नूं एक बेनती हाथ जोड़ करके, ये संघर्ष अज शुरू नहीं होया, ये पहलां तो बहुत लंबे समय तो बंदे बहादुर ने महाराष्ट्र तो इस संघर्ष नूं पंजाब की धरती ते लिया के ते जालमां दा सिर भन्न के ते उन्हां नूं 8 साल इस धरती उत्ते उसने राज कीता सी, जिहदा राज पूरा पाकिस्तान, पूरा कश्मीर तो लैके गड़गावां तक जिस बंदे बहादुर का राज सी, उसने धरती इस ते राज किया है पहला भी। हुण तुहाडा भी वीरो राज होऊगा जे तुसीं बंदे बहादुर वीरां इकट्ठे सारे इकत्तर हो। जमात करा मात हुंदी है, क्योंकि उन्होंने जमात लेके तुरे सी, 20 बंदियां दा 25 का इकट्ठ लेके तुरे सी महाराष्ट्र की धरती तो हजूर साहब तो हिंदुस्तान तक आउंदियां आउंदियां उन्हां दा 6000 सिंह फतेहगढ़ साहब की धरती से शहीद भी हो गया सी, पर उन्होंने इस धरती उत्ते राज पैदा किया ही। जे तुहाडी एकता रहेगी सारियां दी, तुसीं इकट्ठे रहोगे। मेरी एक बेनती हाथ जोड़ के तुहानूं जरूरी है कि नौजवान बच्चों नूं पिछे करके रखो, नौजवानों अगे ना आउण दो, क्योंकि नौजवान अपनी सरमाया है। नौजवान बजुर्ग नूं भी साਂਭ सकता है तो बच्चे नूं भी, वो विचकार उहदी ड्यूटी है। सारे आपां बजुर्गां ने अगे लग के नौजवानों नूं बैक साइड ते रख के बचा के इस जालमां तो आपां उन्हां नूं अपने राज तक पहुँचाउणा है। इस करके सारिਆਂ ਦੇ चरनां 'ਚ बेनती हाथ जोड़ करके भाई कत्तरता करके अपने इस राज नूं, अज तुहाडे नाल इह धक्का नहीं होया, ये तो पाकिस्तान ते हिंदुस्तान की वंड वेले ही धक्का हो गया, क्योंकि पंजाब दे 2 टोटे किए गए, हिंदुस्तान दे 2 टोटे नहीं होए, पंजाब की धरती दे 2 टोटे हुए सन।
ਇਸ ਕਰਕੇ ਉਹਨਾਂ ਚੀਜ਼ਾਂ ਨੂੰ ਯਾਦ ਰੱਖਦਿਆਂ ਹਾਂ ਤੁਹਾਡਾ ਇਸ ਧਰਤੀ ਤੇ ਜਿੱਤ ਹੋਵੇਗੀ, ਪਰ ਇਕੱਤਰਤਾ ਸਾਰਿਆਂ ਨੇ ਰਲ ਕਰਕੇ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਜਿਨੇ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ ਕਿ ਆਪਣੀ ਸਰਮਾਇਆ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਆ। ਇਹ ਬਾਬਾ ਜੀ ਜੋ ਕੋਲ ਵਾ ਇਹ ਸਰਮਾਇਆ ਲਈ ਸਾਰਾ ਹੀ ਕੀਤਾ ਜਾ ਰਿਹਾ। ਹੁਣ ਛੋਟੀ ਜੀ ਬੱਚੀ ਜਿਹੜੀ ਆ ਉਹਨੇ 2 ਮਿੰਟ ਵਾਸਤੇ ਆਪਣਾ ਭਾਸ਼ਣ ਦੇਣਾ। ਕੁਸ਼ੇਸ਼ ਗੁਲੀਆ ਉਹ 2 ਮਿੰਟ ਵਾਸਤੇ ਆਪਣਾ ਭਾਸ਼ਣ ਦੇਣਗੇ, ਉਹਨਾਂ ਤੋਂ ਬਾਅਦ ਧੰਨਵਾਦ ਕੀਤੇ ਜਾਓ। पंजाब से आए सभी मेरे किसान बुजुर्गों को नमस्कार। मैं आज आपके समक्ष कुछ 2 पंक्तियां बोलना चाहूंगी। गौर से देखो, गौर से देखो, जिन कारों में लाल नीले अंडे हैं उनमें बैठे अधिकतर लोग गुंडे हैं। मोदी जी एक बात सुनो, ये राज मुकुट तो एक सिर से दूसरे सिर आता जाता रहेगा। ये राज मुकुट तो एक सिर से दूसरे सिर आता जाता रहेगा, लेकिन ये इतिहास उन्हीं का है जो भारत माँ को शीश चढ़ाएगा, जो भारत माँ को शीश चढ़ाएगा। हमने स्वामीनाथन मांगी थी, आपने ये 3 काले कानून दे दिए। कोरोना के दौर में सभी सेक्टर, उद्योग, पर्यटन, आयात निर्यात सब डूब रहा है। उस टाइम केवल खेती ने 4% जीडीपी में बढ़ोतरी की थी, और आपने खेती के लिए क्या किया? आप खेती के दुश्मन बन गए। आपने इसके लिए 3 कानून ला दिए। ये किसान सारे देश का पेट भरते हैं और आप इन्हीं पर लाठी बरसाते हैं। अंत में मैं सिर्फ इतना ही कहना चाहूंगी, सब कुछ लगा है दांव पर, पीछे हट नहीं सकते। सब कुछ लगा है दांव पर, पीछे हट नहीं सकते। टूट सकते हैं मगर झुक नहीं सकते। जय जवान जय किसान। ਧੰਨਵਾਦ ਛੋਟੀ ਜੀ ਬੱਚੀ ਦਾ, ਬਹੁਤ ਕੀਮਤੀ ਸਮੇਂ ਦੇ ਵਿੱਚ ਬਹੁਤ ਵੱਡਾ ਸੁਨੇਹਾ ਦੇ ਕੇ ਗਈ ਆ। ਹੁਣ ਮੈਂ ਇੱਕ ਬੇਨਤੀ ਕਰਦਾ ਕਿ ਆ ਬਾਬਾ ਜੀ ਹੁਣਾਂ ਦਾ ਕੋਈ ਸਟੇਜ ਤੋਂ ਆਈਫੋਨ ਲੈ ਗਿਆ, ਵਾਪਸ ਕਰ ਦਿਓ ਕਿਰਪਾ ਕਰਕੇ। ਇਹ ਫੋਨ ਜਿਹੜਾ ਬਾਬਾ ਜੀ ਹੁਣਾਂ ਨੂੰ ਵਾਪਸ ਕਰ ਦਿਓ। ਹੁਣ 1-2 ਬੁਲਾਰੇ ਨੇ, ਉਹਨਾਂ ਤੋਂ ਪਹਿਲਾਂ ਮੈਂ ਧੰਨਵਾਦ ਕਰਦਿਆਂ ਗੁਰੂ ਗੋਬਿੰਦ ਸਿੰਘ ਜੀ ਦੀ ਸਰਹਾਣੀ ਬੜਾਉਂਦਾ ਦੀ ਸਾਰੀ ਸੰਗਤ ਵੱਲੋਂ ਗੁਜਰਾਤ ਸਟੇਟ ਤੋਂ ਸੇਵਾ 1 ਲੱਖ ਰੁਪਈਆ। ਸਰਪੰਚ ਕੁਲਦੀਪ ਸਿੰਘ ਜੀ ਡਡਿਆਰੀ ਵਾਲਾ ਮਾਨਸਾ 500 ਰੁਪਈਆ। ਪਿੰਡ ਸ਼ੋਕਰਾ ਦੀ ਸੰਗਤ ਵੱਲੋਂ ਸੇਵਾ ਤਹਿਸੀਲ ਫਲੌਰ ਜਲੰਧਰ 2100 ਰੁਪਈਆ। ਉਹ ਗਰਮ ਬੂਟ, ਜਰਾਬਾਂ, ਮਫਲਰ, ਗਰਮ ਟੋਪੀਆਂ ਤੇ ਚੱਪਲਾਂ ਦੀ ਸੇਵਾ ਵੀ ਇਹਨਾਂ ਵੀਰਾਂ ਵੱਲੋਂ ਕੀਤੀ ਗਈ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਰੌਲਾ ਮਾਰਜਾ ਜ਼ਿਲ੍ਹਾ ਰੋਪੜ 15000 ਰੁਪਇਆ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਰ ਐਸੋਸੀਏਸ਼ਨ ਅਜਨਾਲਾ ਪੰਜਾਬ, ਇਹਨਾਂ ਵੱਲੋਂ 5100 ਰੁਪਏ ਸੇਵਾ ਭੇਜੀ ਗਈ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਪਤਦਾਨ ਦਿੱਲੀ ਮੰਟੀਆਨਾ 3100 ਰੁਪਈਆ, ਬਹੁਤ ਬਹੁਤ ਧੰਨਵਾਦ। ਜਿਹੜੇ ਆਪਣੀ ਕਿਰਤ ਕਮਾਈ ਵਿੱਚੋਂ ਇਸ ਸਟੇਜ ਦੇ ਸੰਚਾਲਨ ਵਾਸਤੇ ਭੇਜ ਰਹੇ ਨੇ। ਰਮੇਸ਼ ਸਗਵਾਲ ਕੁਰਕਸ਼ੇਤਰ 1100 ਰੁਪਈਆ ਹਰਿਆਣਾ। ਮਨਜੀਤ ਸਿੰਘ ਕੁਰਕਸ਼ੇਤਰ ਹਰਿਆਣਾ 1100 ਰੁਪਇਆ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਇਸ ਮੰਚ ਨੂੰ ਚਲਾਉਣ ਵਾਸਤੇ ਭੇਜ ਰਹੇ ਨੇ। ਭੁਪਿੰਦਰਪਾਲ ਸਿੰਘ ਖਾਲਸਾ ਪ੍ਰਧਾਨ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ, ਉਹਨਾਂ ਵੱਲੋਂ 510 ਰੁਪਏ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੋਗਿੰਦਰ ਸਿੰਘ ਜੀ ਸਗਾ ਦਿੱਲੀ, ਇਹਨਾਂ ਵੀਰਾਂ ਵੱਲੋਂ 4000 ਰੁਪਇਆ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਮਿੰਟੂ ਸਰਪੰਚ ਰਣਸੀਰ ਕਲਾਂ ਮੋਗਾ ਤੋਂ, ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ।
है नहीं बस वो भी चले गए ने। हुण साडे कोल बाबा बलविंदर सिंह जी आए ने, वो भी जेडे 2 मिनट वास्ते अपने विचार रखन। परम सत्कारयोग गुरु प्यारी साध संगत जीओ, रसना पवित्र करो। एक बारी सारी संगत बुलंद आवाज में आखो जी, वाहेगुरु जी का खालसा वाहेगुरु जी की फतेह। प्यार वालियां संगतां दे चरनां ते दास दी नमस्कार है। ये प्रवान करियो प्यार वाले बड़े बड़े प्यार वाले बुलारियां ने मोदी नूं लानतां पाईयां। गुरु के प्यारिओ, ये संगत रब दा रूप है। संगतां दियां अरदासां बेनतियां ते रब नूं मनणियां पैंदियां ते मोदी तू क्यों नहीं मनदा? प्यार वाली संगत नूं बेनती प्यारिओ, ये याद रखना, ये जड़ी संगत आई है गुरु के प्यारिओ, मोदी कोलों भीख मंगण नहीं आई। मोदी ध्यान नाल सुन ले, ये संगतां ये किसान तेरे कोलों भीख मंगण नहीं आए, ये तेरे कोलों अपने हक मंगण वास्ते आए ने। ये हक सानू लेने भी हुंदे ने। सो प्यार वालियां संगते, ये तुसी धनता दे जोग हो जेड़े भाइयां नाल भाई विछड़े से इन्हां मोदी होरां करके असी सारे भैन भरा एक पंडाल विच इकट्ठे होए हां। गुरु प्यारी साध संगत जी, इसे तरह एकता सी बना के रखनी साडी जित होनी है। सो प्यारिओ, दास एक बेनती करे, गुरु के प्यारिओ समा भुल गया, वो समा भुल गया गुरु के प्यारिओ जिन्हां सिंगां ते सिंगणियां ने धर्मे तो सीस दिते, बंद बंद कटाए, पुठियां खला लोहाइयां त्यारियां नाल तन चराए। वो मूँह तू सी नहीं उचारी, असी उन्हां दे धीआं ते पुत्तां। जे हर मोर्चे फतेह होए ने, ये भी मोर्चे फतेह होणगे। प्यारिओ, मोदी दी की सलाह है, ये की स्कीम है? इनू पता जड़े फौजी भरा ने वो भी किसानां दे बेटे ने, जड़े पुलिस मुलाजम ने वो भी किसानां दे पुत ने। इनका मतलब कहण दा यह है, इन्हां नूं आपस विच लड़ा के मरा दिता जाए। ते कहंदे मोदी दे मन विच ख्याल है, मेरी किहड़ी रन है, मेरा किहड़ा कन्न है, मेरी किहड़ी धी है ते मेरा किहड़ा पुत है जिन्हां ने मरना है। इन्हां किसानां नूं, इन्हां दे बच्चिआं नूं, फौजी भरावां नूं आपस विच लड़ा के खत्म करा ते राज मेरा रवे। पर मैं सारे मुलाजमां नूं हथ जोड़ के बेनती करना, जे मोदी दा दिमाग खराब है, तुसी सूझवान मुलाजम हो, तुहानूं सारा पता है ये मोदी की चाहुंदा है। तुसी सियाणे बनो, किसानां दा साथ दिओ। गुरु प्यारी साध संगत मेरी हथ जोड़ के सारियां संगतां नूं बेनती है, ये मोदी दा मन दा ख्याल है मैं अंदर बैठा ते मेरा विगड़ना कख नहीं। जदों चूहा खुड दे विच हुंदा ना, बाहरों पानी पाई जाइए, अखीर चूहे ने खुड विचों बाहर निकलना पैंदा है, फिर मार के सोटी गुरु प्यारियों का सिर फेया जाता है। ये मोदी जिथे मर्जी लुक लै, एक दिन तेनू बाहर आना पैना। सारियां संगतां इकट्ठियां होकर रवो। सारियां संगतां दा धन्नवाद। वो समा मोदी भुल गया तू, ये सदा ही गुरु के प्यारिओ ये लड़ते आए ने लोग, जिवें जिवें सूबे सरहंद वर्गे ये पापी लोग सदा जुल्म करते आ रहे ने। वो मुक गए जेड़े मुकाउण वाले सी, पर एक कौम मुकण वाली नहीं। एक बेनती मैं 1 मिनट की करनी प्यारिओ, ध्यान देना। अज वो कम गुरु प्यारिओ सामने आया जिन्हों गुरबाणी ने आख्या, अवल अल्लाह नूरियो पाया कुदरत के सब बंदे, वो एक नूर ते सब जग उपजिया, कौन भले को मंदे। गुरु प्यारिओ सारे धर्म सत्कार योग ने, एक मुठ होके पर रहने। भुल्लां चुकां दी माफी, नाम जपो, सिमरन करो, घर घर च बाणी दे प्यारे लाओ। ये मोदी नूं एक दिन झुकना पैना। सारे घर च बह के अरदासां बेनतियां करो। ये मोदी नूं लाहनतां पै रहीआं ने। गुरु प्यारिओ भावें रावण वर्गियां ने, गुरु प्यारिओ बड़े जुल्म कीते, साल बाद साड़िया जांदा है, इहदा संस्कार मोदी दा रोज हुंदा है। ओ तैनूं लख लाहनतां। ओ मोदी सरकार नहीं, मोदी तू गदार है। मोदी सरकार नहीं, मोदी तू गदार है। ओ जे पीता मां दा दुध आ जा बाहर, ओ मोदी गदार। जे पीता मां दा दुध आ जा बाहर,
ਜੇ ਅਸੀਂ ਵੀ ਖੰਡੇ ਬਾਟੇ ਦਾ ਛਕਿਆ ਹੋਏਗਾ ਨਾ ਅਮਰਤ, ਤੇ ਤੇਰਾ ਜੂੰਦੇ ਦਾ ਕਰਾਂਗੇ ਸੰਸਕਾਰ। ਭੁੱਲਾਂ ਚੁੱਕਾਂ ਦੀ ਮਾਫੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਮੈਂ ਮੰਚ ਵੱਲੋਂ ਆ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਉਹਨਾਂ ਨੇ ਪ੍ਰੈਸ ਦੇ ਨਾਲ ਹਰਕਤ ਕੀਤੀ ਆ ਸਾਡੀਆਂ ਭੈਣਾਂ ਦੇ, ਸਾਡੀਆਂ ਬੱਚੀਆਂ ਦੇ ਨਾਲ, ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਕਿਉਂਕਿ ਪ੍ਰੈਸ ਜਿਹੜੀ ਆ ਸਾਡੀ ਆਵਾਜ਼ ਆ, ਸਾਡੀ ਧੜਕਣ ਆ ਦਿਲਾਂ ਦੀ। ਫੇਰ ਦੁਬਾਰਾ ਮੈਂ ਸ਼ਰਾਰਤੀ ਅਨਸਰਾਂ ਨੂੰ ਇਹ ਬੇਨਤੀ ਕਰਦਾ ਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਉਹ ਸਾਡੀ ਦਿਲਾਂ ਦੀ ਆਵਾਜ਼ ਜਿਹੜੀ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੇ ਆ, ਜਿਨ੍ਹਾਂ ਦੀ ਬਦੌਲਤ ਜਿਹੜੇ ਆ ਉਹ ਏਡੇ ਏਡੇ ਵੱਡੇ ਇਕੱਠ ਹੋ ਰਹੇ ਨੇ, ਕਿ ਉਹ ਹਰਕਤਾਂ ਤੋਂ ਬਾਜ਼ ਆ ਜਾਣ। ਮੁੜ ਕੇ ਜਿਹੜਾ ਵਾ ਉਹ ਕੋਈ ਇਹੋ ਜਿਹਾ ਸਾਡੇ ਤੇ ਇਤਰਾਜ਼ ਨਾ ਕਰੇ ਕਿ ਮੰਚ ਵੱਲੋਂ ਉਹਨਾਂ ਦੇ ਉੱਤੇ ਸਖਤ ਜਿਹੜੀ ਆ ਉਹ ਸ਼ਕਤੀ ਕੀਤੀ ਗਈ ਆ। ਅਸੀਂ ਭੈਣਾਂ ਦੇ ਨਾਲ ਖੜੇ ਆ। ਜੇ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਤੇ ਉਹਨੂੰ ਪਕੜ ਕੇ ਸਟੇਜ ਦੇ ਪਿੱਛੇ ਲੈ ਆਓ, ਫਿਰ ਅਸੀਂ ਵੇਖਾਂਗੇ ਕਿ ਕਿਹੜਾ ਮਾਈ ਦਾ ਲਾਲ ਆ ਸਾਡੀਆਂ ਭੈਣਾਂ ਨਾਲ ਹਰਕਤਾਂ ਕਰਦਾ। ਬਾਜ਼ ਆ ਜਾਣ ਆਪਣੀਆਂ ਹਰਕਤਾਂ ਤੋਂ। ਮੈਂ ਮੰਚ ਤੋਂ ਇਹ ਜਿਹੜੀ ਆ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਦਾ ਕਿ ਉਹ ਨਾ ਇਸ ਚੱਲਦੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਕਿਸੇ ਰਕਮ ਦਾ ਖੱਲਰ ਪਾਉਣ, ਕਿ ਧੀਆਂ ਭੈਣਾਂ ਸਾਰਿਆਂ ਦੀਆਂ ਉਹਨਾਂ ਦੇ ਘਰੇ ਵੀ ਹੈਗੀਆਂ। ਜੇ ਧੀ ਨਹੀਂ ਤੇ ਭੈਣ ਹੋਊਗੀ, ਨਹੀਂ ਤੇ ਮਾਂ ਤੇ ਉਹਨਾਂ ਦੀ ਹੋਊਗੀ ਨਾ, ਜਿਹਨੇ ਉਹਨਾਂ ਨੂੰ ਜਨਮ ਦਿੱਤਾ। ਬਾਜ਼ ਆ ਜਾਓ ਆਪਣੀਆਂ ਹਰਕਤਾਂ ਤੋਂ। ਸਾਡੀਆਂ ਭੈਣਾਂ ਦੇ ਨਾਲ ਇਹ ਗਲਤ ਕਿਸੇ ਨੇ ਹਰਕਤ ਕੀਤੀ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਆ ਜਿੰਨੀ ਵੀ ਸੰਗਤ ਖੜੀ ਆ ਨਾ, ਇਹ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਹੁਣ ਮੈਂ ਬੇਨਤੀ ਕਰਦਾ ਪਿੰਡ ਮਹਿੰਦੀਪੁਰ ਮਕੇਰੀਆਂ ਤੋਂ ਸੰਤ ਬਾਬਾ ਗੁਰਬਰਤਨ ਸਿੰਘ ਮਹਿੰਦੀਪੁਰ, ਉਹਨਾਂ ਨੇ ਜੋ ਹੁਸ਼ਿਆਰਪੁਰ ਮਕੇਰੀਆਂ ਤੋਂ ਆਏ ਨੇ, ਉਹਨਾਂ ਵੱਲੋਂ 1 ਲੱਖ ਰੁਪਈਆ ਜਿਹੜਾ ਉਹ ਸਟੇਜ ਨੂੰ ਦਿੱਤਾ ਜਾਣਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਸਟੇਜ ਵਾਲਿਆਂ ਨੂੰ ਕਿ ਉਹ ਆ ਕੇ ਆ ਜਾਓ। ਪ੍ਰਧਾਨ ਜੀ ਆ ਜਾਓ, ਸਟੇਜ ਤੇ ਆ ਜਾਓ, ਆਪਣਾ ਕੈਸ਼ ਲੈ ਲਓ। ਬੋਲੇ ਸੋ ਨਿਹਾਲ। ਆ ਜਾਓ ਪ੍ਰਧਾਨ ਜੀ। ਆ 2 ਮਿੰਟ ਸਟੇਜ ਤੇ ਹਰਭਜਨ ਸਿੰਘ ਜੀ ਸਾਡੇ ਵੱਡੇ ਭਰਾ ਲਾਉਣਗੇ। आओ जी भाई। बहुत ही सत्कारयोग किसान लीडरशिप, देश के कोने कोने तो आए मेरे किसान वीरों, गुरफतेह प्रवान करो। वाहेगुरु जी का खालसा, वाहेगुरु जी की फतेह। आपां नूं पता है अज जिस मकसद लई असीं मार्च तो लैके हुण तक इस काले कानून का सामना कर रहे हैं, जो मोदी ने बिना किसी डिमांड तो किसानां दी तो बिना किसी मंग तो साडे इस सिर ते थोप दिते ने, जो किसान नूं ही नहीं आउण वालियां पीढ़ियां सारियां नूं भी बर्बाद कर देगा। और साडियां जमीनां दे वारस वो धनाड़ हो जाएंगे जेड़े मोदी दे बड़े चहेते ने। किसान वीरों, बड़ी मुश्किल नाल डिक्टेटरशिप इस देश विचों खत्म हुई सी। अज मोदी फिर वो डिक्टेटरशिप अपनी दस के साडे ते एक कानून थोप रहा है। पर मोदी नूं ये पता नहीं, ये उस कौम दे वारस ने जेड़े तवियां ते बैठे देगा च उबलते हुए भी ये गल कह रहे होंदे ने, नाम पदार्थ नानक मांगे। ते ठंडे बुरजां विच बैठ के भी माता गुजरी जी अज उस पोह दियां रातां नूं, जदों कि सानूं सरहंद बहन दा समा मिलना सी, फतेहगढ़ साहब उन्हां साहिबजादियां दा शहीदी दिवस मनाउणा सी, उस नूं ना मनांदे होए असीं अज मोदी दा स्यापा कर रहे हैं इत्थे सारे बैठ के। मोदी नूं ये पता नहीं सिख कौम कितनी बहादुर है, दिल्ली कितनी बार जित चुकी है,
18 ਵਾਰ ਅੱਗੇ ਜਿੱਤ ਚੁੱਕੀ ਹੈ ਤੇ 19ਵਾਂ ਵਾਰ ਫਿਰ ਆਣ ਕੇ ਬੈਠ ਗਏ ਹਾਂ ਅਸੀਂ ਇਹਦੇ ਸਿਰ ਦੇ ਉੱਤੇ। ਜੇ ਆਪਣੇ ਆਪ ਇਹ ਕਰ ਲੇਗਾ ਤੇ ਚੰਗਾ ਰਹੇਗਾ, ਨਹੀਂ ਤਾਂ ਫਿਰ ਸਿੱਖ ਕੌਮ ਤੇ ਆਪਣੇ ਇਹ ਕੰਮ ਨੂੰ ਕਰਾਉਣਾ ਵੀ ਜਾਣਦੀ ਹੈ ਤੇ ਕੰਮ ਨੂੰ ਇੰਜ਼ਾਮ ਦੇਣਾ ਵੀ ਜਾਣਦੀ ਹੈ। ਇਹ ਮੈਂ ਮੋਦੀ ਨੂੰ ਅਪੀਲ ਕਰ ਦੇਣਾ ਚਾਹੁੰਦਾ, ਭਾਈ ਇਸ ਠੰਡ ਦੀਆਂ ਕੜਕਦੀਆਂ ਰਾਤਾਂ ਵਿੱਚ ਆਣ ਕੇ ਬੈਠੇ ਹੋਏ ਕਿਸਾਨ ਵੀਰ ਜੋ ਤੈਨੂੰ ਅਜੇ ਤੱਕ ਅਪੀਲ ਕਰ ਰਹੇ ਨੇ ਤੇ ਉਸ ਅਪੀਲ ਨੂੰ ਤੂੰ ਮੰਨ ਨਹੀਂ ਰਿਹਾ, ਉਸ ਅਪੀਲ ਨੂੰ ਮੰਨ ਲੈ, ਚੰਗਾ ਰਹੇਗਾ। ਨਹੀਂ ਤੇ ਸਾਡੀ ਲਾਡਲੀਆਂ ਫੌਜਾਂ ਵੀ ਪਹੁੰਚ ਚੁੱਕੀਆਂ ਨੇ, ਸਾਡੇ ਵੀਰ ਵੀ ਸਾਰੇ ਇੱਥੇ। ਇਹ ਸਾਨੂੰ ਕਿਤੇ 2 ਸਾਲ ਵੀ ਇੱਥੇ ਧਰਨਾ ਲਾਣਾ ਪਿਆ ਨਾ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਸਾਡਾ ਆਇਦ ਹੈ। ਤੇ ਮੋਦੀ ਸਾਹਿਬ ਵਾਸਤੇ ਬਾਬਾ ਜੀ ਨੇ ਬੜਾ ਤਗੜਾ ਬੋਲਿਆ ਵੀ ਮੋਦੀ ਤੈਨੂੰ ਅਸੀਂ ਸੁਧਾਰਨਾ ਵੀ ਜਾਣਦੇ ਆ ਤੇ ਤੈਨੂੰ ਵਿਗਾੜਨਾ ਵੀ ਜਾਣਦੇ ਆ। ਤੋ ਮੈਨੂੰ ਟਾਈਮ ਦਾ ਪਿੱਛੋਂ ਇਸ਼ਾਰਾ ਹੋ ਗਿਆ। ਅਸੀਂ ਨਗਰ ਮਹਿੰਦੀਪੁਰ ਤੋਂ ਸੰਤ ਬਾਬਾ ਗੋਵਰਧਨ ਸਿੰਘ ਜੀ ਦਾ ਜੋ ਵਰਸਾਇਆ ਹੋਇਆ ਹੈ ਉਸ ਤੋਂ ਜੋ ਤੁਸ਼ ਸੇਵਾ ਲੈ ਕੇ ਸੰਗਤ ਇੱਥੇ ਪਹੁੰਚੀ ਹੈ, ਆਪ ਸਾਰੇ ਵੀਰਾਂ ਦੇ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਅਸੀਂ। ਔਰ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨੇ, ਸਤਿਗੁਰੂ ਇਹ ਜਿਹੜੇ ਅਸੀਂ ਕਾਲੇ ਕਾਨੂੰਨਾਂ ਨੂੰ ਇੱਥੇ ਖਤਮ ਕਰਾਉਣ ਵਾਸਤੇ ਆਏ ਹਾਂ, ਸਾਡੀ ਰੱਖਿਆ ਕਰਕੇ ਇਹ ਕਾਲੇ ਕਾਨੂੰਨ ਖਤਮ ਕਰਕੇ ਸਾਨੂੰ ਇੱਥੋਂ ਜਾਣ ਦੀ ਇਜਾਜ਼ਤ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਹੁਣ ਮੈਂ ਬਸ 2 ਹੀ ਧੰਨਵਾਦ ਕਰਕੇ ਸਟੇਜ ਦੀ ਸਮਾਪਤੀ ਆ। ਸਿੱਖ ਸੇਵਾ ਫੋਰਸ ਪਟਿਆਲਾ ਪਿੰਡ ਬੱਤਾ ਬਲਾਕ ਧਨੌਰ ਵੱਲੋਂ 27 ਤਰੀਕ ਤੋਂ ਜੋ ਵੀ ਲਗਾਤਾਰ ਸਾਬਣ ਪੇਸਟ ਪੇਪਰ ਆਦਿ ਦੀ ਸੇਵਾ ਕਰ ਰਹੇ ਨੇ, ਹੁਣ ਵੀ ਕੰਬਲਾਂ ਦੀ ਸੇਵਾ ਕਰ ਰਹੇ ਨੇ, ਇਹਨਾਂ ਵੀਰਾਂ ਦਾ ਇਜਾਜ਼ਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਹੁਣ ਮੈਂ ਬਸ 2 ਹੀ ਧੰਨਵਾਦ ਕਰਕੇ ਸਟੇਜ ਦੀ ਸਮਾਪਤੀ ਆ।